ਆਉਂਦਾ ਹੈ ਜਿਹੜਾ ਤੁਹਾਡਾ ਪੈਸ਼ਨ ਹੈ, ਠੀਕ ਹੈ ਜੀ। ਸੋ ਰਿਮਾਰਕੇਬਲ ਆਪਾਂ ਦੱਸਦਾ ਕਿ ਤੁਸੀਂ ਕਿਉਂ ਗ੍ਰੇਟ ਟੀਚਰ ਹੋ, ਠੀਕ ਹੈ। ਪਹਿਲੇ ਪੁਆਇੰਟ ਦੇ ਵਿੱਚ ਆਪਾਂ ਇਹੀ ਐਕਸਪਲੇਨ ਕੀਤਾ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਸ ਪਰਸਨ ਦੀ ਰਿਟਾਇਰਮੈਂਟ ਹੋ ਰਹੀ ਹੈ। ਸੋ ਰਿਟਾਇਰਮੈਂਟ ਕਿਵੇਂ ਹੋ ਰਹੀ ਹੈ ਉਹਨੇ ਐਕਸਪਲੇਨ ਕਰਤਾ। ਸੈਕਿੰਡ ਦੇ ਵਿੱਚ ਆਪਾਂ ਨੇ ਦੱਸਣਾ ਹੈ ਕਿ ਮੈਨੂੰ ਕਿਵੇਂ ਵੀ ਤੁਹਾਨੂੰ ਕਿਵੇਂ ਲੱਗਦਾ ਵੀ ਉਹ ਪਰਸਨ ਇੱਕ ਗ੍ਰੇਟ ਟੀਚਰ ਹੈ, ਕੀ ਜਿਹੜੇ ਫੈਕਟਰਸ ਨੇ ਉਸ ਪਰਸਨ ਨੂੰ ਇੱਕ ਗ੍ਰੇਟ ਟੀਚਰ ਬਣਾਉਂਦੇ ਨੇ। ਕਹਿੰਦੇ what made you such a remarkable teacher was your genuine passion for the subjects you taught and your ability to make learning exciting। so ਜਿਹੜੇ ਕਹਿੰਦੇ ਤੁਸੀਂ ਸਾਨੂੰ ਪੈਸ਼ਨ ਦੇ ਨਾਲ genuine ਪੈਸ਼ਨ ਦੇ ਨਾਲ ਪੜਾਉਂਦੇ ਹੋ, ਜੋ ਸਬਜੈਕਟ ਤੁਸੀਂ ਕਹਿੰਦੇ ਸਾਨੂੰ ਪੜ੍ਹਾਏ ਨੇ, ਠੀਕ ਹੈ, ਜੋ ਸਕਿੱਲਸ ਤੁਸੀਂ ਕਹਿੰਦੇ ਸਾਨੂੰ ਮਤਲਬ ਕਿ ਐਕਸਾਈਟਿੰਗ ਵੇ ਦੇ ਨਾਲ ਸਿਖਾਏ ਨੇ। your enthusiasm was infectious। ਐਂਥੂਜ਼ਿਆਜ਼ਮ ਦਾ ਮਤਲਬ ਕੀ ਹੁੰਦਾ ਹੈ ਕਿ ਫੁੱਲ ਆਫ એનર્ਜੈਟਿਕ ਦੇ ਨਾਲ। ਇਨਫੈਕਸ਼ੀਅਸ ਦਾ ਮਤਲਬ ਜੋ ਤੁਸੀਂ ਸਾਨੂੰ ਇੰਨਾ એનર્ਜੈਟਿਕ ਵੇ ਦੇ ਨਾਲ ਪੜਾਇਆ, ਉਹ ਵੀ ਕਹਿੰਦੇ ਕੀ ਹੈ ਜੀ ਇੱਕ ਬਹੁਤ ਜ਼ਿਆਦਾ ਵਧੀਆ ਗੱਲ ਹੈ। creating an environment where curiosity thrived ਦਾ ਮਤਲਬ ਕੀ ਹੁੰਦਾ ਇੱਥੇ ਵੀ ਜਿਹਦੇ ਨਾਲ curiosity ਦੀ ਹੋਰ ਪ੍ਰੋਗਰੈਸ ਹੋਵੇ। thriving word ਆਪਾਂ ਯੂਜ਼ ਕਰਦੇ ਹਾਂ ਪ੍ਰੋਗਰੈਸ ਦੇ ਲਈ। curiosity ਹੁੰਦਾ ਉਤਸੁਕਤਾ, ਵੀ ਆਪਾਂ ਨੂੰ ਟੀਚਰ ਇਸ ਤਰ੍ਹਾਂ ਦੇ ਵੇ ਨਾਲ ਪੜ੍ਹਾ ਰਿਹਾ ਸੀਗਾ, ਕਹਿੰਦੇ ਵੀ ਸਾਨੂੰ ਉਤਸੁਕਤਾ ਹੁੰਦੀ ਸੀਗੀ, ਬਹੁਤ ਜ਼ਿਆਦਾ ਥ੍ਰਾਈਵਿੰਗਨੈਸ ਹੁੰਦੀ ਸੀ ਵੀ ਆਪਾਂ ਸਿੱਖਣਾ ਵੀ ਉਹ ਕਿੱਦਾਂ ਪੜ੍ਹਾ ਰਹੇ ਨੇ, ਵੀ ਹੁਣ ਅੱਗੇ ਕੀ ਕਰਾਂਗੇ। ਸੋ your dedication went beyond the curriculum। ਠੀਕ ਹੈ, ਜੋ ਤੁਸੀਂ ਡੈਡੀਕੇਟ ਹੋ ਕੇ ਪੜ੍ਹਾਉਂਦੇ ਹੋ went beyond the curriculum ਮਤਲਬ ਕਿ ਉਹ ਬਿਲਕੁਲ ਹੀ ਇੱਕ ਅਲੱਗ ਡਿਫਰੈਂਟ ਵੇ ਆ। ਕਹਿੰਦੇ you took the time to understand each student's strength and challenges। ਸੋ ਜਿਹੜਾ ਤੁਸੀਂ ਕਹਿੰਦੇ ਹਰੇਕ ਸਟੂਡੈਂਟ ਦਾ ਸਟਰੈਂਥ ਦੇਖੀ, challenges ਦੇਖੇ। providing personalized guidance that made a lasting impression। ਜੋ ਤੁਸੀਂ ਕਹਿੰਦੇ ਇੱਕ ਪਰਸਨਲ ਗਾਈਡੈਂਸ ਦਿੱਤੀ, ਉਹ ਇੱਕ ਲਾਸਟਿੰਗ ਇੰਪ੍ਰੈਸ਼ਨ ਪਾਉਂਦਾ ਤੁਹਾਡੇ ਉੱਤੇ। ਲਾਸਟਿੰਗ ਦਾ ਮਤਲਬ ਹੁੰਦਾ ਬਹੁਤ ਲੰਬੇ ਸਮੇਂ ਤੱਕ, ਵੀ ਆਪਾਂ ਕਿਸੇ ਟੀਚਰ ਨੂੰ ਯਾਦ ਰੱਖੀਏ ਜਿਹਨੇ ਸਾਡੀ ਲਾਈਫ ਚੇਂਜ ਕਰ ਦਿੱਤੀ ਹੋਵੇ। ਮੇਡ ਆ ਲਾਸਟਿੰਗ, ਲੌਂਗ ਲਾਸਟਿੰਗ ਵੀ ਕਹਿ ਸਕਦੇ ਸੀ, ਮੇਡ ਆ ਲਾਸਟਿੰਗ ਇੰਪ੍ਰੈਸ਼ਨ ਵੀ ਕਹਿ ਸਕਦੇ ਸੀ। ਸੋ ਇਹ ਆਪਾਂ ਇਹ ਸੈਕਿੰਡ ਕੁਐਸਚਨ ਨੂੰ ਐਕਸਪਲੇਨ ਕੀਤਾ, ਕਿਉਂਕਿ ਲੈਟਰ ਦੇ ਵਿੱਚ ਆਪਾਂ ਨੇ ਕੀ ਕਰਨਾ ਹੁੰਦਾ, ਫਸਟ ਪੈਰਾਗ੍ਰਾਫ ਤੁਹਾਡਾ ਪਰਪਸ, ਵੀ ਆਪਾਂ ਲੈਟਰ ਲਿਖਣ ਕਿਉਂ ਜਾ ਰਹੇ ਹਾਂ। ਦੈਨ ਉਸ ਤੋਂ ਬਾਅਦ 3 ਕਿਊਜ਼ ਨੇ ਜਿਹੜੇ ਉਹਨਾਂ ਨੂੰ ਕਵਰ ਕਰਨਾ ਹੁੰਦਾ। ਸੋ 3 ਕਿਊਜ਼ ਦੇ ਵਿੱਚ ਪਹਿਲੇ ਨੂੰ ਕਵਰ ਕਰਤਾ, ਤੁਹਾਨੂੰ ਕਿਵੇਂ ਪਤਾ ਲੱਗਿਆ ਨਿਊਜ਼ ਬਾਰੇ। ਨੈਕਸਟ ਸੈਕਿੰਡ ਨੂੰ ਆਪਾਂ ਕਵਰ ਕੀਤਾ ਕਿ ਉਸ ਕੀ ਚੀਜ਼ਾਂ ਨੇ, ਕਿਹੜੇ ਫੈਕਟਰਸ ਨੇ ਉਹਨੂੰ ਇੱਕ ਗ੍ਰੇਟ ਟੀਚਰ ਬਣਾਉਂਦੀਆਂ ਨੇ। ਗ੍ਰੇਟ ਟੀਚਰ ਦੀ ਜਗ੍ਹਾ ਆਪਾਂ ਵਰਡ ਯੂਜ਼ ਕੀਤਾ ਰਿਮਾਰਕੇਬਲ ਟੀਚਰ। ਹੁਣ ਲਾਸਟ ਕੁਐਸਚਨ ਹੈ, ਕਹਿੰਦੇ ਸੇ ਹਾਊ ਯੂਰ ਟੀਚਰ ਅਫੈਕਟਡ ਯੂਰ ਲਾਈਫ। ਉਸ ਟੀਚਰ ਨੇ ਤੁਹਾਡੀ ਲਾਈਫ ਨੂੰ ਲਾਈਕ ਕਹਿੰਦੇ ਕਿੱਦਾਂ ਅਫੈਕਟ ਕੀਤਾ। ਸੋ ਲਾਸਟ ਕੁਐਸਚਨ ਕਵਰ ਕਰਾਂਗੇ, ਕਹਿੰਦੇ ਯੂਰ ਟੀਚਿੰਗ ਐਕਸਟੈਂਡਡ ਬਿਯੋਂਡ ਦਾ ਕਲਾਸਰੂਮ। ਐਕਸਟੈਂਡਡ ਬਿਯੋਂਡ ਦਾ ਕਲਾਸਰੂਮ ਮਤਲਬ ਕਿ ਬਿਲਕੁਲ ਹਟ ਕੇ ਸੀ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਕਹਿੰਦੇ ਸ਼ੇਪਿੰਗ ਨਾਟ ਓਨਲੀ ਮਾਈ ਅਕੈਡਮਿਕ ਅੰਡਰਸਟੈਂਡਿੰਗ ਬਟ ਆਲਸੋ ਇਨਫਲੂਐਂਸਿੰਗ ਮਾਈ ਅਪਰੋਚ ਟੂ ਚੈਲੰਜਸ and my enthusiasm for continuous learning। ਕਹਿੰਦੇ ਕੀ ਹੈ ਜੀ, ਉਹਨਾਂ ਨੇ ਐਕਸਪਲੇਨ ਕੀਤਾ ਹੈ, ਕਹਿੰਦੇ ਨਾ ਤਾਂ ਸਿਰਫ ਤੁਸੀਂ ਮੈਨੂੰ ਅਕੈਡਮਿਕਲੀ ਵਧੀਆ ਪੜ੍ਹਾਇਆ ਵੀ ਪੜ੍ਹਾਈ ਦੇ ਰਿਲੇਟਡ, ਪਲੱਸ ਕਹਿੰਦੇ ਮੈਨੂੰ ਹੋਰ ਵੀ ਬਟ ਆਲਸੋ ਇਨਫਲੂਐਂਸ, ਤੁਸੀਂ ਮੈਨੂੰ ਹੋਰ ਕੀ ਪ੍ਰਭਾਵਿਤ ਕੀਤਾ, ਮੈਨੂੰ ਅਪਰੋਚ ਕੀਤਾ ਹੈ ਵੀ ਚੈਲੰਜਸ ਨੂੰ ਕਿਵੇਂ ਡੀਲ ਕਰਨਾ। ਐਂਡ ਮਾਈ ਐਂਥੂਜ਼ਿਆਜ਼ਮ ਫॉर ਕੰਟੀਨਿਊਸ ਲਰਨਿੰਗ, ਤੇ ਮੇਰੀ એનર્ਜੈਟਿਕ ਨੂੰ ਕਹਿੰਦੇ ਹੋਰ ਵਧਾਇਆ। ਸੋ ਕਹਿੰਦੇ ਐਜ਼ ਆਈ ਨੈਵੀਗੇਟ ਥਰੂ ਲਾਈਫ, ਜਿਵੇਂ ਕਹਿੰਦੇ ਮੈਂ ਤੁਹਾਨੂੰ ਨੈਵੀਗੇਟ ਕਰੂੰਗਾ ਥਰੂ ਲਾਈਫ, ਠੀਕ ਹੈ, ਜਿਵੇਂ ਆਪਾਂ ਕਹਿੰਦੇ ਨੈਵੀਗੇਸ਼ਨ ਕਰਦੇ ਹਾਂ ਆਪਾਂ ਵੀ ਰਸਤੇ ਦੇ ਫੋਲੋ ਕਰਦੇ ਹਾਂ, ਸੇਮ ਐਜ਼ ਇਟ ਇਜ਼ ਵੀ ਮੈਂ ਤੁਹਾਨੂੰ ਫੋਲੋ ਕਰੂੰਗਾ ਥਰੂ ਲਾਈਫ। the lessons you imparted remain a guiding light। ਕਿਉਂਕਿ ਜਿਹੜੇ ਕਹਿੰਦੇ ਤੁਸੀਂ ਮੈਨੂੰ ਲੈਸਨਸ ਪੜ੍ਹਾਏ ਨੇ ਉਹਨਾਂ ਦੀ ਮੇਰੀ ਜ਼ਿੰਦਗੀ 'ਚ ਬਹੁਤ ਮਹੱਤਵ ਹੈ ਜਾਂ ਇੰਪੋਰਟੈਂਸ ਹੈ। ਈਵਨ ਤੁਸੀਂ ਇਹ ਵਰਡ ਵੀ ਯੂਜ਼ ਕਰ ਸਕਦੇ ਹੋ, remain a guiding light ਇੱਥੇ ਯੂਜ਼ ਕੀਤਾ। ਸੋ ਤੁਸੀਂ ਇੱਥੇ ਇਹ ਵੀ ਕਹਿ ਸਕਦੇ ਹੋ remain a great significance, ਬਹੁਤ ਜ਼ਿਆਦਾ ਮਹੱਤਤਾ ਹੈ। ਲਾਸਟ ਤੇ I wish you a retirement filled with the joy, relaxation and the fulfillment of all your aspirations। ਸੋ ਕਹਿੰਦੇ I wish, ਮੈਂ ਕੀ ਆਸ ਕਰਦਾ ਕਿ ਤੁਹਾਡੀ ਜਿਹੜੀ ਰਿਟਾਇਰਮੈਂਟ ਆ ਉਹਦੇ ਵਿੱਚ ਬਿਲਕੁਲ ਕੀ ਹੋਵੇ, ਸਾਰਾ ਕੁਝ ਜੋਏ ਹੋਵੇ, ਠੀਕ ਆ, ਰਿਲੈਕਸੇਸ਼ਨ ਹੋਵੇ, ਤੁਹਾਡੀਆਂ ਸਾਰੀਆਂ ਐਸਪੀਰੇਸ਼ਨਸ ਕੰਪਲੀਟ ਹੋਣ, ਠੀਕ ਹੈ, ਜੋ ਵੀ ਤੁਹਾਡਾ ਏਮ ਹੈ, ਗੋਲ ਹੈ, ਉਹ ਕੀ ਹੈ, ਕੰਪਲੀਟ ਹੋਣ। ਐਂਡ ਥੈਂਕ ਯੂ ਫॉर ਬੀਇੰਗ ਦ ਬੈਸਟ ਟੀਚਰ ਆਈ ਐਵਰ ਹੈਡ। ਤੇ ਲਾਸਟ ਤੇ ਕਹਿੰਦੇ ਮੈਂ ਧੰਨਵਾਦ ਕਰਦਾ ਵੀ ਤੁਹਾਡੇ ਵਰਗਾ ਟੀਚਰ ਮੇਰੇ ਲਾਈਫ 'ਚ ਹੋਰ ਕਦੇ ਵੀ ਨਹੀਂ ਮੈਂ ਦੇਖਿਆ, ਆਈ ਐਵਰ ਹੈਡ। ਲਾਸਟ ਐਂਡਿੰਗ ਕਿਵੇਂ ਕਰੋਗੇ ਜੀ ਤੁਸੀਂ, ਕਾਈਂਡ ਰਿਗਾਰਡਸ ਐਂਡ ਤੁਸੀਂ ਆਪਣਾ ਨੇਮ ਮੈਂਸ਼ਨ ਕਰ ਦੋਗੇ।
ਸੋ ਜਦੋਂ ਵੀ ਤੁਸੀਂ ਕਿਸੇ ਬੈਸਟ ਟੀਚਰ ਜਾਂ ਕਲਾਸ ਟੀਚਰ ਨੂੰ ਲੈਟਰ ਲਿਖਣੀ ਆ ਤਾਂ ਉਹਦੀ ਜਿਹੜੀ ਸਟਾਰਟਿੰਗ ਆ ਉਹ ਕਿੱਦਾਂ ਹੋਏਗੀ, ਡੀਅਰ ਮਿਸਟਰਸ, ਲਾਸਟ ਸਰਨੇਮ ਆ ਜਾਏਗਾ। ਸੈਮੀ ਫਾਰਮਲ ਲੈਟਰ ਕੀਤੀ ਅੱਜ ਆਪਾਂ, ਬਹੁਤ ਬੱਚਿਆਂ ਨੇ ਕਲਾਸ ਲੇਟ ਜੁਆਇਨ ਕੀਤੀ ਆ। ਸੋ ਨੈਕਸਟ ਟਾਈਮ ਤੁਹਾਡੀ ਕਲਾਸ ਆ ਜਿਹੜੀ 9:05 ਤੇ ਸਟਾਰਟ ਹੋ ਜਾਂਦੀ ਆ। ਸੋ ਉਦੋਂ ਤੱਕ ਤਾਂ ਮੈਨੂੰ ਲੱਗਦਾ ਵੀ ਅੱਧਾ ਲੈਟਰ ਆਪਣਾ ਨਿਕਲ ਚੁੱਕਿਆ ਸੀ ਜਦੋਂ ਅੱਧੇ ਬੱਚਿਆਂ ਨੇ ਕਲਾਸ 'ਚ ਐਂਟਰੀ ਲਈ ਆ, ਠੀਕ ਹੈ। ਸੋ ਨੈਕਸਟ ਟਾਈਮ 9:05 ਤੱਕ ਵੇਟ ਕੀਤੀ ਜਾਂਦੀ ਹੁੰਦੀ ਆ। ਮੈਂ ਇੱਕ ਵਾਰੀ ਫੇਰ ਦੁਬਾਰਾ ਤੋਂ ਓਵਰਵਿਊ ਦੇ ਰਹੀ ਹਾਂ ਲੈਟਰ ਦਾ, ਸਮਝ ਲਓ। ਦੇਖੋ ਸੈਮੀ ਫਾਰਮਲ ਲੈਟਰ ਕਿਸ ਕਿਸ ਨੂੰ ਲਿਖਿਆ ਜਾਂਦਾ ਹੈ। ਸੈਮੀ ਫਾਰਮਲ ਲੈਟਰ ਜਦੋਂ ਆਪਾਂ ਆਪਣੇ ਕਿਸੇ ਨੇਬਰ ਨੂੰ ਲਿਖਦੇ ਹਾਂ, ਲੈਂਡਲॉर्ड ਨੂੰ ਲਿਖਿਆ ਜਾਂਦਾ ਹੈ, ਲੈਂਡਲੇਡੀ ਨੂੰ ਲਿਖਿਆ ਜਾਂਦਾ ਹੈ, ਠੀਕ ਹੈ। ਜਾਂ ਫਿਰ ਤੁਸੀਂ ਲੈਟਰ ਲਿਖਦੇ ਹੋ ਸੈਮੀ ਫਾਰਮਲ ਜਦੋਂ ਤੁਸੀਂ ਬੈਸਟ ਟੀਚਰ ਨੂੰ ਲਿਖਦੇ ਹੋ। ਸੋ ਇਹ 3 ਟਾਈਪ ਆਫ ਲੈਟਰਸ ਨੇ ਜਿਹੜੀਆਂ ਕਾਊਂਟ ਹੁੰਦੀਆਂ ਨੇ ਸੈਮੀ ਫਾਰਮਲ, ਠੀਕ ਹੈ। ਅਦਰਵਾਈਜ਼ ਜਿਹੜੀਆਂ ਦੂਸਰੀਆਂ ਲੈਟਰ ਨੇ, ਮੈਨੇਜਰ ਨੂੰ ਲਿਖਣੀ, ਪ੍ਰਿੰਸੀਪਲ ਨੂੰ ਲਿਖਣੀ, ਠੀਕ ਹੈ, ਕਿਸੇ ਰੈਸਟੋਰੈਂਟ ਦੇ ਮੈਨੇਜਰ ਨੂੰ ਲਿਖਣੀ ਜਾਂ ਕਿਸੇ ਵੀ ਮੈਨੇਜਰ ਨੂੰ ਲਿਖਦੇ ਆ ਤਾਂ ਉਹ ਕਾਊਂਟ ਹੁੰਦੀ ਹੈ ਜੀ ਫਾਰਮਲ ਲੈਟਰ ਦੇ ਵਿੱਚ, ਆਫੀਸ਼ੀਅਲ ਲੈਟਰਸ ਹੁੰਦੀਆਂ ਨੇ। ਤੇ ਜਿਹੜੀ ਲੈਟਰ ਆਪਾਂ ਲਿਖਦੇ ਆ ਆਪਣੇ ਫਰੈਂਡ ਨੂੰ, ਤੁਹਾਨੂੰ ਪੁੱਛਿਆ ਜਾਵੇ ਕਿ ਤੁਸੀਂ ਫਰੈਂਡ ਨੂੰ ਲੈਟਰ ਲਿਖਣੀ ਆ, ਉਹ ਕਵਰ ਹੁੰਦੀ ਆ ਆਪਣੀ ਇਨਫਾਰਮਲ ਲੈਟਰ ਦੇ ਵਿੱਚ। ਸੋ ਜਿਹੜਾ ਲੈਟਰ ਦਾ ਟਾਈਮ ਹੁੰਦਾ ਉਹ ਕਿੰਨਾ ਹੁੰਦਾ, 20 ਮਿੰਟਸ ਦਾ ਹੁੰਦਾ, ਵਰਡ ਲਿਮਿਟ ਹੁੰਦੀ ਹੈ 150 to 170, ਠੀਕ ਹੈ ਜੀ। ਸੋ ਇਹਦੇ ਵਿੱਚ ਕੀ ਹੈ, ਪਹਿਲਾ ਪੈਰਾਗ੍ਰਾਫ ਆਪਾਂ ਨੇ ਪਰਪਸ ਦਾ ਬਣਾਉਣਾ ਹੁੰਦਾ। ਪਰਪਸ ਇਨ ਦਾ ਸੈਂਸ ਕਿ ਤੁਸੀਂ ਲੈਟਰ ਲਿਖਣ ਕਿਉਂ ਜਾ ਰਹੇ ਹੋ। ਸੋ ਲੈਟਰ ਲਿਖੀ ਕਿਉਂ ਜਾ ਰਹੀ ਹੈ, ਕਿਉਂਕਿ ਜਿਹੜਾ ਤੁਹਾਡਾ ਟੀਚਰ ਹੈ, ਕਲਾਸ ਬੈਸਟ ਟੀਚਰ ਸੀ, ਉਹ ਕੀ ਹੈ, ਰਿਟਾਇਰਮੈਂਟ ਲੈ ਰਿਹਾ। ਦੈਨ ਉਹ ਚ ਪਹਿਲਾ ਕੁਐਸਚਨ ਪੁੱਛਿਆ ਗਿਆ, ਕਹਿੰਦੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹ ਰਿਟਾਇਰਮੈਂਟ ਲੈ ਰਿਹਾ। ਤਾਂ ਤੁਸੀਂ ਇਹਦੇ ਵਿੱਚ ਲੈਟਰ 'ਚ ਕੁਝ ਵੀ ਕਹਿ ਸਕਦੇ ਹੋ, ਤੁਹਾਨੂੰ ਕਿਸੇ ਟੀਚਰ ਤੋਂ ਹੀ ਪਤਾ ਲੱਗਿਆ, ਜਾਂ ਆਪਾਂ ਇਹਦੇ ਵਿੱਚ ਦੱਸਿਆ ਵੀ ਮੈਨੂੰ ਇੱਕ ਆਪਣੇ ਫਰੈਂਡ ਦੀ ਇੱਕ ਕੈਜੂਅਲ ਕਨਵਰਸੇਸ਼ਨ ਤੋਂ ਪਤਾ ਲੱਗਿਆ ਕਿ ਰਿਟਾਇਰਮੈਂਟ ਹੋ ਰਹੀ ਹੈ ਜਿਹੜੇ ਮੇਰੇ ਗ੍ਰੇਟ ਰਿਮਾਰਕੇਬਲ ਟੀਚਰ ਨੇ। ਦੈਨ ਸੈਕਿੰਡ ਕੁਐਸਚਨ ਸੀ ਵੀ ਕਿਹੜੇ ਕਿਹੜੇ ਫੈਕਟਰਸ ਨੇ ਉਹਨਾਂ ਨੂੰ ਇੱਕ ਗ੍ਰੇਟ ਟੀਚਰ ਬਣਾਉਂਦੇ ਆ। ਸੋ ਡੈਡੀਕੇਸ਼ਨ, ਹਾਰਡ ਵਰਕ, ਡਿਟਰਮੀਨੇਸ਼ਨ, ਠੀਕ ਹੈ, ਡਿਫਰੈਂਟ ਵੇ ਆਫ ਟੀਚਿੰਗ ਆਪਾਂ ਕਹਿ ਸਕਦੇ ਹਾਂ, personalized guidance, ਠੀਕ ਹੈ, creating an environment where curiosity thrived, ਜਿੱਥੇ ਬੱਚਿਆਂ ਦੀ ਉਤਸੁਕਤਾ ਕਹਿੰਦੇ ਹੋਰ ਜ਼ਿਆਦਾ ਵੱਧ ਜਾਂਦੀ ਹੈ। ਸੋ ਅਲੱਗ-ਅਲੱਗ ਮੈਥਡ ਦੱਸੇ ਹੋਏ ਆ। ਦੈਨ ਲਾਸਟ ਕੁਐਸਚਨ, ਤੁਹਾਡੀ ਲਾਈਫ ਤੇ ਕਿਵੇਂ ਇੰਪੈਕਟ ਪਿਆ, ਕਹਿੰਦੇ ਮੇਰੀ ਲਾਈਫ ਤੇ ਕੀ ਕੀ ਇੰਪੈਕਟ ਪਿਆ ਕਿ ਉਹਨਾਂ ਨੇ ਨਾ ਤਾਂ ਮੈਨੂੰ ਅਕੈਡਮਿਕਲੀ ਗਾਈਡ ਕੀਤਾ ਬਟ ਮੈਨੂੰ ਮੋਟੀਵੇਟ ਵੀ ਕੀਤਾ ਸੀਗਾ, ਠੀਕ ਹੈ। ਹੋਰ ਤੁਸੀਂ ਕਹਿ ਸਕਦੇ ਹੋ ਲਾਈਫ ਲੈਸਨਸ ਮੈਂ ਉਹਨਾਂ ਤੋਂ ਸਿੱਖੇ ਆ, ਠੀਕ ਹੈ। ਐਂਡ ਮੈਂ ਉਹਨਾਂ ਨੂੰ ਕਹਿੰਦੇ ਵੀ ਇੱਕ ਮੇਰੇ ਲਈ ਉਹ ਬੈਸਟ ਟੀਚਰ ਦਾ ਰੋਲ ਹਮੇਸ਼ਾ ਮੇਰੀ ਲਾਈਫ ਦੇ ਵਿੱਚ ਉਹ ਇੱਕ ਬੈਸਟ ਟੀਚਰ ਰਹਿਣਗੇ ਤੇ ਮੈਂ ਉਹਨਾਂ ਨੂੰ ਨੈਵੀਗੇਟ ਕਰੂੰਗਾ ਥਰੂ ਆਊਟ ਲਾਈਫ। ਕਿਉਂ, ਕਿਉਂਕਿ ਉਹ ਜਿਹੜੇ ਲੈਸਨਸ ਕਹਿੰਦੇ ਮੈਂ ਉਹਨਾਂ ਤੋਂ ਸਿੱਖੇ ਆ ਉਹ ਕੀ ਰੱਖਦੇ ਨੇ ਮੇਰੇ ਲਈ, ਇੱਕ ਗ੍ਰੇਟ ਇੰਪੋਰਟੈਂਸ ਰੱਖਦੇ ਨੇ। ਐਂਡ ਲਾਸਟ ਕੁਐਸਚਨ ਕਹਿੰਦੇ ਲਾਸਟ ਤੇ ਤੁਸੀਂ ਇਦਾਂ ਹੀ ਕਹੋਗੇ, ਹੁਣ ਜੇ ਤੁਹਾਡਾ ਬੈਸਟ ਟੀਚਰ ਰਿਟਾਇਰਮੈਂਟ ਲੈ ਰਿਹਾ ਤਾਂ ਆਪਾਂ ਇਹੀ ਕਹਾਂਗੇ I wish you a retirement filled with joy, ਠੀਕ ਹੈ। ਸੋ ਲਾਸਟ ਤੇ ਆਪਾਂ ਇਹੀ ਕਹਾਂਗੇ ਵੀ ਤੁਹਾਡੀ ਰਿਟਾਇਰਮੈਂਟ ਬਹੁਤ ਵਧੀਆ ਰਹੇ, ਰਿਲੈਕਸਫੁਲ ਰਹੇ, ਫੁਲਫਿਲਮੈਂਟ ਆਫ ਆਲ ਯੂਰ ਐਸਪੀਰੇਸ਼ਨਸ ਐਂਡ ਥੈਂਕ ਯੂ ਫॉर ਬੀਇੰਗ ਦ ਬੈਸਟ ਟੀਚਰ ਆਈ ਐਵਰ ਹੈਡ। ਸੋ ਲਾਸਟ ਤੇ ਜਿਹੜੀ ਐਂਡਿੰਗ ਹੋਏਗੀ ਉਹ ਕਾਈਂਡ ਰਿਗਾਰਡਸ ਨਾਲ ਵੀ ਕਰ ਸਕਦੇ ਹੋ, ਵਾਰਮ ਰਿਗਾਰਡਸ ਦੇ ਨਾਲ ਵੀ ਕਰ ਸਕਦੇ ਹੋ, ਬਟ ਜਿਹੜੀ ਫਾਰਮਲ ਲੈਟਰ ਹੈ ਉਹਦੀ ਐਂਡਿੰਗ ਹਮੇਸ਼ਾ ਕਿਸ ਨਾਲ ਹੋਏਗੀ, yours faithfully ਜਾਂ yours sincerely। ਜਿਹੜੀ ਫਰੈਂਡ ਨੂੰ ਲੈਟਰ ਲਿਖਣੀ ਆ ਉਹਦੀ ਸਟਾਰਟਿੰਗ ਕਿੱਦਾਂ ਹੋਏਗੀ, ਡੀਅਰ ਫਰੈਂਡ ਦੇ ਨੇਮ ਤੋਂ, ਐਂਡ ਉਹਦੀ ਐਂਡਿੰਗ ਵੀ ਤੁਸੀਂ ਕਾਈਂਡ ਰਿਗਾਰਡਸ, ਵਾਰਮ ਵਿਸ਼ੇਸ, ਠੀਕ ਹੈ, yours lovingly ਇੱਥੋਂ ਕਰ ਸਕਦੇ। ਸੋ ਸੈਮੀ ਫਾਰਮਲ ਲੈਟਰ ਹੀ ਹੁਣ 1-2 ਦਿਨ ਕਰਵਾਈ ਜਾਊਗੀ। ਸੋ ਇਹਨੂੰ ਚੰਗੀ ਤਰ੍ਹਾਂ ਸਮਝਿਓ, ਇਹਦੀ ਸਟਾਰਟਿੰਗ ਕਿਵੇਂ ਹੁੰਦੀ, ਸਟਾਰਟਿੰਗ ਤੇ ਐਂਡਿੰਗ ਡਿਫਰੈਂਸ ਰਹੂਗੀ, ਅਦਰਵਾਈਜ਼ ਬਾਕੀ ਸਾਰਾ ਕੁਝ ਸੇਮ ਹੁੰਦਾ। ਮੈਮ ਇੱਕ ਵਾਰ ਰਿਪੀਟ ਕਰ ਦੋ ਕਿ ਫਾਰਮਲ ਲੈਟਰ ਆਪਾਂ ਕਿਹਨੂੰ ਕਿਹਨੂੰ ਲਿਖਦੇ ਆ। ਫਾਰਮਲ ਲੈਟਰ ਆਪਾਂ ਲਿਖਦੇ ਆ ਜੀ ਜਦੋਂ ਆਪਾਂ ਕਿਸੇ ਸਕੂਲ ਦੇ ਪ੍ਰਿੰਸੀਪਲ ਨੂੰ, ਟੀਚਰ ਨੂੰ ਨਹੀਂ, ਸਕੂਲ ਦੇ ਕਿਸੇ ਪ੍ਰਿੰਸੀਪਲ ਨੂੰ, ਕਿਸੇ ਕੰਪਨੀ ਦੇ ਮੈਨੇਜਰ ਨੂੰ, ਚਾਹੇ ਭਾਵੇਂ ਉਹ ਰੈਸਟੋਰੈਂਟ ਦਾ ਮੈਨੇਜਰ ਹੈ, ਚਾਹੇ ਕਿਸੇ ਸੁਪਰਮਾਰਕੀਟ ਦਾ ਮੈਨੇਜਰ ਹੈ, ਜਦੋਂ ਵੀ ਲੈਟਰ ਕਿਸੇ ਵੱਡੀ ਅਥਾਰਟੀ ਨੂੰ ਲਿਖੀ ਜਾਂਦੀ ਆ ਉਹ ਕਵਰ ਕਰਦੇ ਆ ਆਪਾਂ ਫਾਰਮਲ ਚ। ਉਹਦੀ ਸਟਾਰਟਿੰਗ ਹੁੰਦੀ ਹੈ ਡੀਅਰ ਸਰ ਔਰ ਮੈਡਮ, ਐਂਡ ਜਦੋਂ ਲੈਟਰ ਆਪਾਂ ਲਿਖਦੇ ਹਾਂ ਜੀ ਫਰੈਂਡ ਨੂੰ ਉਹਦੀ ਸਟਾਰਟਿੰਗ ਹੁੰਦੀ ਹੈ ਡੀਅਰ ਫਰੈਂਡ ਦੇ ਨੇਮ। ਜਦੋਂ ਆਪਾਂ ਸੈਮੀ ਫਾਰਮਲ ਕਾਊਂਟ ਕਰਦੇ ਆ ਜੀ ਉਹ ਲੈਟਰ ਕਾਊਂਟ ਹੁੰਦੀ ਹੈ ਜਦੋਂ ਆਪਾਂ ਲੈਟਰ ਲਿਖਣੀ ਹੈ ਕਿਸੇ ਟੈਨੈਂਟ, ਕੋਈ ਤੁਸੀਂ ਲੈਂਡਲॉर्ड ਨੂੰ ਲਿਖਣੀ ਹੈ, ਲੈਂਡਲੇਡੀ ਨੂੰ ਲਿਖਣੀ ਹੈ, ਨੇਬਰ ਨੂੰ ਲਿਖਣੀ ਹੈ, ਜਾਂ ਫਿਰ ਬੈਸਟ ਟੀਚਰ ਜਾਂ ਫਿਰ ਕਲਾਸ ਟੀਚਰ, ਠੀਕ ਹੈ ਜੀ। ਸੋ 2-3 ਦਿਨ ਆਪਣਾ ਸੇਮ ਟਾਈਪ ਆਫ ਲੈਟਰ ਹੀ ਚੱਲਦਾ ਹੁੰਦਾ। ਹਾਂਜੀ ਦੱਸੋ ਮੈਮ, ਅਗਰ ਆਪਾਂ ਕੋਲੀਗ ਨੂੰ ਲਿਖਣੀ ਹੋਵੇ ਤਾਂ ਉਹ ਕਿਹੜੀ ਕਾਊਂਟ ਹੋਏਗੀ? ਉਹ ਵੀ ਸੈਮੀ ਫਾਰਮਲ ਹੀ ਹੋਊਗੀ ਜੀ, ਜੋ ਤੁਹਾਡਾ ਕਲੀਗ ਹੋਊਗਾ ਉਹ ਵੀ ਸੈਮੀ ਫਾਰਮਲ ਲੈਟਰ ਹੀ ਹੋਊਗੀ।
ਮੈਮ ਜਿੱਦਾਂ ਹੁਣ ਜਿਹੜੀ ਹੁਣ ਸੈਮੀ ਫਾਰਮਲ ਹੈ ਇਹਦੇ ਚ ਜਿਵੇਂ ਹੁਣ ਲੈਂਡਲੋਰਡ ਹੈ ਇਹਦਾ ਮੈਮ ਸਿਨੋਨੀਮਸ ਘੱਟ ਪਤਾ ਹੈਗੇ ਆ। ਕਲੀਗ ਨੂੰ ਮੈਮ ਹੋਰ ਕੀ ਕਹਿ ਸਕਦੇ ਇਹਦੇ ਵੀ ਘੱਟ ਪਤਾ ਹੈ। ਸਕੂਲ ਪ੍ਰਿੰਸੀਪਲ ਅਗਰ ਐਕਚੁਅਲ ਚ ਲਿਖਣਾ ਹੋਵੇ ਉਹਦੇ ਵੀ ਨਹੀਂ ਮੈਮ ਪਤਾ ਹੈਗੇ ਇਹ ਮੈਮ। ਡੀਨ ਕਹਿ ਸਕਦੇ ਹੋ ਜੀ, ਹਾਇਰ ਅਥਾਰਟੀ ਕਹਿ ਸਕਦੇ ਹਾਂ ਸਕੂਲ ਪ੍ਰਿੰਸੀਪਲ ਨੂੰ ਤਾਂ। ਠੀਕ ਹੈ ਮੈਮ। ਠੀਕ ਹੈ, ਓਨਰ ਬਟ ਕਹਿ ਆਪਾਂ ਸਕਦੇ ਹੋ, ਉਹਦੇ ਚ ਆਪਾਂ ਜਿਹਨੂੰ ਲੈਂਡਲੋਰਡ ਨੂੰ। ਲਿਖਦੇ ਆ ਆਪਾਂ ਉਹਨਾਂ ਨੂੰ ਉਹਨੂੰ ਤਾਂ ਹੀ ਆਪਾਂ ਲਿਖਣਾ ਉਹਨਾਂ ਦਾ ਹੁੰਦਾ। ਵਾਰੀ-ਵਾਰੀ ਲਿਖਦੇ ਨਹੀਂ ਨਾ, ਆਪਾਂ ਤਾਂ ਯੋਰ ਹਾਂ, ਲਿਖਦੇ ਆ ਕਿ ਆਪਾਂ ਤੁਹਾਡੇ ਨਾਲ ਲਿਖਦੇ ਬੁਲਾ ਹੁੰਦੇ ਰਹੇ ਆ ਹਾਂ। ਬਿਲਕੁਲ। ਲੈਂਡਲੋਰਡ ਨੂੰ ਅਗਰ ਤੁਸੀਂ ਚੇਂਜ ਰਿਪਲੇਸ ਕਰਨਾ ਵੀ ਸਕਦੇ ਹੋ ਤਾਂ ਓਨਰ ਕਹਿ ਸਕਦੇ ਹੋ। ਯੈਸ ਮੈਮ। ਠੀਕ ਹੈ, ਠੀਕ ਹੈ ਜੀ। ਸੋ ਇਹ ਲੈਟਰ ਕਿਸੇ ਨੂੰ ਕੋਈ ਵੀ ਡਾਊਟ ਆ ਤਾਂ ਤੁਸੀਂ ਪੁੱਛ ਸਕਦੇ ਹੋ। ਅਦਰਵਾਈਜ਼ ਅਗੇਨ ਮੈਂ ਕਹਿ ਰਹੀ ਹਾਂ ਕਿ ਕਲਾਸ ਟਾਈਮ ਨਾਲ ਜੁਆਇਨ ਕਰ ਲਿਆ ਕਰੋ, ਫਿਰ ਸਾਰਾ ਆਪਣਾ ਡਿਸਕਸ਼ਨ ਲੰਘ ਜਾਂਦੀ ਹੈ। ਤੇ ਵਾਰੀ-ਵਾਰੀ ਜੇ ਮੈਂ ਰਿਪੀਟ ਕਰਦੀ ਮੈਨੂੰ ਕੋਈ ਪ੍ਰੋਬਲਮ ਨਹੀਂ, ਬਟ ਤੁਹਾਡਾ ਹੀ ਟਾਈਮ ਵੇਸਟ ਹੁੰਦਾ। ਠੀਕ ਹੈ, ਸਾਰਿਆਂ ਕੋਲ ਲਿਮਿਟਡ ਜਿਹਾ ਟਾਈਮ ਹੁੰਦਾ, ਸੋ ਇਸ ਕਰਕੇ ਟਰਾਈ ਕਰਿਆ ਕਰੋ 9:05 ਤੱਕ ਸਾਰੇ ਜੁਆਇਨ ਹੋ ਜਾਓ। ਸੋ ਇੱਕ ਮੈਮ ਵਾਰੀ ਇਹਦਾ ਜਿੰਨੇ ਸਕਰੀਨ ਆਪਣੇ ਕੁਐਸਚਨ ਪੁੱਛੇ ਹੁੰਦੇ ਆਪਾਂ ਉਨੇ ਇੱਕ ਪੈਰਾਗ੍ਰਾਫ ਬਣਾ ਸਕਦੇ ਹਾਂ। ਹਾਂਜੀ ਹਾਂਜੀ, ਜਿੰਨੇ ਕੁਐਸਚਨਸ ਆਪਾਂ ਨੂੰ ਪੁੱਛੇ ਗਏ ਉਨੇ ਤੁਸੀਂ ਪੈਰਾਗ੍ਰਾਫ ਬਣਾਉਣੇ ਹੁੰਦੇ ਆ। ਉਹ 'ਚ ਮੈਮ ਅਗਰ ਕੋਈ ਆਪਣਾ ਪੈਰਾਗ੍ਰਾਫ ਥੋੜਾ ਵੱਡਾ ਹੋ ਜਾਂਦਾ, ਛੋਟਾ ਹੋ ਜਾਂਦਾ, ਜਿੱਦਾਂ ਇਹ 'ਚ ਵੀ ਆਪਣਾ ਥਰਡ ਥੋੜਾ ਜਿਹਾ ਵੱਡਾ ਆ, ਫਸਟ ਤੇ ਲਾਸਟ ਥੋੜੇ ਛੋਟੇ ਆ, 'ਚ ਕੋਈ ਪ੍ਰੋਬਲਮ ਨਹੀਂ ਹੈ ਨਾ। ਮੈਮ ਇੱਕ ਜਿੱਦਾਂ ਸੈਮੀ ਫਾਰਮਲ ਦੀ ਐਂਡਿੰਗ ਆਪਾਂ ਕਰਦੇ ਆ ਤਾਂ ਫੇਥਫੁਲੀ ਨਾਲ ਵੀ ਕਰ ਸਕਦੇ ਆ। ਫੇਥਫੁਲੀ ਨਾਲ ਵੀ ਕਰ ਸਕਦੇ ਹੋ, ਕਾਈਂਡ ਰਿਗਾਰਡਸ ਦੇ ਨਾਲ ਵੀ ਕਰ ਸਕਦੇ ਹੋ, ਦੋਨੇ ਠੀਕ ਨੇ, ਬਟ ਯਰਸ ਲਵਿੰਗਲੀ ਨਾਲ ਨਹੀਂ ਕਰਨੀ ਹੈਗੀ। ਠੀਕ ਹੈ। ਮੈਮ ਇੱਕ ਜਿੱਦਾਂ ਆਪਾਂ ਇਹ ਵਰਡਸ ਯੂਜ਼ ਕਰਦੇ ਹੈਗੇ, ਇੱਕ ਦੇ ਸਿਨੋਨੀਮ ਕਾਫੀ ਹੁੰਦੇ ਆ, ਜਿਵੇਂ ਮੰਨ ਲਓ ਇੱਕ ਦੇ ਆਪਾਂ ਨੂੰ ਕਾਫੀ ਜ਼ਿਆਦਾ ਆਉਂਦੇ ਹੈਗੇ ਆ ਤਾਂ ਆਪਾਂ ਉਹਨੂੰ ਬਾਰ-ਬਾਰ ਚੇਂਜ ਕਰਕੇ ਲਿਖਦੇ ਹੈਗੇ ਆ, ਤਾਂ ਲਿਖ ਸਕਦੇ ਆ ਮੈਮ ਜਿੰਨੀ ਵਾਰੀ ਹੋ ਸਕਦਾ ਹੈ। ਜਿਵੇਂ ਮੰਨ ਲਓ ਟੀਚਰ ਹੀ ਹੈ, ਟੀਚਰ ਨੂੰ ਮੈਂਟਰ ਦੇਖੋ ਲਿਖਤਾ, ਟਿਊਟਰ ਲਿਖਤਾ। ਜ਼ਿਆਦਾ ਹਾਂ ਬਸ ਉਹੀ ਯੂਜ਼ ਕਰਿਓ ਜਿਨ੍ਹਾਂ ਦਾ ਉੱਥੇ ਮੀਨਿੰਗ ਸਹੀ ਨਿਕਲ ਰਿਹਾ। ਕਈ ਵਾਰ ਆਪਾਂ ਨੂੰ ਸਿਨੋਨਿਮਸ ਪਤਾ ਤਾਂ ਹੁੰਦੇ ਆ, ਬਟ ਉਹ ਵਰਡਸ ਕਈ ਵਾਰ ਉੱਥੇ ਫਿੱਟ ਨਹੀਂ ਹੁੰਦਾ। ਠੀਕ ਹੈ, ਯੈਸ ਯੂਜ਼ ਮੈਮ। ਕਰੋ ਬਟ ਜੇ ਸਹੀ ਯੂਜ਼ ਪਤਾ। ਟੀਚਰ ਨੂੰ ਟਿਊਟਰ ਨਹੀਂ ਨਾ ਲਿਖ ਸਕਦੇ ਲਿਖ ਸਕਦੇ ਹੋ, ਬਟ ਹਰੇਕ ਲਾਈਨ 'ਚ ਨਹੀਂ ਲਿਖ ਸਕਦੇ। ਠੀਕ ਹੈ, ਟੀਚਰ, ਟਿਊਟਰ, ਮੈਂਟੋਰ ਤੁਸੀਂ ਲਿਖ ਸਕਦੇ ਹੋ। ਮੈਂ ਉਹੀ ਗੱਲ ਦੱਸ ਰਹੀ ਹਾਂ ਵੀ ਇਹਨਾਂ ਚੀਜ਼ਾਂ ਨਾਲ ਨਹੀਂ ਫਰਕ ਪੈਣਾ, ਸਕੋਰ ਦਾ ਤੁਹਾਡਾ ਇਹਨਾਂ ਵਰਡਸ ਨਾਲ ਫਰਕ ਨਹੀਂ ਪੈਣਾ। ਫਰਕ ਉੱਥੇ ਪਊਗਾ ਜਿੱਥੇ ਤੁਹਾਡਾ ਆਈਡੀਆ ਵਧੀਆ ਹੋਊਗਾ। ਇਹਨਾਂ ਦੀ ਨਾ ਟੈਨਸ਼ਨ ਲਿਆ ਕਰੋ ਕਿ ਅਸੀਂ ਇਹਨਾਂ ਨੂੰ ਹਰੇਕ ਕਿਤੇ, ਹਾਂ ਵਾਰੀ-ਵਾਰੀ ਨਾ ਹੋਵੇ, 2-3 ਵਰਡਸ ਯੂਜ਼ ਕਰ ਲਿਆ ਕਰੋ, ਜਿਵੇਂ ਪੀਪਲ ਆ, ਇੰਡੀਵਿਜੂਅਲਸ ਕਹਿ ਦਿੱਤਾ, ਕਿਤੇ ਮਲਟੀਟਿਊਡਸ ਕਹਿਤਾ, ਬਸ ਇਹ ਤੋਂ ਜ਼ਿਆਦਾ ਨਹੀਂ ਵੀ ਹਰੇਕ ਕਿਤੇ ਆਪਾਂ ਚੇਂਜ ਕਰਨਾ। ਹੁਣ ਜਿਵੇਂ ਕਈ ਵਾਰ ਬੱਚੇ ਕੀ ਕਰਦੇ ਆ, ਚਿਲਡਰਨ ਹੈ ਹਨਾ, ਚਿਲਡਰਨ ਦੀ ਜਗ੍ਹਾ ਗਲਤ ਹੀ ਸਿਨੋਨਿਮਸ ਯੂਜ਼ ਕਰ ਦਿੰਦੇ ਆ, ਕਿਡਸ ਵਗੈਰਾ ਲਿਖ ਦਿੰਦੇ ਆ, ਇਨਫਾਰਮਲ ਲਿਖ ਦਿੰਦੇ ਆ, ਤਾਂ ਉਹਦੀ ਬਜਾਏ ਮੈਂ ਸੇਮ ਲਿਖਾਂ ਤਾਂ ਉਹ ਜ਼ਿਆਦਾ ਬੈਸਟ ਹੀ ਹੋਊਗਾ ਮੇਰੇ ਲਈ। ਵੇਰੀਏਸ਼ਨਸ ਉੱਥੇ ਕਰੋ ਜਿੱਥੇ ਤੁਸੀਂ ਸੈਂਟੈਂਸ ਖੁਦ ਤੋਂ ਬਣਾ ਰਹੇ ਹੋ, ਅਦਰਵਾਈਜ਼ ਇਹਨਾਂ ਵਰਡਸ ਦੀ ਇੰਨੀ ਜ਼ਿਆਦਾ ਟੈਨਸ਼ਨ ਨਾ ਲਓ, ਬਸ 2-3 ਯੂਜ਼ ਕਰ ਦੋ। ਹਰੇਕ ਕਿਤੇ ਵੀ ਟਰਾਈ ਨਾ ਕਰੋ ਕਿ ਅਸੀਂ ਚੇਂਜ ਕਰਕੇ ਹੀ ਯੂਜ਼ ਕਰੀਏ। ਸੋ ਰੀਡਿੰਗ ਨੰਬਰ ਹੁਣ 44 ਅਟੈਂਪਟ ਕੀਤੀ ਸੀ ਮੌਕ ਟੈਸਟ 'ਚ ਸਟੂਡੈਂਟਸ ਨੇ, ਉਹਦੀ ਇੱਕ ਵਾਰੀ ਡਿਸਕਸ਼ਨ ਕਰ ਲੈਂਦੇ ਆ। ਰੀਡਿੰਗ ਟੈਸਟ ਨੰਬਰ 44, ਤੁਹਾਡਾ ਪੀਡੀਐਫ ਵੀ ਮੇਰੇ ਖਿਆਲ 'ਚ 1-2 ਟੈਸਟ ਹੀ ਰਹਿੰਦੇ ਇਹਦੇ ਵਿੱਚ, ਹਾਂ ਸਿਰਫ 45 ਹੀ ਰਹਿ ਗਿਆ। ਸੋ ਅੱਜ ਜਾਂ ਕੱਲ ਤੱਕ ਤੁਹਾਨੂੰ ਪੀਡੀਐਫ ਇੱਕ ਨਿਊ ਹੋਰ ਸ਼ੇਅਰ ਹੋਏਗਾ। 44 ਏਰੀਆ ਸਮਥਿੰਗ ਸੀਗੀ ਰੀਡਿੰਗ ਨਾ। ਮੈਮ ਰੀਡਿੰਗ ਰਿਗਾਰਡਿੰਗ ਇੱਕ ਕੁਐਸਚਨ ਆ, ਜਿਹੜੇ ਟਰੂ ਨਾਟ ਗਿਵਨ ਹੁੰਦੇ ਆ ਉਹਦੇ 'ਚ ਇੱਕ ਆਪਣੇ ਕੋਲ ਟਿਪ ਦੱਸਦੇ ਹੁੰਦੇ ਆ ਕਿ ਨਾਟ ਗਿਵਨ 'ਚ ਮੋਸਟਲੀ ਪਤਾ ਥਰਡ ਫਾਰਮ ਲੱਗੀ ਹੁੰਦੀ ਹੈ ਜਾਂ ਨੈਵਰ, ਏਦਾਂ ਦਾ ਨਹੀਂ ਕੁਛ ਜੀ, ਵੀ ਸਾਨੂੰ ਇਹ ਹਰੇਕ ਖਿਆਲ ਕਿਤੇ ਨਹੀਂ ਪਤਾ ਹੈ। ਜਿਹੜੀਆਂ ਟਿਪਸ ਨੇ ਤੁਹਾਨੂੰ ਕੀ ਕਿਹਾ ਜਾਂਦਾ ਹੈ ਕਿ ਕਿ 99% ਆਪਣੇ ਕੰਮ ਕੋਲ ਕਰਦੀਆਂ। ਟਾਈਮ ਨਹੀਂ ਬਚਿਆ ਹਾਂ ਫਿਰ ਉਦੋਂ ਲਾਸਟ ਤੁਸੀਂ ਮਿੰਟ ਕਰ ਤੇ ਸਕਦੇ ਹੋ, ਉਦੋਂ ਕਰ ਸਕਦੇ ਹੋ। ਅਦਰਵਾਈਜ਼ ਹਾਂਜੀ ਇਹ ਜਿਹੜੀਆਂ ਟਿਪਸ ਤੇ ਟ੍ਰਿਕਸ ਨੇ
ਉਹ ਉਦੋਂ ਹੀ ਕੰਮ ਆ ਸਕਦੇ ਜੇ ਆਪਣੇ ਕੋਲ ਸਮਾਂ ਨਹੀਂ ਹੈਗਾ। ਅਦਰਵਾਈਜ਼ ਜਿਹੜੀ 1% ਦੀ ਆਪਾਂ ਕਹਿੰਦੇ ਨਾ 1% ਇੱਕ ਅਕੋਰਡਿੰਗ ਟੂ ਕੁਐਸਚਨ ਜਾਂ ਅਕੋਰਡਿੰਗ ਟੂ ਲੋਕੇਸ਼ਨ ਵੀ ਕੰਮ ਕਰਦਾ ਹੁੰਦਾ। ਹਾਂਜੀ ਠੀਕ ਹੈ, ਕਿਉਂਕਿ ਆਪਾਂ ਟਿਪਸ मैम रीडिंग 43 ਦਾ मैम 4 क्वेश्चन समझ नहीं लगे, करवा दोगे? ਕਿਵੇਂ ਜੀ ਕਿਵੇਂ? मैम 4 क्वेश्चन है रीडिंग 43 ਦੇ। ਰੀਡਿੰਗ ਨੰਬਰ 43 ਦੇ ਕਰਵਾ ਦਿੰਨੇ ਆ ਜੀ। ਪਹਿਲਾਂ ਇੱਕ ਵਾਰੀ 44 ਦੇ ਆਨਸਰਸ ਚੈੱਕ ਕਰ ਲਓ। ओके ਮੈਮ ਇਹਨਾਂ ਨੇ ਇੱਕ ਕਿੱਦਾਂ ਜਿਹੜਾ ਦੱਸਿਆ ਤੁਸੀਂ ਸੀਗਾ ਕਿ ਅਗਰ blanks ਦਾ ਨਾਟ ਦੱਸਦੇ ਗਿਵਨ ਦੇ ਨਾਲ ਹੁੰਦੇ ਵਰਬ ਦੀ ਥਰਡ ਫਾਰਮ ਹੋਵੇ? ਨਹੀਂ ਬੱਚੇ, ਉਹ ਨਹੀਂ, ਉਹਨਾਂ ਤੇ ਨਹੀਂ ਤੁਸੀਂ ਵਰਕ ਕਰਨਾ ਹੈਗਾ। ਵਰਬ ਦੀ ਥਰਡ ਫਾਰਮ ਨਾਲ ਨਹੀਂ ਆਪਾਂ ਨੂੰ ਜ਼ਰੂਰੀ ਹੁੰਦਾ ਕਿ ਆਨਸਰ ਨਾਟ ਗਿਵਨ ਹੋਊਗਾ, ਨਹੀਂ ਏਦਾਂ ਦਾ ਕੁਝ ਨਹੀਂ ਹੁੰਦਾ। ਉਹ ਸਿਰਫ ਇੱਕ ਲਾਸਟ ਮਿੰਟ ਤੇ, ਜੇ ਹੁਣ ਮੇਰੇ ਕੋਲ ਸਮਾਂ ਹੀ ਨਹੀਂ ਆ, ਦੇਖੋ ਮੇਰਾ ਸਮਾਂ ਹੀ ਨਿਕਲ ਗਿਆ ਹਨਾ, ਤਾਂ ਉਦੋਂ ਤਾਂ ਮੈਂ ਕੋਈ ਵੀ ਆਨਸਰ ਲਾਇਆ ਵਾਂ। ਫਿਰ ਤਾਂ ਜਦੋਂ ਮੇਰੇ ਕੋਲ ਟਾਈਮ ਹੀ ਨਹੀਂ, ਫਿਰ ਮੈਂ ਤਾਂ ਕੁਝ ਵੀ ਲਗਾ ਦਾਂ, ਉਹ ਕੰਮ ਨਹੀਂ ਆਉਂਦੀਆਂ ਹੁੰਦੀਆਂ। ਤੁੱਕੇ ਤੀਰ ਤੁੱਕੇ ਨਹੀਂ ਕੰਮ ਆਉਂਦੇ ਹੁੰਦੇ। ਜਿਹਦੀ ਬਾਲੀ ਕਿਸਮਤ ਆਪਾਂ ਕਹਿ ਦਈਏ ਚੰਗੀ ਹੋਵੇ ਉਹਦੇ ਆ ਸਕਦੇ ਆ, ਅਦਰਵਾਈਜ਼ ਤੀਰ ਤੁੱਕੇ ਨਹੀਂ ਕੰਮ ਆਉਂਦੇ ਹੁੰਦੇ। ਸੋ ਆਪਾਂ ਇੱਕ ਵਾਰੀ ਆਨਸਰਸ ਚੈੱਕ ਕਰਵਾ ਦਿੰਦੇ ਆ ਜੀ ਰੀਡਿੰਗ ਦੇ। ਟੈਸਟ ਨੰਬਰ 44 ਹੈ, ਬੱਚਿਆਂ ਨੇ ਅਟੈਂਪਟ ਕੀਤਾ ਸੀਗਾ ਮੌਕ ਟੈਸਟ ਚ। ਸੋ ਇਹਦੇ ਪਹਿਲਾਂ ਮੈਨੂੰ ਡਾਊਟਸ ਦੱਸ ਦਿਓ, ਮੈਂ ਇੱਕ ਵਾਰੀ ਆਨਸਰ ਸਕਰੀਨ ਤੇ ਹੀ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਮੈਮ ਇੱਕ ਇਹਦੇ ਨਾਲ ਜਿੱਦਾਂ ਕੱਲ ਤੁਸੀਂ ਕਰਵਾਇਆ ਸੀਗਾ ਟਰੂ ਫਾਲਸ ਤੇ ਮੈਮ ਟ੍ਰਿਕਸ ਦੱਸੀਆਂ ਸੀਗੀਆਂ, ਮੈਮ ਕੋਈ ਫਿਲਅਪਸ ਦੀ ਵੀ ਇਦਾਂ ਦੀ ਦੱਸੋ ਕਿ ਜਿਹੜਾ ਟਾਈਮ ਥੋੜਾ ਲੱਗੇ, ਟਾਈਮ ਬਹੁਤ ਲੱਗਦਾ ਹੈਗਾ। ਦੇਖ ਲੈਂਦੇ ਆ ਜੀ ਆਪਾਂ। ਪਹਿਲਾਂ ਤੁਸੀਂ ਆਹ ਵਾਲੇ ਆਨਸਰਸ ਚੈੱਕ ਕਰੋ। ਆ ਲਓ ਜੀ, ਪਹਿਲਾ ਆਨਸਰ 1 to 14 ਚੈੱਕ ਕਰ ਲਓ। ਮੈਨੂੰ ਡਾਊਟ ਸਾਰੇ ਇਕੱਠੇ ਹੀ ਲਿਖਵਾ ਦਿਓ, ਕਿਉਂਕਿ ਫਿਰ ਮੈਂ ਇਕੱਠੇ ਹੀ ਕਰਵਾਉਂਗੀ। ਮੈਮ ਸੌਰੀ ਜੀ, ਇੱਕ ਲੈਟਰ ਦੀ ਜਿਹੜਾ ਸਕਰੀਨਸ਼ਾਟ ਲੈਣਾ ਰਹਿ ਗਿਆ ਸੀ, ਇੱਕ ਵਾਰ ਉਹ ਸ਼ੇਅਰ ਕਰ ਦੋਗੇ ਬਾਅਦ ਚੋਂ? ਹਾਂਜੀ ਹਾਂਜੀ ਮੈਂ ਕਰ ਦੂੰਗੀ, ਕੋਈ ਗੱਲ ਨਹੀਂ। ਓਕੇ ਮੈਮ। ਫਸਟ 14 ਕੁਐਸਚਨਸ ਚੈੱਕ ਕਰ ਲਓ ਜੀ ਸਾਰੇ ਫਟਾਫਟ। ਕੋਈ ਡਾਊਟ ਹੈ ਤਾਂ ਦੱਸੋ। ਕੋਈ ਡਾਊਟ ਨਹੀਂ ਹੈ ਇਸ ਤੋਂ? ਓਕੇ ਮੈਂ 4th ਤੇ 8th ਦੇ ਵਿੱਚੋਂ ਡਾਊਟ ਦੱਸੋ ਜੀ, ਫਿਰ ਮੈਂ ਤੁਹਾਨੂੰ ਤਾਂ ਹੀ ਪੁੱਛ ਰਹੀ ਹਾਂ ਨਾ 4 and 8। ਨੈਕਸਟ ਦੱਸੋ। ਨੈਕਸਟ ਚੈੱਕ ਕਰੋ 15 to 20 ਵੀ। ਮੈਮ 20th 20th, ਕਿਉਂਕਿ ਹੁਣ ਇਹ ਡਾਊਟ ਉਹੀ ਦੱਸਣਗੇ ਜਿਹੜੇ ਨੇ ਅਟੈਂਪਟ ਕੀਤੀ ਆ। ਸੋ ਦੇਖੋ ਨੈਕਸਟ 21 21 to 28 21 to 27 ਦੇਖੋ ਜੀ ਫਟਾਫਟ। ਮੈਮ ਇੱਕ 27 ਤੇ 28 27 ਮੈਮ and 15 to 20 ਦੁਆਰਾ ਆਨਸਰ ਬਾਰੇ ਦਿਖਾ। 28 गुड मॉर्निंग मैम। ਗੁੱਡ ਮਾਰਨਿੰਗ। 15 to 20 ਲਓ ਜੀ, ਸ਼ੇਅਰ ਕਰ ਦਿੱਤੇ। चल रही है की चल रही है? 44 ਨੰਬਰ ਰੀਡਿੰਗ ਮੌਕ ਟੈਸਟ ਵਾਲੀ ਡਿਸਕਸ਼ਨ ਹੋ ਰਹੀ ਆ। ओके मैम, ये मैम ये फुल करनी थी ना? ਹਾਂਜੀ एक्चुअली मैं थोड़ा लेट है ताही सॉरी मैं पूछ रही। ਕੋਈ ਗੱਲ ਨਹੀਂ, ਜਿਹੜਾ ਲੈਟਰ ਕਰਵਾਇਆ ਮੈਂ ਤੁਹਾਨੂੰ ਬਾਅਦ ਚ ਸਕਰੀਨਸ਼ਾਟ ਦਵਾ ਦੂੰਗੀ ਉਹਦਾ। ਸੋ ਇੱਕ ਵਾਰੀ ਮੈਮ ਰੀਡਿੰਗ ਡਿਸਕਸ ਕਰ ਲਈਏ। ਅੱਛਾ ਮੈਮ, ਕੱਲ ਤੁਸੀਂ ਕੋਈ ਟਾਸਕ 1 ਟਾਸਕ 2 ਬਾਅਦ ਚ ਕਰਵਾਏ ਸੀਗੇ? ਸਟਰਕਚਰਸ ਕਰਵਾਉਣ ਤੋਂ ਬਾਅਦ ਮੈਂ ਲੀਵ ਕੀਤੀ ਸੀ ਕਲਾਸ, ਉਸ ਤੋਂ ਬਾਅਦ। ਨਹੀਂ ਉਸ ਤੋਂ ਬਾਅਦ ਨਹੀਂ ਕੋਈ ਟਾਸਕ ਹੋਇਆ। ਅੱਜ ਟਾਸਕ ਆਊਟਵੇ ਵਾਲਾ ਅੱਜ ਪੂਰਾ ਕਰਵਾਇਆ ਜਾਊਗਾ। ਠੀਕ ਹੈ ਜੀ, ਠੀਕ ਹੈ, ਓਕੇ। ਓਕੇ ਜੀ, ਨੈਕਸਟ ਚੈੱਕ ਕਰ ਲਓ ਫਟਾਫਟ ਆਨਸਰਸ ਹੁਣ 40 ਤੱਕ। ਕੋਈ ਵੀ ਹੋਰ ਡਾਊਟ ਆ ਤਾਂ ਦੱਸ ਦਿਓ। ਮੈਮ 36 136 ਠੀਕ ਹੈ ਜੀ।
ਸੋ ਹੁਣ ਮੈਨੂੰ ਜਿਹੜੇ ਡਾਊਟਸ ਪੁੱਛੇ ਗਏ ਨੇ ਮੈਂ ਉਹੀ ਡਾਊਟਸ ਤੁਹਾਨੂੰ ਕਵਰ ਕਰਵਾ ਰਹੀ ਹਾਂ। ਤੁਹਾਡੀ ਰੀਡਿੰਗ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਰੀਡਿੰਗ ਨੰਬਰ ਆਪਣਾ 44 ਸੀਗਾ, ਠੀਕ ਹੈ ਜੀ। ਪਹਿਲਾਂ ਤਾਂ ਕੁਐਸਚਨ ਨੰਬਰ ਪੁੱਛਿਆ ਗਿਆ ਜੀ 4th 1, ਠੀਕ ਹੈ ਜੀ। ਸੋ ਆਪਾਂ ਪਹਿਲਾਂ 4th ਦੇਖਦੇ ਹਾਂ ਵੀ ਇਹਦੇ ਵਿੱਚ ਕੀ ਡਾਊਟ ਰਹਿ ਗਿਆ ਤੁਹਾਡਾ। 4th ਕੁਐਸਚਨ ਕੀ ਕਹਿ ਰਿਹਾ ਸੀਗਾ, ਕਹਿੰਦੇ ਪਲਾਨਸ ਟੂ ਗੋ ਆਊਟ ਫॉर ਐਂਟਰਟੇਨਮੈਂਟ ਇਨ ਦਾ ਈਵਨਿੰਗਸ। ਇਹਨਾਂ ਨੇ ਗੱਲ ਕੀਤੀ ਹੈ ਵੀ ਈਵਨਿੰਗਸ ਦੇ ਲਈ ਕੀ ਹੈ ਉਹਨਾਂ ਨੇ ਪਲਾਨ ਕੀਤਾ ਹੈ। ਸੋ 4th ਦਾ ਜਿਹੜਾ ਆਨਸਰ ਸੀਗਾ ਉਹ ਸੀਗਾ ਸੀ। ਪੈਰਾਗ੍ਰਾਫ ਮੈਚਿੰਗ ਹੀ ਕਰਨੀ ਸੀਗੀ। ਹਾਂਜੀ, ਸੀ ਦੇ ਵਿੱਚ ਈਵਨਿੰਗ ਕਿੱਥੋਂ ਪਤਾ ਲੱਗ ਰਿਹਾ ਸੀ ਵੀ ਉਹਨਾਂ ਨੇ ਈਵਨਿੰਗ ਦੀ ਗੱਲ ਕੀਤੀ ਆ। ਇੱਕ ਤਾਂ ਡਿਨਰ ਰਿਜ਼ਰਵੇਸ਼ਨ ਕੀਤੀਆਂ ਸੀਗੀਆਂ ਉਹਨਾਂ ਨੇ। 4th ਕੁਐਸਚਨ ਇਹ ਸੀ ਨਾ, ਕਹਿੰਦੇ ਪਲਾਨਸ ਟੂ ਗੋ ਆਊਟ ਫॉर ਐਂਟਰਟੇਨਮੈਂਟ ਇਨ ਦਾ ਈਵਨਿੰਗ। ਸੋ ਆਪਾਂ ਨੇ ਇਹਦੇ ਵਿੱਚ ਪੈਰਾਗ੍ਰਾਫ ਮੈਚ ਕਰਨੇ ਸੀਗੇ। ਆਨਸਰ 4th ਦਾ ਸੀ ਆ। ਕਹਿੰਦੇ ਦਾ ਕੋਲੰਬਸ ਹੋਟਲ ਇਜ਼ ਕਨਵੀਨੀਐਂਟਲੀ ਮਤਲਬ ਹੁੰਦਾ ਈਜ਼ੀਲੀ ਲੋਕੇਟਡ ਇਨ ਹਾਰਟ ਆਫ ਦਾ ਸਿਟੀਜ਼ ਥੀਏਟਰ district and close to the city's finest restaurants and clubs. Enjoy the spectacular view of the city skyline from the Columbus rooftop restaurant. Enjoyment भी कह देती। Next, host your next conference or banquet with us. We have a selection of reception rooms and banquet rooms suitable for conferences and parties. Speak to our banquet coordinator for dinner reservation. ਸੋ ਡਿਨਰ ਦਾ ਮਤਲਬ ਕੀ ਆ, ਉਹ ਈਵਨਿੰਗ ਨੂੰ ਹੀ ਸ਼ੋ ਕਰ ਰਿਹਾ। ਇੰਜੋਇਮੈਂਟ ਦਾ ਮਤਲਬ ਕੀ ਹੈ ਜੀ, ਐਂਟਰਟੇਨਮੈਂਟ ਦੀ ਗੱਲ ਕਰ ਰਹੇ ਨੇ। ਸੋ ਇਸ ਕਰਕੇ ਆਪਣਾ ਆਨਸਰ ਸੀ ਆਇਆ ਸੀ। ਹੁਣ ਜਿਹੜੇ ਬੱਚੇ ਦਾ ਡਾਊਟ ਆ ਮੈਨੂੰ ਆਪਣਾ ਰੋਂਗ ਆਨਸਰ ਵੀ ਦੱਸੋ ਕਿ ਤੁਸੀਂ ਰੋਂਗ ਵਾਲਾ ਕਿਹੜਾ ਲਗਾਇਆ ਹੈ। ਮੈਮ ਮੈਂ ਬੀ ਲਾਇਆ ਸੀ। ਮੈਂ ਫ੍ਰੀ ਬੀ ਮੂਵੀ ਆਨਸਰ ਦਾ ਦੇਖ ਕੇ ਮੈਂ ਵੀ ਲਾਇਆ ਬੀ ਸੀ। ਲਾਇਆ ਸੀ। ਕੁਛ ਬੀ ਸਮਝ ਹੀ ਨਹੀਂ ਆ ਦੇਖੋ, ਰਹੀ ਸੀ। ਉਹਦੇ ਵਿੱਚ ਦੇਖੋ ਪਹਿਲੀ ਗੱਲ ਤਾਂ ਬੀ ਅਗਰ ਆਪਾਂ ਰੀਡ ਕਰੀਏ, ਕਹਿੰਦੇ the woodside motel is the place to stay while visiting our city after a day sightseeing. Relax in the comfort of your luxury room. All our rooms have king size beds, free movies, mini bars, outdoor playground and indoor recreation room mean the little ones will never be bored. ਸੋ ਇੱਥੇ ਤੁਸੀਂ ਬੋਰ ਤੋਂ ਦੇਖ ਲਿਆ ਸਿਰਫ। ਬਿੱਲ ਦੀ ਗੱਲ ਵੀ ਹੋਈ ਹੈ ਨਾ, ਉਹ ਕਹਿ ਰਿਹਾ ਪਲਾਨ ਟੂ ਗੋ, ਉਹ ਕਹਿ ਰਿਹਾ ਵਿਲ ਬੀ ਨੈਵਰ ਬੋਰਡ ਬੇਬੀ ਸਿਟਿੰਗ ਸਰਵਿਸਿਜ਼। ਬਟ ਉੱਥੇ ਕਿਤੇ ਵੀ ਤੁਹਾਨੂੰ ਇੰਜੋਏ ਦੀ ਗੱਲ ਤਾਂ ਹੋਗੀ, ਬਟ ਈਵਨਿੰਗ ਤਾਂ ਕਿਤੇ ਵੀ ਨਹੀਂ ਨਾ ਆਇਆ। ਜੇ ਮੈਂ ਕਹਾਂ ਕਿ ਤੁਸੀਂ ਇੰਜੋਇਮੈਂਟ ਤੋਂ ਲਗਾਤਾ, ਬਟ ਆਪਾਂ ਨਾਲ ਦੀ ਨਾਲ ਟਾਈਮਿੰਗ ਵੀ ਦੇਖਣੀ ਸੀ। ਟਾਈਮਿੰਗ ਈਵਨਿੰਗ ਦੀ ਡਿਨਰ ਤੋਂ ਸ਼ੋ ਹੋ ਰਹੀ ਸੀ। ਸੋ ਇਸ ਕਰਕੇ ਆਪਣਾ 4th ਦਾ ਆਨਸਰ ਸੀ ਲੱਗੇਗਾ। ਐਂਡ ਹੁਣ ਨੈਕਸਟ ਦੇਖੋ 8th ਚ ਕੀ ਡਾਊਟ ਸੀਗਾ, ਆਨਸਰ ਡੀ ਕਿਉਂ ਆਇਆ। ਕਹਿੰਦੇ prefers cooking to eating in restaurants. Prefers cooking to eating in restaurants. So D ਦੇਖੋ ਕੀ ਦਿੱਤਾ ਗਿਆ। ਕਹਿੰਦੇ next time you are in town, stay at the city view suites. Whether you are here to shop, play or work, city views location can't be beat. We are close to all major bus lines and right next to the city's business district. All rooms include kitchenettes. ਸੋ ਉਹਨਾਂ ਨੇ ਕਿਚਨੇਟਸ ਦਾ ਮਤਲਬ ਇੱਥੇ ਇਹੀ ਸੀਗਾ, ਪ੍ਰੈਫਰ ਕੁਕਿੰਗ ਟੂ ਈਟਿੰਗ ਇਨ ਵੀ ਕਿਚਨੇਟਸ ਬਣੇ ਹੋਏ ਆ। ਐਂਡ ਡੋਂਟ ਫੋਰਗੇਟ ਟੂ ਆਸਕ ਅਬਾਊਟ ਆਰ ਸਪੈਸ਼ਲ ਵੀਕਲੀ ਐਂਡ ਮੰਥਲੀ ਰੇਟਸ। ਸੋ ਇਹ ਤੋਂ ਆਪਾਂ ਨੂੰ ਕਲੀਅਰ ਸੀਗਾ ਜੀ। ਸਾਰਿਆਂ ਦੇ ਵਿੱਚ ਕਿਚਨੇਟਸ ਬਣੇ ਹੋਏ ਆ, ਮਤਲਬ ਕਿ ਜਿਵੇਂ ਤੁਸੀਂ ਚਾਹੁੰਦੇ ਹੋ ਉਦਾਂ ਦੀ ਤੁਸੀਂ ਕੁਕਿੰਗ ਕਰ ਸਕਦੇ ਹੋ। ਹੁਣ ਨੈਕਸਟ ਕੁਐਸਚਨਸ ਦੇਖਦੇ ਹਾਂ ਜੀ। ਦਾ ਮਤਲਬ ਕੀ ਹੁੰਦਾ ਹੈ? ਛੋਟੀਆਂ ਛੋਟੀਆਂ ਆਪਾਂ ਕਹਿ ਦਈਏ ਵੀ ਕਿਚਨ ਦੀ ਫੈਸਿਲਿਟੀ ਹੋਵੇ, ਛੋਟੀ ਜੀ ਕਿਚਨ ਬਣੀ ਹੋਵੇ ਰੂਮਸ ਦੇ ਵਿੱਚ। ਹਰੇਕ ਰੂਮ ਦੇ ਵਿੱਚ ਕਹਿੰਦੇ ਉਹ ਸੀਗਾ ਅਵੇਲੇਬਲ ਸੀ। ਓਕੇ ਓਕੇ ਠੀਕ ਹੈ ਜੀ। ਹੁਣ 1 ਮਿੰਟ ਰੁਕੋ ਜਸਟ, ਅਗਲੇ ਚੋਂ ਤਾਂ ਕੋਈ ਡਾਊਟ ਹੈ ਨਹੀਂ ਸੀ। ਕੁਐਸਚਨ ਨੰਬਰ 20th ਚ ਡਾਊਟ ਸੀਗਾ ਤੁਹਾਡਾ। ਸੋ 20th ਦਾ ਜਿਹੜਾ ਆਨਸਰ ਹੈ ਬੀ ਫॉर ਬॉय ਲੱਗਣਾ ਸੀਗਾ। ਐਪਲੀਕੇਸ਼ਨ ਫॉर ਐਡਮਿਸ਼ਨ ਇਨਟੂ ਅ ਪ੍ਰੋਗਰਾਮ। ਜਸਟ 1 ਮਿੰਟ ਦਿਓ ਮੈਨੂੰ, 1 ਮਿੰਟ।
ਹਾਂਜੀ ਹੁਣ ਦੇਖਦੇ ਹਾਂ ਜੀ 20th ਕੁਐਸਚਨ ਕੀ ਸੀਗਾ ਤੁਹਾਡਾ 20th ਕੁਐਸਚਨ ਦੇ ਵਿੱਚ ਆਨਸਰ ਆਏਗਾ B ਠੀਕ ਹੈ B ਆਨਸਰ ਕੀ ਬਣੇਗਾ ਜੀ B ਸੀਗਾ ਐਪਲੀਕੇਸ਼ਨਸ ਫॉर ਐਡਮਿਸ਼ਨ ਇਨਟੂ ਅ ਪ੍ਰੋਗਰਾਮ ਹਾਂਜੀ ਕਿਹੜੇ ਬੱਚੇ ਦਾ ਡਾਊਟ ਸੀ ਕੁਐਸਚਨ ਪੁੱਛਿਆ ਗਿਆ ਸੀ ਕਹਿੰਦੇ what is required of employees who want to study for a degree ਸੋ ਕਹਿੰਦੇ ਕੀ ਹੈ ਰਿਕੁਆਇਰਮੈਂਟ ਦੱਸੀ ਗਈ ਸੀਗੀ ਆਨਸਰ ਦੱਸੋ ਜੀ ਜਿਹੜੇ ਦਾ ਇਹ ਪਰਸਨ ਦਾ ਡਾਊਟ ਸੀ ਉਹਨੇ ਕੀ ਚੂਜ਼ ਕਰਤਾ ਸੀਗਾ ਮੈਮ ਟਿਊਸ਼ਨ ਵਾਲਾ ਕੀਤਾ ਸੀਗਾ C ਵਾਲਾ ਫੁੱਲ ਟਿਊਸ਼ਨ payment of full tuition okay ਕਿੱਥੋਂ ਲਗਾਈ ਇਹਦੀ ਲੋਕੇਸ਼ਨ ਬਟ ਉਹ ਦੱਸੋ 'ਚ ਇੱਕ ਉਹਨਾਂ ਨੇ ਵਾਰੀ ਕਿਹਾ ਜੇ ਐਡੀਸ਼ਨਲ ਕਲਾਸ ਲੈਣੀ ਹੈ ਤਾਂ ਫੁੱਲ ਟੇਕਿੰਗ ਕਲਾਸਿਸ ਵਾਲੇ 'ਚ ਆਉਣਾ ਮੈਮ। ਹਾਂਜੀ ਉਹਨਾਂ ਨੇ ਇੱਥੇ ਤਾਂ ਕਿਹਾ ਸੀ ਜੇ ਤੁਸੀਂ ਕਹਿੰਦੇ ਐਨੀ ਐਡੀਸ਼ਨਲ ਕਲਾਸਿਸ ਬਿਯੋਂਡ that must be paid for at full tuition rate ਬਟ ਇੱਥੇ ਤਾਂ ਕੋਈ ਐਡੀਸ਼ਨਲ ਕਲਾਸ ਦੀ ਗੱਲ ਹੀ ਨਹੀਂ ਹੋ ਰਹੀ ਸੋ ਇੱਥੋਂ ਦੇਖੋ ਉਹਨਾਂ ਨੇ ਕੀ ਕਿਹਾ ਸੀਗਾ ਉਹਨਾਂ ਨੇ ਇੱਥੇ ਕਿਹਾ ਸੀ in addition any employee wishing to pursue a degree must apply for and be accepted into the program of his or her choice before being considered a degree candidate ਸੋ ਇਹਨਾਂ ਨੇ ਇਹੀ ਕਿਹਾ ਸੀਗਾ applications for admission into a program ਪਰਮਿਸ਼ਨ ਦੀ ਕੋਈ ਗੱਲ ਨਹੀਂ ਹੋਈ ਪੇਮੈਂਟ ਤਾਂ ਫੁੱਲ ਕਰਨੀ ਪਊਗੀ ਜੇ ਤੁਸੀਂ ਕੋਈ ਐਡੀਸ਼ਨਲ ਕਲਾਸਿਸ ਲੈਣੀ ਹੈ ਇਹ ਦੋ ਕੱਟ ਹੋ ਜਾਣੇ ਸੀਗੇ ਇੱਕ ਆਪਣੀ ਆਪਸ਼ਨ ਰਹਿ ਜਾਣੀ ਸੀ B1 ਤੁਹਾਨੂੰ ਕਿਹਾ ਸੀ ਵੀ ਐਲੀਮੀਨੇਟ ਕਰਕੇ ਲਗਾਉਣੀ ਹੈ ਸੋ ਐਲੀਮੀਨੇਟ ਕਰਕੇ ਅਗਰ ਤੁਸੀਂ ਆਪਸ਼ਨ ਦੇਖਦੇ ਤਾਂ B ਹੀ ਰਹਿੰਦੀ ਸੀਗੀ ਕਿਉਂਕਿ ਪਰਮਿਸ਼ਨ ਕੋਈ ਉਹਨਾਂ ਨੇ ਕਿਹਾ ਨਹੀਂ ਸੀ ਕੋਈ ਪਰਮਿਟ ਕਰਨਾ ਹੈ ਕੋਈ ਉਹ ਦਿੱਤੀ ਜਾਵੇ ਦੂਸਰਾ ਜਿਹੜੀ ਫੁੱਲ ਟਿਊਸ਼ਨ ਆ ਉਹ ਤਾਂ ਹੈ ਜੇ ਕੋਈ ਤੁਸੀਂ ਐਡੀਸ਼ਨਲ ਹੋਰ ਕੋਈ ਕਲਾਸਿਸ ਲੈਣੇ ਹੋ ਸੋ ਤਾਂ ਕਰਕੇ ਆਪਣਾ ਇੱਕ ਆਪਸ਼ਨ ਰਹਿ ਗਈ ਸੀ ਉਹ ਰਹਿ ਗਈ ਸੀ ਜੀ B1 ਠੀਕ ਮੈਮ ਹੈ ਆਪਾਂ ਜੀ ਸਾਰੇ MCQ ਐਲੀਮੀਨੇਟ ਕਰਕੇ ਹੀ ਕਰਦੇ ਹੁੰਦੇ ਆ ਵੈਸੇ ਦੇਖੋ ਮੈਂ ਤਾਂ MCQ ਹਮੇਸ਼ਾ ਐਲੀਮੀਨੇਟ ਕਰਕੇ ਹੀ ਕਰਦੀ ਹੁੰਦੀ ਆ ਕਿਉਂਕਿ ਜਿਹੜੀ ਆਪਸ਼ਨ ਬਚ ਜਾਂਦੀ ਹੈ ਇੱਕ ਤਾਂ ਆਪਾਂ ਨੂੰ ਸ਼ੋਰਿਟੀ ਹੋ ਜਾਂਦੀ ਹੈ ਉਹ ਆਪਣਾ ਆਨਸਰ ਹੈ ਠੀਕ ਹੈ ਅਦਰਵਾਈਜ਼ ਅਗਰ ਤੁਸੀਂ ਡਾਇਰੈਕਟਲੀ ਲਗਾਉਣੇ ਨਾ ਵੈਸੇ ਤਾਂ ਕਈ ਕੁਐਸਚਨ ਸਿੰਪਲ ਹੁੰਦੇ ਆ ਕਿ ਆਪਾਂ ਡਾਇਰੈਕਟਲੀ ਆਨਸਰ ਲਗਾਈਏ ਪਤਾ ਲੱਗਦਾ ਪਰ ਜਿਨ੍ਹਾਂ ਦੇ ਵਿੱਚ ਕਈ ਵਾਰ ਇਦਾਂ ਦੇ ਨਾ ਆਪਸ਼ਨਸ ਦੇ ਦਿੰਦੇ ਜਿਨ੍ਹਾਂ ਦਾ ਨਾ ਤਾਂ ਆਪਾਂ ਨੂੰ ਕੋਈ ਮੀਨਿੰਗ ਪਤਾ ਹੁੰਦਾ ਠੀਕ ਹੈ ਤੇ ਕਈ ਹਾਰਡ ਵਰਡਸ ਯੂਜ਼ ਕਰ ਦਿੰਦੇ ਆ ਤਾਂ ਉਦੋਂ ਤੁਹਾਡੇ ਐਲੀਮੀਨੇਸ਼ਨ ਪ੍ਰੋਸੈਸ ਹੈ ਜਿਹੜੀ ਉਹ ਲਗਾਉਣੇ ਆਪਾਂ ਵੀ ਇੱਕ MCQ ਕੱਟ ਤਾਂ ਕੱਲ ਨੂੰ ਮੈਂ ਕਰਵਾ ਦੂੰਗੀ ਐਲੀਮੀਨੇਸ਼ਨ ਪ੍ਰੋਸੈਸ ਵਾਲੇ ਠੀਕ ਹੈ ਸੋ ਇੱਕ ਵਾਰੀ ਅੱਜ ਆ ਵਾਲੀ ਮੈਮ ਕਰ ਲਈਏ ਹਾਂਜੀ ਮੈਮ ਮੈਂ ਨਾ ਪਿਛਲੀ ਵਾਰ ਵੀ 2-3 ਡਾਊਟ ਸੀਆਂ ਮੈਂ ਭੁੱਲ ਵੀ ਗਈ ਕਿਹੜੀਆਂ ਸੀ ਮੈਂ ਤੁਹਾਨੂੰ ਪੁੱਛਿਆ ਸੀਗਾ ਬਟ ਉਹ ਤਾਂ ਚਲੋ ਹੋ ਗਿਆ ਮੈਨੂੰ ਨਾ ਇੱਕ ਆ ਜਿੱਦਾਂ ਨਾ ਇੱਕ ਮੈਂ ਉਹ ਹੁਣ ਮੇਰੇ ਕੋਲ ਰੀਡਿੰਗ ਨਹੀਂ ਹੈ ਬਟ ਮੈਨੂੰ ਕੁਐਸਚਨ ਪ੍ਰੋਪਰ ਯਾਦ ਹੈ ਕਿ ਟਰੂ ਫਾਲਸ ਲਿਖਿਆ ਸੀ ਗਵਰਨਮੈਂਟ ਮਤਲਬ ਉਹ ਜਿਹੜਾ ਪਿੰਸ ਹੈ ਜਾਂ ਕੁਛ ਵੀ ਜਿਹੜੀ ਵੀ ਉਹ ਚੀਜ਼ ਹੈ ਉਹ ਓਨਡ ਬਾय ਗਵਰਨਮੈਂਟ ਆ ਔਰ ਕੰਟੈਂਟ ਤੇ ਲਿਖਿਆ ਸੀ ਕਿ ਪਾਰਸ਼ਲੀ ਓਨਡ ਬਾय ਗਵਰਨਮੈਂਟ ਤਾਂ ਪਾਰਸ਼ਲੀ ਫਿਰ ਕਿੱਦਾਂ ਮਤਲਬ ਇਹਦਾ ਪਾਰਸ਼ਲੀ ਦਾ ਮਤਲਬ ਕੀ ਹੋਇਆ ਕਿ ਮਤਲਬ ਪੂਰਾ ਪਾਰਸ਼ਲੀ ਥੋੜੀ ਮਤਲਬ ਪੂਰੀ ਅਥਾਰਟੀ ਨਹੀਂ ਹੈ ਗਵਰਨਮੈਂਟ ਕੋਲ ਹਾਫ ਹੈ ਫਾਲਸ ਹੋਊਗਾ ਨਾ ਹਾਂਜੀ ਮੈਮ ਫਿਰ ਉਹਦੇ ਵਿੱਚ ਨਾਟ ਗਿਵਨ ਦੱਸਿਆ ਹੋਇਆ ਸੀ ਤੁਸੀਂ ਦਿਖਾਓ ਸਿਚੁਏਸ਼ਨ ਦਿਖਾਓ ਨਾ ਪੂਰੀ ਹੁਣ ਰੀਡਿੰਗ ਨੰਬਰ ਫਾਈਂਡ ਕਰ ਲਿਓ ਹਰਪ੍ਰੀਤ ਦੈਨ ਕਲਾਸ ਦੇ ਵਿੱਚ ਦੱਸਿਓ ਠੀਕ ਹੈ ਓਕੇ ਮੈਮ ਸੋ ਹੁਣ ਨੈਕਸਟ ਕੁਐਸਚਨ ਦੇਖੋ ਕੁਐਸਚਨ ਨੰਬਰ ਡਾਊਟ ਸੀਗਾ ਬੱਚੇ ਦਾ 27 ਦਾ ਡਾਊਟ ਦੇਖਣਾ ਸੀ ਕਹਿੰਦੇ ਦਿਸ ਕੋਰਸ ਇਜ਼ ਅਬਾਊਟ ਬਿਜ਼ਨਸ ਮਾਰਕੀਟਿੰਗ ਇਹ ਜਿਹੜਾ ਕੋਰਸ ਹੈ ਕਹਿੰਦੇ ਕਿਸ ਦੇ ਰਿਗਾਰਡਿੰਗ ਹੈ ਬਿਜ਼ਨਸ ਮਾਰਕੀਟਿੰਗ ਦੇ ਅਕੋਰਡਿੰਗ ਆ ਸੋ ਆਨਸਰ ਆਪਣਾ 27th ਦਾ ਵੀ ਦੇਖਦੇ ਹਾਂ ਜੀ ਹਾਂਜੀ 27 ਦਾ ਜਿਹੜਾ ਆਨਸਰ ਆਉਣਾ ਸੀ J ਆਉਣਾ ਸੀਗਾ ਇਹਦੇ ਚ ਵੀ ਪੈਰਾਗ੍ਰਾਫ ਮੈਚਿੰਗ ਸੀ ਕੁਐਸਚਨ ਨੂੰ ਸਮਝੋ ਬਿਜ਼ਨਸ ਮਾਰਕੀਟਿੰਗ ਹੈ ਬੱਚੇ ਬਿਜ਼ਨਸ ਮਾਰਕੀਟਿੰਗ ਦਾ ਮਤਲਬ ਹੀ ਐਡਵਰਟਾਈਜ਼ਮੈਂਟਸ ਤੋਂ ਹੁੰਦਾ ਜੇ ਆਪਾਂ ਕਹੀਏ ਕਿ ਆਪਾਂ ਆਪਣੇ ਬਿਜ਼ਨਸ ਦੀ ਮਾਰਕੀਟਿੰਗ ਕਰਵਾਉਣੀ ਆ ਸੋ ਆਪਾਂ ਕੀ ਕਰਾਂਗੇ 2-4 ਬੰਦੇ ਹਾਇਰ ਕਰਾਂਗੇ ਤੇ ਉਹ ਕੀ ਕਰਨਗੇ ਹਰੇਕ ਜਗ੍ਹਾ ਤੇ ਜਾਣਗੇ ਤੇ ਆਪਣੀ ਮਾਰਕੀਟਿੰਗ ਕਰਨਗੇ ਮਤਲਬ ਕਿ ਆਪਣੀ ਐਡ ਕਰਨਗੇ ਸੋ ਇੱਥੇ ਵਰਡ ਹੀ ਤੁਹਾਨੂੰ ਐਡਵਰਟਾਈਜ਼ਮੈਂਟ ਦਿੱਤਾ ਸੀਗਾ ਕਹਿੰਦੇ ਇਨ ਦਾ ਕੋਰਸ ਯੂ ਵਿਲ ਲਰਨ ਟੂ ਰਾਈਟ ਐਡਵਰਟਾਈਜ਼ਮੈਂਟ ਦੈਟ ਵਿਲ ਅਟਰੈਕਟ ਮੋਰ ਕਲਾਇੰਟਸ ਟੂ ਯੂਰ ਪ੍ਰੋਡਕਟ ਔਰ ਬਿਜ਼ਨਸ ਜੋ ਕਿ ਕਹਿੰਦੇ ਕੀ ਕਰਨਗੇ ਬਹੁਤ ਜ਼ਿਆਦਾ ਕਲਾਇੰਟਸ ਨੂੰ ਅਟਰੈਕਟ ਕਰਨਗੇ ਸੋ ਬਿਜ਼ਨਸ ਮਾਰਕੀਟਿੰਗ ਹੀ ਹੋ ਗਿਆ ਬਿਜ਼ਨਸ ਮਾਰਕੀਟਿੰਗ ਦਾ ਮਤਲਬ ਹੀ ਇਹ ਹੁੰਦਾ ਹੈ ਜਿਵੇਂ ਮੇਨਲੀ ਮਾਰਕੀਟਿੰਗ ਵਾਲੇ ਪਰਸਨ ਹੁੰਦੇ ਆ ਠੀਕ ਹੈ ਸੋ ਅਲੱਗ-ਅਲੱਗ ਹਰੇਕ ਚੀਜ਼ ਦੀ ਮਾਰਕੀਟਿੰਗ ਜਾਂ ਜੇ ਹੁਣ ਆਪਾਂ ਨੇ ਕੋਈ ਐਪ ਬਣਾਈ ਜਾਂ ਕੋਈ ਵੈਬਸਾਈਟ ਬਣਾਈ ਤਾਂ ਆਪਾਂ ਕੀ ਕਰਾਂਗੇ 2-4 ਪਰਸਨ ਨੂੰ ਹਾਇਰ ਕਰਨਗੇ ਉਹ ਹਰੇਕ ਪਲੇਸ ਤੇ ਜਾਣਗੇ ਠੀਕ ਹੈ ਜਿੰਨੇ ਵੀ ਆਇਲਸ ਇੰਸਟੀਚਿਊਟ ਹੋਣਗੇ ਤਾਂ ਉਹ ਕੀ ਕਰਨਗੇ ਉੱਥੇ ਜਾ ਕੇ ਆਪਣੇ ਪ੍ਰੋਡਕਟ ਦੀ ਮਾਰਕੀਟਿੰਗ ਕਰਨਗੇ ਮਤਲਬ ਕਿ ਉਹਨਾਂ ਨੂੰ ਅਲਿਓਰ ਕਰਨਗੇ ਉਹਨਾਂ ਨੂੰ ਆਪਣੇ ਵੱਲ ਅਟਰੈਕਟ ਕਰਨ ਦੀ ਕੋਸ਼ਿਸ਼ ਕਰਨਗੇ ਵੀ ਤੁਸੀਂ ਆਹ ਐਪ ਲਓ ਇਹ ਬੈਨੀਫਿਟਸ ਮਿਲਣਗੇ ਸਟੂਡੈਂਟਸ ਨੂੰ ਸੋ ਇਸ ਕਰਕੇ ਆਪਣਾ ਆਨਸਰ ਹੋਣਾ ਸੀ ਜੇ ਸੋ ਮੈਮ ਹੁਣ ਨੈਕਸਟ ਸਬਸਿਡਾਈਜ਼ਡ ਦਾ ਮਤਲਬ ਹਾਂਜੀ ਸਬਸਿਡਾਈਜ਼ਡ ਦਾ ਮਤਲਬ ਸਬਸਿਡਾਈਜ਼ ਦਾ ਮਤਲਬ
ਵੈਸੇ ਸਬਸਿਡਾਈਜ਼ ਦਾ ਮਤਲਬ ਤਾਂ ਹੁੰਦਾ ਕਿ ਕੁਝ ਜਿਵੇਂ ਸਬਸਿਡੀ ਤੋਂ ਬਣਿਆ ਵੀ ਘੱਟ ਰੇਟ ਹੋ ਜਾਣਾ, ਸਬਸਿਡੀਜ਼ ਜਿਵੇਂ ਆਪਾਂ ਕਹਿ ਦਿੰਦੇ ਆ। ਓਕੇ, ਹਾਂਜੀ ਉਹਦੇ ਠੀਕ ਹੈ, ਰਿਲੇਟਡ ਹੀ ਸੀਗਾ, ਹੋ ਗਿਆ ਸੀਗਾ। ਹਾਂ ਬਸ, ਹਾਂ ਸਬਸਿਡੀਜ਼ ਔਰ ਸਬਸਿਡਾਈਜ਼ ਦਾ ਮਤਲਬ ਇਹ ਹੁੰਦਾ ਜਿਵੇਂ ਹੁਣ ਐਗਰੀਕਲਚਰ ਦੀ ਆਪਾਂ ਐਗਜ਼ਾਮਪਲ ਲਾਈਏ। ਰਿਡਿਊਸ ਕਰਕੇ ਤਾਂ ਉੱਥੇ ਕੰਟੈਂਟ ਚ ਸਬਸਿਡਾਈਜ਼ਡ ਲਿਖਿਆ ਸੀ। ਹਾਂ ਬਸ ਸਬਸਿਡਾਈਜ਼ ਦਾ ਮਤਲਬ ਇਹ ਹੁੰਦਾ ਕਿ ਆਪਾਂ ਜਿਵੇਂ ਐਗਰੀਕਲਚਰ ਵਰਕ ਦੀ ਗੱਲ ਕਰੀਏ ਜਾਂ ਹੋਰ ਕਿਤੇ ਕਹਿੰਦੇ ਨਹੀਂ ਸਬਸਿਡੀਜ਼ ਮਿਲਦੀਆਂ ਨੇ ਹਨਾ, ਸਬਸਿਡੀ ਜਾਂ ਸ਼ਾਇਦ ਆ ਸਿਲੰਡਰ ਵਾਲੇ ਜਿਹੜੀ ਸਕੀਮ ਜੀ ਪਹਿਲਾਂ ਚੱਲੀ ਹੋਈ ਸੀਗੀ, ਜਿਵੇਂ ਅਕਾਊਂਟ ਦੇ ਵਿੱਚ ਆਉਂਦੇ ਸੀਗੇ ਵੀ ਪਹਿਲਾਂ ਫੁੱਲ ਅਮਾਉਂਟ ਲੈ ਲੈਂਦੇ ਸੀ, ਫਿਰ ਕੁਝ ਸ਼ਾਇਦ ਅਕਾਊਂਟ ਚ ਆਉਂਦੀ ਸੀ ਪੇਮੈਂਟ, ਉਹ ਸਬਸਿਡੀ ਹੀ ਹੁੰਦੀ ਆ ਇੱਕ ਕਾਈਂਡ ਆਫ ਵੀ ਘੱਟ ਰੇਟ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ। ਹਾਂਜੀ ਹਾਂਜੀ ਠੀਕ ਹੈ। ਸੋ ਨੈਕਸਟ ਦੇਖੋ ਜੀ, ਡਾਊਟ ਸੀਗਾ ਕੁਐਸਚਨ ਨੰਬਰ 28 ਕਿਸੇ ਸਟੂਡੈਂਟ ਦਾ। ਸੋ 28 ਕੁਐਸਚਨ ਵੀ ਆਪਾਂ ਦੇਖ ਲੈਂਦੇ ਆ। ਸੋ 28 ਦੀ ਜਿਹੜੀ ਆਨਸਰ ਹੈ ਉਹ ਹੈਗਾ 5। 28 ਆਨਸਰ 5 ਕਿਉਂ ਆਇਆ? 5 ਆਪਸ਼ਨ ਸੀ, ਆ ਡਿਜ਼ਾਈਨਰ ਇਜ਼ ਚੂਜ਼ਨ। ਇਹਦੇ ਵਿੱਚ ਕੀ ਕਰਨਾ ਹੁੰਦਾ, ਜਿਹੜੇ ਮੈਂ ਤੁਹਾਨੂੰ ਕੱਲ ਇਲੈਬੋਰੇਸ਼ਨ ਕਰਵਾਈ ਸੀ ਕਿ ਆਪਾਂ ਹੈਡਿੰਗਸ ਕਿੱਦਾਂ ਚੂਜ਼ ਕਰਨੇ ਹੁੰਦੇ ਆ, ਮੋਸਟਲੀ ਫਸਟ 2 ਲਾਈਨਸ ਜਾਂ ਲਾਸਟ 2 ਲਾਈਨਸ ਦੇ ਵਿੱਚੋਂ। ਸੋ ਇਹ ਦੇਖੋ ਜੀ, ਇਹਨਾਂ ਨੇ ਕੀ ਦਿੱਤਾ ਹੋਇਆ ਸੀ, ਆਨਸਰ ਸੀਗਾ 5th, ਡਿਜ਼ਾਈਨਰ ਇਜ਼ ਚੂਜ਼ਨ, ਹਨਾ। ਸੋ ਇਹਨਾਂ ਨੇ ਪਹਿਲਾਂ ਜਿਹੜੀ ਗੱਲ ਕੀਤੀ ਆ, ਦੇਖੋ ਲੋਕੇਸ਼ਨ ਦੱਸੀ ਹੋਈ ਸੀਗੀ, ਦੈਨ ਉਹਨੇ ਕੀ ਕਿਹਾ, ਕਹਿੰਦੇ ਵਾਈਟ ਹਾਊਸ ਵਾਸ originally designed by James Hoban, an Irish born American architect। ਫਿਰ ਉਹਨੇ ਅੱਗੇ ਦੱਸਿਆ ਵੀ 8 ਅਦਰ ਐਂਟਰੈਂਟ ਸੀ, ਆ ਚੂਜ਼ਨ ਦੀ ਹੀ ਗੱਲ ਹੋ ਰਹੀ ਹੈ। ਉਹ ਕਹਿੰਦੇ 8 ਹੋਰ ਐਂਟਰੈਂਟ ਸੀਗੇ। ਹੋਬਨ ਆ ਪਰਸਨ ਨੇ ਕੰਟੈਸਟ ਜਿਹੜਾ ਕੀ ਸੀਗਾ ਜਿੱਤ ਲਿਆ ਸੀਗਾ। ਸੋ ਇਹਦੇ ਮਤਲਬ ਕੀ ਆ, ਉਹ ਇੱਕ ਪ੍ਰੋਸੈਸ ਕੰਟੈਸਟ ਜੀ ਕੋਈ ਸ਼ੋਅ ਵਗੈਰਾ ਰੱਖਿਆ ਗਿਆ ਹੋਵੇ, ਜਿਵੇਂ ਕੋਈ ਆਪਾਂ ਕਹਿ ਦਈਏ ਕੰਪੀਟੀਸ਼ਨ ਰੱਖਿਆ ਗਿਆ ਹੋਵੇ। ਕਹਿੰਦੇ ਹੋਵਨ ਵੋਨ ਅ ਕੰਟੈਸਟ ਟੂ ਡਿਜ਼ਾਈਨ ਅ ਮੈਂਸ਼ਨ, ਇਹ ਪਰਸਨ ਨੇ ਜਿੱਤ ਲਿਆ ਸੀਗਾ। ਦੈਨ ਇਹੀ ਪਰਸਨ ਆਪਾਂ ਕਹਿ ਦਈਏ ਵੀ ਪਹਿਲਾ ਸੀਗਾ। ਸੋ ਇਹੀ ਇਸੇ ਨੂੰ ਕਹਿੰਦੇ ਪਹਿਲ ਦਿੱਤੀ ਗਈ ਸੀ। ਸੋ ਇਹਦਾ ਮਤਲਬ ਇਹ ਸੀ ਵੀ ਉਹਦੇ ਚੂਜ਼ਨ ਵੀ ਇੱਕ ਪਰਸਨ ਹੈ ਜਿਹੜਾ ਚੂਜ਼ ਕਰ ਲਿਆ ਗਿਆ। ਇੱਕ ਕੰਪੀਟੀਸ਼ਨ ਰੱਖਿਆ ਗਿਆ, ਉਹਦੇ ਵਿੱਚ 8 ਹੋਰ ਪਰਸਨਸ ਨੇ ਹਿੱਸਾ ਲਿਆ, ਠੀਕ ਹੈ। ਸੋ ਉਹਦੇ ਵਿੱਚੋਂ ਇੱਕ ਪਰਸਨ ਜਿੱਤ ਗਿਆ। ਸੋ ਜਿਹੜਾ ਇੱਕ ਪਰਸਨ ਇੱਧਰ ਉਹਨਾਂ ਨੇ ਆਪੋਜ਼ਿਟ ਕਰਕੇ ਸਟੇਟਮੈਂਟ ਦੇਤੀ ਵੀ ਜਿਹੜਾ ਜਿੱਤ ਗਿਆ ਸੋ ਡੈਫੀਨਿਟਲੀ ਉਸੇ ਪਰਸਨ ਨੂੰ ਆਪਾਂ ਕਹਿ ਦਈਏ ਵੀ ਉਹਦੀ ਅਥਾਰਟੀ ਮਿਲੂਗੀ, ਡੈਜ਼ਿਗਨੇਟ ਕੀਤਾ ਜਾਊਗਾ। ਠੀਕ ਹੈ ਜੀ, ਹੁਣ ਨੈਕਸਟ ਕੁਐਸਚਨ ਦੇ ਵਿੱਚ ਡਾਊਟ ਦੇਖ ਲੈਂਦੇ ਆ। ਕੁਐਸਚਨ ਨੰਬਰ 28 ਹੋ ਗਿਆ। ਨੈਕਸਟ ਇੱਕ 36 ਕੁਐਸਚਨ ਪੁੱਛਿਆ ਗਿਆ। ਸੋ 36 ਵੀ ਦੇਖ ਲੈਂਦੇ ਆ ਕੀ ਡਾਊਟ ਰਹਿ ਗਿਆ ਜੀ। 36 ਕੁਐਸਚਨ ਸੀ, ਕਹਿੰਦੇ ਦਾ ਇਨਫਲੇਸ਼ਨ ਬੁੱਕ ਆਫ ਆਰਕੀਟੈਕਚਰ ਵਾਸ ਰਿਟਨ ਬਾय। ਜਸਟ ਐਂ ਦੱਸਣਾ ਸੀ ਵੀ ਇਹ ਬੁੱਕ ਕਿਸ ਦੇ ਥਰੂ ਰਿਟਨ ਕੀਤੀ ਗਈ ਹੈ। 3 ਪਰਸਨ ਦੇ ਨੇਮ ਦਿੱਤੇ ਹੋਏ ਸੀ, ਜੇਮਸ ਹੌਬਨ, ਜੇਮਸ ਗਿਬ, ਨੈਕਸਟ ਸੀ ਨੈਪੋਲੀਅਨ। ਸੋ 36 ਦਾ ਆਨਸਰ ਕੀ ਸੀਗਾ ਜੀ? ਬੀ ਸੀਗਾ, ਜੇਮਸ ਗਿਬ। ਠੀਕ ਹੈ, ਆਪਾਂ ਪਹਿਲਾਂ ਇਹ ਬੁੱਕ ਦੀ ਗੱਲ ਦੇਖਦੇ ਹਾਂ ਵੀ ਕਿੱਥੇ ਹੋਈ ਆ, ਇਨਫਲੂਐਂਸ਼ੀਅਲ ਬੁੱਕ ਆਫ ਆਰਕੀਟੈਕਚਰ। ਲੋ ਜੀ, ਸੈਕਿੰਡ ਪੈਰਾਗ੍ਰਾਫ ਕੀ ਕਹਿ ਰਿਹਾ, ਕਹਿੰਦੇ ਜੇਮਸ ਹੋਬਨ ਡਿਜ਼ਾਈਨ ਵਾਸ ਅ ਨੀਅਰ ਕਾਪੀ ਆਫ ਰੈਜ਼ੀਡੈਂਸ ਇਨ ਜੇਮਸ ਗਿਬਸ ਬੁੱਕ ਆਫ ਆਰਕੀਟੈਕਚਰ। ਕੀ ਕਿਹਾ ਗਿਆ? ਆਨਸਰ ਤਾਂ ਜੇਮਸ ਗਿਬ ਹੀ ਕਹਿ ਰਿਹਾ। ਉਹ ਕਹਿੰਦੇ ਵੀ ਜਿਹੜੀ ਜੇਮਸ ਹੋਬਨ ਨੇ ਡਿਜ਼ਾਈਨ ਕੀਤੀ ਸੀ ਉਹ ਕਿਹਦੀ ਕਾਪੀ ਲੱਗਦੀ ਸੀ? ਜੇਮ ਗਿਬ ਦੀ ਬੁੱਕ ਦੀ ਕਾਪੀ ਲੱਗਦੀ ਸੀ। ਬੱਚੇ ਇੱਥੋਂ ਹੀ ਆਪਣਾ ਆਨਸਰ ਤਾਂ ਕਲੀਅਰ ਸੀਗਾ। ਸੋ ਰਾਈਟਰ ਕੌਣ ਸੀਗਾ? ਮੇਨ ਰਾਈਟਰ ਤਾਂ ਇਹੀ ਸੀ। ਇਹ ਪਰਸਨ ਦੀ ਤਾਂ ਉਹਦੀ ਕਾਪੀ ਲੱਗਦੀ ਸੀ। ਸਮਝ ਆਈ? ਜਿਸ ਦਾ ਵੀ ਡਾਊਟ ਸੀ, ਕਹਿੰਦੇ ਵੀ ਜਿਹੜੇ ਜੇਮ ਹੋਬਨ ਨੇ ਏ ਪਰਸਨ ਹੈ, ਇੱਕ ਬੀ ਪਰਸਨ ਆ। ਜਿਹੜੇ ਏ ਪਰਸਨ ਨੇ ਰਾਈਟ ਕੀਤੀ ਸੀ ਉਹ ਬੀ ਪਰਸਨ ਦੀ ਬੁੱਕ ਦੀ ਕਾਪੀ ਲੱਗਦੀ ਸੀ। ਸੋ ਮੇਨ ਓਨਰ ਤਾਂ ਫਿਰ ਜੇਮ ਗਿਬਸ ਹੀ ਹੋ ਗਿਆ ਨਾ। ਯੈਸ ਮੈਮ। ਦੇਖੋ ਕਿੰਨਾ ਕੁਐਸਚਨ ਉਹ ਕੀਤਾ ਹੋਇਆ, ਕਨਫਿਊਜ਼ ਕੀਤਾ ਹੋਇਆ ਹੈ। ਸਿੰਪਲ ਆ ਬਟ ਸਮਝਣਾ ਇਹਨੂੰ ਧਿਆਨ ਨਾਲ ਸੀਗਾ। ਮੈਮ ਇਹਦਾ ਇੱਕ ਵਾਰ ਕੁਐਸਚਨ ਸ਼ੋ ਕਰਿਓ। ਲਓ ਜੀ, ਦੇਖੋ ਬੁੱਕ ਪੁੱਛਿਆ ਸੀ ਜੀ, ਕਿਹਨੇ ਰਿਟਨ ਕੀਤੀ ਸੀਗੀ? written by James Owen, James Napoleon. Okay. ਠੀਕ ਹੈ ਜੀ। ਇੱਕ ਬੱਚੇ ਨੇ ਥੋੜੇ ਜਿਹੇ ਹੁਣ ਹੋਰ ਡਾਊਟ ਪੁੱਛਿਆ, ਉਹ ਵੀ ਆਪਾਂ ਕਲੀਅਰ ਕਰ ਦਿੰਨੇ ਆ ਚੈਟ ਬਾਕਸ ਦੇ ਵਿੱਚ। 30th ਪੁੱਛਿਆ
32 ਪੁੱਛਿਆ ਐਂਡ 33 ਪੁੱਛਿਆ ਜੀ। ਦੇਖੋ 30th ਕੁਐਸਚਨ ਨਾਲ ਦੀ ਨਾਲ ਕਲੀਅਰ ਵੀ ਕਰੀ ਚੱਲੋ। 30th ਕੁਐਸਚਨ ਸੀਗਾ, ਇਹਦਾ ਆਂਸਰ ਆਉਣਾ 10-1, 10th ਹੋਣਾ ਇਹਦਾ ਆਂਸਰ। ਕੀ ਹੈ? ਕਹਿੰਦੇ ਕੰਪਲੀਸ਼ਨ ਆਫ ਦਾ ਫਰਸਟ ਪ੍ਰੈਜ਼ੀਡੈਂਟਸ ਹਾਊਸ। ਕੰਪਲੀਸ਼ਨ ਦੱਸੀ ਗਈ ਹੈ ਫਰਸਟ ਪ੍ਰੈਜ਼ੀਡੈਂਟ ਹਾਊਸ ਦੀ, ਵੀ ਕਿਵੇਂ ਕੰਪਲੀਟ ਕੀਤਾ ਗਿਆ, ਹਨਾ। ਸੋ 30th ਸੀ ਦਾ ਆਂਸਰ 10 ਕਿਹਾ ਗਿਆ। ਦੇਖੋ ਸੀ ਪੈਰਾਗ੍ਰਾਫ। ਦੇਖੋ ਇਹਦੀਆਂ ਲਾਸਟ ਲਾਈਨਾਂ ਨੇ ਕਲੀਅਰ ਕਰਤਾ। ਪਹਿਲਾਂ ਕਹਿੰਦੇ ਉਹਦਾ ਘਰ ਕੰਪਲੀਟ ਨਹੀਂ ਸੀਗਾ, ਬਟ ਕਹਿੰਦੇ ਫਿਰ ਉਹਨੇ ਕੀ ਕਿਹਾ, ਕਹਿੰਦੇ ਇੰਟੀਰੀਅਰ ਆਫ ਦ ਬਿਲਡਿੰਗ ਵਾਸ ਕੰਪਲੀਟਡ, ਇੰਨੇ ਟਾਈਮ ਚ ਕੰਪਲੀਟ ਹੋਇਆ। ਦੈਨ ਉਹਨੇ ਆਰਕੀਟੈਕਟ ਨੂੰ ਹਾਇਰ ਕੀਤਾ। ਦੈਨ ਫਿਰ ਉਹਨੇ ਆਪਣਾ ਅੱਗੇ ਇਨਫੋਰਮੇਸ਼ਨ ਦਿੱਤੀ। ਇਹ ਇੱਕ ਕੰਪਲੀਸ਼ਨ ਦੱਸੀ ਗਈ ਸੀ ਲਾਸਟ ਤੇ। ਫਿਰ terraces on the east west sides building and installed a furnace that relied on kettles and pipes in the basement. ਸੋ ਕੁਐਸਚਨ ਦਾ ਆਂਸਰ ਸੀ ਦਾ 10th ਵੀ ਇਹੀ ਸੀ, ਕੰਪਲੀਸ਼ਨ ਆਫ, ਕੰਪਲੀਸ਼ਨ ਹੀ ਦੱਸਿਆ ਉਹਨੇ, ਕੰਪਲੀਟਡ ਨਹੀਂ ਵਰਡ ਕਿਹਾ ਹੋਇਆ। ਵੀ ਫੁਲਫਿਲਮੈਂਟ ਦੱਸੀ ਗਈ ਹੈ, ਵੀ ਕਿੱਦਾਂ ਉਹਦੇ ਹਾਊਸ ਦੀ ਕੰਪਲੀਸ਼ਨ ਕੀਤੀ ਜਾ ਰਹੀ ਸੀ, ਕਿਹੜੀਆਂ ਕਿਹੜੀਆਂ ਸਟੇजेस ਸੀਗੀਆਂ। ਫਿਰ ਉਹਨੇ ਪਹਿਲਾਂ ਦੱਸਿਆ ਵੀ ਆਹ ਫੈਸਿਲਿਟੀਜ਼ ਨਹੀਂ ਸੀਗੀਆਂ, ਦੈਨ ਫਿਰ ਆਹ ਵਾਲੀਆਂ ਫੈਸਿਲਿਟੀਜ਼ ਐਡ ਕੀਤੀਆਂ ਗਈਆਂ, ਫਿਰ ਇੰਟੀਰੀਅਰ ਨੂੰ ਕੰਪਲੀਟ ਕੀਤਾ ਗਿਆ, ਕਲੋਜ਼ਟ ਆਪਾਂ ਕਹਿ ਦਈਏ ਵੀ ਐਡ ਕੀਤੇ ਗਏ। ਇਸੇ ਤਰ੍ਹਾਂ 32 ਦੇਖੋ ਜੀ, 32 ਕੁਐਸਚਨ ਕੀ ਆ, ਆਂਸਰ ਆਉਣਾ ਸੀ 6th। 32 ਦਾ ਆਂਸਰ ਹੈ ਜੀ 6th one, ਰੀਕਨਸਟਰਕਸ਼ਨ ਆਫ ਪ੍ਰੈਜ਼ੀਡੈਂਟਸ ਹਾਊਸ। ਰੀਕਨਸਟਰਕਸ਼ਨ, ਰੀਫਰਬਿਸ਼ਮੈਂਟ ਵਰਡ ਵੀ ਮਿਲ ਸਕਦਾ ਹੈ, ਮੈਨੂੰ ਨਹੀਂ ਪਤਾ ਵੀ ਇਹ ਵਰਡ ਯੂਜ਼ ਹੋਇਆ ਜਾਂ ਕੋਈ ਹੋਰ, ਆਪਾਂ ਦੇਖ ਲੈਂਦੇ ਆ। ਸੋ 32 ਦਾ ਜਿਹੜਾ ਆਂਸਰ ਸੀਗਾ ਉਹ 6th one ਦੇਖਦੇ ਆ ਜੀ ਕਿਵੇਂ ਬਣਦਾ। ਇਹਦੇ ਲਈ ਈ ਪੈਰਾਗ੍ਰਾਫ ਰੀਡ ਕਰਨਾ ਸੀਗਾ। ਦੇਖੋ ਬੱਚੇ, ਰੀਬਿਲਡਿੰਗ ਦਾ ਮਤਲਬ ਮੈਂ ਕੱਲ ਵੀ ਪਰਸੋਂ ਵੀ ਦੱਸਿਆ ਸੀ, ਡੇਲੀ ਇਹ ਵਰਡ ਦੱਸਦੇ ਆ। ਰੀ ਦਾ ਮਤਲਬ ਵੀ ਹੁੰਦਾ ਦੁਬਾਰਾ। ਹੁਣ ਉਹਨੇ ਰੀਕਨਸਟਰਕਸ਼ਨ ਦੇ ਲਈ ਕਹਿਤਾ ਰੀਬਿਲਡਿੰਗ। ਰੀਬਿਲਡਿੰਗ ਦਾ ਮਤਲਬ ਕੀ ਹੈ ਜੀ, ਰੀਕਨਸਟਰਕਸ਼ਨ ਹੋ ਰਹੀ ਆ। ਉਹ ਕਹਿੰਦੇ ਜਦੋਂ ਉੱਥੇ ਮੂਵ ਹੋਏ ਉਹ ਅਨਫਿਨਿਸ਼ ਸੀਗੀ, ਦੈਨ ਉਹਨਾਂ ਨੇ ਫਰਨਿਸ਼ਿੰਗ ਪਰਚੇਜ਼ ਕੀਤੀਆਂ। ਇਹ ਸਾਰੀ ਰੀਕਨਸਟਰਕਸ਼ਨ ਹੀ ਦੱਸੀ ਜਾ ਰਹੀ ਹੈ। ਫਿਰ ਲਾਸਟ ਤੇ ਵੀ ਉਹ ਦੱਸ ਰਿਹਾ ਵੀ ਜਿਹੜੇ ਅੱਜ ਕੱਲ ਦੇ ਜਿਹੜੇ ਫੀਚਰਸ ਨੇ ਉਹ ਡਿਸਟਿੰਗੁਇਸ਼ ਨੇ, ਅਲੱਗ ਨੇ। ਫਿਰ ਆਹ ਚੀਜ਼ਾਂ ਉਹਨਾਂ ਨੇ ਐਡ ਕੀਤੀਆਂ ਗਈਆਂ ਨੇ। ਰੀ ਦਾ ਮਤਲਬ ਹੀ ਦੁਬਾਰਾ ਹੁੰਦਾ, ਚਾਹੇ ਰੀਫਰਬਿਸ਼ਮੈਂਟ ਵਰਡ ਆ ਜਾਵੇ, ਚਾਹੇ ਰੀਕਨਸਟਰਕਸ਼ਨ ਆ ਜਾਵੇ, ਚਾਹੇ ਰੀਬਿਲਡਿੰਗ ਆ ਜਾਵੇ। ਸੋ ਇਹ ਪੈਰਾਫਰੇਜ਼ਿੰਗ ਕੀਤੀ ਗਈ ਸੀ ਜਸਟ। ਤੇ ਲਾਸਟ ਤੁਹਾਡਾ ਕੁਐਸਚਨ ਨੰਬਰ 33 ਵੀ ਆ ਰਵਨੀਤ, ਸੋ ਉਹ ਵੀ ਮੈਂ ਕਲੀਅਰ ਕਰਵਾ ਦਿੰਦੀ ਆ। ਸੋ 9 ਆਂਸਰ ਕਿਉਂ ਆਇਆ 33 ਦਾ, ਦੇਖੋ ਜੀ 9 ਆਪਸ਼ਨ ਸੀ ਰੈਨੋਵੇਸ਼ਨ ਐਂਡ ਮਾਡਰਨਾਈਜੇਸ਼ਨ। ਸੋ ਆਂਸਰ ਰੀਡ ਕਰਨਾ ਸੀ ਤੁਸੀਂ ਪੈਰਾਗ੍ਰਾਫ ਨੰਬਰ F ਪੈਰਾਗ੍ਰਾਫ। F ਪੈਰਾਗ੍ਰਾਫ ਦੇਖੋ ਕੀ ਕੁਐਸਚਨ ਦਾ ਆਂਸਰ ਹੈ, ਰੈਨੋਵੇਸ਼ਨ ਤੇ ਮਾਡਰਨਾਈਜੇਸ਼ਨ। ਕੋਈ ਚੀਜ਼ ਰੈਨੋਵੇਟ ਕੀਤੀ ਗਈ ਹੈ ਤੇ ਲਾਈਕ ਉਹ 'ਚ ਮੋਡੀਫਿਕੇਸ਼ਨ ਕੀਤੀਆਂ ਗਈਆਂ ਨੇ। ਪਹਿਲੀ ਲਾਈਨ ਹੀ ਦੱਸ ਰਹੀ ਹੈ, ਕਹਿੰਦੇ ਮੇਜਰ ਰੈਨੋਵੇਸ਼ਨਸ ਔਨ ਦਾ ਪ੍ਰੈਜ਼ੀਡੈਂਟ ਹਾਊਸ ਕੰਟੀਨਿਊਡ, ਇੰਨੇ ਤੱਕ ਕੰਟੀਨਿਊ ਥਰੂ ਇੱਥੇ ਤੱਕ ਚੱਲਿਆ। ਮਾਡਰਨ ਇਨੋਵੇਸ਼ਨ ਮਤਲਬ ਕਿ ਮਾਡਰਨਾਈਜ਼ ਦੀ ਗੱਲ ਕੀਤਾ, ਇਲੈਕਟ੍ਰਿਕ ਵਾਇਰਿੰਗ ਕੀਤੀ ਗਈ, ਗ੍ਰੀਨ ਹਾਊਸ, ਹੌਟ ਵਾਟਰ, ਪ੍ਰਾਈਵੇਟ ਬਾਥ, ਕੰਜ਼ਰਵੇਟਰੀਜ਼ ਵਰ ਆਲਸੋ ਐਡਡ। ਇਹ ਸਾਰੀਆਂ ਕੀ ਦੱਸੀਆਂ ਗਈਆਂ ਨੇ, ਮਾਡਰਨ ਫੈਸਿਲਿਟੀਜ਼ ਦੱਸੀਆਂ ਗਈਆਂ ਸੀ। ਮਾਡਰਨ ਕਨਵੀਨੀਅੰਸ ਇਸ ਵਰਡ ਵੀ ਯੂਜ਼ ਕੀਤਾ ਲਾਸਟ ਸੈਕਿੰਡ ਲਾਈਨ ਦੇ ਵਿੱਚ। ਮੈਮ ਆਪਾਂ ਨੂੰ ਐਵਰੀ ਟਾਈਮ ਫਸਟ ਜਾਂ ਲਾਸਟ ਲਾਈਨਸ ਤੋਂ ਆਪਾਂ ਨੂੰ ਹੈਡਿੰਗ ਬਿਲਕੁਲ ਬਿਲਕੁਲ ਜੀ, ਬਹੁਤ ਇੱਕ ਹੈਡਿੰਗ ਹੋਊਗਾ ਤਾਂ ਕਿ ਅਜੇ ਇੱਕ ਆਪਣਾ ਇੱਕ ਗਲਤ ਹੋ ਜਾਊਗਾ। ਅਦਰਵਾਈਜ਼ ਆਪਾਂ ਨੂੰ ਸਾਰੇ ਜਿਹੜੇ ਹੈਡਿੰਗਸ ਨੇ ਉਹ ਫਸਟ ਜਾਂ ਲਾਸਟ 2 ਲਾਈਨਸ ਦੇ ਵਿੱਚੋਂ ਹੀ ਕਲੀਅਰ ਹੋ ਜਾਂਦਾ ਹੁੰਦਾ ਹੈ। ਹੁਣ ਨੈਕਸਟ ਸਟੂਡੈਂਟ ਨੇ ਪੁੱਛਿਆ ਗਿਆ ਜੀ ਹੋਮਵਰਕ ਕੱਲ ਨੂੰ ਕੀ ਹੋਊਗਾ। ਕੱਲ ਨੂੰ ਤੁਸੀਂ ਸਾਰੇ ਸਟੂਡੈਂਟਸ ਨੇ ਰੀਡਿੰਗ ਨੰਬਰ, ਕੱਲ ਨੂੰ ਦੱਸੋ ਮੈਂ ਕਰਾਵਾਂ ਕਲਾਸ ਦੇ ਵਿੱਚ ਜਾਂ ਤੁਸੀਂ ਖੁਦ ਕਰੋਗੇ, ਬਟ ਪ੍ਰਿੰਟ ਆਊਟ ਤਾਂ ਤੁਹਾਡੇ ਕੋਲ ਹੋਣਾ ਚਾਹੀਦਾ। ਮੈਮ ਅਸੀਂ ਆਪੇ ਕਰ ਲਾਂਗੇ, ਤੁਸੀਂ ਡਾਊਟ ਕਲੀਅਰ ਕਰਵਾ ਦਿਓ, ਰੀਡਿੰਗ ਡਾਊਟ ਦੇ ਦਿਓ। ਕਲੀਅਰ ਕਰਵਾ ਦੂੰਗੀ, ਤੁਸੀਂ ਰੀਡਿੰਗ ਨੰਬਰ 45 ਅਟੈਂਪਟ ਕਰ ਲਿਓ। ਮੈਂ ਟਾਈਪਸ ਦੱਸ ਦਿੰਦੀ ਆ, ਸਾਰੇ ਸਟੂਡੈਂਟ ਸੇਮ ਰੀਡਿੰਗ ਅਟੈਂਪਟ ਕਰਿਓ। ਸੋ ਦੇਖੋ ਕੀ ਹੈ ਜੀ, ਰੀਡਿੰਗ ਦਿੱਤੀ ਹੋਈ ਆ। ਨੈਕਸਟ ਰੀਡਿੰਗ ਹੀ ਆ ਤੁਹਾਡੀ 45 ਨੰਬਰ, ਲਾਸਟ ਪੀਡੀਐਫ ਚ ਬਿਲਕੁਲ ਲਾਸਟ ਸੈਕਸ਼ਨ ਆ।
ਸੋ ਲਾਸਟ ਰੀਡਿੰਗ ਹੈ। ਸੋ ਇਹਦੇ ਵਿੱਚ ਕੁਐਸਚਨ ਟਾਈਪ ਦੇਖ ਲਓ ਜੀ। ਪਹਿਲੀ ਕੁਐਸਚਨ ਟਾਈਪ ਉਹੀ ਹੈ ਕਿ ਤੁਸੀਂ ਪੈਰਾਗ੍ਰਾਫ ਮੈਚਿੰਗ ਕਰਨੀ ਹੈ। ਜਸਟ ਆਹ ਕੁਐਸਚਨਸ ਨੂੰ ਪਹਿਲੇ 7 ਕੁਐਸਚਨ ਨੇ ਜਿਹੜੇ ਇਹਨਾਂ ਨੂੰ ਇਹ ਦੱਸਣਾ ਕਿ ਕਿਹੜੇ ਪੈਰਾਗ੍ਰਾਫ ਹੈ। ਹੁਣ ਤੁਸੀਂ ਇੱਕ ਚੀਜ਼ ਧਿਆਨ ਦਿੱਤੀ ਕਿ 7 ਕੁਐਸਚਨ ਨੇ 5 ਪੈਰਾਗ੍ਰਾਫ ਨੇ ਤਾਂ ਕੋਈ ਆਨਸਰ ਰਿਪੀਟ ਹੋਊਗਾ, ਮਤਲਬ ਕਿ 1 ਜਾਂ 2 ਪੈਰਾਗ੍ਰਾਫ ਨੇ ਜਿਹੜੇ ਉਹ 2 ਵਾਰੀ ਲੱਗ ਸਕਦੇ ਨੇ। ਠੀਕ ਹੈ ਜੀ। ਸੋ ਜਦੋਂ ਆਪਣੇ ਕੋਲ ਕੁਐਸਚਨਸ ਘੱਟ ਨੇ ਉਹਨਾਂ ਨੇ ਲਿਖ ਦਿੱਤਾ ਆਲਰੇਡੀ ਆਪਾਂ ਨੂੰ ਨੋਟ, ਕਹਿੰਦੇ ਯੂ ਮੇ ਯੂਜ਼ ਐਨੀ ਲੈਟਰ ਮੋਰ ਦੈਨ ਵਨਸ, ਮਤਲਬ ਕਿ ਇੱਕ ਆਨਸਰ ਇੱਕ ਤੋਂ ਜ਼ਿਆਦਾ ਵਾਰੀ ਯੂਜ਼ ਹੋ ਸਕਦਾ ਹੈ। ਫਿਰ ਨੈਕਸਟ ਟਾਈਪ ਕਿਹੜੀ ਹੈ? ਟਰੂ ਫਾਲਸ ਨਾਟ ਗਿਵਨ। ਉਹ ਵੀ ਤੁਸੀਂ ਸਾਰਿਆਂ ਨੇ ਅਟੈਂਪਟ ਕੀਤੇ ਹੋਏ ਨੇ। ਠੀਕ ਹੈ, ਟਰੂ ਫਾਲਸ ਅਟੈਂਪਟ ਕਰਨੇ ਆ। ਨੈਕਸਟ ਫਿਲਿਪਸ ਨੇ। ਨੈਕਸਟ ਫਿਰ ਅਗੇਨ ਟਰੂ ਫਾਲਸ ਨੇ। ਉਹਦੇ ਲਈ ਆ ਛੋਟਾ ਜਿਹਾ ਪੈਰਾਗ੍ਰਾਫ ਹੈ। ਧਿਆਨ ਰੱਖਿਆ ਕਰੋ ਵੀ ਕਿਹੜੇ ਪੈਰਾਗ੍ਰਾਫ ਲਈ ਕਿਹੜੇ ਕੁਐਸਚਨ ਦਿੱਤੇ ਗਏ ਆ। ਨੈਕਸਟ ਕੁਐਸਚਨ ਲਾਸਟ ਪੈਸੇਜ ਥੋੜਾ ਟਫ ਹੁੰਦਾ ਹੈ, ਸੀਜ਼ਨਲ ਅਫੈਕਟਿਵ ਡਿਸਆਰਡਰ। ਸੋ ਇਹਦੇ ਵਿੱਚ ਕੀ ਦਿੱਤਾ ਹੋਇਆ ਤੁਹਾਨੂੰ 28 ਤੋਂ 31 ਤਾਂ ਅਗੇਨ ਉਹਨਾਂ ਨੇ ਕਿਹਾ ਵੀ ਪੈਰਾਗ੍ਰਾਫ ਮੈਚ ਕਰਕੇ ਦੱਸੋ A to J। ਇਹਨਾਂ ਦੇ A to J ਚੋਂ ਪੈਰਾਗ੍ਰਾਫ ਮੈਚਿੰਗ ਕਰਨੀ ਹੈ। ਲਾਸਟ 32 to 36 ਕੁਐਸਚਨ ਉਹਨੇ ਕਿਹਾ ਕਹਿੰਦੇ 5 ਸਿੰਪਟਮਸ ਚੂਜ਼ ਕਰਨੇ ਆ ਜੋ ਸੈਡ ਦੇ ਮੈਂਸ਼ਨ ਕੀਤੇ ਗਏ SAD ਸੈਡ ਦੇ 5 ਸਿੰਪਟਮਸ, ਮਤਲਬ ਕਿ 5 ਸਾਈਨਸ ਕੋਈ ਮੈਂਸ਼ਨ ਕੀਤੇ ਗਏ ਆ ਤੁਹਾਡੀ ਰੀਡਿੰਗ 'ਚ। ਉਹ ਤੁਸੀਂ ਬਾਕੀ ਆਪਸ਼ਨਸ ਕੀ ਨੇ ਐਕਸਟਰਾ ਦਿੱਤੀਆਂ ਹੋਈਆਂ ਨੇ ਜਾਂ ਕੰਟਰਾਡਿਕਟ ਕਰਕੇ ਦਿੱਤੀਆਂ ਨੇ, ਸਿਰਫ 5 ਆਨਸਰ ਸਹੀ ਨੇ ਉਹ ਚੂਜ਼ ਕਰਦੇ ਨੇ। ਲਾਸਟ ਤੁਹਾਨੂੰ ਆਨਸਰ ਦਿੱਤੇ ਗਏ ਨੇ 37 to 40। ਕਹਿੰਦੇ ਤੁਸੀਂ ਕੀ ਚੂਜ਼ ਕਰਨਾ ਹੈ? 4 ਟ੍ਰੀਟਮੈਂਟਸ ਚੂਜ਼ ਕਰਨੇ ਨੇ ਲਾਸਟ ਕੁਐਸਚਨ ਦੇ ਵਿੱਚ। ਸੋ ਉਹਦੇ ਵਿੱਚ ਵੀ ਤੁਹਾਨੂੰ 4 ਤੋਂ ਜ਼ਿਆਦਾ ਟ੍ਰੀਟਮੈਂਟ ਦਿੱਤੇ ਗਏ ਨੇ। ਸੋ ਜਿਹੜੇ 4 ਟ੍ਰੀਟਮੈਂਟ ਤੁਹਾਡੀ ਰੀਡਿੰਗ 'ਚ ਮੈਂਸ਼ਨ ਹੋਏ ਨੇ ਜਸਟ ਉਹ ਚੂਜ਼ ਕਰਨੇ ਨੇ, ਬਾਕੀ ਐਕਸਟਰਾ ਇਨਫੋਰਮੇਸ਼ਨ। ਠੀਕ ਹੈ ਜੀ। ਹੁਣ ਇੱਕ ਸਟੂਡੈਂਟ ਨੇ ਰੀਡਿੰਗ ਕੀਤੀ ਸੀ ਟੈਸਟ ਨੰਬਰ 24। ਸੋ ਮੈਂ 24 ਨੰਬਰ ਦੇ ਤੁਹਾਨੂੰ ਆਨਸਰਸ ਸ਼ੇਅਰ ਕਰ ਦਿੰਨੀ ਆ। ਹੈਲੋ ਮੈਨੂੰ ਐਕਸਕਿਊਜ਼ ਮੈਮ, ਹਾਂਜੀ ਰੀਡਿੰਗ 44 ਦੀ ਮੈਮ ਥੋੜੀ ਜਿਹੀ ਮੇਰੀ ਰਹਿ ਗਈ ਸੀ, ਸਕਰੀਨ ਚੱਲਣੋਂ ਹਟ ਗਈ ਸੀ ਫੋਨ ਦੀ, ਤੇ ਉਹ ਮੇਰੇ ਥੋੜੇ ਆਨਸਰ ਦੱਸ ਦੋਗੇ ਜੀ ਪਲੀਜ਼? ਰੀਡਿੰਗ ਨੰਬਰ 44 ਦੀ ਹਾਂਜੀ ਦੱਸ ਦਿੰਨੇ ਆ ਜੀ, 1 ਮਿੰਟ। ਇਹ ਜਿਹੜੀ ਰੀਡਿੰਗ ਮੈਮ ਅੱਜ ਕਰਵਾਈ ਆ ਤੁਸੀਂ, ਇਹ ਮੈਂ ਪਹਿਲਾਂ ਕੀਤੀ ਸੀ ਕਾਫੀ ਟਾਈਮ, ਬਟ ਮੈਂ ਪੂਰਾ ਪੈਰਾਗ੍ਰਾਫ ਪੜ੍ਹ ਕੇ ਕਰਦੀ ਸੀ ਤੇ ਮੇਰੇ ਕਾਫੀ ਸਾਰੇ ਹੈਡਿੰਗ ਗਲਤ ਹੋਏ ਸੀ। ਉਹ ਕਿਉਂਕਿ ਪਤਾ ਜਦੋਂ ਕੀ ਹੈ, ਉਹ ਤੁਸੀਂ confusing ਹੋ ਇਨਫੋਰਮੇਸ਼ਨ ਜਾਂਦੀ ਹੋਰ ਹੈ। ਰੀਡ ਕਰ ਲੈਂਦੇ ਹੋ, ਕਨਫਿਊਜ਼ ਹੋ ਜਾਂਦੇ ਹੋ ਉਦੋਂ ਤੱਕ ਤਾਂ। ਹਾਂਜੀ 1 ਮਿੰਟ ਜੀ। ਟੈਸਟ ਨੰਬਰ 24 ਮੈਂ ਸ਼ੇਅਰ ਕਰਦਾ। ਮੈਂ ਤੁਹਾਡੇ ਆਨਸਰ ਵੀ ਦੁਬਾਰਾ ਸ਼ੇਅਰ ਕਰ ਦਿੰਨੀ ਆ 44 ਵਾਲੇ ਤੇ 24 ਦੇ। ਮੈਂ ਇੱਕ ਵਾਰੀ ਡਾਊਟਸ ਲੈ ਲਵਾਂ। ਫਰਸਟ ਰੀਡਿੰਗ ਹੀ ਆਪਣੀ ਇਹਦੇ ਵਿੱਚੋਂ, ਸੋ ਇਹਦੇ ਵੀ ਡਾਊਟਸ ਮੈਨੂੰ ਦੱਸ ਦਿਓ। ਐਂਡ ਅੰਮ੍ਰਿਤਪਾਲ ਜੀ ਤੁਹਾਨੂੰ ਇਹ ਡਾਊਟਸ ਨਾ ਜਦੋਂ ਤੁਹਾਨੂੰ ਸਪੀਕਿੰਗ ਦੀ ਕਾਲ ਆਏਗੀ ਤਾਂ ਪਰਸਨਲੀ ਤੁਹਾਨੂੰ ਇਹ ਦੇ ਦਿੱਤੇ ਜਾਣਗੇ ਡਾਊਟ। ਤੁਸੀਂ ਸਿਰਫ ਡਾਊਟਸ ਲਿਖਵਾ ਦਿਓ, ਜਿਹੜੇ ਰੋਂਗ ਨੇ ਉਹ ਚੈੱਕ ਕਰ ਲਿਓ। ਮੈਂ ਸਿਰਫ ਤੁਹਾਨੂੰ ਆਨਸਰ ਸ਼ੇਅਰ ਕਰ ਦੂੰਗੀ ਸਕਰੀਨ ਤੇ, ਫਿਰ ਤੁਹਾਡੇ ਡਾਊਟਸ ਵੀ ਕਲੀਅਰ ਹੋ ਜਾਣਗੇ। ਠੀਕ ਹੈ ਜੀ। ਸੋ 1 ਸੈਕਿੰਡ, ਮੈਂ ਜਸਟ ਪਹਿਲਾਂ 44 ਨੰਬਰ ਰੀਡਿੰਗ ਹੀ ਓਪਨ ਕੀਤੀ ਹੋਈ ਆ। ਸੋ ਮੈਂ 44 ਨੰਬਰ ਰੀਡਿੰਗ ਦੇ ਇੱਕ ਬੱਚੇ ਦੇ ਡਾਊਟ ਰਹਿ ਗਏ ਨੇ, ਮਤਲਬ ਕਿ ਆਨਸਰਸ ਜੀ ਉਹਨਾਂ ਨੇ ਚੈੱਕ ਕਰਨੇ ਦੁਬਾਰਾ। ਸੋ ਮੈਂ ਤੁਹਾਨੂੰ ਦੁਬਾਰਾ ਸ਼ੇਅਰ ਕਰ ਰਹੀ ਹਾਂ ਇੱਕ ਵਾਰੀ। ਲੋ ਜੀ, ਟੈਸਟ ਨੰਬਰ 44 ਦੇ ਦੁਬਾਰਾ ਫਟਾਫਟ ਸਕਰੀਨਸ਼ਾਟ ਲੈ ਲਓ ਜੀ ਜਿਨ੍ਹਾਂ ਦੇ ਆਨਸਰਸ ਰਹਿ ਗਏ ਸੀਗੇ। ਜਲਦੀ ਸਕਰੀਨਸ਼ਾਟ ਲਓ। 44 ਹੀ ਹੈ ਜੀ ਇਹ, ਹਲੇ 24 ਮੈਂ ਤੁਹਾਨੂੰ ਸ਼ੇਅਰ ਨਹੀਂ ਕੀਤਾ। ਲਓ ਜੀ, ਐਂਡ ਲਾਸਟ ਕੁਐਸਚਨਸ ਤੇ ਮੈਮ ਹਾਂਜੀ ਜਿਹੜੇ ਹੈਡਿੰਗਸ ਹੁੰਦੇ ਆ ਜਿੱਦਾਂ ਦਿੱਤੇ ਹੁੰਦੇ ਉਹਨਾਂ ਨੂੰ ਪਹਿਲਾਂ ਆਪਾਂ ਜਿਹੜੇ ਲਿਸਟ ਆਫ ਹੈਡਿੰਗਸ ਹੁੰਦੇ, ਜਿਹੜੀ ਲਿਸਟ ਦਿੱਤੀ ਹੁੰਦੀ ਉਹਨਾਂ ਨੂੰ ਪੂਰਾ ਮਤਲਬ ਪਹਿਲਾਂ ਪੂਰਾ ਪੜ੍ਹ ਲਓ, ਫਿਰ ਪੜ੍ਹ ਨੈਕਸਟ ਲਓ। ਸ਼ੁਰੂ ਕਰਨਾ, ਫਿਰ ਆਪਾਂ ਪੜ੍ਹਨਾ A ਤੋਂ। ਪਹਿਲਾਂ ਹਾਂਜੀ ਮਤਲਬ ਪੜ੍ਹਨਾ ਆਪਾਂ ਮਤਲਬ ਜਿਹੜਾ ਦਿੱਤਾ ਨਹੀਂ ਹੁੰਦਾ। ਨਹੀਂ ਪਹਿਲਾਂ ਕੰਟੈਂਟ ਨਹੀਂ ਪੜ੍ਹਨਾ, ਕਿਉਂਕਿ ਜੇ ਆਪਾਂ ਪਹਿਲਾਂ ਕੰਟੈਂਟ ਪੜ੍ਹ ਲਾਂਗੇ ਤਾਂ ਫਿਰ ਆਪਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗੂਗਾ ਤੇ ਕਨਫਿਊਜ਼ਨ ਹੋਈ ਜਾਊਗੀ। ਠੀਕ ਹੈ ਜੀ। ਸੋ ਹੁਣ ਮੈਂ ਨੈਕਸਟ ਵੀ ਤੁਹਾਨੂੰ ਸ਼ੇਅਰ ਕਰਦਾ। 1 ਸੈਕਿੰਡ ਰੁਕ ਜਾਓ। 24 ਨੰਬਰ ਟੈਸਟ ਦੇ ਆਨਸਰਸ ਇਹ ਸੀਗੀ ਆਪਣੀ ਕੈਂਬਰਵੈਲ ਕਾਲਜ ਸਵਿਮਿੰਗ ਪੂਲਸ। ਮੈਮ ਮੇਰੀ ਸਪੀਕਿੰਗ ਦਾ ਕੋਈ ਮੈਨੂੰ ਕਾਲ ਵਗੈਰਾ ਦਾ ਪਤਾ ਨਹੀਂ ਆ,
ਉਹ ਸੈਟਿੰਗ ਹੋ ਗਈ ਆ ਜਾਂ ਹੋਈ ਨਹੀਂ? ਕਿਉਂਕਿ ਅੱਜ ਮੈਂ ਫਰਾਈਡੇ ਕਲਾਸ ਸਟਾਰਟ ਕੀਤੀ ਸੀ। ਫਰਾਈਡੇ ਤੇ ਸੈਟਰਡੇ ਬੱਚੇ 2 ਦਿਨ ਹੀ ਸੈਟਰਡੇ ਲੱਗੇ। ਹਾਂ ਸੈਟਰਡੇ ਤਾਂ ਆਪਣੀ ਸਪੀਕਿੰਗ ਹੁੰਦੀ ਹੋਈ ਨਹੀਂ ਹੈ, ਕੱਲ ਸਪੀਕਿੰਗ ਹੋਈ ਸੀ। ਕੋਈ ਗੱਲ ਨਹੀਂ, ਤੁਸੀਂ ਨਾ ਮੈਨੂੰ ਇੱਕ ਵਾਰੀ ਮੈਸੇਜ ਛੱਡ ਦਿਓ WhatsApp ਤੇ, ਫਿਰ ਤੁਹਾਨੂੰ ਸਪੀਕਿੰਗ ਦਾ ਟਾਈਮ ਆਪਾਂ ਦੇ ਦਾਂਗੇ, ਠੀਕ ਹੈ ਜੀ। ਓਕੇ ਮੈਮ, ਮੈਨੂੰ ਫਸਟ ਟਾਈਮ ਹੀ ਦੇ ਦਿਓ। ਹਾਂਜੀ ਕੋਈ ਗੱਲ ਨਹੀਂ। ਓਕੇ। ਲਓ ਜੀ, ਆਪਾਂ ਆਨਸਰ ਸ਼ੇਅਰ ਕਰ ਰਹੇ ਹਾਂ ਤੁਹਾਨੂੰ ਰੀਡਿੰਗ ਨੰਬਰ 24 ਤੇ। ਇੱਕ ਵਾਰੀ ਸਿਰਫ ਸਕਰੀਨਸ਼ਾਟ ਲੈ ਲਿਓ, ਕਿਉਂਕਿ ਬਾਅਦ ਵਿੱਚ ਆਪਣੇ ਆਨਸਰਸ ਟੈਲੀ ਕਰ ਲਿਓ। ਐਂਡ ਕਲਾਸ ਦੇ ਚੱਲਦੇ ਹਾਂਜੀ ਚੱਲਦੇ ਹੀ ਆਪਣੇ ਡਾਊਟਸ ਲਿਖਵਾ ਦਿਓ ਵੀ ਆਹ ਵਾਲੇ ਡਾਊਟਸ ਨੇ। ਹਾਂਜੀ ਮੈਮ 29 ਰੀਡਿੰਗ ਸੀ ਉਹ ਜਿਹੜਾ ਮੈਂ ਕੁਐਸਚਨ ਗਵਰਨਮੈਂਟ ਵਾਲਾ ਪੁੱਛ ਰਹੀ ਸੀ ਤੁਹਾਨੂੰ। 29 the 15 number PTIM is owned by the government. ਕੋਈ ਗੱਲ ਨਹੀਂ ਜੀ, ਆਪਾਂ ਕੱਲ ਨੂੰ 29 ਨੰਬਰ ਰੀਡਿੰਗ ਮੈਨੂੰ ਕਲਾਸ ਸਟਾਰਟ ਹੋਣ ਤੋਂ ਪਹਿਲਾਂ ਦੱਸ ਦਿਓ, ਕਿਉਂਕਿ ਹੁਣ ਨਹੀਂ ਟਾਈਮ ਹੈਗਾ। ਸੋ ਹੁਣ ਆਪਾਂ ਹਾਂਜੀ ਜਸਟ ਟਾਸਕ 2 ਸਟਾਰਟ ਕਰ ਦਾਂਗੇ, ਤੁਹਾਡਾ ਡਾਊਟ ਬਿਲਕੁਲ ਲਿਆ ਜਾਊਗਾ, ਬਟ ਕਲਾਸ ਸਟਾਰਟ ਹੋਣ ਤੋਂ ਪਹਿਲਾਂ ਹੀ ਦੱਸ ਦਿਓ ਵੀ ਮੈਮ ਆਹ ਵਾਲੀ ਰੀਡਿੰਗ ਦਾ ਮੈਂ ਡਾਊਟ ਪੁੱਛਿਆ। ਠੀਕ ਹੈ ਜੀ। ਆਹ ਰੀਡਿੰਗ ਨੰਬਰ ਮੈਂ ਸ਼ੇਅਰ ਕੀਤੀ ਹੋਈ ਆ, ਟੈਸਟ ਨੰਬਰ 24। ਸੋ ਇਹਦੇ ਆਨਸਰਸ ਦਾ ਸਕਰੀਨਸ਼ਾਟ ਲੈ ਲਓ ਜੀ, ਜਿਹੜੇ ਸਟੂਡੈਂਟ ਨੂੰ 24 ਨੰਬਰ ਰੀਡਿੰਗ ਦੇ ਚਾਹੀਦੇ ਆ। ਔਰ ਜਿਹੜਿਆਂ ਨੇ ਨਹੀਂ ਵੀ ਕੀਤੀ ਹੋਈ ਰੀਡਿੰਗ ਨੰਬਰ 24 ਉਹ ਵੀ ਅਟੈਂਪਟ ਕਰ ਲਿਓ। ਸੋ ਜਿਨ੍ਹਾਂ ਦਾ ਕੋਈ ਡਾਊਟ ਹੋਇਆ ਤਾਂ ਉਹ ਕਲੀਅਰ ਕਰਵਾ ਦਿੱਤਾ ਜਾਊਗਾ। ਪਹਿਲਾਂ ਤੁਹਾਨੂੰ ਹਾਫ ਕੁਐਸਚਨ ਸ਼ੇਅਰ ਕੀਤੇ ਨੇ, ਇਧਰੋਂ 1 to 14 ਸ਼ੇਅਰ ਹੋ ਰਹੇ ਨੇ, ਇਧਰੋਂ ਤੁਹਾਨੂੰ 21 to 34 ਹੋ ਰਹੇ ਨੇ। ਜਸਟ ਇੱਕ ਵਾਰੀ ਸਕਰੀਨਸ਼ਾਟ ਲਓ ਜੀ ਇਹਦਾ, ਐਂਡ ਦੈਨ ਤੁਹਾਨੂੰ ਮੂਵ ਕਰ ਰਹੀ ਹਾਂ ਮੈਂ ਸਕਰੀਨ। ਨੈਕਸਟ ਕੁਐਸਚਨ ਸ਼ੇਅਰ ਕੀਤੇ ਗਏ ਨੇ। ਅਗਰ ਕੋਈ ਕਿਸੇ ਨੂੰ ਦਿੱਕਤ ਆ ਵੀ ਸਕਰੀਨਸ਼ਾਟ ਲੈਣ ਚ, ਤਾਂ ਵੀ ਦੱਸ ਦਿਓ, ਵੀ ਨਹੀਂ ਕੀਤੇ ਤਾਂ ਦੱਸ ਦਿਆ ਕਰੋ, ਠੀਕ ਹੈ। ਸੋ ਫਿਰ ਤੁਹਾਡੇ ਡਾਊਟਸ ਕਰਵਾ ਦਿੱਤੇ ਜਾਣਗੇ। ਚੈੱਕ ਕਰ ਲਿਓ ਜੀ ਉਹਨਾਂ ਨੂੰ, ਆਪਣੇ ਆਨਸਰਸ ਵੀ ਤੁਹਾਡੇ ਕਿੰਨੇ ਠੀਕ ਹੋਏ ਨੇ, ਕਿੰਨੇ ਰੋਂਗ ਨੇ। ਜਾਂ ਜੇ ਤੁਹਾਨੂੰ ਲੱਗਦਾ ਕਿ ਹਾਲੇ ਮੈਨੂੰ ਬੇਸਿਕ ਜੇ, ਫਿਰ ਸਿਰਫ 20 ਕੁਐਸਚਨਸ ਚੈੱਕ ਕਰ ਲਓ ਆਪਣੇ। ਪਹਿਲੇ 20 ਦੇ ਡਾਊਟ ਤੁਹਾਨੂੰ ਅੱਜ ਦੇ ਦਿੱਤੇ ਜਾਣਗੇ, ਜਾਂ ਫਿਰ ਸਿਰਫ ਓਨਲੀ 20 ਕੁਐਸਚਨਸ ਚੈੱਕ ਕਰ ਲਓ। 20 ਤੁਹਾਨੂੰ ਕੱਲ ਨੂੰ ਕਰਵਾ ਦਿੱਤੇ ਜਾਣਗੇ। ਸੋ ਜਸਟ 20 ਦੇ 1 to 13 ਪਹਿਲਾਂ ਆਨਸਰਸ ਕਲਿੱਕ ਕਰ ਲਓ। ਐਂਡ ਮੈਮ ਨੈਕਸਟ ਜਿੱਦਾਂ 14 to ਮੇਰੀਆਂ 20 ਕਰ ਕਲਾਸਿਸ ਲਓ। ਮੇਰੀਆਂ ਕਲਾਸਿਸ ਹੁਣੇ ਸਟਾਰਟ ਹੋਈਆਂ ਨੇ, ਜਿਹੜੀਆਂ ਪਹਿਲੀਆਂ ਰੀਡਿੰਗਸ ਨੇ, ਅਗਰ ਮੈਂ ਉਹ ਕਰੂੰਗੀ ਹੁਣ, ਉਹਨਾਂ ਦੇ ਆਨਸਰ ਆਨਲਾਈਨ ਨਹੀਂ ਮਿਲਣਗੇ? ਕਿਸੇ ਦੇ ਮਿਲ ਜਾਂਦੇ ਜੀ, ਕਈ ਵਾਰ ਕਿਸੇ ਦੇ ਨਹੀਂ ਮਿਲਦੇ। ਵੈਸੇ ਤਾਂ ਹੁਣ ਤੁਹਾਡੇ ਨਾਲ ਨਵਾਂ PDF ਸ਼ੇਅਰ ਹੋ ਜਾਊਗਾ ਅੱਜ ਜਾਂ ਕੱਲ ਚ, ਤੁਸੀਂ ਉਹ ਵੀ ਕਰਨਾ ਚਾਹੁੰਦੇ ਹੋ ਕਰ ਲਓ, ਕਿਉਂਕਿ ਬਹੁਤ ਵਧੀਆ ਰੀਡਿੰਗਸ ਨੇ ਇਹ, ਬਿਲਕੁਲ ਐਗਜ਼ਾਮ ਲੈਵਲ ਦੀਆਂ। ਹਾਂਜੀ ਮੈਮ, ਜਿਹੜੀ ਤੁਸੀਂ ਅੱਜ ਕਰਵਾਈ ਆ ਉਹ ਜਿਹੜਾ ਮੈਂ ਪਹਿਲਾਂ ਨਹੀਂ ਕੀਤੀ ਮਿਲੂਗਾ, ਹੋਈ ਹੈ ਜਿੱਦਾਂ। ਜਿਹੜਾ ਤੁਹਾਨੂੰ ਨਹੀਂ ਮਿਲੂਗਾ ਆਨਸਰ, ਉਹ ਤੁਹਾਨੂੰ ਪ੍ਰੋਵਾਈਡ ਕਰ ਦਿੱਤਾ ਜਾਊਗਾ। ਓਕੇ ਮੈਮ। ਠੀਕ ਹੈ ਮੈਮ ਇੱਕ ਮੌਕ ਟੈਸਟ ਨਹੀਂ ਮਿਲਿਆ, ਚੈੱਕ ਹੋ ਗਈ। ਹਰਪ੍ਰੀਤ ਤੁਹਾਡਾ ਚੈੱਕ ਤਾਂ ਹੋ ਗਿਆ ਸੀ, ਮੈਂ ਦੇਖ ਲੂੰਗੀ ਕਿਸ਼ ਕਿਸੇ ਹੋਰ ਦਾ ਚੈੱਕ ਹੋ ਕੇ ਆਇਆ ਹੋਇਆ ਹੈ। ਫਿਰ ਬਾਏ ਮਿਸਟੇਕ ਕਿਸੇ ਹੋਰ ਦਾ ਨਾ ਹੋ ਗਿਆ ਹੋਵੇ, ਠੀਕ ਹੈ। ਸੋ ਕੋਈ ਗੱਲ ਨਹੀਂ, ਉਹ ਦੇਖ ਲਾਂਗੇ ਆਪਾਂ। Yes. ਮੈਮ ਮੈਮ ਇੱਕ ਮੇਰਾ ਲੈਟਰ ਵੀ ਦੀ ਅੱਜ ਮੈਂ ਡਾਊਟ ਸੁਬਾਹ ਤੁਹਾਨੂੰ ਮੈਸੇਜ ਕੀਤਾ ਸੀ, ਤੁਸੀਂ ਚੈੱਕ ਕੀਤਾ ਸੀ ਉਹ ਵਾਲਾ? ਤੁਸੀਂ ਵਧੀਆ ਲਿਖਦੇ ਹੋ, ਬਸ ਤੁਹਾਨੂੰ ਹਲੇ ਇੰਨਾ ਨਹੀਂ ਪਤਾ ਕਿ ਪੈਰਾਗ੍ਰਾਫ ਥੋੜੇ ਜਿਹੇ ਤੁਸੀਂ ਜਿਵੇਂ ਉਹ ਬਣਾ ਦਿੰਦੇ ਹੋ, ਪੈਰਾਗ੍ਰਾਫ ਹਰੇਕ ਤੋਂ ਬਾਅਦ ਇੱਕ ਲਾਈਨ ਛੱਡਿਆ ਕਰੋ। ਹਾਂਜੀ ਮੈਮ, ਉਹ ਕਿਉਂਕਿ ਮੈਂ ਇਹ ਤੋਂ ਪਹਿਲਾਂ ਕੋਈ ਉਹਦਾ ਏਦਾਂ ਦੇਖਿਆ ਵੀ ਨਹੀਂ ਸੀ ਕਿ ਉਹ ਕਿੱਦਾਂ ਬਣਦਾ ਆ। ਉਹ ਮੈਂ ਇਸ ਲਈ ਕਰ ਲਿਆ ਸੀ ਕਿਉਂਕਿ ਤੁਸੀਂ ਕਹੋਗੇ ਅਟੈਂਪਟ ਨਹੀਂ ਕੀਤਾ, ਇਸ ਲਈ ਕਰ ਲਿਆ ਸੀ ਮੈਂ ਉਹ ਏਦਾਂ ਹੀ, ਬਿਨਾਂ ਕੁਛ ਦੇਖੇ, ਬਿਨਾਂ ਕੁਛ ਪੜ੍ਹੇ। ਮੈਮ ਠੀਕ ਹੈ। ਇੱਥੇ ਕੋਈ ਮੀਨਸ ਹਾਰਡ ਐਂਡ ਫਾਸਟ ਰੂਲ ਹੈ, ਮੀਨਸ ਆਪਾਂ ਇੱਕ ਲਾਈਨ ਜਿਹੜੀ ਉਹ ਛੱਡਣੀ ਹੁੰਦੀ ਹੈ? ਛੱਡਣੀ ਹੈ ਜੀ, ਇਹ ਤਾਂ ਰੂਲ ਹੀ ਹੈ। ਓਕੇ। ਹਾਂ, ਹਰੇਕ ਪੈਰਾਗ੍ਰਾਫ ਤੋਂ ਬਾਅਦ ਆਪਾਂ ਸਪੇਸ ਛੱਡਣੀ ਹੈ, ਇਹ ਤਾਂ ਪੱਕਾ ਰੂਲ ਹੀ ਹੈ। ਤੇ ਵਰਡ ਲਿਮਿਟ ਵੀ ਆਪਾਂ ਪੂਰੀ ਕਰਨੀ ਹੈ, ਇਹ ਵੀ ਇੱਕ ਰੂਲ ਹੀ ਆ। ਓਕੇ, ਮੇਰੀ ਕਿਉਂਕਿ ਮੈਮ PR ਮੈਂ ਲਈ ਜਦੋਂ ਰਿਕੁਆਇਰਮੈਂਟ ਪਹਿਲਾਂ ਐਗਜ਼ਾਮ ਦਿੱਤਾ ਸੀ, ਮੈਂ ਆਉਣੀ ਸੀ ਮੀਨਸ ਲਾਈਨ ਨਹੀਂ ਸੀ ਛੱਡ ਕੇ ਆਉਂਦੀ ਕਦੇ ਵੀ, ਤਾਂ ਮੈਂ ਇਸੇ ਨਹੀਂ ਕਰਕੇ ਕਰੀ ਨਹੀਂ ਕਿਸੇ ਮੈਮ ਅੱਜ ਤੱਕ ਇੰਸਟਰਕਟਰ ਨੇ ਦੱਸਿਆ ਵੀ ਤੁਸੀਂ ਲਾਈਨ ਛੱਡ ਨਹੀਂ, ਕੇ ਆਉਣੀ ਹੈ। ਲਾਈਨ ਛੱਡਣੀ ਹੈ ਜੀ। ਹਰੇਕ ਸਿੰਗਲ ਪੈਰਾਗ੍ਰਾਫ ਤੋਂ ਬਾਅਦ ਤੁਸੀਂ ਇੰਟਰੋਡਕਸ਼ਨ ਬਣਾਉਂਦੇ ਹੋ, ਉਹ ਤੋਂ ਬਾਅਦ ਲੈਟਰ ਲਿਖਦੇ ਹੋ, ਉਹਦੇ ਵਿੱਚ ਵੀ ਜਿਹੜਾ ਵੀ ਪੈਰਾਗ੍ਰਾਫ ਬਣਾਉਂਦੇ ਹੋ, ਤਾਂ ਇਹ ਤਾਂ ਇੱਕ ਬੇਸਿਕ ਜਿਹਾ ਆਪਾਂ ਕਹਦੇ ਵੀ ਰੂਲ ਆ ਵੀ ਤੁਸੀਂ ਲਾਈਨ ਛੱਡਣੀ ਆ। ਤੇ ਇੱਕ ਕੱਲ ਮੈਂ ਪਤਾ ਨਹੀਂ ਗੌਰਵ ਦਾ ਚੈੱਕ ਕੀਤਾ ਸੀ ਲੈਟਰ, ਪਤਾ ਨਹੀਂ ਕਿਸੇ ਹੋਰ ਸਟੂਡੈਂਟ ਦਾ, ਅੱਗੇ ਵੀ ਬਿਲਕੁਲ ਸਪੇਸ ਨਹੀਂ ਛੱਡਣੀ। ਹੁਣ ਮੈਂ ਤੁਹਾਨੂੰ ਜਿਵੇਂ ਲੈਟਰ ਵਾਲੀ ਸਕਰੀਨ ਸ਼ੇਅਰ ਕਰਦੀ ਹਾਂ,
ਮੈਂ Good ਜਿਹੜੀ morning, ਵੀ ma'am. ਗੁੱਡ ਮਾਰਨਿੰਗ। ਸੋ ਸਕਰੀਨ ਸ਼ੇਅਰ ਕਰਦੇ ਆ, ਉਹਦੇ ਵਿੱਚ ਤੁਹਾਨੂੰ ਕਿਤੇ ਵੀ ਅੱਗੇ ਕੋਈ ਸਪੇਸ ਨਹੀਂ ਛੱਡੀ ਹੁੰਦੀ। ਛੱਡਣ ਨੂੰ ਤਾਂ ਮੈਂ ਪੀਸੀ ਤੇ ਵੀ ਸਪੇਸ ਛੱਡ ਹੀ ਸਕਦੀ ਹਾਂ, ਅੱਗੇ ਜੇ ਦੇਣੀ ਹੋਵੇ ਪ੍ਰੋਪਰ ਐਕਸਟ੍ਰੀਮ ਲੈਫਟ ਤੇ ਜਾਏਗਾ। ਓਕੇ ਮੈਮ, ਇੱਕ ਕੁਐਸਚਨ ਮੈਂ ਹੋਰ ਪੁੱਛਣਾ ਸੀਗਾ। ਲਾਈਕ ਤੁਸੀਂ ਲਿਸਨਿੰਗ ਦਾ ਕਰਵਾਤੇ ਉਸ ਦਿਨ, MCQ ਕਰਵਾਤੇ ਹੈ ਨਾ। ਹਾਂਜੀ ਲਿਸਨਿੰਗ ਦਾ ਮੈਮ ਇੱਕ ਨਾ ਪ੍ਰੋਬਲਮ ਮੇਰਾ ਲਿਸਨਿੰਗ ਤੇ ਹੀ ਅੜੀ ਖੜੀ, ਇਕੱਲੇ MCQs ਤੇ ਉਹ ਵੀ। ਉਹ ਮੈਮ ਪ੍ਰੋਬਲਮ ਇਹ ਆਉਂਦੀ ਹੈਗੀ ਹੈ ਕਿ ਲਾਈਕ ਲਿਸਨਿੰਗ ਚ ਤੁਹਾਨੂੰ ਜਿੱਦਾਂ ਮੰਨ ਕੇ ਚਲੋ ਕੁਐਸਚਨ ਇਕੱਠੇ ਆ ਗਏ ਹਨਾ, ਫੋਕਸ ਮੈਮ ਇੱਕ ਪਾਸੇ ਹੁੰਦਾ, ਜਾਂ ਤਾਂ ਸੁਣਨ ਵਾਲੇ ਪਾਸੇ ਹੁੰਦਾ ਤੇ ਜਾਂ ਫਿਰ ਉਹਦੇ MCQ ਦੀਆਂ ਆਪਸ਼ਨ ਯਾਦ ਰੱਖਣ ਵਾਲੇ ਪਾਸੇ ਹੁੰਦਾ। ਦੋਨੇ ਤੁਸੀਂ ਪਾਸੇ ਨਹੀਂ ਹੋ MCQ ਦੀਆਂ ਪਾਉਂਦਾ ਆ। ਆਪਸ਼ਨਸ ਯਾਦ ਨਾ ਰੱਖੋ ਜੀ, ਤੁਸੀਂ ਸਿਰਫ ਕੁਐਸਚਨ ਨੂੰ ਰੀਡ ਕਰੋ ਪਹਿਲਾਂ ਮੇਨ ਨੂੰ, ਉਸ ਤੋਂ ਬਾਅਦ ਨੋਟਸ ਬਣਾ ਲਓ। ਠੀਕ ਹੈ, ਇੰਨਾ ਕੁ ਟਾਈਮ ਆਪਣੇ ਕੋਲ ਹੁੰਦਾ ਕਿ ਫਟਾਫਟ ਆਪਾਂ ਉਹਨੂੰ ਟਿਕ ਕਰ ਸਕਦੇ ਹੁੰਦੇ ਆ। ਤੁਸੀਂ ਸਿਰਫ ਥੋੜਾ ਥੋੜਾ ਇਨਫੋਰਮੇਸ਼ਨ ਲਿਖ ਲਓ ਵੀ ਕਿਹੜੇ ਨੂੰ, ਜਾਂ ਫਿਰ ਕੀ ਕਰਿਆ ਕਰੋ ਜਿਹੜੀਆਂ ਆਪਸ਼ਨਸ ਲਿਖੀਆਂ ਹੋਈਆਂ ਉਹਨੂੰ ਨਾਲ ਦੀ ਨਾਲ ਕੱਟ ਕਰ ਦਿਆ ਕਰੋ। Ma'am, good morning ਜੀ। ਗੁੱਡ ਮਾਰਨਿੰਗ। ਇਹ ਵੀ ਟਰਾਈ ਕਰਕੇ ਦੇਖਿਓ ਕੁਲਦੀਪ, ਕੁਛ ਵੀ ਨਹੀਂ MCQ ਤਾਂ। ਜੇ ਤੁਸੀਂ ਕਹੋ ਵੀ ਤੁਹਾਡੀ ਰੀਡਿੰਗ ਤੇ ਰਾਈਟਿੰਗ ਇੰਨੀ ਜ਼ਿਆਦਾ ਵਧੀਆ ਹਨਾ, ਤੇ ਲਿਸਨਿੰਗ ਤਾਂ ਬਹੁਤ ਸੌਖੀ ਆ, ਬਟ ਇਹ ਆ ਵੀ ਉਹਦੇ ਲਈ ਬਸ ਪ੍ਰੈਕਟਿਸ ਤੇ ਕਨਸੈਂਟਰੇਸ਼ਨ ਚਾਹੀਦੀ। ਤੁਸੀਂ ਨਾ 2-3 ਲਿਸਨਿੰਗਸ ਦੇ MCQ ਕਰਿਓ ਤੇ ਤਿੰਨਾਂ 'ਚ ਦੇਖਿਓ ਸੇਮ ਟੈਕਨੀਕ ਯੂਜ਼ ਕਰਦੇ ਆ। ਕਈਆਂ ਦੇ ਵਿੱਚ ਆਨਸਰ ਪਹਿਲਾਂ ਦੇ ਦਿੰਦੇ ਆ, ਕਈਆਂ ਦੇ ਵਿੱਚ ਬਿਲਕੁਲ ਲਾਸਟ ਤੇ ਦੇ ਦਿੰਦੇ ਆ। ਹੋਰ ਕੋਈ ਵੀ ਮੈਥਡ ਨਹੀਂ ਆ। ਦੋ ਤਿੰਨ ਵਾਰੀ ਨਾ ਇੱਕ ਮਤਲਬ ਕਿ 2-3 ਲਿਸਨਿੰਗਸ ਕਰਿਓ ਕੰਟੀਨਿਊਸਲੀ, ਫਿਰ ਤੁਹਾਨੂੰ ਪਤਾ ਲੱਗੂਗਾ। ਹਾਂਜੀ ਮੈਮ, ਮੈਨੂੰ ਲੱਗਦਾ ਮੇਰੀ ਪ੍ਰੋਬਲਮ ਆ ਨਾ ਜਿਹੜੀ, ਉਹ ਫੋਕਸ ਤੇ ਆ ਸਾਰੀ। ਉੱਥੇ ਹਾਂ, problem ਕਨਸੈਂਟਰੇਸ਼ਨ ਲੈਵਲ ਤੇ ਆ ਲਿਸਨਿੰਗ ਤਾਂ ਤੁਹਾਡੀ ਸਾਰੀ। ਆਪਾਂ ਕਹਿ ਦਈਏ ਵੀ ਜਿੰਨਾ ਤੁਸੀਂ ਕਨਸੈਂਟਰੇਟ ਕਰ ਪਾਓਗੇ ਉਨਾ ਜ਼ਿਆਦਾ ਹੀ ਵਧੀਆ ਹੋਊਗਾ ਤੁਹਾਡੇ ਲਈ। ਮੈਮ ਠੀਕ ਹੈ, MCQ ਤਾਂ ਕਈ ਵਾਰੀ ਪੂਰੇ ਬਹੁਤ ਆ ਪੜ੍ਹੇ ਵੀ ਜਾਂਦੀ ਨਹੀਂ ਆ। ਹੁੰਦੇ। ਮਤਲਬ ਜਿੰਨਾ ਕੁ ਟਾਈਮ ਹੁੰਦਾ ਉਹਦੇ ਚ ਪੂਰੇ ਹੀ ਨਹੀਂ ਕੰਪਲੀਟ ਪੜ੍ਹੇ ਹੀ ਨਹੀਂ ਜਾਂਦੇ ਹੈਗੇ। ਇਹ ਤਾਂ ਹੈ ਨਾ। ਫਿਰ ਜੇ ਸੌਖੀ ਹੈ ਲਿਸਨਿੰਗ, ਫਿਰ ਉਹ 'ਚ ਕੋਈ ਨਾ ਕੋਈ ਟ੍ਰਿਕ ਤਾਂ ਅਗਲੇ ਨੇ ਖੇਡਣੀ ਸੀ। ਜੇ ਤੁਹਾਨੂੰ ਜਮਾ ਹੀ ਸੌਖੀ ਦੇਤੀ, ਫਿਰ ਇੰਟਰਨੈਸ਼ਨਲ ਐਗਜ਼ਾਮ ਕਿਸ ਨੂੰ ਕਹਾਂਗੇ। ਇਹ ਚੈੱਕ ਕਰਦੇ ਕਿ ਤੁਸੀਂ ਇੰਟੈਲੀਜੈਂਸੀ, ਉਹਨਾਂ ਨੇ ਦੇਖੋ ਕੀ ਚੈੱਕ ਕਰਨਾ ਕਿ ਤੁਸੀਂ ਐਕਟਿਵ ਕਿੰਨਾ ਕੁ। ਜਿਹੜੀ ਆਪਾਂ ਕਹੀਏ ਵੀ ਜਿਹੜੀ ਇਹ ਇੰਗਲਿਸ਼ ਹੈ ਨਾ, ਜੇ ਮੈਂ ਬੇਸਿਕਲੀ ਗੱਲ ਕਰਾਂ, ਇਹ ਇੰਗਲਿਸ਼ ਆਪਣੇ ਕੋਈ ਅੱਗੇ ਕੰਮ ਇਹ ਵਾਲੀ ਕੰਮ ਨਹੀਂ ਆਉਣੀ। ਆਪਾਂ ਜਿਵੇਂ ਹੁਣ ਤੁਸੀਂ ਘਰੇ ਬੋਲਦੇ ਹੋ, ਜਾਂ ਜਿਹੜੀ ਇੰਗਲਿਸ਼ ਤੁਸੀਂ ਵੈਸੇ ਯੂਜ਼ਲੀ, ਜਿਵੇਂ ਹੁਣ ਤੁਸੀਂ ਮੋਸਟਲੀ ਵਰਕਿੰਗ ਹੋ ਜਾਂ ਮੋਸਟਲੀ ਇੱਕ ਫੋਰਨ ਦੇ ਸਟੂਡੈਂਟ ਨੇ, ਹੁਣ ਜਿਹੜੀ ਇੰਗਲਿਸ਼ ਤੁਸੀਂ ਯੂਜ਼ ਕਰਦੇ ਹੋ ਉਹ ਤਾਂ ਆਈਲੈਟਸ ਨਾਲ ਕਿਤੇ ਲੈਣਾ ਦੇਣਾ ਹੀ ਨਹੀਂ ਹੈਗਾ। ਹੁਣ ਸਪੀਕਿੰਗ 'ਚ ਵੀ ਜਿਹੜੇ ਤੁਹਾਨੂੰ ਕੁਐਸਚਨਸ ਜਾਂ ਜਿਹੜਾ ਕਿਊ ਕਾਰਡ ਆ, ਉਹ ਥੋੜੀ ਨਾ ਕੋਈ ਤੁਹਾਡੀ ਬੇਸਿਕ ਜਿਹੜੀ ਕਾਮਨ ਇੰਗਲਿਸ਼ ਯੂਜ਼ ਕਰਦੇ ਉਹਦੇ ਨਾਲ ਰਿਲੇਟ ਥੋੜੀ ਨਾ ਕਰਦੀ ਆ। ਮੈਮ ਬਿਲਕੁਲ ਵੀ ਯੂਜ਼ ਨਹੀਂ ਹੁੰਦੀ। ਹੁਣ ਨਹੀਂ, ਮੈਨੂੰ ਕਲਾਸਾਂ ਲੈਣ ਦੀ ਜ਼ਰੂਰਤ ਨਹੀਂ ਸੀ। ਮੈਂ ਇੱਥੇ ਹੀ ਰਹਿੰਦੀ ਹਾਂ, 3 ਸਾਲ ਹੋ ਚੁੱਕੇ ਆ ਮੈਨੂੰ ਇੱਥੇ ਰਹਿੰਦੇ ਆ। ਹਾਂ, ਉਹੀ ਤਾਂ ਕਹਿੰਦੇ ਆ ਨਾ ਵੀ ਇੰਗਲਿਸ਼ ਉਹ ਯੂਜ਼ ਹੀ ਨਹੀਂ ਹੁੰਦੀ। ਇਹ ਤਾਂ ਇੱਕ ਜਸਟ ਆਪਾਂ ਕਹਿ ਦਈਏ ਵੀ ਇੱਕ ਟੈਸਟ ਹੈ ਵੀ ਜਿਹੜਾ ਤੁਹਾਨੂੰ ਪਾਸ ਕਰਨਾ ਹੀ ਪਊਗਾ। ਜੇ ਤੁਸੀਂ ਜਿਹੜਿਆਂ ਨੇ PR ਲੈਣੀ ਆ, ਜਿਹੜਿਆਂ ਨੇ ਉਹ, ਹੁਣ ਜਿਵੇਂ ਰੀਡਿੰਗ ਆ ਇੰਨਾ ਹਾਰਡ ਮੋਡਿਊਲ ਬਣਾਇਆ, ਬਟ ਹੁਣ ਜਿਹੜਾ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਨਾ, ਜਨਵਰੀ 'ਚ ਬਹੁਤ ਈਜ਼ੀ ਹੋਣ ਜਾ ਰਿਹਾ। PT ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾ ਰਹੀ ਆ ਹੁਣ, ਤਾਂ ਹੀ ਥੋੜਾ ਹੁਣ ਆਇਲਸ ਦੇ ਰਿਜ਼ਲਟ ਦੁਬਾਰਾ ਤੋਂ ਵਧੀਆ ਆਣੇ ਸਟਾਰਟ ਹੋ ਗਏ ਆ। ਪਹਿਲਾਂ ਆਇਲਸ ਦੇ ਰਿਜ਼ਲਟ ਵਿੱਚ ਨੂੰ ਬਿਲਕੁਲ ਖਰਾਬ ਆਣੇ ਸਟਾਰਟ ਹੋ ਗਏ ਸੀ, ਬਟ ਹੁਣ ਜਿੰਨੀ PT ਨੂੰ ਜ਼ਿਆਦਾ ਉਹ ਮਿਲਦੀ ਜਾ ਰਹੀ ਹੈ, ਹੁਣ ਉਹਦੇ ਨਾਲ ਹੁਣ ਜਨਵਰੀ 'ਚ ਡਾਇਰੈਕਟਲੀ ਇਹੀ ਆਣਾ ਕਿ ਤੁਸੀਂ। ਮੈਮ ਤੁਸੀਂ ਸੈਲਫ ਹੈਲਪ ਦੀ ਵੀ ਟ੍ਰੇਨਿੰਗ ਦਿੰਦੇ ਹੋ? ਬੱਚੇ ਨਹੀਂ, ਮੈਂ ਹੁਣ ਨਹੀਂ ਦਿੰਦੀ, ਬਟ ਜਦੋਂ ਮੈਂ ਟੀਚ ਕਰਦੀ ਹੁੰਦੀ ਸੀ ਉਦੋਂ ਦਿੰਦੇ ਹੁੰਦੇ ਸੀ ਸੈਲਫ। ਠੀਕ ਹੈ, ਹੁਣ ਇੱਥੇ ਨਹੀਂ, ਇੱਥੇ ਤਾਂ ਹੋਰ ਹੀ ਬਹੁਤ ਜ਼ਿਆਦਾ ਬਿਜ਼ੀ ਆ। ਬਟ ਮੈਂ ਦਿੱਤੀ ਆ ਟੀਚਿੰਗ ਜਦੋਂ ਮੈਂ ਮਤਲਬ ਕਿ ਜੌਬ ਕਰਦੀ ਸੀ ਉਸ ਟਾਈਮ। ਮੈਮ ਹੁਣੇ ਈਜ਼ੀ ਹੋ ਗਿਆ, ਈਜ਼ ਹੋਇਆ ਆਇਲਸ, ਚੇਂजेस ਆ ਗਏ ਕੁਝ? ਹਾਂਜੀ, ਪਹਿਲਾਂ ਨਾਲੋਂ ਤਾਂ ਰਿਜ਼ਲਟ ਬਹੁਤ ਜ਼ਿਆਦਾ ਬੈਟਰ ਆ ਰਹੇ ਨੇ, ਕਿਉਂਕਿ ਹੁਣ PT ਵੱਲ ਹੋ ਰਿਹਾ ਨਾ ਬੱਚਾ। ਜੇ ਆਪਾਂ ਇੰਸਟੀਟਿਊਟਸ ਦੇ ਵਿੱਚ ਗੱਲ ਕਰੀਏ ਤਾਂ PT ਦਾ ਬੱਚਾ ਐਜ਼ ਕੰਪੇਅਰ ਟੂ ਆਇਲਸ ਬਹੁਤ ਜ਼ਿਆਦਾ ਹੈ। ਹਰੇਕ ਇੰਸਟੀਟਿਊਟ ਦੇ ਵਿੱਚ PT ਦੇ ਬੱਚੇ ਜ਼ਿਆਦਾ ਨੇ ਐਜ਼ ਕੰਪੇਅਰ ਟੂ ਦਾ ਆਇਲਸ, ਬਟ ਹੁਣ ਆਇਲਸ ਨੂੰ ਵੀ ਉਹ ਕਰਤਾ। ਮੈਮ ਇਹ ਤਾਂ ਹੋ ਰਿਹਾ ਨਾ ਕਿਉਂਕਿ ਕੈਨੇਡਾ ਵੀ ਵੀਜ਼ੇ ਦੇਣ ਲੱਗ ਗਿਆ ਇਹਦੇ PT ਨੂੰ ਤੌਰ ਤੇ। PT ਦੇ ਬਹੁਤ ਵੀਜ਼ੇ ਆਏ ਨੇ, ਤੁਸੀਂ ਯਕੀਨ ਨਹੀਂ ਮੰਨੋਗੇ 58 ਸਕੋਰ ਤੇ ਵੀ ਬੱਚਿਆਂ ਦਾ ਵੀਜ਼ਾ ਆ ਰਿਹਾ। ਯੈਸ ਮੈਮ। ਮੈਮ ਹੁਣ ਆਇਲਸ ਦਾ ਸਾਡੇ ਸਕੋਰ ਵੀ ਵੀ ਘੱਟ ਕਰਤਾ ਮੈਮ ਇਹਨਾਂ ਨੇ। ਮੈਮ ਜਿਹੜੀ ਤੁਸੀਂ ਇੱਕ ਵੀਡੀਓ ਆਪਣੀ ਕੀਤੀ ਸੀ ਅਪਲੋਡ,
ਉਹ ਚ ਉਹ ਜਿਹੜਾ ਕੋਈ ਕਿਸੇ ਚੀਜ਼ ਕੋਈ ਸੀਗਾ ਨਾ, ਜਿਹੜਾ ਰਿਪਰੈਜ਼ੈਂਟੇਟਿਵ ਕੋਈ ਆਇਆ ਸੀ ਨਾ, ਪੀਟੀ ਦਾ ਕੁਛ ਉਹ ਕੋਈ ਪੀਟੀ ਦਾ ਆਇਆ ਹੀ ਸੀ। ਹੈ, ਹਾਂ ਹਾਂ ਹਾਂ। ਹਾਂਜੀ ਹਾਂਜੀ, ਉਹ ਵੀ ਕਹਿ ਰਹੇ ਸੀ ਨਾ ਕਿ ਆਪਾਂ ਤੁਹਾਡੀ ਵੀਡੀਓ ਚ ਕੀ ਆਪਾਂ ਮਤਲਬ ਆ ਕਰਨਾ ਆ, ਕਿ ਚੇਂजेस ਹਾਂ ਲਿਆਉਣੇ ਆ। ਉਹ ਚੇਂजेस ਥੋੜਾ ਐਗਜ਼ਾਮ ਆ ਰਿਹਾ ਪੀਟੀ ਦਾ ਹੀ, ਉਹ ਡਾਇਰੈਕਟਲੀ ਜਿਵੇਂ ਪੀਆਰ ਜਾਂ ਜੀਟੀ ਬੇਸ ਤੇ ਜਿਹੜੇ ਜਾਣਗੇ ਉਹਨਾਂ ਦੇ ਲਈ ਆ ਰਿਹਾ, ਬਟ ਉਹ ਹਲੇ ਜਨਵਰੀ ਚ ਆਣਾ। ਉਹ ਥੋੜੀਆਂ ਬਹੁਤੀਆਂ ਐਗਜ਼ਾਮ ਚ ਥੋੜਾ ਬਹੁਤਾ ਚੇਂਜ ਕਰ ਦੇਣਗੇ। ਉਹ ਚ ਵੀ ਜਿਵੇਂ ਜਿਵੇਂ ਹੁਣ ਤੁਸੀਂ ਜੀਟੀ ਵਾਲੇ ਹੋ ਨਾ, ਜੀਟੀ ਦਾ ਉਹ ਚ ਲੈਟਰ ਹੀ ਆਊਗਾ, ਕਹਿੰਦੇ ਵੀ ਲੈਟਰ ਹੀ ਐਡ ਕੀਤਾ ਜਾਊਗਾ ਜਿਵੇਂ ਤੁਸੀਂ ਇਹਦੇ ਵਿੱਚ ਲਿਖਦੇ ਹੋ, ਬਸ ਉਹ ਕੰਪਿਊਟਰਾਈਜ਼ ਹੋ ਜਾਏਗਾ। ਓਕੇ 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 ਬਟ ਮੈਮ, ਜਿਹੜਾ ਉਹ ਲੈਵਲ ਵਨ ਥੋੜਾ ਮੋਡਿਊਲ ਈਜ਼ੀ, ਵਾਲਾ ਕੰਮ ਸੀ, ਜਿਹੜਾ ਵਨ ਮੋਡਿਊਲ ਵਾਲਾ ਜਿਹੜਾ ਰੀਮੋਡਿਊਲ ਉਹ ਤੁਸੀਂ ਇੰਡੀਆ ਰੀਟੈਸਟ ਚ ਤੇ ਨਹੀਂ ਕਦੇ ਹੁੰਦਾ ਜੀ, ਇੰਡੀਆ ਚ ਨਹੀਂ ਹੁੰਦਾ। ਹੋਰ ਹਾਲੇ? ਬਾਕੀ ਜਗ੍ਹਾ ਤੇ ਤਾਂ ਹੋ ਚੁੱਕਿਆ। ਹੈਲੋ, ਓਕੇ ਹਾਂਜੀ ਹਾਂਜੀ ਮੈਮ, ਗੁੱਡ ਹਾਂਜੀ, ਮਾਰਨਿੰਗ। ਉਹ ਮੈਮ ਗੁੱਡ ਮਾਰਨਿੰਗ। ਕੈਨੇਡਾ 'ਚ ਵੀ ਨਹੀਂ ਹੈਗਾ, ਉਹ ਆਈ ਥਿੰਕ ਯੂਐਸ ਦੇ ਵਿੱਚ ਹੈਗਾ। ਕੈਨੇਡਾ 'ਚ ਮੈਂ ਪਤਾ ਕੀਤਾ ਸੀ, ਮੇਰਾ ਜੋ ਇੱਕ ਜਗ੍ਹਾ ਕੈਨੇਡਾ ਤੇ ਚ ਹੈ ਨਹੀਂ ਆ, ਆਸਟ੍ਰੇਲੀਆ ਚ ਹੈ ਨਹੀਂ ਹੈ ਸਿਰਫ, ਇੱਥੇ। ਕੈਨੇਡਾ ਚ ਨਹੀਂ ਹੈਗਾ, ਆਸਟ੍ਰੇਲੀਆ ਚ ਹੈ ਸਿਰਫ। ਆਸਟ੍ਰੇਲੀਆ ਚ ਹੀ ਹੈ ਜੀ ਸਿਰਫ। ਆਸਟ੍ਰੇਲੀਆ ਵਾਲੇ ਵੈਸੇ ਹੀ ਆਇਲਸ ਬਹੁਤ ਘੱਟ ਕਰਦੇ ਆ, ਆਇਲਸ ਆਸਟ੍ਰੇਲੀਆ ਦੇ ਜ਼ਿਆਦਾ ਪੀਟੀ ਕਰਦੇ ਆ। ਹਾਂਜੀ ਮੈਮ ਮੈਂ ਐਗਜ਼ਾਮ ਹਮ ਇੱਧਰ ਦੇਵਾਂ ਕਿ ਇੰਡੀਆ ਆ ਕੇ ਦੇ ਲਾਂ, ਕਿਉਂਕਿ ਮੈਂ ਇੰਡੀਆ ਆਉਣਾ ਆ ਨੈਕਸਟ ਈਅਰ, ਜਨਵਰੀ ਦੇ ਲਾਸਟ ਵੀਕ ਚ ਆਉਣਾ ਆ। ਕੋਈ ਫਰਕ ਨਹੀਂ ਪੈਂਦਾ ਜੀ, ਦੇਖੋ ਚੈਕਿੰਗ ਤਾਂ ਸੇਮ ਹੀ ਹੋਣੀ ਆ, ਕਿਤੇ ਕੋਈ ਇਹ ਡਿਫਰੈਂਸ ਨਹੀਂ ਆ। ਜਿੱਥੇ ਤੁਹਾਨੂੰ ਲੱਗਦਾ ਇੰਡੀਆ 'ਚ ਦੇਣਾ ਚਾਹੁੰਦੇ ਹੋ ਤੁਸੀਂ ਇੰਡੀਆ 'ਚ ਦੇ ਸਕਦੇ ਹੋ। ਇੰਡੀਆ 'ਚ ਇਹ ਆ ਵੀ ਸਪੀਕਿੰਗ ਇੱਕ ਦਿਨ ਅੱਗੇ ਪਿੱਛੇ ਆ ਜਾਂਦੀ ਹੈ, ਇੱਥੇ ਮੋਸਟਲੀ ਉਸੇ ਦਿਨ ਹੁੰਦੀ ਹੈ। ਹਾਂਜੀ, ਸਾਡੇ ਇੱਥੇ ਹੋ ਜਾਂਦੀ। ਮੈਮ ਕੈਨੇਡਾ 'ਚ ਹਾਂ ਨਾ ਰਾਈਟਿੰਗ 'ਚ ਸਕੋਰ ਆ ਜਾਂਦਾ ਹੈ। ਆ ਜਾਂਦਾ ਹੈ, ਐਕਸਕਿਊਜ਼ ਸਹੀ ਮੀ ਗੱਲ ਆ। ਮੈਮ। ਹਾਂਜੀ ਹਾਂਜੀ ਕੈਨੇਡਾ ਮੈਮ। ਕਿਉਂਕਿ ਮੈਮ ਮੇਰਾ ਰਾਈਟਿੰਗ ਮੇਰੀ ਮਤਲਬ ਅੱਛੀ ਹੋਈ ਸੀ, ਬਟ ਇੰਨੀ ਵਧੀਆ ਨਹੀਂ ਸੀ। ਮੇਰਾ ਰਾਈਟਿੰਗ 'ਚ 7 ਸਕੋਰ ਸੀਗਾ, ਬਟ ਇੱਥੇ ਸਪੀਕਿੰਗ 'ਚੋਂ ਨਹੀਂ ਆਉਂਦਾ। ਪਤਾ ਨਹੀਂ ਕੀ ਇਸ਼ੂ ਆ, ਨਾਲੇ ਸਾਰਾ ਦਿਨ ਬੋਲਦੇ ਨੇ ਇੰਗਲਿਸ਼, ਪਤਾ ਨਹੀਂ ਕੀ ਉਹ ਚਾਹੁੰਦੇ ਆ ਸਪੀਕਿੰਗ। ਹਾਂਜੀ ਮੈਮ। ਹਾਂਜੀ ਹਾਂਜੀ, ਅੰਮ੍ਰਿਤਪਾਲ ਦੱਸੋ। ਹਾਂ ਮੈਮ, ਇਹ ਪੀਟੀ ਕੀ ਹੁੰਦਾ ਮੈਮ, ਕਿਹੜੀ ਕੰਟਰੀਜ਼ ਵਾਸਤੇ ਹੁੰਦਾ? ਪੀਟੀ ਦੇਖੋ ਪਹਿਲਾਂ ਤਾਂ ਸਿਰਫ ਆਸਟ੍ਰੇਲੀਆ ਦੇ ਲਈ ਸੀਗਾ, ਠੀਕ ਹੈ। ਪੀਅਰਸਨ ਦਾ ਟੈਸਟ ਹੈ ਇਹ ਵੀ ਫੋਰਨ ਵਾਸਤੇ ਹੀ ਹੈ, ਬਟ ਇਹ ਮੋਸਟਲੀ ਹਲੇ ਜੀਟੀ ਵਾਲਿਆਂ ਲਈ, ਜੀਟੀ ਕਰਦੇ ਤਾਂ ਹੈਗੇ ਆ, ਬਟ ਇਹ ਹਲੇ ਜ਼ਿਆਦਾਤਰ ਸਟੱਡੀ ਬੇਸ ਵਾਲਿਆਂ ਲਈ ਹੀ ਚੱਲ ਰਿਹਾ। ਹੁਣ ਨੈਕਸਟ ਈਅਰ ਕਹਿ ਰਿਹਾ ਕਿ ਇਹ ਡਾਇਰੈਕਟਲੀ ਪੀਆਰ ਵਾਸਤੇ ਜਾਂ ਜਿਹੜੇ ਸਿਰਫ ਜੀਟੀ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਆ ਉਹਨਾਂ ਦੇ ਲਈ ਇਹ ਅਲਾਉ ਹੋ ਜਾਏਗਾ। ਪੀਟੀ ਮੈਮ ਇੱਕ ਕੈਨੇਡਾ ਵਾਸਤੇ ਵੀ ਕੰਪਿਊਟਰ ਦੇਗਾ? ਬੇਸਡ, ਕੈਨੇਡਾ ਤਾਂ ਹੁਣ ਵੀ ਜਾ ਰਹੇ ਨੇ, ਹਾਂ ਸਾਰੇ ਕਿਤੇ ਹੀ ਹੋਏਗਾ। ਤੇ ਅੱਛਾ ਪੀਟੀ ਦਾ ਕੀ ਹੈ ਜੀ ਸਿਸਟਮ, ਉਹ ਤੁਹਾਡਾ 2.5 ਘੰਟਿਆਂ ਦਾ ਪੇਪਰ ਹੁੰਦਾ, ਕੰਪਿਊਟਰ ਬੇਸਡ ਪੇਪਰ ਹੈ। ਉਹ ਚ ਜਸਟ ਆਪਾਂ ਕਹਦੇ ਵੀ ਜਿਵੇਂ ਆ ਸਕਰੀਨ ਤੇ ਆ, ਸੋ ਉਹਦਾ ਫਸਟ ਹੁੰਦਾ ਹੈ ਕਿ ਤੁਸੀਂ ਜਸਟ ਦੇਖ ਕੇ ਬੋਲਣਾ, ਠੀਕ ਹੈ। ਆਪਣੀ 2 ਤੋਂ 5 ਕਲਾਸ ਉਹ ਵੀ ਲੱਗਦੀ ਆ, ਉਹ ਚ ਰੀਡ ਅਲਾਉਡ ਹੁੰਦੇ ਨੇ, ਬਟ ਉਹਦੇ ਵਿੱਚ ਕੀ ਹੈ ਤੁਹਾਡੀ ਫਲੂਐਂਸੀ ਤੇ ਪ੍ਰੋਨਾਂਸੀਏਸ਼ਨ ਮੈਟਰ ਕਰਦੀ ਆ। ਉਹ ਚ ਸਪੀਕਿੰਗ ਦਾ ਮੋਡਿਊਲ ਅਗਰ ਤੁਹਾਡਾ ਸਟਰੋਂਗ ਆ ਤਾਂ ਤੁਹਾਡਾ ਈਜ਼ੀਲੀ ਸਕੋਰ ਆ ਜਾਊਗਾ। ਕੁਝ ਵੀ ਨਹੀਂ ਆ, ਜਸਟ ਪਹਿਲਾ ਹੁੰਦਾ ਕਿ ਰੀਡ ਅਲਾਉਡ। ਰੀਡ ਅਲਾਉਡ ਦਾ ਮਤਲਬ ਹੁੰਦਾ ਕਿ ਸਕਰੀਨ ਤੇ ਤੁਹਾਨੂੰ 6-7 ਪੈਰਾਗ੍ਰਾਫਸ ਆਉਣਗੇ, ਜਸਟ ਉਹਨੂੰ ਦੇਖ ਕੇ ਤੁਸੀਂ ਬੋਲਣਾ ਹੈ। ਅਲਾਉਡ ਦਾ ਮਤਲਬ ਉੱਚੀ ਬੋਲਣਾ ਹੈ, ਜਿੱਥੇ ਫੁੱਲ ਸਟਾਪ ਹੈ, ਜਿੱਥੇ ਕਾਮਾ ਹੈ, ਉਸ ਤਰ੍ਹਾਂ ਤੁਸੀਂ ਪ੍ਰੋਨਾਂਸੀਏਸ਼ਨ ਕਰਨੀ ਆ। ਪ੍ਰੋਨਾਂਸੀਏਸ਼ਨ ਸਹੀ ਹੋਣੀ ਚਾਹੀਦੀ ਹੈ। ਫਿਰ ਰਿਪੀਟ ਸੈਂਟੈਂਸ ਹੁੰਦੇ ਆ, ਤੁਹਾਨੂੰ ਇੱਕ ਆਡੀਓ ਦੇ ਵਿੱਚ ਸੈਂਟੈਂਸਸ ਸੁਣਨਗੇ, ਦੈਨ ਤੁਸੀਂ ਉਹਨਾਂ ਨੂੰ ਰਿਪੀਟ ਕਰਕੇ ਬੋਲਣਾ ਹੈ। ਫਿਰ ਇੱਕ ਇਮੇਜਸ ਆਉਂਦੀਆਂ ਨੇ, ਇਮੇਜਸ ਨੂੰ ਦੇਖਣਾ ਹੈ, ਕੁਛ 30 ਸੈਕਿੰਡਸ ਹੁੰਦੇ ਆ, ਦੈਨ ਉਹਦੇ ਬਾਰੇ ਬੋਲਣਾ ਹੈ। ਬਟ ਇਹ ਨਾ ਸਾਰਾ ਜਿਹੜਾ ਪੀਟੀ ਦਾ ਆਪਾਂ ਕਹਦੇ ਵੀ ਹਾਂਜੀ ਇਹਦੇ ਲਈ ਸਾਰੀਆਂ ਸਟਰਕਚਰਸ ਬਣੀਆਂ ਹੋਈਆਂ, ਜਸਟ ਉਹ ਤੁਸੀਂ ਇੱਕ ਆਪਾਂ ਕਹਦੇ ਵੀ ਪਹਿਲਾਂ ਯਾਦ ਕਰ ਲੈਣੀ ਹੈ, ਬਸ ਉਹਦੇ ਅਕੋਰਡਿੰਗ ਉੱਥੇ ਉੱਥੇ ਜਿਹੜਾ ਡੇਟਾ ਆਈ ਗਿਆ ਉਹ ਫਿਕਸ ਕਰਨਾ। ਫਿਰ ਰਾਈਟਿੰਗ ਦੀ ਸਪੀਡ ਹੋਣੀ ਚਾਹੀਦੀ ਹੈ, ਟਾਈਪਿੰਗ ਦੀ, ਕਿਉਂਕਿ 20 ਮਿੰਟਸ 'ਚ ਤੁਸੀਂ ਸੇਮ ਵਰਡ, ਜਿੰਨੀ ਆਪਣੀ ਇਹ ਐਸੇ ਦੀ ਲਿਮਿਟ ਹੈ ਉਨੀ ਹੀ ਐਸੇ ਦੀ ਲਿਮਿਟ ਹੈ, ਉਹ 20 ਮਿੰਟਸ 'ਚ ਤੁਸੀਂ ਆਈਡੀਆ ਵੀ ਸੋਚਣਾ ਤੇ ਲਿਖਣਾ ਵੀ ਹੈ। ਓਕੇ ਬਟ ਉਹਨਾਂ ਦੀ ਠੀਕ ਹੈ। ਰਾਈਟਿੰਗ 'ਚੋਂ 7-8 ਲੈਣੇ ਬਹੁਤ ਈਜ਼ੀ ਆ। ਮੈਮ ਆਇਲਸ ਨਾਲੋਂ ਕੈਨੇਡਾ ਜ਼ਿਆਦਾ ਆਸਾਨ ਵਾਸਤੇ ਹੈਗਾ? ਹਾਂ, ਪੀਟੀ ਆਇਲਸ ਕੈਨੇਡਾ ਨਾਲ ਵੀ ਵਾਸਤੇ ਆਸਾਨ। ਵੈਲਿਡ ਹੈ ਬੱਚੇ ਕਿੰਨੇ ਤਾਂ ਵੀਜ਼ੇ ਆ ਗਏ ਆਪਣੇ ਇੱਥੋਂ ਕੈਨੇਡਾ ਦੇ, ਪੀਟੀ ਕੀਤੇ ਮੈਮ। ਸੀ ਫਿਰ ਸਟੂਡੈਂਟਸ ਨੇ। ਮੈਮ ਫਿਰ ਉੱਥੇ ਜਾ ਕੇ ਵੀ ਕਹਿੰਦੇ ਕਰਨੀ ਪੈਂਦੀ ਆਇਲਸ? ਉਹ ਤਾਂ ਬੱਚੇ ਕਰਨੀ ਹੀ ਪੈਣੇ, ਦੇਖੋ ਚਾਹੇ ਅੱਛਾ ਪੀਟੀ ਕਰ ਲਓ ਚਾਹੇ ਆਇਲਸ ਕਰ ਲਓ, ਦੁਬਾਰਾ ਉੱਥੇ ਜਾ ਕੇ ਤਾਂ ਤੁਹਾਨੂੰ ਕਰਨੀ ਪੈਣੀ ਆ। ਅਗਰ ਤੁਸੀਂ ਜਦੋਂ ਤੁਹਾਡੀ ਸਟੱਡੀ ਚੇਂਜ ਕਰਵਾਉਣੀ ਆ ਜਾਂ ਤੁਹਾਡੀ ਰਿਕੁਆਇਰਮੈਂਟ ਆ, ਹਨਾ, ਸੋ ਉਹ ਤਾਂ ਤੁਹਾਨੂੰ ਮੈਮ ਕਰਨਾ ਹੀ ਪੈਣਾ। ਜੇ ਪੀਟੀ ਇੱਥੇ ਤੋਂ ਬਾਅਦ ਆਇਲਸ ਕੀ ਕਰਾਂਗੇ ਫਿਰ ਦੁਬਾਰਾ ਉੱਥੇ ਆਇਲਸ ਜਾ ਕੇ ਕਰਨੀ ਫਿਰ ਪੈਂਦੀ ਆਇਲਸ ਆ? ਹੋਏਗੀ? ਹੈਲੋ ਮੈਮ। ਜੇ ਇੱਥੇ ਹਾਂਜੀ ਆਇਲਸ ਕਰਾਂਗੇ ਮੈਮ ਫਿਰ ਜੇ ਕੈਨੇਡਾ ਉਰੇ ਕਰਾਂਗੇ ਦੁਬਾਰਾ ਫਿਰ ਤਾਂ ਕਰਨੀ ਨਹੀਂ ਪਏਗੀ? ਦੇਣੀ ਪੈਂਦੀ? ਬੱਚੇ ਜਦੋਂ ਤੁਸੀਂ ਪੀਆਰ ਲੈਣੀ ਆ ਤੁਹਾਨੂੰ ਦੁਬਾਰਾ ਆਇਲਸ ਜੀਟੀ ਦਾ ਪੇਪਰ ਦੇਣਾ ਪੈਂਦਾ ਹੈ। ਪਹਿਲਾਂ ਕੋਈ ਨਾ, ਜਿਹੜੇ ਅੱਛਾ ਸਟੱਡੀ ਵਾਲੇ ਨੇ ਉਹ ਪਹਿਲਾਂ ਆਹ ਵਾਲੀ ਆਇਲਸ ਕਰ ਲਓ,
ਉਸ ਤੋਂ ਬਾਅਦ ਫਿਰ ਤੁਹਾਨੂੰ ਜੀਟੀ ਦਾ ਦੇਣਾ ਪੈਣਾ। ਆਇਲਸ ਨੇ ਖਹਿੜਾ ਨਹੀਂ ਛੱਡਣਾ ਜਦੋਂ ਤੱਕ ਪੱਕੇ ਇਹ ਨਹੀਂ ਨਹੀਂ ਹੁੰਦੇ ਮੈਮ ਤੁਸੀਂ। ਪਿੱਛੇ ਛੱਡਦੀ ਸਿਟੀਜ਼ਨਸ਼ਿਪ ਵੇਲੇ ਫਿਰ ਦੁਬਾਰਾ ਦੇਣਾ ਪੈਣਾ। ਹਾਂ ਇਹ ਤਾਂ ਹੀ ਕਹਿ ਰਹੀ ਹਾਂ ਵੀ ਆਇਲਸ ਨੇ ਪਿੱਛਾ ਬਹੁਤ ਨਹੀਂ ਤੰਗ ਛੱਡਣਾ ਕਰਦਾ ਹੈਗਾ। ਮੈਮ ਇਹ ਪੇਪਰ। ਹੂੰ ਆ ਜਾਓ। हेलो हेलो मैम। मैम हेलो हाँ जी मैम। ਹਾਂਜੀ ਹਾਂਜੀ ਦੱਸੋ। मैम जिवें है ना जैन दे विच स्पीकिंग दा पीडीएफ चेंज होना ते किन्ने क क्यू कार्ड चेंज होणगे? ਬੱਚੇ ਵੀਕ ਅਰਾਊਂਡ 20 ਕੁ ਚੇਂਜ ਹੋਣਗੇ। ओके मैम। ਹੈਲੋ ਹਾਂਜੀ ਹਾਂਜੀ ਮੈਮ ਇੱਕ ਵਾਰੀ ਜਿੱਦਾਂ ਸਪੀਕਿੰਗ ਜਦੋਂ ਜਿਨ੍ਹਾਂ ਨੇ ਲਾਈਕ ਦਸੰਬਰ ਦੇ ਵਿੱਚ ਪੇਪਰ ਦੇਣਾ, ਜਿਹੜੇ ਇੰਟਰੋਡਕਟਰੀ ਕੁਐਸਚਨ ਹੈਗੇ ਨੇ ਤੁਹਾਡੇ ਪੀਡੀਐਫ ਦੇ ਵਿੱਚ, ਆਈ ਥਿੰਕ ਉਹ 30 ਕੁ 38 ਪੁਆਇੰਟ ਨੇ ਕਵਰ ਕੀਤੇ ਹੋਏ ਨੇ। 38 ਹਾਂਜੀ ਮੈਮ ਉਹੀਓ ਕਰ ਲਈਏ ਇੰਟਰੋਡਕਸ਼ਨ ਉਹ ਵਾਲੇ ਕੁਐਸਚਨ ਬਹੁਤ ਹੋਰ ਨੇ ਜੀ ਜ਼ਿਆਦਾ ਨਾਲ ਬਹੁਤ ਤਾਂ ਨੇ। ਮੈਂ ਤੁਹਾਨੂੰ ਕੱਲ ਦੱਸਿਆ ਵੀ ਸੀਗਾ ਕਿ ਫਿਕਸਿੰਗ ਥਿੰਗਸ ਵਗੈਰਾ ਤੇ ਪੁੱਛਿਆ ਜਾ ਰਿਹਾ। ਮੈਂ ਸਿਰਫ ਉਹੀ ਟੌਪਿਕ ਐਡ ਕਰਦੀ ਹੁੰਦੀ ਹਾਂ ਜਿਹੜੇ ਰੀਸੈਂਟਲੀ ਐਡ ਹੁੰਦੇ ਆ। ਜਿਵੇਂ ਹੁਣ ਅੱਗੇ ਜੈਨ ਚ ਐਡ ਹੋ ਜਾਣਗੇ ਸੋ ਉਹ ਜੈਨ ਵਾਲੇ ਅੱਗੇ ਐਡ ਕਰ ਦਿੱਤੇ ਜਾਣਗੇ। ਸੋ ਓਕੇ ਇਨਫ ਓਕੇ ਨੇ ਤੁਹਾਡੇ ਲਈ। ਮੈਮ ਮੈਮ ਮੇਰੀ ਸਪੀਕਿੰਗ ਦੇ ਵਿੱਚ ਵੀ ਜਿੱਦਾਂ ਤੁਸੀਂ ਕਿਊ ਕਾਰਡ ਦਿੱਤੇ ਹੋਏ ਸੀ ਨਾ, ਜਿਹੜੇ ਮਤਲਬ ਸਿੰਪਲ ਕੁਐਸਚਨ ਸੀ, ਉਹਦੇ ਵਿੱਚ ਉਹਨਾਂ ਨੇ ਡਰੈਸ ਦੇ ਅਕੋਰਡਿੰਗਲੀ ਬਸ ਉਹੀ ਪੁੱਛਿਆ ਸੀਗਾ। ਮੇਰੀ ਮਤਲਬ ਇੱਥੇ ਹੋਈ ਸੀ ਸਪੀਕਿੰਗ, ਹੁਣ ਉਹ ਸੇਮ ਡੇ ਹੀ ਸੀਗੀ। ਓਕੇ ਕੀ ਪੁੱਛਿਆ ਸੀਗਾ ਤੇ ਗੁਰਕੀਰਤ? ਮੈਮ ਕੁਐਸਚਨ ਵੀ ਮੈਮ ਇਹੀ ਪੁੱਛੇ ਸੀ ਵੀ ਕਿੱਦਾਂ ਦੀ ਡਰੈਸ ਤੁਸੀਂ ਲਾਈਕ ਕਰਦੇ ਹੋ, ਤੇ ਜੇ ਕੋਈ ਸਪੈਸ਼ਲ ਫੰਕਸ਼ਨ ਹੋਏ ਤਾਂ ਉਹ ਕਿੱਦਾਂ ਦੀ, ਜਿਹੜੇ ਤੁਸੀਂ ਉਹ ਭੇਜੀ ਸੀ ਬੁਕਲੈਟ ਉਹਦੇ ਵਿੱਚੋਂ ਹੀ ਆਏ ਸੀ ਸਾਰੇ ਕੁਐਸਚਨ, ਮੈਨੂੰ ਉਹਦੇ ਸੇਮ ਚੋਂ ਹੀ ਹੀ ਓਦਾਂ ਦੇ। ਆਉਂਦੇ ਆ ਜੀ। ਤਾਂ ਹੀ ਮੈਂ ਕਿਹਾ ਵੀ ਹਾਂਜੀ ਸਪੀਕਿੰਗ ਤਾਂ ਜੇ ਤੁਹਾਡੇ ਉਹ ਟੌਪਿਕ ਸਾਰੇ ਪ੍ਰਿਪੇਅਰ ਨੇ ਤਾਂ ਤੁਹਾਡੀ ਸਪੀਕਿੰਗ ਕਲੀਅਰ ਹੋ ਜਾਊਗੀ। ਠੀਕ ਹੈ। ਹਾਂਜੀ ਇੰਟਰੋਡਕਸ਼ਨ ਵਾਲੇ ਕੁਐਸਚਨ ਵੀ ਮੇਰੇ ਉਹੀ ਸੀ, ਸੇਮ ਹੀ ਸੀਗੇ ਜੋ ਜਿਹੜੇ ਉਹਦੇ ਵਿੱਚ ਲਿਖੇ ਹੋਏ ਸੀ ਨਾ, ਸੇਮ ਹੀ ਮੈਂ ਉਹੀ ਕੀਤੇ ਸੀ ਤੇ ਉਹੀ ਆ ਗਏ ਮੈਨੂੰ ਉਹਦੇ ਵਿੱਚ ਵੀ। ਤੇ ਲੈਟਰ ਵੀ ਮੈਮ ਬਹੁਤ ਈਜ਼ੀ ਸੀ, ਇਨਫੋਰਮਲ ਲੈਟਰ ਸੀਗਾ ਵੀ ਫਰੈਂਡ ਨੂੰ ਰਾਈਟ ਕਰਨਾ, ਵੀ ਰੀਜਨਾਈਟ ਹੈਗੀ ਕਰਨੀ ਪਾਰਟੀ, ਤੁਸੀਂ ਆਪਣੇ ਇੱਕ ਫਰੈਂਡ ਨੂੰ ਇਨਵਾਈਟ ਕਰ ਰਹੇ ਹੋ ਤੇ ਉਹਨੂੰ ਦੱਸਣਾ ਵੀ ਦੂਸਰੇ ਫਰੈਂਡਸ ਵੀ ਆ ਰਹੇ ਆ। ਮੈਮ ਓਕੇ ਜਿਹੜਾ ਹਾਂਜੀ ਆਪਣਾ ਹਾਂਜੀ ਟਾਸਕ 1 ਹੁੰਦਾ ਹੈ ਮੈਮ, ਉਹਦੇ ਵਿੱਚ ਮੇਰੇ ਕੱਲ ਮਤਲਬ ਤੁਹਾਨੂੰ 2 ਦਿੱਤੇ ਸੀ ਮੈਮ, ਇਨਫ ਨੇ ਜਾਂ ਨਹੀਂ? ਨਹੀਂ ਇਨਫ ਨੇ ਜੀ। ਓਕੇ। ਤੇ ਮੈਮ ਹੈਲੋ ਜਿਹੜਾ ਟਾਸਕ 2 ਸੀਗਾ ਜੀ ਹੂੰ ਮੈਮ, ਉਹਦੇ ਵਿੱਚ ਮੇਰੇ 3 ਆਏ ਨੇ ਕਿਉਂਕਿ ਉਹਨਾਂ ਨੂੰ ਕਨਕਲੂਜਨ ਨਹੀਂ ਦਿਖਿਆ ਸੀ, ਸ਼ਾਇਦ ਲਾਈਟ ਜੀ ਪੈ ਰਹੀ ਸੀ ਤਾਂ ਕਰਕੇ ਪਿਕ ਨਹੀਂ ਕਲੀਅਰ ਆਈ ਹੋਣੀ, ਤੇ ਵਿੱਚੋਂ ਥੋੜੇ ਥੋੜੀ ਸਪੈਲਿੰਗ ਜੇ ਹੈਗੀ ਸੀਗੀ। ਹੂੰ ਓਕੇ ਰੀਡ ਕਰੋ ਜੀ ਸਟੇਟਮੈਂਟ ਸਾਰੇ ਸਟੂਡੈਂਟਸ। ਮੈਂ ਜਸਟ ਇਹਦੀ ਇੰਟਰੋਡਕਸ਼ਨ ਲਿਖ ਰਹੀ ਹਾਂ। ਠੀਕ ਹੈ। ਮਿਊਟ ਕਰੋ ਜੀ ਪਲੀਜ਼, ਕਿਸੇ ਦੇ ਫੋਨ 'ਚ ਮੈਸੇजेस ਆ ਰਹੇ ਨੇ। हाँ जी मैम गुड मॉर्निंग। ਹਾਂਜੀ ਗੁੱਡ ਮਾਰਨਿੰਗ। ਮੈਮ ਮੈਂ ਸਰਬਜੀਤ ਬੋਲ ਰਹੀ ਹਾਂ। ਮੈਂ ਅੱਜ ਸਵੇਰ ਮਾਰਨਿੰਗ ਦੇ ਵਿੱਚ ਮੈਸੇਜ ਭੇਜਿਆ ਸੀ ਸਪੀਕਿੰਗ ਲਈ, ਬਟ ਮੈਂ 10 ਮਿੰਟ ਵੇਟ ਕਰਦੀ ਰਹੀ, ਮੈਨੂੰ ਕੋਈ ਆਇਆ ਨਹੀਂ ਹੈਗਾ। ਫਿਰ ਮੈਂ ਤੁਹਾਡੀ ਸਪੀਕਿੰਗ ਨਹੀਂ ਸੀ ਜੀ? ਅੱਜ ਹਾਂਜੀ ਰੀਅਲ ਐਗਜ਼ਾਮ ਨਹੀਂ ਸੀ ਤੁਹਾਡਾ? ਮੇਰਾ ਕੱਲ ਸੀਗਾ ਜੀ, ਇੱਥੇ ਓਕੇ ਕੱਲ ਸੰਡੇ ਸੀਗਾ। ਹਾਂਜੀ 19 ਨੂੰ ਸੀਗਾ। ਹਾਂਜੀ ਠੀਕ ਹੈ ਜੀ। ਤੁਹਾਨੂੰ ਕੀ ਪੁੱਛਿਆ ਤੇ ਗਿਆ? ਮੈਨੂੰ ਆਇਆ ਤਾਂ ਇਹਦੇ ਵਿੱਚੋਂ ਹੀ ਸੀਗਾ ਜਿਹੜਾ ਤੁਸੀਂ ਮੈਨੂੰ ਪੀਡੀਐਫ ਭੇਜੇ ਆ। ਮੈਂ ਜਿੱਦਾਂ ਇੰਟਰੋਡਕਸ਼ਨ ਕੁਐਸਚਨ ਆਏ ਸੀ, ਜਿਓਗ੍ਰਾਫੀ ਤੇ ਪੁੱਛੇ ਸੀਗੇ ਉਹਨਾਂ ਨੇ, ਉਹ ਮੈਂ ਕਰ ਲਏ ਸੀ ਰੀਡ, ਠੀਕ ਤੇ ਹੈ। ਉਹ ਮੈਂ ਵਧੀਆ ਉਹਨਾਂ ਨੇ ਜਿਓਗ੍ਰਾਫੀ ਤੇ ਮਤਲਬ ਬਹੁਤ ਦਿੱਤਾ। ਪੁੱਛ ਰਹੇ ਨੇ। ਇੱਕ ਹਾਂਜੀ ਜਿਓਗ੍ਰਾਫੀ ਤੇ ਇੱਕ ਫਿਕਸਿੰਗ ਥਿੰਗਸ ਵਾਲਾ ਟੌਪਿਕ ਬਹੁਤ ਚੱਲ ਰਿਹਾ ਹੁਣ। ਹਾਂਜੀ ਮੈਮ ਇੱਕ ਜਿਓਗ੍ਰਾਫੀ ਤੇ ਪੁੱਛੇ ਸੀਗੇ, ਇੱਕ ਮਤਲਬ ਮੇਰੇ ਕੰਮ ਦੇ ਬਾਰੇ ਪੁੱਛੇ ਸੀਗੇ, ਇੱਕ ਉਹਨਾਂ ਨੇ ਮੇਰੇ ਤੋਂ ਜਿੱਦਾਂ ਵਿਲੇਜਸ ਦੇ ਵਿੱਚ ਰਹਿਣਾ ਕੀ ਯੰਗ ਪੀਪਲ ਲਾਈਕ ਕਰਦੇ ਆ, ਏਦਾਂ ਦੇ 1-2 ਪੁੱਛੇ ਸੀਗੇ। ਤਾਂ ਤੇ ਕਿਊ ਕਾਰਡ ਵੀ ਉਹਦੇ ਵਿੱਚੋਂ ਹੀ ਆਇਆ ਸੀ। ਉਹਦਾ ਮੈਂ ਜਸਟ ਆਈਡੀਆ ਹੀ ਲਿਆ ਸੀ। ਮੈਂ 10 ਕੀਤੇ ਸੀਗੇ, ਮਤਲਬ ਥੋੜੀ ਚੰਗੀ ਤਰ੍ਹਾਂ, ਜਿੱਦਾਂ ਤੁਸੀਂ ਮੈਨੂੰ ਕਿਹਾ ਸੀ ਨਾ 10 ਕਿਹਾ ਪ੍ਰੀਪੇਅਰ ਸੀ ਕਰ ਲਿਓ ਮੈਂ ਤੁਹਾਡੇ ਕਿਹਾ ਸੀ ਬਾਰੇ। ਨਾ ਵੀ ਹਾਂਜੀ ਪਹਿਲੇ 10 ਕਰ ਲਓ, ਤੁਹਾਨੂੰ 10 ਚੋਂ ਹੀ ਆ ਜਾਊਗਾ। ਪਰ ਮੈਨੂੰ 20th ਵਾਲਾ ਆਇਆ ਸੀਗਾ ਜੀ, ਉਹ ਜਿਹੜਾ ਕੋਈ ਤੁਸੀਂ ਪ੍ਰੋਬਲਮ ਉਹਦੇ ਨਾਲ ਕੰਪਿਊਟਰ ਤੇ ਤੁਹਾਨੂੰ ਕੋਈ ਪ੍ਰੋਬਲਮ ਆਈ ਆ, ਪਾਸਟ ਦੇ ਵਿੱਚ ਆਇਆ ਸੀਗਾ।
ਵੀ ਮੈਂ ਤਾਂ ਹੀ ਕਹਿ ਰਹੀ ਉਹ ਹਾਂ ਕਿ ਤੁਸੀਂ ਇਹ ਵਾਲੇ ਐਕਸਪਲੇਨ ਕਰਨਾ ਸੀ। ਪੀਡੀਐਫ ਹੈ ਨਾ ਜਿਹੜਾ ਇਹ ਦਸੰਬਰ ਜਨਵਰੀ ਦੇ ਮਿਡ ਤੱਕ 15 ਕੁ ਤੱਕ ਮਤਲਬ ਕਿ ਇਹੀ ਸਾਰੇ ਚੱਲੀ ਜਾਣੇ ਆ। ਸੋ ਇਹ ਤੁਹਾਡੇ ਹਾਂਜੀ ਤੇ ਹੈ ਮੈਮ। ਕਿ ਹੁਣ ਤੁਸੀਂ ਇਹਨਾਂ ਨੂੰ ਪ੍ਰਿਪੇਅਰ ਕਰਦੇ ਹੋ ਜਾਂ ਨਹੀਂ ਕਰਦੇ। ਠੀਕ ਹੈ, ਜੇ ਤੁਸੀਂ ਮੈਮ ਹੁਣ ਜਨਵਰੀ ਸਰਬਜੀਤ ਮਿਡ ਤੱਕ ਸਪੀਕਿੰਗ ਦੇ ਲਈ ਹਾਂ ਜਨਵਰੀ 15 ਤੱਕ ਇਹੀ ਚੱਲਦੇ ਰਹਿੰਦੇ, ਕਿਉਂਕਿ ਜਿਹੜੀ ਅੱਗੇ ਹੁਣ ਪੀਡੀਐਫ ਆਣੀ ਹੈ ਨਾ ਉਹ 9 ਜਾਂ 10 ਤਰੀਕ ਨੂੰ ਆਉਣੀ ਆ। ਓਕੇ ਮੈਮ, ਦਸੰਬਰ ਸਰਬਜੀਤ ਦੇ ਜੇ ਵਿੱਚ ਤੁਸੀਂ ਹਾਂ ਹਾਂਜੀ ਮੈਮ। ਸਰਬਜੀਤ ਜੇ ਤੁਸੀਂ ਹੁਣ ਸਪੀਕਿੰਗ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਹੁਣ ਸਪੀਕਿੰਗ ਦੇ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਆਹ ਕਲਾਸ ਜੁਆਇਨ ਕਰ ਸਕਦੇ ਹੋ ਜਾਂ ਫਿਰ ਇਹ ਰਿਕਾਰਡ ਸੁਣ ਸਕਦੇ ਹੋ। ਅਗਰ ਤੁਸੀਂ ਹੁਣ ਸਪੀਕਿੰਗ ਦੇਣੀ ਆ ਤਾਂ ਤੁਹਾਡੀ ਹੁਣ ਸਪੀਕਿੰਗ ਅਰੇਂਜ ਹੋ ਜਾਏਗੀ। ਹੈਲੋ, ਮੈਮ ਗੁੱਡ ਮੈਂ ਮਾਰਨਿੰਗ ਮੈਮ। ਮਾਰਨਿੰਗ ਜਿਵੇਂ ਇੱਧਰ ਈਵਨਿੰਗ ਟਾਈਮ ਆ ਤਾਂ ਇੱਧਰ ਮਾਰਨਿੰਗ ਟਾਈਮ ਆ ਉਦੋਂ ਹੀ ਦਊਂਗੀ। ਠੀਕ ਹੈ, ਕੋਈ ਗੱਲ ਨਹੀਂ ਜੀ, ਫਿਰ ਸੇਮ ਟਾਈਮ ਤਾਂ ਮੇਰਾ ਰੱਖਾਂਗੇ ਤੁਹਾਡਾ। ਹਾਂਜੀ ਹਾਂਜੀ ਸੇਮ ਠੀਕ ਹੈ ਟਾਈਮ ਜੀ, ਰੱਖ ਠੀਕ ਲਿਓ ਹੈ। ਜੀ ਪਲੀਜ਼। ਹਾਂਜੀ ਹਾਂ ਹੈਲੋ, ਗੁੱਡ ਠੀਕ ਮਾਰਨਿੰਗ ਹੈ, ਮੈਮ। ਤੇ ਮੈਮ ਗੁੱਡ ਮਾਰਨਿੰਗ ਜੀ, ਮੈਮ ਗੁੱਡ ਇੱਕ ਮਾਰਨਿੰਗ। ਹੋਰ ਕੁਐਸਚਨ ਸੀ। ਜਿੱਦਾਂ ਮੈਮ ਮੇਰੀਆਂ ਹੁਣ ਮੈਨੂੰ ਲੱਗਦਾ 2 ਵੀਕਸ ਦੀਆਂ ਕਲਾਸਿਸ ਰਹਿੰਦੀਆਂ ਨੇ ਤੇ ਮੈਂ ਇੱਕ ਪੇਪਰ ਹੋਰ ਬੁੱਕ ਕਰਾਉਣਾ ਚਾਹੁੰਦੀ ਆ। ਮੈਂ ਤੁਹਾਡੇ ਉਹਦੇ ਨਾਲ ਹੀ ਬੁੱਕ ਕਰਾਉਂਗੀ ਕਿ ਮੈਂ ਕਿਹੜੀ ਡੇਟ ਲਵਾਂ ਦਸੰਬਰ ਦੀ ਜਿੱਦਾਂ। ਬੱਚੇ ਪਹਿਲਾਂ ਤਾਂ ਤੁਸੀਂ ਉਹੀ ਪੇਪਰ ਬੁੱਕ ਕਰੀ ਬੈਠੇ ਸੀਗੇ ਨਾ, ਹੁਣ ਦੇਖ ਲਓ ਜੇ ਤੁਹਾਨੂੰ ਤੁਸੀਂ ਆਪ ਸੋਚੋ ਵੀ ਜੇ ਤੁਸੀਂ ਇਹੀ ਹਾਂਜੀ ਪੇਪਰ 10 ਕੁ ਦਿਨ ਲੇਟ ਕੀਤਾ ਹੁੰਦਾ ਹਨਾ, ਤੁਹਾਡੇ ਕਿਊ ਕਾਰਡ ਵੀ ਹਾਂਜੀ ਸਾਰੇ ਕਵਰ ਹੋ ਜਾਂਦੇ ਬੁੱਕ ਚੋਂ। ਹਾਂਜੀ ਬਟ ਹੁਣ ਮੈਮ ਆਪਾਂ ਨੂੰ ਮੈਂ ਪਛਤਾਏ ਦਾ ਵੀ ਕੋਈ ਫਾਇਦਾ ਨਹੀਂ ਵੀ ਆਪਾਂ ਹੁਣ ਕੀ ਕਰੀਏ, ਜਿਹੜੀ ਚੀਜ਼ ਚਲੋ ਹੋ ਗਈ ਹੋ ਗਈ। ਸੋ ਕੋਈ ਗੱਲ ਹਾਂਜੀ ਨਹੀਂ, ਤੁਸੀਂ ਥੋੜਾ ਜਿਹਾ ਰੁਕੋ, ਤੁਹਾਨੂੰ ਆਪਾਂ ਡੇਟਸ ਮੈਂਸ਼ਨ ਕਰ ਦਾਂਗੇ। ਇੱਕ ਵਾਰੀ ਇਹ ਹੈ ਕਿ ਆ ਜਿਹੜੇ 48 ਕਿਊ ਕਾਰਡ ਨੇ ਨਾ ਇਹ ਬੁੱਕ ਚੋਂ, ਇਹਨਾਂ ਨੂੰ ਸਾਰਿਆਂ ਨੂੰ ਗੋ ਥਰੂ ਕਰ ਲਓ। ਓਕੇ ਮੈਮ। ਓਕੇ ਮੈਮ ਠੀਕ ਹੈ, ਠੀਕ ਹੈ ਜੀ। ਹੈਲੋ ਮੈਮ। ਹਾਂਜੀ ਓਕੇ ਜੀ। ਹਾਂਜੀ। ਮੈਮ ਮੇਰੀ ਕੱਲ ਸਪੀਕਿੰਗ ਨਹੀਂ ਹੋਈ। ਨੇਮ ਗੁਰਲੀਨ ਕੌਰ। ਅੱਗੇ ਹੁੰਦੀ ਹੈ ਜੀ ਡੇਲੀ? ਹਾਂਜੀ ਡੇਲੀ ਹੁੰਦੀ ਮੈਮ 3 ਵਜੇ। ਕੋਈ ਗੱਲ ਨਹੀਂ ਜੀ, ਚੈੱਕ ਕਰ ਲਾਂਗੇ। ਸੋ ਹੁਣ ਆਪਾਂ ਰਾਈਟਿੰਗ ਸਟਾਰਟ ਕਰਦੇ ਹਾਂ। ਮੈਂ ਕੱਲ ਸਾਰੇ ਸਟੂਡੈਂਟਸ ਨੂੰ ਕਿਹਾ ਸੀਗਾ ਕਿ ਅੱਜ ਆਪਾਂ ਜਿਹੜੀ ਰਾਈਟਿੰਗ ਕਰਾਂਗੇ ਉਹ ਐਡਵਾਂਟੇजेस ਆਊਟਵੇ ਡਿਸਐਡਵਾਂਟੇजेस ਵਾਲਾ ਟੌਪਿਕ ਕਰਾਂਗੇ ਜੀ। ਠੀਕ ਹੈ, ਸੋ ਹੁਣ ਦੇਖੋ ਅੱਜ ਦਾ ਜਿਹੜਾ ਟੌਪਿਕ ਆ ਉਹ ਕੀ ਹੈ, ਕਹਿੰਦੇ ਇਨ ਮਾਡਰਨ ਟਾਈਮਸ। ਠੀਕ ਹੈ, ਟੌਪਿਕ ਕੀ ਦਿੱਤਾ, ਟਾਸਕ 2 ਅੱਜ ਆਊਟਵੇ ਵਾਲਾ ਹੈ। ਸੋ ਦੇਖੋ ਜੀ ਬੱਚੇ ਧਿਆਨ ਨਾਲ, ਹੁਣ ਟਾਸਕ 2 ਦੀ ਗੱਲ ਹੋ ਰਹੀ ਹੈ ਆਪਣੇ। ਅੱਜ ਦਾ ਜਿਹੜਾ ਟਾਸਕ 2 ਹੈ, ਕੱਲ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਤੀ ਸੀਗੀ ਕਿ ਇਹਦੀ ਆਪਾਂ ਇੰਟਰੋ ਕਿਵੇਂ ਬਣਾ ਸਕਦੇ ਹੁੰਦੇ ਆ। ਸੋ ਟੌਪਿਕ ਕੀ ਦਿੱਤਾ ਹੋਇਆ, ਕਹਿੰਦੇ ਨਿਊ ਟੈਕਨੋਲੋਜੀਜ਼ have changed the way children spend their free time। new technologies ਨੇ ਕੀ ਕਰਤਾ ਹੈ ਕਿ ਬੱਚਿਆਂ ਦਾ ਜਿਹੜਾ free time ਉਹ spend ਕਰਦੇ ਨੇ ਉਹਦਾ way ਹੀ change ਕਰ ਦਿੱਤਾ ਹੈ। ਪਹਿਲਾਂ ਕੀ ਹੁੰਦਾ ਸੀਗਾ ਜਦੋਂ ਟੈਕਨੋਲੋਜੀ ਨਹੀਂ ਹੁੰਦੀ ਸੀ, ਤੁਸੀਂ ਪਹਿਲਾਂ ਐ ਸੋਚੋ ਜਦੋਂ ਟੈਕਨੋਲੋਜੀ ਨਹੀਂ ਸੀ, ਕੁਝ ਵੀ ਨਹੀਂ ਸੀ, ਬੱਚੇ ਕੀ ਕਰਦੇ ਸੀ, ਆਊਟਡੋਰ ਗੇਮ ਪਲੇਸ ਕਰਦੇ ਸੀ ਬੱਚੇ, ਹਨਾ, ਘਰਦਿਆਂ ਨਾਲ ਟਾਈਮ ਸਪੈਂਡ ਕਰਦੇ ਸੀਗੇ। ਜਾਂ ਫਿਰ ਆਪਾਂ ਕਹਿ ਦਈਏ ਵੀ ਜਿਹੜੀਆਂ ਜਿਵੇਂ ਪਹਿਲਾਂ ਪੁਰਾਣੀਆਂ ਗੇਮਸ ਹੁੰਦੇ ਸੀ ਐਟਲੀਸਟ ਉਹ ਪਲੇ ਕਰਦੇ ਸੀ ਜਾਂ ਘਰ ਦੇ ਕੰਮ ਕਰਦੇ ਸੀਗੇ। ਠੀਕ ਹੈ, ਹੁਣ ਕਹਿੰਦੇ ਅੱਜ ਕੱਲ ਟੈਕਨੋਲੋਜੀ ਆਉਣ ਦੇ ਨਾਲ ਜਿਹੜਾ ਫ੍ਰੀ ਟਾਈਮ ਆ ਉਹਨਾਂ ਦਾ ਜਿਹੜਾ ਵੀ ਲੈਜ਼ਰ ਟਾਈਮ ਹੁੰਦਾ, ਕਹਿੰਦੇ ਉਹ ਕੀ ਹੈ, ਬਿਲਕੁਲ ਚੇਂਜ ਹੋ ਚੁੱਕਿਆ। ਡੂ ਯੂ ਥਿੰਕ ਦਾ ਐਡਵਾਂਟੇजेस ਆਫ ਦਿਸ ਟ੍ਰੈਂਡ ਆਊਟਵੇ ਦਾ ਡਿਸਐਡਵਾਂਟੇजेस। ਉਹ ਟੌਪਿਕ 'ਚ ਕਹਿ ਰਹੇ ਨੇ ਕਿ ਸਾਨੂੰ ਇਹ ਲੱਗਦਾ ਵੀ ਇਹਦੇ ਜ਼ਿਆਦਾ ਫਾਇਦੇ ਨੇ ਇਹਨਾਂ ਦੇ ਨੁਕਸਾਨ ਨਾਲੋਂ। ਪਰ ਜੇ ਆਪਾਂ ਓਵਰਆਲ ਸੋਚੀਏ, ਜੇ ਹੁਣ ਬੱਚੇ ਆਪਣਾ ਫ੍ਰੀ ਟਾਈਮ ਹੈ ਜਿਹੜਾ ਅਲੱਗ ਵੇ ਨਾਲ ਹਨਾ ਸਪੈਂਡ ਕਰ ਰਹੇ ਨੇ, ਇਹਦੇ ਤਾਂ ਜ਼ਿਆਦਾ ਨੁਕਸਾਨ ਹੀ ਬਣਦੇ ਨੇ। ਯੈਸ ਮੈਮ। ਹਨਾ, ਕਿਉਂ ਨੁਕਸਾਨ ਬਣਦੇ ਨੇ? ਕਿਉਂਕਿ ਜੇ ਉਹ ਹੁਣ ਜਿਹੜਾ ਟੈਕਨੋਲੋਜੀ ਆ ਗਈ ਅੱਜ ਕੱਲ, ਆਪਾਂ ਹਰੇਕ ਦੇ ਘਰ ਦੀ ਗੱਲ ਹੈ। ਠੀਕ ਹੈ, ਸੋ ਬੱਚੇ ਕੀ ਕਰਦੇ ਪਏ ਨੇ, ਫੋਨ ਤੇ ਆਪਣਾ ਟਾਈਮ ਸਪੈਂਡ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਸਪੈਂਡ ਕਰਦੇ ਨੇ, ਬੈਠੇ ਰਹਿੰਦੇ ਨੇ ਇੱਕ ਸਿਟਿੰਗ ਇੱਕੋ ਹੀ ਪਲੇਸ ਤੇ ਲੌਂਗ ਟਾਈਮ। ਠੀਕ ਹੈ, ਹਿੱਲਦੇ ਨਹੀਂ, ਆਪਾਂ ਕਹਿ ਦਈਏ ਕੋਈ ਆਊਟਡੋਰ ਐਕਟੀਵਿਟੀ ਨਹੀਂ ਕਰਦੇ। ਠੀਕ ਹੈ, ਸੋ ਆਪਾਂ ਕਹਿ ਸਕਦੇ ਹਾਂ ਵੀ ਲੈਥਾਰਜਿਕ ਹੋ ਚੁੱਕੇ ਨੇ, ਲੇਜ਼ੀ ਬਣ ਚੁੱਕੇ ਨੇ। ਠੀਕ ਹੈ, ਜੇ ਉਹ ਇਦਾਂ ਕਰਨਗੇ ਤਾਂ ਉਹਨਾਂ ਨੂੰ ਕੋਈ ਨਾ ਕੋਈ ਡਿਸਆਰਡਰ ਹੋਏਗਾ। ਠੀਕ ਹੈ, ਫਿਜ਼ੀਕਲ ਡਿਸਆਰਡਰ ਹੋਏਗਾ। ਮੇਨ ਆਪਾਂ ਇਹ ਵੀ ਦੱਸਾਂਗੇ ਡਿਸਆਰਡਰ ਕਿਉਂ ਹੋਗਾ, ਉਹਨੂੰ ਐਕਸਪਲੇਨ ਕਰ ਦਾਂਗੇ। ਕਿਉਂਕਿ ਐਂਟਰਟੇਨਮੈਂਟ ਦਾ ਜਿਹੜਾ ਉਹਨਾਂ ਦਾ ਕੋਈ ਪਰਪਸ ਆ ਉਹ ਕੀ ਆ, ਸਿਰਫ ਇੱਕ ਸਿਟਿੰਗ ਚੇਅਰ ਤੇ ਬੈਠ ਕੇ ਸਿਰਫ ਉਹ ਤੋਂ ਹੀ ਉਹ ਕਰਦੇ ਨੇ, ਕੋਈ ਆਊਟਡੋਰ ਐਕਟੀਵਿਟੀ ਗੇਮ ਨਹੀਂ ਖੇਡਣ ਜਾਂਦੇ, ਗਰਾਊਂਡ ਵਿੱਚ ਖੇਡਣ ਨਹੀਂ ਜਾਂਦੇ। ਸੋ ਇੱਕ ਆਪਾਂ ਇਹੀ ਦੱਸਾਂਗੇ। ਸੋ ਇਹਦਾ ਮਤਲਬ ਮੇਰੀ ਥੀਸਿਸ ਲਾਈਨ ਇਹ ਬਣੂਗੀ ਕਿ ਇਹਦੇ ਡਿਸਐਡਵਾਂਟੇजेस ਜ਼ਿਆਦਾ ਨੇ। ਠੀਕ ਹੈ ਜੀ, ਤੇ ਇਹਦੇ ਜਿਹੜੇ ਫਾਇਦੇ ਨੇ ਉਹ ਘੱਟ ਨੇ। ਫਿਰ ਮੈਂ ਇਹੀ ਲਾਈਨ ਲਿਖੂੰਗੀ ਨਾ ਥੀਸਿਸ ਦੇ ਵਿੱਚ। ਕੱਲ ਮੈਂ ਤੁਹਾਨੂੰ ਇਹੀ ਚੀਜ਼ ਸਮਝਾਈ ਸੀ। ਹੁਣ ਡਿਸਐਡਵਾਂਟੇजेस ਨੂੰ ਤੁਸੀਂ ਕੀ ਲਿਖ ਸਕਦੇ ਹੁੰਦੇ ਹੋ? ਡੀਮੈਰਿਟਸ ਮੈਮ। ਹਾਂਜੀ, ਡੀਮੈਰਿਟਸ ਲਿਖ ਸਕਦੇ ਹੋ। ਡ੍ਰੋਬੈਕਸ ਮੈਮ।
ਡ੍ਰॉबैक्स लिख सकते हो। मैम कॉन्स नहीं लिखने बच्चे, कॉन्स नहीं लिखना, वो इनफॉर्मल। प्रोज कॉन्स नहीं लिखने। सो या तो डिमेरिट्स कह सकते हो या फिर ड्रॉबैक्स कह सकते हो, ठीक है जी। ਨੈਗੇਟਿਵਸ ਲਿਖ ਸਕਦੇ ਆ। ਨੈਗੇਟਿਵਸ ਕਹਿ ਸਕਦੇ ਹੋ, ਡੈਟਰੀਮੈਂਟਲ ਜਿਹੜਾ ਵੀ ਤੁਸੀਂ ਵਰਡ ਯੂਜ਼ ਕਰਨਾ ਉਹ ਕਰ ਸਕਦੇ ਹੋ। ਸੋ ਮੈਂ ਕੱਲ ਕੀ ਕਿਹਾ ਸੀ ਕਿ ਆਪਾਂ ਇੱਕ ਜਿਹੜੀ ਪਹਿਲੀ ਲਾਈਨ ਬਣਾਵਾਂਗੇ, ਇੱਕ ਓਵਰਆਲ ਬਣਾਵਾਂਗੇ, ਇੱਕ ਜਰਨਲ ਲਾਈਨ ਬਣਾਵਾਂਗੇ। ਸੋ ਪਹਿਲੀ ਆਪਾਂ ਜਰਨਲ ਲਾਈਨ ਬਣਾਤੀ, ਜੋ ਆਪਾਂ ਨੇ ਡਿਸਕਸ ਹੀ ਕੀਤਾ ਕਿ ਅੱਜ ਕੱਲ ਜਿਹੜੇ ਬੱਚੇ ਨੇ ਡਿਊ ਟੂ ਦਾ ਮਾਡਰਨਾਈਜੇਸ਼ਨ ਜਾਂ ਆਪਾਂ ਇਨ ਮਾਡਰਨ ਟਾਈਮਸ ਤੋਂ ਸਟਾਰਟ ਕਰ ਦਿੱਤਾ, ਕਹਿੰਦੇ ਇਟ ਇਜ਼ ਬਿਕਮਿੰਗ ਮੋਰ ਕਾਮਨ ਫॉर ਚਿਲड्रन ਟੂ ਡਿਵੋਟ ਮਤਲਬ ਕਾਹਦੇ ਲਈ ਲੱਗਿਆ, to spend the majority of their time, ਠੀਕ ਹੈ, their leisure hours ਮਤਲਬ ਕਿ ਜਿਹੜਾ free hour ਹੁੰਦੇ ਆ, leisure hours ਦਾ ਮਤਲਬ ਹੁੰਦਾ free time, ਕਿਸ ਤੇ spend ਕਰਦੇ ਆ, to electronic devices ਨੂੰ ਦੇ ਰਹੇ ਆ, devote ਕਰ ਰਹੇ ਆ, ਠੀਕ ਹੈ। ਜੇ ਤੁਸੀਂ on ਲਿਖਣਾ ਹੈ ਫਿਰ ਤੁਸੀਂ simply ਲਿਖ ਦੋਗੇ it is becoming more common for children to spend their majority of time on electronic devices। ਹੁਣ ਇੱਥੇ ਆਪਾਂ word devote use ਕੀਤਾ ਤਾਂ ਆਪਾਂ ਕਹਿਤਾ ਵੀ devote ਕਰ ਰਹੇ ਨੇ ਕਿਸ ਦੇ ਉੱਤੇ, electronic devices ਦੇ ਉੱਤੇ ਸਮਾਂ ਬਤੀਤ ਕਰ ਰਹੇ ਨੇ। ਉਸ ਤੋਂ ਬਾਅਦ ਮੈਂ ਕੱਲ ਕਿਹਾ ਸੀ ਦੂਸਰਾ ਆਪਾਂ ਸੈਂਟੈਂਸ ਬਣਾਉਣਾ ਹੁੰਦਾ ਪੈਰਾਫਰੇਜ਼ ਕਰਕੇ, ਪੈਰਾਫਰੇਜ਼ ਕੁਐਸਚਨ ਦਾ ਮੀਨਿੰਗ ਸੇਮ ਨਿਕਲੇ। ਸੋ ਆਪਾਂ ਕਹਿਤਾ emergence of new technology, emergence ਮੈਂ word ਇੱਥੇ vocab word use ਕੀਤਾ, ਕਾਦੀ ਜਗ੍ਹਾ ਤੇ use ਕੀਤਾ, inventions ਦੀ ਜਗ੍ਹਾ ਤੇ, ठीक है जी। सो इन्वेंशंस ਦੀ ਜਗ੍ਹਾ ਤੇ ਮੈਂ ਇਹ ਵਰਡ ਯੂਜ਼ ਕੀਤਾ ਹੈ। ਸੋ ਤੁਸੀਂ ਇਮਰਜੈਂਸ ਵਰਡ ਯੂਜ਼ ਕਰਨਾ ਹੈ, ਇਮਰਜੈਂਸ ਕਰ ਲਓ, ਇਨਵੈਂਸ਼ਨਸ ਕਰਨਾ ਹੈ ਤਾਂ ਇਨਵੈਂਸ਼ਨਸ ਕਰ ਲਓ, ਠੀਕ ਹੈ ਜੀ। ਸੋ ਇਨਵੈਂਸ਼ਨਸ ਆਫ ਨਿਊ ਟੈਕਨੋਲੋਜੀਜ਼ ਕਹਿੰਦੇ ਹੈਜ਼ ਅਨਕੁਐਸਚਨੇਬਲੀ ਰੀਡਿਫਾਈਨਡ ਦਾ ਮਤਲਬ ਵੀ ਰੀਸਕੇਡਿਊਲ ਕਰਤਾ, ਰੀਸ਼ੇਪਡ ਵਰਡ ਯੂਜ਼ ਕਰਦੇ ਹੋ ਜਿਵੇਂ ਤੁਸੀਂ ਰੀਸ਼ੇਪ ਦਾ ਮਤਲਬ ਇਨਵੈਂਸ਼ਨਸ ਜੀ, ਜੋ ਟੈਕਨੋਲੋਜੀ ਦੀਆਂ ਇਨਵੈਂਸ਼ਨਸ ਨਵੀਆਂ ਖੋਜਾਂ ਕੀਤੀਆਂ ਨੇ। ਮੈਮ ਜਿਵੇਂ ਤੁਸੀਂ ਜੀਰਨ ਤੋਂ ਸਟਾਰਟ ਕਰਦੇ ਹੁੰਦੇ ਸੀ ਪਹਿਲੀ ਲਾਈਨ, ਸਪੈਂਡਿੰਗ ਅ ਲੋਟ ਆਫ ਟਾਈਮ ਇਨ ਫਰੰਟ ਆਫ ਦ ਟੈਲੀਵਿਜ਼ਨਸ ਮੈਮ, ਜਾਂ ਕੁਝ ਵੀ ਟੈਕਨੋਲੋਜੀਜ਼ ਮੈਮ, ਉਹ ਨਹੀਂ ਲਿਖ ਸਕਦੇ ਆਪਾਂ? ਹੈਲੋ ਮੈਮ, ਮੈਮ ਹਾਂਜੀ ਬੱਚੇ, ਹਾਂਜੀ ਦੱਸੋ ਮੈਮ। ਫਿਰ ਉਹੀ ਲਾਈਨ ਲਿਖ ਸਕਦੇ ਆਪਾਂ ਜੀਰਨ ਵਾਲੀ, ਸਪੈਂਡਿੰਗ ਅ ਲੋਟ ਆਫ ਟਾਈਮ ਇਨ ਦੀ ਫਰੰਟ ਆਫ ਨਿਊ ਟੈਕਨੋਲੋਜੀਜ਼? ਹਾਂਜੀ ਲਿਖ ਸਕਦੇ ਹੋ ਜੀ, ਉਹ ਕੋਈ ਇਸ਼ੂ ਨਹੀਂ। ਓਕੇ ਮੈਮ, ਠੀਕ ਹੈ। ਸੋ ਉਸ ਤੋਂ ਬਾਅਦ ਮੈਂ ਕੀ ਕੀਤੀ, ਪੈਰਾਫਰੇਜ਼ਿੰਗ, ਐਮਰਜੈਂਸ ਨਿਊ ਵਰਡ ਦੱਸ ਰਹੀ ਹਾਂ ਜੀ, ਸਾਰੇ ਸੁਣ ਲਓ। ਇਨਵੈਂਸ਼ਨਸ ਨੂੰ ਕਿਹਾ ਜਾਂਦਾ ਹੈ, ਇਨਵੈਂਸ਼ਨ ਆਫ ਨਿਊ ਟੈਕਨੋਲੋਜੀਜ਼ has unquestionably reshaped, unquestionably ਦੀ ਜਗ੍ਹਾ ਤੁਸੀਂ ਬਿਨਾਂ ਕਿਸੇ ਸ਼ੱਕ ਤੋਂ undoubtedly word ਵੀ use ਕਰ ਸਕਦੇ ਹੋ। ਸੋ ਕਹਿੰਦੇ ਇਹਨੇ ਕੀ ਕੀਤਾ, ਟੈਕਨੋਲੋਜੀ ਨੇ ਬੱਚਿਆਂ ਦੀ ਜਿਹੜਾ ਵੀ ਸਮਾਂ ਬਤੀਤ ਕਰਨ ਦਾ ਟਾਈਮ ਹੈ ਉਹਨੂੰ ਰੀਸ਼ੇਪ ਕਰਤਾ। ਰੀਸ਼ੇਪ ਮਤਲਬ ਬਿਲਕੁਲ ਟੋਟਲੀ ਚੇਂਜ ਕਰ ਦਿੱਤਾ ਹੈ। देयर फ्री टाइम, चिल्ड्रन allocate their free time, allocate ਦਾ ਮਤਲਬ ਹੁੰਦਾ ਵੀ ਉਹ ਸਮਾਂ ਕਿਸ ਤੇ ਡਿਵਾਈਡ ਕਰ ਰਹੇ ਨੇ ਜਾਂ ਕਿਸ ਤੇ ਸਪੈਂਡ ਕਰ ਰਹੇ ਨੇ। allocate ਵੈਸੇ ਪੰਜਾਬੀ ਚ ਆਪਾਂ ਕਹਿੰਦੇ ਡਿਵਾਈਡ ਕਰਨਾ, ਵੰਡਣਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹੁਣ ਉਸ ਤੋਂ ਬਾਅਦ ਮੈਂ ਕਿਹਾ ਸੀ ਥੀਸਿਸ ਲਾਈਨ, ਦੇਖੋ ਥੀਸਿਸ ਲਾਈਨ ਦੇ ਵਿੱਚ ਫਿਰ ਮੈਂ ਆਪਣਾ ਓਪੀਨੀਅਨ ਹੀ ਦੱਸੂਗੀ। ਇਨ ਮਾਈ ਓਪੀਨੀਅਨ ਡ੍ਰॉबैक्स ਮੈਂ ਕਿਸ ਨੂੰ ਕਿਹਾ, ਡਿਸਐਡਵਾਂਟੇजेस, ਕਿਉਂਕਿ ਮੈਂ ਇਹ ਗੱਲ ਕਹੀ ਆ ਵੀ ਇਹਦੇ ਨੁਕਸਾਨ ਜ਼ਿਆਦਾ ਨੇ। ਸੋ ਆਪਾਂ ਉਹੀ ਵਰਡ ਪਹਿਲਾਂ ਲਿਖਾਂਗੇ, ਡ੍ਰॉबैक्स ਆਫ ਦਿਸ ਟ੍ਰੈਂਡ ਆਊਟਵੇ ਇਟਸ ਮੈਰਿਟਸ। ਕਹਿੰਦੇ ਜਿਹੜੇ ਇਹਦੇ ਨੁਕਸਾਨ ਨੇ ਉਹ ਇਹਦੇ ਫਾਇਦਿਆਂ ਨੂੰ ਕਵਰ ਕਰ ਲੈਣਗੇ। A perspective that will be expounded upon in the subsequent paragraph, ਚਾਹੇ ਤਾਂ ਏਦਾਂ ਲਿਖ ਲਓ ਵੀ ਆ perspective ਦਾ ਮਤਲਬ ਕੀ ਹੈ ਵੀ ਬਾਕੀ ਜਿਹੜੀ elaboration ਆ ਉਹ subsequent paragraph ਦੇ ਵਿੱਚ ਤੁਹਾਨੂੰ ਦਿੱਤੀ ਜਾਊਗੀ, ਜਾਂ ਸਿੰਪਲੀ ਇਹਨੂੰ ਏਦਾਂ ਲਿਖ ਸਕਦੇ ਹੋ, in my opinion drawbacks of this trend far more than merits and a perspective that will be discussed in the forthcoming paragraphs। ਸੋ ਇਹ ਡਿਪੈਂਡ ਕਰਦਾ, ਇਹ ਜਸਟ ਬਣਾਈ ਗਈ ਹੈ ਕਿ ਵਧੀਆ ਜਿਹੜੇ ਬੱਚੇ ਚਾਹੁੰਦੇ ਆ ਕਿ ਸਾਡਾ ਸਕੋਰ ਬਹੁਤ ਅੱਛਾ ਆਵੇ, ਸੋ ਉਹਨਾਂ ਦੇ ਲਈ ਲਾਈਨ ਬਣਾਈ ਗਈ ਹੈ। ਕੁਝ ਵੀ ਚੇਂਜ ਨਹੀਂ ਹੋਊਗਾ। ਜੇ ਤੁਹਾਨੂੰ ਜਿਸ ਐਸੇ ਚ ਲੱਗਦਾ ਵੀ ਡ੍ਰॉबैक ਜ਼ਿਆਦਾ ਨੇ ਤਾਂ ਡ੍रॉबैक ਲਿਖ ਦੋ, ਕੋਈ ਕ੍ਰੈਮਡ ਲਾਈਨ ਨਹੀਂ ਹੈਗੀ ਕਿਉਂਕਿ ਕੋਈ ਵੀ ਇਦਾਂ ਦੀ ਲਾਈਨ ਯੂਜ਼ ਨਹੀਂ ਕਰਦੇ ਹੈਗੇ, ਠੀਕ ਹੈ ਮੈਮ। ਜਿਵੇਂ ਨਾ ਆਹ ਵਾਲੀ ਲਾਈਨ ਲਿਖੋ ਤੁਹਾਨੂੰ, ਪਰਸਪੈਕਟਿਵ ਦੈਟ ਵਿਲ ਬੀ ਐਕਸਪਾਊਂਡ, ਮੈਮ ਇਹ ਹਰ ਇੱਕ ਚ ਲਿਖ ਸਕਦੇ ਆ ਆਪਾਂ ਜਾਂ ਨਹੀਂ? ਹਾਂਜੀ ਹਰੇਕ ਚ ਲਿਖ ਸਕਦੇ ਹੋ ਜੀ। ਪਰਸਪੈਕਟਿਵ ਦੈਟ ਵਿਲ ਬੀ ਦਾ ਮੀਨਿੰਗ ਕੀ ਹੈ? ਵਿਊ ਪੁਆਇੰਟ ਜੀ,
ਓਕੇ ਮੈਮ ਮਤਲਬ ਕਿ ਜਿਹੜੀ ਇਹਦੀ ਅੱਗੇ ਐਲੈਬੋਰੇਸ਼ਨ ਹੈ ਕਹਿੰਦੇ ਅੱਗੇ ਪੈਰਾਗ੍ਰਾਫ ਚ ਕੀਤੀ ਜਾਊਗੀ। ਮੈਂ ਇੱਕ ਥੀਸਿਸ ਲਾਈਨ ਹੁਣ ਹੋਰ ਵੀ ਬਣਾਈ ਹੈ, ਜਿਹੜੀ ਤੁਹਾਨੂੰ ਵਧੀਆ ਲੱਗੀ ਤੁਸੀਂ ਉਹ ਚੂਜ਼ ਕਰ ਸਕਦੇ ਹੋ। ਕਹਿੰਦੇ ਫਰੋਮ ਮਾਈ ਪਰਸਪੈਕਟਿਵ ਵੀ ਕੀ ਹੁੰਦਾ, ਮਾਈ ਓਪੀਨੀਅਨ। ਕਹਿੰਦੇ ਡਰਾਬੈਕਸ ਆਫ ਦਿਸ ਟ੍ਰੈਂਡ ਫਾਰ ਆਊਟਵੇਟਸ ਮੈਰਿਟਸ। ਕਹਿੰਦੇ ਜਿਹੜੇ ਇਹਦੇ ਡਰਾਬੈਕਸ ਨੇ ਇਹਦੇ ਫਾਇਦਿਆਂ ਨੂੰ ਕਵਰ ਕਰ ਲੈਣਗੇ। ਆ ਸਟਾਂਸ ਵੀ ਮਤਲਬ ਕੀ ਹੈ, ਪਰਸਪੈਕਟਿਵ that will be elucidated in the ensuing paragraphs। ensuing paragraphs ਕਿਹੜੇ ਹੁੰਦੇ ਨੇ, forthcoming paragraph ਜਾਂ ਫਿਰ upcoming paragraph। ਸੋ ਇਹ ਥੀਸਿਸ ਲਾਈਨ ਤੁਸੀਂ ਦੇਖ ਕੇ ਬਣਾਉਣੀ ਹੈ। ਜੇ ਤਾਂ ਮੈਂ ਫਾਇਦੇ ਜ਼ਿਆਦਾ ਕਹਿੰਦੀ ਤਾਂ ਫਾਇਦੇ ਜਗ੍ਹਾ ਇੱਥੇ ਡਰਾਬੈਕਸ ਦੀ ਜਗ੍ਹਾ ਸਾਰੇ ਕਿਤੇ ਕੀ ਆ ਜਾਊਗਾ ਜੀ, ਹਾਂਜੀ ਮੈਰਿਟਸ ਵਰਡ ਆ ਜਾਊਗਾ ਜਾਂ ਬੈਨੀਫਿਟਸ ਆ ਜਾਊਗਾ। ਸੋ ਡਰਾਬੈਕਸ ਜੇ ਮੈਂ ਕਹਿੰਦੀ ਕਿ ਇਹਦੇ ਫਾਇਦੇ ਜ਼ਿਆਦਾ ਨੇ, ਫਿਰ ਇੱਥੇ ਕੀ ਵਰਡ ਆ ਜਾਊਗਾ ਐਡਵਾਂਟੇजेस। ਠੀਕ ਹੈ, ਇੱਥੇ ਕੀ ਆ ਜਾਊਗਾ ਡੀਮੈਰਿਟਸ। ਠੀਕ ਹੈ, ਬਸ ਇਹ ਚੀਜ਼ਾਂ ਚੇਂਜ ਹੋਣਗੀਆਂ, ਬਾਕੀ ਸਾਰਾ ਕੁਝ ਸਹੀ ਰਹੂਗਾ। मैम फार आउटवे का क्या मतलब, आउटवे तो ठीक है, ट्रेंड आउटवे नहीं लिख सकते? फार मतलब क्या होता है, बहुत ज्यादा। फार आउटवेज मैरिट्स। स्टैंस ਦਾ मीनिंग स्टांस बच्चे पर्सपेक्टिव नहीं किया गया है, व्यू पॉइंट ਨੂੰ किया गया है। मैं तो मीनिंग देती शाम में तो जोर से नहीं। ਹਾਂਜੀ ਸੋ ਨੈਕਸਟ ਦੇਖੋ, ਹੁਣ ਮੈਂ ਕੱਲ ਕੀ ਸਮਝਾਇਆ ਸੀ। ਜਿਹੜੇ ਬੱਚਿਆਂ ਨੇ ਹੁਣ ਕੱਲ ਕਲਾਸ ਅਟੈਂਡ ਕੀਤੀ ਆ ਉਹਨਾਂ ਨੂੰ ਤਾਂ ਇਹ ਚੀਜ਼ ਸਭ ਨੂੰ ਹੀ ਕਲੀਅਰ ਹੋਏਗੀ ਕਿ ਇੰਟਰੋ ਕਿੱਦਾਂ ਆਪਾਂ ਕਵਰ ਕੀਤੀ ਆ। ਠੀਕ ਹੈ, ਉਸ ਤੋਂ ਬਾਅਦ ਮੈਂ ਦੱਸਿਆ ਸੀ ਕਿ ਜੋ ਆਪਣਾ ਐਸੇ ਦਾ ਪੈਟਰਨ ਹੈ, ਜਿਸ ਸਾਈਡ ਹੁਣ ਮੈਂ ਕੀ ਕਹਿ ਦਿੱਤਾ ਕਿ ਇਹਦੇ ਡਿਸਐਡਵਾਂਟੇजेस ਜ਼ਿਆਦਾ ਨੇ। ਸੋ ਮੈਂ ਕੱਲ ਕੀ ਦੱਸਿਆ ਸੀ, ਹਾਂਜੀ ਹੁਣ ਕਿੰਨੇ ਪੈਰਾਗ੍ਰਾਫ ਬਣਨਗੇ ਡਿਸਐਡਵਾਂਟੇजेस ਦੇ, 2 ਪੈਰਾਗ੍ਰਾਫ। ਠੀਕ ਹੈ, ਤੇ ਤੀਸਰਾ ਬਣੇਗਾ ਮੈਰਿਟਸ ਦਾ। ਸੋ ਇਹ ਹੁਣ ਮੇਰੀ ਮਰਜ਼ੀ ਹੈ, ਚਾਹੇ ਮੈਂ ਪਹਿਲਾਂ 2 ਡੀਮੈਰਿਟਸ ਦੇ ਪੈਰਾਗ੍ਰਾਫ ਬਣਾਵਾਂ ਜਾਂ ਫਿਰ ਮੈਂ ਇੱਕ ਮੈਰਿਟ ਦਾ ਬਣਾਦਾ। ਹੁਣ ਇਹਦੀ ਸਟਾਰਟਿੰਗ ਕਿੱਦਾਂ ਰਹੇਗੀ, ਪੈਰਾਗ੍ਰਾਫ ਦੀ ਸਟਾਰਟਿੰਗ ਹਮੇਸ਼ਾ ਹੀ ਤੁਸੀਂ ਕਰੋਗੇ ਵਿਦ ਦਾ ਵਿਊ ਟੂ ਡਿਸਕਸ why utilization of technology is detrimental for children। detrimental ਦਾ ਮਤਲਬ ਹੁੰਦਾ ਕਿਉਂ ਇਹ ਕਹਿੰਦੇ ਡੇਂਜਰਸ ਹੈ, ਨੈਗੇਟਿਵ ਆ ਬੱਚਿਆਂ ਦੇ ਲਈ। ਪਹਿਲਾ ਰੀਜ਼ਨ ਐਕਸਪਲੇਨ ਕਰਨਾ ਸਟਾਰਟ ਕੀਤਾ ਮੈਂ ਕੱਲ ਕੀ ਕਿਹਾ ਸੀ ਕਿ ਆਪਾਂ 2 ਪੈਰਾਗ੍ਰਾਫ ਕੀ ਬਣਾ ਲਾਂਗੇ ਜਿਸ ਸਾਈਡ ਆਪਾਂ ਹੋਵਾਂਗੇ। ਹੁਣ ਆਪਾਂ ਕੀ ਕਿਹਾ ਕਿ ਇਹਦੇ ਨੁਕਸਾਨ ਜ਼ਿਆਦਾ ਨੇ। ਪਲੀਜ਼ ਮਿਊਟ ਕਰੋ ਜੀ, ਡਿਸਟਰਬੈਂਸ ਕ੍ਰੀਏਟ ਨਾ ਕਰੋ, ਜਿਹੜੇ ਸਾਡੇ ਬੈਕ ਤੋਂ ਨੋਇਜ਼ਸ ਆ ਰਹੀਆਂ ਨੇ। यूटिलाइजेशन बच्चे यूज, why use of technology is detrimental for children। कहते technology ਦਾ use करना, ਇੱਥੇ word ਤੁਸੀਂ ਹੋਰ ਐਡ ਕਰ ਦੋ। ਠੀਕ ਹੈ, ਓਵਰ ਯੂਟਿਲਾਈਜੇਸ਼ਨ ਵੀ word use ਕਰ ਸਕਦੇ ਹੋ। ਕਹਿੰਦੇ ਓਵਰ ਯੂਟਿਲਾਈਜੇਸ਼ਨ ਆਫ ਟੈਕਨੋਲੋਜੀ ਕਹਿੰਦੇ ਨੈਗੇਟਿਵ ਕਿਉਂ ਆ ਬੱਚਿਆਂ ਦੇ ਲਈ। ਹੁਣ ਪ੍ਰਾਈਮ ਰੀਜ਼ਨ ਦਿੱਤਾ ਆਪਾਂ, ਪਹਿਲਾ ਕਾਰਨ ਦਿੱਤਾ ਕਹਿੰਦੇ ਦਾ ਪ੍ਰਾਈਮ ਰੀਜ਼ਨ ਇਜ਼ that it leads to physical disorders among young children। ਪਹਿਲਾ ਕਾਰਨ ਇਹ ਹੈ ਕਿ ਬੱਚੇ ਜੇ ਜ਼ਿਆਦਾ ਆਪਣਾ ਜਿਹੜਾ ਫ੍ਰੀ ਟਾਈਮ ਹੈ ਟੈਕਨੋਲੋਜੀ ਦੇ ਉੱਤੇ ਯੂਜ਼ ਕਰਨਗੇ ਤਾਂ ਇਹਦੇ ਨਾਲ ਕੀ ਹੋਊਗਾ ਜੀ, ਤਾਂ ਉਹਨਾਂ ਨੂੰ ਕੋਈ ਨਾ ਕੋਈ ਫਿਜ਼ੀਕਲ ਏਲਮੈਂਟ, ਫਿਜ਼ੀਕਲ ਬਿਮਾਰੀਆਂ ਹੋ ਸਕਦੀਆਂ ਨੇ। ਕਿਉਂ ਹੋ ਸਕਦੀਆਂ ਨੇ, ਕਿਉਂ ਹੋ ਸਕਦੀਆਂ ਨੇ, ਕਹਿੰਦੇ ਟੂ ਐਕਸਪਲੇਨ ਇਟ, ਉਹਨੂੰ ਐਕਸਪਲੇਨ ਕੀਤਾ। ਕਹਿੰਦੇ ਮੈਜੋਰਿਟੀ ਆਫ ਸਟੂਡੈਂਟਸ ਪ੍ਰੈਫਰ ਟੂ ਯੂਜ਼ ਟੈਕਨੋਲੋਜੀ ਈਦਰ ਫॉर ਸਟੱਡੀ ਔਰ ਐਂਟਰਟੇਨਮੈਂਟ। ਇਹੀ ਆ ਕਹਿੰਦੇ ਅੱਜ ਕੱਲ ਕੀ ਕਰ ਰਹੇ ਨੇ ਜਿਹੜੇ ਵੱਧ ਤੋਂ ਵੱਧ ਸਟੂਡੈਂਟਸ ਨੇ, ਮੈਜੋਰਿਟੀ ਦਾ ਮਤਲਬ ਵੀ ਸਭ ਮੋਸਟ ਆਫ ਦਾ ਸਟੂਡੈਂਟਸ ਕੀ ਪ੍ਰੈਫਰ ਕਰ ਰਹੇ ਨੇ, ਉਹ ਟੈਕਨੋਲੋਜੀ ਦਾ ਯੂਜ਼ ਕਰਨਾ ਪ੍ਰੈਫਰ ਕਰਦੇ ਨੇ, ਚਾਹੇ ਉਹ ਕਹਿੰਦੇ ਪੜ੍ਹ ਰਹੇ ਨੇ ਈਦਰ ਫॉर ਸਟੱਡੀ ਜਾਂ ਈਦਰ ਫॉर ਵਰਕ ਔਰ ਐਂਟਰਟੇਨਮੈਂਟ। ਕਹਿੰਦੇ ਇਫ ਦੇ ਸਪੈਂਡ ਕੁਆਲਿਟੀ ਆਫ ਟਾਈਮ ਔਨ ਇੰਟਰਨੈਟ, ਸਭ ਤੋਂ ਜ਼ਿਆਦਾ ਕੁਆਲਿਟੀ ਆਫ ਟਾਈਮ ਦਾ ਮਤਲਬ ਕੀ ਹੈ ਵੀ ਉਹ ਜ਼ਿਆਦਾ ਟਾਈਮ ਇੰਟਰਨੈਟ ਤੇ ਸਪੈਂਡ ਕਰਨਗੇ ਐਜ਼ ਵੈਲ ਐਜ਼ ਟੈਕਨੀਕਲ ਗੈਜਟਸ ਦੇ ਉੱਤੇ, then they might face problem। ਕਿਸ ਦੀ ਪ੍ਰੋਬਲਮ ਨਹੀਂ ਫੇਸ ਕਰਨਗੇ, ਨਾਟ ਓਨਲੀ ਆਫ ਵੀਕ ਆਈਸਾਈਟ ਬਟ ਆਲਸੋ ਓਬੇਸਿਟੀ। ਆਈਸਾਈਟ ਤੇ ਵੀ ਇਫੈਕਟ ਪਊਗਾ, ਪਲੱਸ ਓਬੀਜ਼ ਵੀ ਹੋਣਗੇ, ਮੋਟਾਪਾ ਵੀ ਹੋਊਗਾ। ਸੋ ਇਹਦੇ ਨਾਲ ਕੀ ਹੋਊਗਾ, ਬਿਕੋਜ਼ unnecessarily usage of technology make them lethargic and they can find it challenging for them to do physical exercise। ਹੁਣ ਫॉर एग्जांपल ਆਪਾਂ 2-2 ਘੰਟੇ ਫੋਨ ਯੂਜ਼ ਕਰੀ ਚੱਲੀਏ, ਉਸ ਤੋਂ ਬਾਅਦ ਆਪਣਾ ਕੋਈ ਕੰਮ ਕਰਨ ਨੂੰ ਜੀ ਕਰਦਾ ਨਹੀਂ, ਜੀ ਕਰਦਾ, ਆਪਾਂ ਬਿਲਕੁਲ ਸੁਸਤ ਹੋ ਜਾਂਦੇ ਆ। ਸੋ ਲੈਥਾਰਜਿਕ ਮਤਲਬ ਲੇਜ਼ੀ। ਦੈਨ ਫਿਰ ਕਹਿੰਦੇ ਉਹਨਾਂ ਨੂੰ ਕੋਈ ਵੀ ਫਿਜ਼ੀਕਲ ਐਕਸਰਸਾਈਜ਼ ਕਰਨੀ ਕਹਿੰਦੇ ਕੀ ਲੱਗਦੀ ਹੈ, ਟਫ ਲੱਗਦੀ ਹੈ ਜਾਂ ਹਾਰਡ ਲੱਗਦੀ ਹੈ ਜਾਂ ਚੈਲੰਜਿੰਗ ਲੱਗਦੀ ਹੈ।
ਮੈਮ ਆਪਾਂ ਇੱਥੇ ਕਾਊਚ ਪੋਟੈਟੋ ਯੂਜ਼ ਕਰ ਸਕਦੇ ਹਾਂ ਕਿ ਉਹ ਕਾਊਚ ਨਹੀਂ ਪੋਟੈਟੋ ਬਣ ਜਾਂਦਾ? ਉਦਾਂ ਦੇ ਵਰਡ ਨਹੀਂ ਯੂਜ਼ ਕਰਨੇ, ਸਪੀਕਿੰਗ 'ਚ ਬੋਲ ਸਕਦੇ ਹੋ ਉਹਨਾਂ ਨੂੰ। ਓਕੇ ਓਕੇ ਮੈਮ। ਹਾਂਜੀ ਦੇਖੋ ਹੁਣ ਇਹਨੂੰ ਆਪਾਂ ਨੇ ਕਿੱਦਾਂ ਐਕਸਪਲੇਨ ਕੀਤਾ, ਕਹਿੰਦੇ ਜੇ ਤੁਸੀਂ ਆਹ ਲਾਈਨ ਲਿਖਣ 'ਚ ਕਿਸੇ ਨੂੰ ਕਨਫਿਊਜ਼ਨ ਹੁੰਦੀ ਆ, ਤੁਸੀਂ ਨਹੀਂ ਲਿਖਣਾ ਚਾਹੁੰਦੇ, ਇਹਨੂੰ ਛੱਡ ਸਕਦੇ ਹੋ, ਡਾਇਰੈਕਟਲੀ ਪ੍ਰਾਈਮ 1 ਤੋਂ ਵੀ ਸਟਾਰਟ ਕਰ ਸਕਦੇ ਹੋ, ਇਹ ਤੁਹਾਡੀ ਵਿਸ਼ ਹੈ ਜੀ। ਸੋ ਪ੍ਰਾਈਮ ਰੀਜ਼ਨ ਆਪਾਂ ਦੱਸਤਾ, ਕਹਿੰਦੇ ਇਹਦੇ ਨਾਲ ਬੱਚਿਆਂ ਨੂੰ ਫਿਜ਼ੀਕਲ ਡਿਸਆਰਡਰ ਵੀ ਹੋ ਸਕਦਾ ਹੈ। ਕਿਵੇਂ ਹੋ ਸਕਦਾ ਹੈ? ਕਹਿੰਦੇ ਜੇ ਲੋਕ ਜਾਂ ਜਿਹੜੇ ਸਟੂਡੈਂਟ ਨੇ ਜ਼ਿਆਦਾ ਟਾਈਮ ਸਪੈਂਡ ਕਰਨਗੇ ਤਾਂ ਇਹਦੇ ਨਾਲ ਕੀ ਹੋਊਗਾ ਜੀ, ਉਹਨਾਂ ਨੂੰ ਜ਼ਿਆਦਾ ਟਾਈਮ ਬੈਠਣਾ ਪਊਗਾ ਇੰਟਰਨੈਟ ਦੇ ਉੱਤੇ। ਜੇ ਉਹ ਜ਼ਿਆਦਾ ਟਾਈਮ ਬੈਠਦੇ ਨੇ ਦੈਨ ਉਹਨਾਂ ਨੂੰ ਕਿਹੜੀ ਪ੍ਰੋਬਲਮ ਫੇਸ ਕਰਨੀ ਪਊਗੀ? ਨਾ ਤਾਂ ਸਿਰਫ ਕਹਿੰਦੇ ਵੀਕ ਆਈ ਸਾਈਟ ਹੋਊਗੀ, ਪਲੱਸ ਓਬੇਸਿਟੀ ਵੀ ਹੋਊਗੀ। ਹੁਣ ਇੱਥੇ ਨਾ 2 ਸਟਰਕਚਰਸ ਲੱਗ ਗਈਆਂ, 2 ਵੀ ਕਿਉਂ 3 ਲੱਗ ਗਈਆਂ। ਪਹਿਲੀ ਸਟਰਕਚਰ ਇੱਥੇ ਲਗਾਈ ਗਈ ਹੈ ਈਦਰ ਤੇ ਔਰ ਦੀ। ਈਦਰ ਤੇ ਔਰ ਆਪਾਂ ਉਦੋਂ ਹੀ ਲਗਾਉਂਦੇ ਆ ਜਦੋਂ ਆਪਾਂ ਦੋ ਦੱਸਣੇ ਹੁਣ, ਜਾਂ ਤਾਂ ਇਹ ਤੇ ਉਹ ਵੀ। ਜਿਵੇਂ ਹੁਣ ਇੱਥੇ ਕਿਹਾ ਈਦਰ ਆਪਾਂ ਕਹਿਣਾ ਹੋਵੇ ਈਦਰ ਵੀ ਲੋਕ ਚਾਹ ਵੀ ਪ੍ਰੈਫਰ ਕਰਦੇ ਆ, ਟੀ ਵੀ ਪ੍ਰੈਫਰ ਕਰਦੇ ਆ, ਫਿਰ ਮੈਂ ਕੀ ਸੈਂਟੈਂਸ ਬਣਾਉਂਗੀ? ਈਦਰ ਪੀਪਲ ਪ੍ਰੈਫਰ ਟੀ ਔਰ ਕਾਫੀ। ਜਾਂ ਤਾਂ ਕਹਿੰਦੇ ਟੀ ਪ੍ਰੈਫਰ ਕਰਦੇ ਆ ਜਾਂ ਫਿਰ ਕਾਫੀ ਪ੍ਰੈਫਰ ਕਰਦੇ ਆ। ਸੋ ਇੱਥੇ ਜਦੋਂ ਆਪਾਂ ਨੇ 2 ਦੀ ਗੱਲ ਕਰਨੀ ਹੋਵੇ ਉਦੋਂ ਆਪਾਂ ਦੱਸ ਦਿੰਦੇ ਆ, ਕਹਿੰਦੇ ਈਦਰ ਕੀ ਫੇਸ ਕਰਨਗੇ। ਇੱਥੇ ਸਟਰਕਚਰ ਲਗਾਏ ਸੀ, ਈਦਰ ਕਹਿੰਦੇ ਕੀ ਯੂਜ਼ ਕਰਦੇ ਆ? ਫॉर ਸਟੱਡੀ ਦੇ ਲਈ ਯੂਜ਼ ਕਰਦੇ ਆ ਔਰ ਐਂਟਰਟੇਨਮੈਂਟ ਦੇ ਲਈ ਕਰਦੇ ਆ। ਹੁਣ ਨੈਕਸਟ ਸਟਰਕਚਰ ਲੱਗੀ ਹੋਈ ਹੈ ਇੱਥੇ ਇਫ, ਠੀਕ ਹੈ। ਇਫ ਸੈਂਟੈਂਸ ਕਦੋਂ ਬਣਾਉਣੇ ਹੁੰਦੇ ਆਪਾਂ? ਇਫ ਵਾਲੀ ਸਟਰਕਚਰ ਲੱਗਦੀ ਹੈ ਜੀ ਕੰਡੀਸ਼ਨਲ ਸੈਂਟੈਂਸ। ਕੰਡੀਸ਼ਨਲ ਵੀ ਜੇ ਬੱਚੇ ਏਦਾਂ ਕਰਨਗੇ ਤਾਂ ਉਹਦੇ ਨਾਲ ਏਦਾਂ ਹੋਏਗਾ, ਐਕਸ਼ਨ ਤੇ ਇਫੈਕਟ ਦੱਸਣ ਲਈ ਲਗਾਉਣੇ ਆ ਆਪਾਂ ਇਫ ਵਾਲੀ ਸਟਰਕਚਰ। ਕੰਡੀਸ਼ਨਲ ਆਪਾਂ ਕਦੋਂ ਲਗਾਉਣੇ ਆ? ਜਦੋਂ ਆਪਾਂ ਐਕਸ਼ਨ ਵੀ ਦੱਸਣਾ ਦੈਨ ਉਸਦਾ ਰਿਜ਼ਲਟ ਇਫੈਕਟ ਵੀ। ਮੈਮ ਇਹਦੇ ਚ ਜਿਹੜਾ ਆਪਾਂ ਇਫੈਕਟ ਦੱਸਣਾ ਹੁੰਦਾ ਉਹ ਪੋਸਿਬਿਲਿਟੀ ਦੇ ਵਿੱਚ ਦੱਸਣਾ ਹੁੰਦਾ, ਮੀਨਸ ਮੇ, ਮਾਈਟ, ਮੇ, ਕੈਨ, ਮਾਈਟ, ਕੈਨ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਜੇ ਏਦਾਂ ਕਰਨਗੇ, ਸ਼ੋਰ ਨਹੀਂ ਹੈ ਨਾ, ਜੇ ਕਰਨਗੇ ਇਫ ਦਾ ਮਤਲਬ ਅਗਰ ਏਦਾਂ ਕਰਨਗੇ ਤਾਂ ਏਦਾਂ ਹੋਊਗਾ। ਜਿਵੇਂ ਹੁਣ ਕਿਹਾ ਹੈ, ਕਹਿੰਦੇ ਇਫ ਦੇ ਸਪੈਂਡ ਕੁਆਲਿਟੀ ਆਫ ਟਾਈਮ। ਕੁਆਲਿਟੀ ਆਫ ਟਾਈਮ ਦਾ ਮਤਲਬ ਜੇ ਇਫ ਦੇ ਸਪੈਂਡ ਲੌਂਗ ਟਾਈਮ ਜਾਂ ਲੌਂਗ ਆਵਰਸ ਔਨ ਇੰਟਰਨੈਟ ਐਜ਼ ਵੈਲ ਐਜ਼ ਟੈਕਨੀਕਲ ਗੈਜਟਸ, then they might face problem not only of weak eyesight but also obesity। ਹੁਣ ਮੈਂ ਕੀ ਦੱਸਿਆ? ਐਕਸ਼ਨ ਤੇ ਇਫੈਕਟ ਦੱਸਿਆ ਜਾ ਰਿਹਾ। ਸੋ ਇਹਦੇ ਨਾਲ ਆਪਾਂ ਨੇ ਇਫ ਦੇ ਨਾਲ ਕੀ ਬਣਾਉਣਾ ਹੁੰਦਾ? ਜਿਹੜਾ ਪਹਿਲਾ ਸੈਂਟੈਂਸ ਬਣਦਾ ਇਫ ਦੇ ਨਾਲ ਫਰਸਟ ਸੈਂਟੈਂਸ ਬਣਦਾ ਜੀ, ਉਹ ਕਿਹਦੇ ਨਾਲ ਬਣਦਾ ਹੁੰਦਾ? ਉਹ ਬਣਦਾ ਪ੍ਰੈਜ਼ੈਂਟ ਦੇ ਨਾਲ। ਹੁਣ ਜੇ ਤੁਸੀਂ ਦੇਖੋ, ਠੀਕ ਹੈ, ਉਹ ਪ੍ਰੈਜ਼ੈਂਟ ਦੇ ਨਾਲ ਹੀ ਬਣਿਆ ਹੈ, ਕਿਉਂਕਿ ਇਫ ਦੇ ਨਾਲ ਸਪੈਂਡਸ ਤਾਂ ਆ ਨਹੀਂ ਸਕਦਾ, ਪਲੂਰਲ ਆ। ਇਫ ਦੇ spend verb ਲੱਗੀ, ਠੀਕ ਹੈ। if they spend quality of time ਜਾਂ if they spend longer hours on internet, ਫਿਰ ਪਹਿਲਾ ਸੈਂਟੈਂਸ ਬਣਿਆ ਪ੍ਰੈਜ਼ੈਂਟ ਦੇ ਵਿੱਚ। ਹੁਣ ਮੈਂ ਕਾਮੇ ਤੋਂ ਬਾਅਦ ਇਫੈਕਟ ਦੱਸਣਾ, ਜਾਂ ਤਾਂ ਕਾਮੇ ਦਾ ਯੂਜ਼ ਕਰੂੰਗੀ ਜਾਂ ਫਿਰ ਮੈਂ THEN ਦੈਨ ਦਾ, ਇਹ ਚੋਂ ਇੱਕੋ ਹੀ ਯੂਜ਼ ਕਰਨਾ, ਜਾਂ ਤਾਂ ਕਾਮਾ ਲਗਾ ਦੇਣਾ ਜਾਂ ਫਿਰ ਮੈਂ ਦੈਨ ਦਾ ਯੂਜ਼ ਕਰਨਾ। ਕਹਿੰਦੇ ਜੇ ਬੱਚੇ ਜ਼ਿਆਦਾ ਟਾਈਮ ਸਪੈਂਡ ਕਰਨਗੇ, ਕਾਮੇ ਤੋਂ ਬਾਅਦ ਰਿਜ਼ਲਟ ਦੇ ਦੇਣਾ ਜਾਂ ਦੈਨ ਤੋਂ ਬਾਅਦ। ਦੈਨ ਕਹਿੰਦੇ ਕੀ ਹੋਏਗਾ? ਦੈਨ ਦੇ ਪ੍ਰਨਾਉਨ ਲਗਾਤਾ ਬੱਚਿਆਂ ਦੇ ਲਈ, ਠੀਕ ਹੈ, ਦੇ ਨਾਲ ਆਪਾਂ ਉਹ ਯੂਜ਼ ਕਰਤਾ। ਸੋ ਕਹਿੰਦੇ ਦੈਨ ਦੇ ਮਾਈਟ ਵੀ ਲਗਾ ਸਕਦੇ ਆ, ਕੈਨ ਵੀ ਲਗਾ ਸਕਦੇ ਨੇ, ਠੀਕ ਹੈ। ਦੈਨ ਕਹਿੰਦੇ ਕੀ ਕਰਨਗੇ? ਉਹ ਇਹ ਪ੍ਰੋਬਲਮ ਫੇਸ ਕਰਨਗੇ। ਹੁਣ ਪ੍ਰੋਬਲਮ ਫੇਸ ਕਰਨਗੇ, ਸਿੰਪਲ ਤੁਸੀਂ ਇੱਥੇ ਵੀ ਸੈਂਟੈਂਸ ਕਰ ਸਕਦੇ ਸੀ ਖਤਮ। ਦੈਨ ਦੇ ਮਾਈਟ ਨੰਬਰ ਆਫ ਪ੍ਰੋਬਲਮਸ ਰਿਲੇਟਡ ਟੂ देयर ਹੈਲਥ। ਇਹ ਸੈਂਟੈਂਸ ਵੀ ਮੈਂ ਬਣਾਉਂਦੀ ਤਾਂ ਇਹ ਵੀ ਮੇਰਾ ਠੀਕ ਸੀ। ਦੈਨ ਦੇ might face number of problems related to their health, ਠੀਕ ਹੈ।
ਬਟ ਹੁਣ ਇੱਥੇ ਕੀ ਕੀਤਾ ਆਪਾਂ ਨੇ, ਇੱਕ ਹੋਰ ਇਹ ਸਟਰਕਚਰ 'ਚ ਇੰਨਾ ਕਨਫਿਊਜ਼ ਨਾ ਹੋ, ਤੁਸੀਂ ਸਿਰਫ 2 ਜਾਂ 3 ਸਟਰਕਚਰ ਯੂਜ਼ ਕਰ ਦੋ, ਇਨਫ ਆ। ਇਹ ਨਹੀਂ ਵੀ ਆਪਾਂ ਕਨਫਿਊਜ਼ ਹੋ ਕੇ ਸੈਂਟੈਂਸ ਹੀ ਗਲਤ ਕਰ ਦਈਏ। ਹੁਣ ਨੈਕਸਟ ਇੱਥੇ ਸਟਰਕਚਰ ਬਣਾਤੀ ਨਾਟ ਓਨਲੀ ਬਟ ਆਲਸੋ ਦੀ। ਇਹ ਵੀ ਆਪਾਂ ਉਦੋਂ ਯੂਜ਼ ਕਰਨੇ ਆ ਜਦੋਂ ਆਪਾਂ 2 ਦੱਸਣੇ ਹੋਣ, ਜਾਂ ਤਾਂ ਦੋਨੇ ਪੋਜ਼ਿਟਿਵ ਹੋਣ ਜਾਂ ਦੋਨੇ ਨੈਗੇਟਿਵ ਹੋਣ। ਹੁਣ ਆਪਾਂ ਨੇ ਕੀ ਕਿਹਾ, ਨਾ ਤਾਂ ਸਿਰਫ ਕਹਿੰਦੇ ਉਹ ਵੀਕ ਆਈਸਾਈਟ ਹੋਏਗੀ ਉਹਨਾਂ ਦੀ ਜੇ ਉਹ ਟੈਕਨੋਲੋਜੀ ਦੇ ਉੱਤੇ ਸਮਾਂ ਬਤੀਤ ਕਰਨਗੇ, ਬਟ ਆਲਸੋ ਕਹਿੰਦੇ ਕੀ ਹੋਊਗਾ, ਓਬੇਸਿਟੀ ਵੀ ਹੋਊਗੀ, ਮੋਟਾਪਾ ਵੀ ਵਧੂ। ਸਿੰਪਲ ਮੈਮ ਇੱਥੇ ਲਿਖਣਾ ਆਪਾਂ ਨੀਦਰ ਵਾਲਾ ਨੀਦਰ ਨੋਟ ਯੂਜ਼ ਨਹੀਂ ਹੋ ਸਕਦਾ ਸੀਗਾ, ਵੀ ਨੋਟ ਨੀਦਰ देयर ਉਹ ਤਾਂ ਆਈਜ਼ ਉਦੋਂ ਆਰ ਲਗਾਉਣਾ ਜਦੋਂ ਉਹ ਨਹੀਂ ਹੋਊਗੀ। ਨੀਦਰ ਤਾਂ ਨਾ ਦੇ ਲਈ ਹੈ ਨਾ। ਓਕੇ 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 ਠੀਕ ਹੈ ਮੈਮ, ਹਾਂਜੀ ਲੱਗ ਉਹ ਗਿਆ। ਸਮਝੋ ਨਾ, ਠੀਕ ਹੈ। ਸੋ ਸਿੰਪਲ ਵੀ ਤੁਸੀਂ ਲਿਖਣਾ ਚਾਹੁੰਦੇ ਹੋ, ਮੈਂ ਕਿਸੇ ਨੂੰ ਏਦਾਂ ਨਹੀਂ ਕਿਹਾ ਤੁਸੀਂ ਪਹਿਲਾਂ ਸਿੰਪਲ ਲਿਖਣਾ ਸਿੱਖ ਲਓ, ਸਟਰਕਚਰਸ ਤਾਂ ਆਪਣੇ ਆਪ ਲੱਗਣੀਆਂ ਲੱਗ ਜਾਣਗੀਆਂ। ਤੁਸੀਂ ਸਿਰਫ ਇਫ ਵਾਲੀ ਸਟਰਕਚਰ ਈਜ਼ੀਲੀ ਲਗਾ ਸਕਦੇ ਹੋ, ਉਹ ਲਗਾ ਦਿਆ ਕਰੋ, ਠੀਕ ਹੈ। ਇੰਨੀਆਂ ਸਟਰਕਚਰਸ ਨਹੀਂ ਆਉਂਦੀਆਂ ਹੁੰਦੀਆਂ ਇੱਕੋ ਲਖਤ ਬੱਚੇ ਨੂੰ। ਮੈਂ ਜੇ ਬੱਚੇ ਦੀ ਸਟੇਜ ਤੇ ਆ ਕੇ ਸੋਚਾਂ ਤਾਂ ਤੁਸੀਂ ਕਨਫਿਊਜ਼ ਹੋਵੋਗੇ। ਤੁਸੀਂ ਪਹਿਲਾਂ ਇੱਕ ਇੱਕ ਸਟਰਕਚਰ ਸਿੱਖੋ। ਤੁਸੀਂ ਸੋਚੋ ਵੀ ਅੱਜ ਮੈਂ ਸਿਰਫ ਇਫ ਵਾਲੀ ਸਟਰਕਚਰ ਯੂਜ਼ ਕਰਨੀ ਹੈ ਤੇ ਮੈਂ ਇਫ ਵਾਲੀ ਦਾ ਯੂਜ਼ ਕਰਕੇ ਦੇਖਣਾ। ਇਕੱਠੀਆਂ ਨਾ ਕਰੋ, ਹੌਲੀ ਹੌਲੀ ਤੁਸੀਂ ਸਾਰੀਆਂ ਜਦੋਂ ਪ੍ਰੈਕਟਿਸ ਕਰਦੇ ਜਾਓਗੇ, ਡੇਲੀ ਕਰੋਗੇ ਯੂਜ਼, ਦੈਨ ਹੋਣ ਲੱਗ ਜਾਣਗੇ। ਮੈਂ ਕਦੇ ਕਿਸੇ ਨੂੰ ਇਹ ਨਹੀਂ ਕਹਿੰਦੀ ਹੁੰਦੀ ਕਿ ਜਿਵੇਂ ਮੈਂ ਕਰਵਾਇਆ ਉਦਾਂ ਹੀ ਡਿਟੋ ਕਰੋ। ਤੁਸੀਂ ਲਿਖੋ, ਤੁਹਾਡਾ ਕੰਟੈਂਟ ਸੇਮ ਹੋਣਾ ਚਾਹੀਦਾ, ਜਿਵੇਂ ਮਰਜ਼ੀ ਉਹਨੂੰ ਲਿਖੋ, ਠੀਕ ਹੈ। ਸੋ ਟਰਾਈ ਕਰੋ ਅੱਜ ਪਹਿਲਾਂ ਸਿਰਫ ਇੱਕ ਸਿੱਖਣ ਦੀ, ਕਿ ਅਸੀਂ ਕੰਡੀਸ਼ਨਲ ਸਿੱਖ ਲਈਏ ਵੀ ਇਫ ਜੇ ਮੈਂ ਲਗਾਇਆ, ਇਫ ਦੇ ਨਾਲ ਪ੍ਰੈਜ਼ੈਂਟ ਸੈਂਟੈਂਸ ਬਣਾਉਣਾ ਹੈ, ਠੀਕ ਹੈ। ਦੈਨ ਫਿਰ ਉਸ ਤੋਂ ਬਾਅਦ ਮੈਂ ਰਿਜ਼ਲਟ ਦੇਣਾ ਹੈ। ਰਿਜ਼ਲਟ ਕਿਸ ਚ ਦੇਣਾ, ਜਾਂ ਤਾਂ ਮਾਈਟ ਨਾਲ ਦੇਣਾ ਜਾਂ ਕੈਨ ਨਾਲ ਦੇਣਾ, ਠੀਕ ਹੈ। ਉਦੋਂ ਜੇ ਤੁਸੀਂ ਬਿਲਕੁਲ ਸ਼ੋਰ ਹੋ ਤਾਂ ਤੁਸੀਂ ਉਦੋਂ ਵਿਲ ਦੇ ਨਾਲ ਵੀ ਏਦਾਂ ਹੋਏਗਾ ਹੀ ਹੋਏਗਾ, ਨਹੀਂ ਤਾਂ ਤੁਸੀਂ ਕੈਨ ਮਾਈਟ ਦੇ ਨਾਲ ਆਪਣਾ ਰਿਜ਼ਲਟ ਦੇ ਸਕਦੇ ਹੋ। ਹਾਂਜੀ, ਹੁਣ ਦੇਖੋ ਇਹਦੀ ਐਗਜ਼ਾਮਪਲ ਦੇ ਦਿੱਤੀ ਗਈ ਹੈ ਅੱਗੇ ਹੀ। ਕਹਿੰਦੇ ਕੀ ਹੋਊਗਾ ਫॉर एग्जांपल, ਫਿਰ ਕੀ ਹੋਊਗਾ, ਕਹਿੰਦੇ significant proportion of children become obese in Australia since technological innovations। ਬਹੁਤ ਜ਼ਿਆਦਾ ਜਿਹੜੇ ਸਟੂਡੈਂਟਸ ਨੇ ਕਹਿੰਦੇ ਉਹ ਕੀ ਆ, ਬਹੁਤ ਵੱਡੀ ਪ੍ਰਪੋਰਸ਼ਨ ਹੈ ਉਹਨਾਂ ਦੀ, ਕਹਿੰਦੇ obese ਬਣ ਚੁੱਕੇ ਨੇ। ਕਿੱਥੇ, ਆਸਟ੍ਰੇਲੀਆ ਦੇ ਵਿੱਚ। ਕਿਉਂ? ਕਿਉਂਕਿ ਉਹ ਕੀ ਯੂਜ਼ ਕਰਦੇ ਨੇ, ਟੈਕਨੋਲੋਜੀਕਲ ਇਨੋਵੇਸ਼ਨਸ ਦੇ ਕਾਰਨ। ਸੋ ਇੱਥੋਂ ਆਪਣਾ ਆਨਸਰ ਹੈ ਜਿਹੜਾ, ਲਾਈਕ ਆਪਾਂ ਨੇ ਇੱਕ ਪੁਆਇੰਟ ਨੂੰ ਪ੍ਰੋਪਰ ਐਕਸਪਲੇਨ ਕਰਤਾ। ਆਪਾਂ ਨੇ ਇੱਕ ਇੱਕ ਪੁਆਇੰਟ ਲਿਖਣਾ, ਇੱਕ ਇੱਕ ਪੈਰਾਗ੍ਰਾਫ ਬਣਾ ਦੇਣਾ, 3 ਪੈਰਾਗ੍ਰਾਫ ਬਣ ਜਾਣਗੇ। ਹੁਣ ਮੈਂ ਪਹਿਲਾਂ, ਹੁਣ ਤੁਸੀਂ ਇਹ ਚੀਜ਼ ਨੂੰ ਵੀ ਸਮਝੋ ਵੀ ਮੈਂ ਪਹਿਲਾਂ ਕੀ ਕਿਹਾ, ਵੀ ਪ੍ਰਾਈਮ ਰੀਜ਼ਨ ਹੈ ਹਨਾ, ਪਹਿਲਾ ਰੀਜ਼ਨ ਆ। ਹੁਣ ਮੈਂ ਇਹਨੂੰ ਹੀ ਅੱਗੇ ਦੱਸਣਾ ਵੀ ਇੱਕ ਡਰਾਬੈਕ ਮੈਂ ਹੋਰ ਦੱਸਣੀ ਆ। ਤਾਂ ਇਹ ਗੱਲਾਂ ਦਾ ਧਿਆਨ ਰੱਖਿਆ ਕਰੋ ਵੀ ਮੈਂ ਇੱਥੇ ਔਨ ਦਾ ਅਦਰ ਹੈਂਡ ਜਾਂ ਹਾਊਐਵਰ ਨਹੀਂ ਲਗਾ ਸਕਦੀ, ਕਿਉਂਕਿ ਮੈਂ ਅੱਗੇ ਹਲੇ ਨੁਕਸਾਨ ਨੂੰ ਹੀ ਅੱਗੇ ਕੈਰੀ ਫਾਰਵਰਡ ਕਰਨਾ। ਮੈਂ ਇੱਕ ਨੁਕਸਾਨ ਦੀ ਗੱਲ ਕੀਤੀ ਹੈ, ਜਾਂ ਤਾਂ ਮੇਰਾ ਕਨੈਕਟਰ ਇੱਥੇ ਯੂਜ਼ ਹੋਊਗਾ ਫਰਦਰ ਮੋਰ, ਜਾਂ ਮੋਰ ਓਵਰ, ਜਾਂ ਫਿਰ ਤੁਸੀਂ ਆਹ ਵਾਲਾ ਯੂਜ਼ ਕਰ ਸਕਦੇ ਹੋ, ਟੂ ਸ਼ੈਡ ਲਾਈਟ ਔਨ ਅਨਦਰ ਡਰਾਬੈਕ। ਕਹਿੰਦੇ ਮੈਂ ਇਹਦਾ ਇੱਕ ਹੋਰ ਨੁਕਸਾਨ ਦੱਸਾਂ ਤਾਂ ਉਹ ਨੁਕਸਾਨ ਕੀ ਆ, ਕਹਿੰਦੇ children might deprived from acquiring skills। ਠੀਕ ਹੈ ਜੀ। ਸੋ ਇਹਦੇ ਨਾਲ ਕੀ ਹੋ ਜਾਊਗਾ, मैम एक्वायरिंग स्किल्स क्या है? ਗੇਨ ਕਰਨਾ ਜੀ, ਅਟੇਨ ਕਰਨੇ ਕੋਈ ਵੀ ਸਕਿੱਲਸ। ਤੁਸੀਂ ਹੁਣ ਖੁਦ ਪਹਿਲਾਂ ਮੈਨੂੰ ਡਰਾਬੈਕ ਦੱਸੋ ਕਿ ਜ਼ਿਆਦਾ ਅਗਰ ਯੂਜ਼ ਕਰਨਗੇ ਟੈਕਨੋਲੋਜੀ ਦਾ ਤਾਂ ਆਪਾਂ ਕੀ ਪੁਆਇੰਟ ਹੋਰ ਦੇ ਸਕਦੇ ਹਾਂ, ਸਟਰੋਂਗ ਪੁਆਇੰਟ ਕੋਈ ਹੋਰ। ਸਟੱਡੀ ਵਾਲਾ ਤਾਂ ਚਲੋ ਮੈਂ ਪੋਜ਼ਿਟਿਵ ਚ ਲਿਖਣਾ, ਤਾਂ ਫਿਰ ਮੈਂ ਕੰਟਰਾਡਿਕਸ਼ਨ ਨਹੀਂ ਕਰਨੀ। ਮੈਂ ਚਾਹੁੰਦੀ ਹਾਂ ਕਿ ਮੈਂ ਸਟੱਡੀ ਵਾਲਾ ਜੋ ਸਕਿੱਲਸ ਵਾਲਾ ਪੁਆਇੰਟ ਆ ਉਹ ਮੈਂ ਲਾਈਕ ਪੋਜ਼ਿਟਿਵ ਸਾਈਡ ਲਿਖਦਾ। ਦੈਨ ਦੂਸਰਾ ਡਿਸਐਡਵਾਂਟੇਜ ਤੁਸੀਂ ਕੀ ਸੋਚ ਸਕਦੇ ਹੋ ਫਿਰ ਇਸ ਦਾ? ਮੈਮ ਆਪਾਂ ਇਦਾਂ ਕਹਿ ਫਿਜ਼ੀਕਲ ਸਕਦੇ ਵੀ ਆਪਣੀ ਫੈਮਿਲੀ ਨਾਲ ਟਾਈਮ ਨਹੀਂ ਸਪੈਂਡ ਕਰਦੇ ਹੈਗੇ ਹਨਾ। ਸੋਸ਼ਲ ਨਹੀਂ ਹੋ ਪਾਉਂਦੇ ਜ਼ਿਆਦਾ। सोशल लाइफ ਮੈਮ ਵੀਕ ਬੌਂਡ ਹੋ ਜਾਂਦਾ। ਇੰਟਰੋਵਰਟ ਹੋਣਗੇ। ਮੈਮ ਜਿੱਦਾਂ ਹਾਂਜੀ ਕਿ ਸਟੂਡੈਂਟਸ ਸਪੈਂਡ ਕਰਦੇ ਆ ਟਾਈਮ ਸਿਰਫ ਇਲੈਕਟ੍ਰੀਕਲ ਗੈਜਟ ਤੇ, ਅਗਰ ਉਹ ਜਿੱਦਾਂ ਲਾਈਕ ਪਲੇਇੰਗ ਐਕਟੀਵਿਟੀਜ਼ ਨੇ, ਫਿਜ਼ੀਕਲ ਸਪੋਰਟਸ ਐਕਟੀਵਿਟੀਜ਼ ਨਹੀਂ ਕਰਦੇ। ਤੇ ਹਾਂਜੀ ਉਹ ਨਹੀਂ ਕਰਨਗੇ ਤਾਂ ਉਹਨਾਂ 'ਚ ਕੋਈ ਟੀਮ ਵਾਲੀ ਕੋਈ ਉਹ ਨਹੀਂ ਹੋਏਗੀ। ਜਿਹੜੀ ਸਕਿੱਲ ਹੈ, ਠੀਕ ਹੈ, ਲੀਡਰਸ਼ਿਪ, ਏਦਾਂ ਦੀ ਜਿਹੜੀ ਸਕਿੱਲਸ ਆਪਾਂ ਪਲੇ ਕਰਕੇ ਸਿੱਖਦੇ ਆ, ਪ੍ਰੈਕਟੀਕਲ ਜਿਹੜੀਆਂ ਚੀਜ਼ਾਂ ਨੇ ਸਿਰਫ ਉਹ ਕਰਕੇ ਸਿੱਖ ਸਕਦੇ ਨੇ, ਉਹ ਇਲੈਕਟ੍ਰੋਨਿਕ ਗੈਜਟਸ ਨਹੀਂ ਸਿਖਾ ਸਕਦੇ ਹੈਗੇ ਆਪਾਂ ਨੂੰ। ਸੋਸ਼ਲਾਈਜ਼ ਬਿਲਕੁਲ ਨਹੀਂ ਹੋਣਗੇ। ਫੈਮਿਲੀ भी रिड्यूस ਵੈਲਿਊਜ਼ ਨੇ होंगे। ਜਿਹੜੀਆਂ ਉਹ ਵੀ
ਆਪਾਂ ਜਿਵੇਂ ਹੋ ਦੂਸਰਾ ਪੁਆਇੰਟ ਸਕਦੇ ਆ। ਬਿਲਕੁਲ ਇਹੀ ਦਵਾਂਗੇ, ਠੀਕ ਆ। ਸੋ ਦੂਸਰਾ ਪੁਆਇੰਟ ਆਪਾਂ ਇਹੀ ਦਵਾਂਗੇ ਜੀ। ਇਹਦੇ ਨਾਲ ਕੀ ਹੋਊਗਾ, ਬੱਚੇ ਕੀ ਕਰਨਗੇ, ਆਪਣੀ ਫੈਮਲੀਜ਼ ਤੋਂ ਦੂਰ ਬੌਂਡਿੰਗ, ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਬੌਂਡਿੰਗ ਆ ਉਹ ਬਹੁਤ ਜ਼ਿਆਦਾ ਘੱਟ ਹੋਏਗੀ ਇੱਕ ਦੂਜੇ ਨਾਲ, ਕਿਉਂਕਿ ਉਹ ਜ਼ਿਆਦਾ ਸਮਾਂ ਤਾਂ ਆਪਣਾ ਨੈਟ ਦੇ ਉੱਤੇ ਜਾਂ ਇੰਟਰਨੈਟ ਜਾਂ ਆਪਾਂ ਕਹਿ ਦਈਏ ਸੋਸ਼ਲ ਮੀਡੀਆ ਦੇ ਉੱਤੇ ਹੀ ਸਪੈਂਡ ਕਰ ਦੇਣਗੇ। ਦੈਨ ਫਿਰ ਇਹਦੇ ਨਾਲ ਉਹਨਾਂ ਦੇ ਜਿਹੜੇ ਪੈਰੈਂਟਸ ਹੋਣਗੇ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਬੌਂਡ ਆ ਉਹ ਕਹਿੰਦੇ ਕੀ ਹੋ ਜਾਊਗਾ, ਬਹੁਤ ਜ਼ਿਆਦਾ ਘੱਟ ਜਾਏਗਾ। ਸੋ ਆਪਾਂ ਇਹੀ ਦੂਸਰਾ ਪੁਆਇੰਟ ਦਵਾਂਗੇ। ਤੇ ਜਿਹੜਾ ਤੀਸਰਾ ਪੁਆਇੰਟ ਦਵਾਂਗੇ ਆਪਾਂ, ਉਹ ਆਪਾਂ ਸਕਿੱਲਸ ਵਾਲਾ ਦੇ ਦਾਂਗੇ ਜੀ। ਇੰਟਰਨੈਟ ਦੇ ਨਾਲ ਬਹੁਤ ਸਾਰੇ ਸਕਿੱਲਸ ਬੱਚੇ ਮੈਮ ਸਿੱਖਦੇ ਨੇ। ਹਾਂਜੀ ਉਹ ਵੀ ਦੇ ਸਕਦੇ ਨਾ ਵੀ ਟਾਈਮ ਵਗੈਰਾ ਵੀ ਕਨਵੀਨੀਅੰਟ ਐਜੂਕੇਸ਼ਨ ਦੇ ਲਈ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ, ਸੇਵਿੰਗ ਟਾਈਮ ਵਗੈਰਾ। ਬਿਲਕੁਲ ਆਪਾਂ ਇਹ ਵੀ ਕਹਿ ਸਕਦੇ ਹਾਂ। ਮੈਮ ਜੇ ਆਪਾਂ ਇਹ ਲਿਖਣਾ ਕਿ ਉਹ ਇਰੀਟੇਟ ਹੋਣ ਲੱਗ ਜਾਣਗੇ ਕਿਉਂਕਿ ਉਹ ਇਕੱਲੇ ਬੈਠ ਕੇ ਦੇਖਦੇ ਆ ਤੇ ਉਹ ਕਿਸੇ ਨਾਲ ਬੋਲਦੇ ਨਹੀਂ ਆ, ਉਹਦੇ ਲਈ ਐਗਜ਼ੈਕਟ ਵਰਡਿੰਗ ਕੀ ਹੋਣੀ ਆ, ਕਿੱਦਾਂ ਦਾ ਉਹਨੂੰ ਇਰੀਟੇਟ ਬਣਾ ਨਹੀਂ ਸਕਦੇ ਆ ਕਹਿ ਉਹ? ਸਕਦੇ, ਤੁਸੀਂ ਇਹ ਕਹਿ ਸਕਦੇ ਇੰਟਰੋਵਰਟ ਨੇ ਮੈਮ। ਲਾਈਕ ਇੰਟਰੋਵਰਟ ਕਹਿ ਸਕਦੇ ਹੋ, ਜਾਂ ਫਿਰ ਆਈਸੋਲੇਸ਼ਨ ਵਰਡ ਯੂਜ਼ ਕਰ ਸਕਦੇ ਹੋ। ਦੇ ਫੀਲ ਆਈਸੋਲੇਟਡ। ਆਈਸੋਲੇਟਡ ਦਾ ਮਤਲਬ ਹੁੰਦਾ ਇਕੱਲਾਪਨ ਮਹਿਸੂਸ ਕਰਨਗੇ। ਨਹੀਂ ਮਤਲਬ ਜਿੱਦਾਂ ਮੈਂ ਇਹ ਸਟ੍ਰੈਸ ਕਹਿਣਾ ਚਾਹੁੰਦੀ ਵਾਲਾ ਕਿ ਵੀ ਉਹ ਪੁਆਇੰਟ ਖਿਜੇ ਬਿਲਕੁਲ ਰਹਿਣ ਲੱਗ ਸਹੀ ਆ। ਜਾਣਗੇ। ਡਿਪਰੈਸ਼ਨ ਵਾਲਾ ਪੁਆਇੰਟ ਸਹੀ ਆ ਜੀ। ਡਿਪਰੈਸ਼ਨ ਕਹਿ ਦੋਗੇ। ਹਾਂਜੀ ਮੈਮ, ਉਹ ਕੱਲੇ ਹੀ ਐਂਜ਼ਾਈਟੀ। ਠੰਡ ਲੱਗਦੀ ਆ ਐਂਜ਼ਾਈਟੀ ਆਊਗੀ, ਹਾਂ। ਐਂਜ਼ਾਈਟੀ ਵਰਡ ਯੂਜ਼ ਕਰ ਦੋਗੇ ਜੀ, ਹਾਂਜੀ। ਠੀਕ ਹੈ। ਸੋ ਹੁਣ ਤੁਹਾਡਾ ਹੋਮਵਰਕ ਇਹੀ ਹੈ ਕਿ ਸਾਰੇ ਸਟੂਡੈਂਟਸ ਨੇ ਆਹ ਵਾਲਾ ਪੁਆਇੰਟ ਨਹੀਂ ਲਿਖਣਾ। ਤੁਸੀਂ ਜਿਹੜਾ ਆਪਾਂ ਨੇ ਹੁਣ ਪੁਆਇੰਟ ਡਿਸਕਸ ਕੀਤਾ ਕਿ ਤੁਸੀਂ ਕੀ ਲਿਖੋਗੇ, ਤੁਸੀਂ ਇਹਦੇ ਵਿੱਚ ਇਹ ਪੁਆਇੰਟ ਦਓਗੇ, ਦੂਸਰੇ ਦੇ ਵਿੱਚ ਇਹ ਤੁਹਾਡਾ ਹੋਮਵਰਕ ਆ। ਤੁਸੀਂ ਕਹਿੰਦੇ ਹੋ ਨਾ ਸਾਨੂੰ ਹੋਮਵਰਕ ਦਿਆ ਕਰੋ, ਇਹ ਤੁਹਾਡਾ ਹੋਮਵਰਕ ਆ। ਮੈਂ ਇਹ ਵਾਲਾ ਪੁਆਇੰਟ ਕੱਟਤਾ, ਤੁਸੀਂ ਇੱਥੇ ਪੁਆਇੰਟ ਕਿਹੜਾ ਲਿਖੋਗੇ, ਜਾਂ ਤਾਂ ਤੁਸੀਂ ਲਿਖੋਗੇ ਕਿ ਜਿਹੜੇ ਫੈਮਿਲੀ ਬੌਂਡ ਆ ਉਹ ਕੀ ਹੋ ਜਾਂਦਾ ਹੈ, ਟੁੱਟ ਜਾਂਦੇ ਨੇ, ਜਾਂ ਫੈਮਿਲੀ ਜਿਹੜਾ ਬੌਂਡ ਆ ਉਹ ਕੀ ਹੋ ਜਾਂਦੇ ਨੇ, ਵੀਕਨ ਹੋ ਜਾਂਦੇ ਨੇ, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਵੀ ਡਿਪਰੈਸ਼ਨ, ਵਿਕਟਿਮ ਆਫ, ਸ਼ਿਕਾਰ ਬਣ ਜਾਣਾ, ਹਨਾ। ਜਿਵੇਂ ਮੈਂ ਇੱਕ ਦਿਨ ਵਰਡ ਦੱਸਿਆ ਸੀਗਾ, ਕਹਿੰਦੇ ਸਟੂਡੈਂਟਸ ਆਲਸੋ ਬਿਕਮ ਅ ਵਿਕਟਮ ਆਫ, ਵਿਕਟਮ ਜਾਂ ਪ੍ਰੇ ਵਰਡ ਯੂਜ਼ ਕਰ ਦੋਗੇ, ਵਿਕਟਮ ਆਫ ਜਾਂ ਫਿਰ ਪ੍ਰੇ ਆਫ। ਡਿਪਰੈਸ਼ਨ ਵੀ ਵਰਡ ਲਿਖ ਸਕਦੇ ਹੋ, ਠੀਕ ਹੈ। ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਹੁਣ ਉਹਨੂੰ ਅੱਗੇ ਐਕਸਪਲੇਨ ਕਰਨਾ, ਤੁਸੀਂ ਏਦਾਂ ਹੀ ਐਕਸਪਲੇਨ ਕਰਨਾ ਜਿਵੇਂ ਆਪਾਂ ਨੇ ਉੱਪਰ ਟੂ ਐਕਸਪਲੇਨ ਇਟ ਲਿਖਿਆ। ਤੁਸੀਂ ਇੱਥੇ ਇੱਕ ਕਨੈਕਟਰ ਯੂਜ਼ ਕਰ ਦੋਗੇ ਟੂ ਬੀ ਮੋਰ ਕਲੀਅਰ, ਠੀਕ ਹੈ, ਜਾਂ ਟੂ ਡਿਸਕਸ ਇਟ। ਫਿਰ ਉਹਨੂੰ ਕਾਮਾ ਲਾ ਕੇ ਫਿਰ ਤੁਸੀਂ ਅੱਗੇ ਐਕਸਪਲੇਨੇਸ਼ਨ ਕਰੋਗੇ ਕਿਵੇਂ ਹੋ ਜਾਂਦੇ ਆ ਡਿਪਰੈਸ਼ਨ ਦਾ ਸ਼ਿਕਾਰ, ਬਿਕੋਜ਼ ਮੈਮ ਜਾਂ ਆਪਾਂ ਇਹਨੂੰ ਏਦਾਂ ਕਰ ਸਕਦੇ ਹਾਂ ਕਿ ਉਹਨਾਂ ਨੂੰ ਉਹ ਇਕੱਲੇ ਬੈਠ ਕੇ ਦੇਖਦੇ ਆ, ਉਹਨਾਂ ਨੂੰ ਐਂਜ਼ਾਈਟੀ ਹੋ ਜਾਂਦੀ ਹੈ, ਫਿਰ ਉਹਨਾਂ ਦੀ ਬੌਂਡਿੰਗ ਬਿਕੋਜ਼ ਟੁੱਟ ਉਹ ਕੀ ਜਾਂਦੀ ਹੈ ਕਰਦੇ ਤੇ ਆ। ਉਸ ਤੋਂ ਬਾਅਦ ਉਹ ਡਿਪਰੈਸ਼ਨ 'ਚ ਚਲੇ ਜਾਂਦੇ ਆ। ਹਾਂ ਬਿਲਕੁਲ ਕਰ ਸਕਦੇ ਹੋ। ਫਿਰ ਤੁਸੀਂ ਇਹਨੂੰ ਅੱਗੇ ਐਲੈਬੋਰੇਟ ਕਰੋਗੇ, ਇੱਕ ਕਨੈਕਟਰ ਲਗਾ ਦੋਗੇ, ਉਹਨੂੰ ਐਲੈਬੋਰੇਟ ਕਰ ਦੋਗੇ ਕਿਵੇਂ, ਕਿਉਂਕਿ ਡਿਊ ਟੂ ਕਹਿੰਦੇ ਕੀ ਆ, ਉਹ ਲੌਂਗਰ ਆਰ ਕਹਿੰਦੇ ਕੀ ਆ, ਇਕੱਲੇ ਬੈਠ ਕੇ ਦੇਖਦੇ ਨੇ। ਦੈਨ ਦੇ ਬਿਕਮ ਜਾਂ ਦੇ ਫੀਲ ਆਈਸੋਲੇਟਡ, ਹਨਾ। ਫਿਰ ਉਹ ਇਕੱਲਾਪਨ ਮਹਿਸੂਸ ਕਰਦੇ ਨੇ। ਮੈਂ ਜਸਟ ਕੀਵਰਡਸ ਲਿਖ ਰਹੀ ਹਾਂ ਤੇ ਤੁਹਾਡੀ ਐਕਸਪਲੇਨੇਸ਼ਨ ਇਸੇ ਤਰ੍ਹਾਂ ਹੋਣੀ ਚਾਹੀਦੀ ਆ। ਫਿਰ ਕਹਿੰਦੇ ਉਹ ਆਈਸੋਲੇਟ ਫੀਲ ਕਰਦੇ ਨੇ। ਜਦੋਂ ਉਹ ਆਈਸੋਲੇਟ ਫੀਲ ਕਰਦੇ ਨੇ ਦੈਨ ਉਸ ਤੋਂ ਬਾਅਦ ਕੀ ਹੁੰਦਾ ਹੈ, ਆਈਸੋਲੇਸ਼ਨ ਫੀਲ ਕਰਨ ਤੋਂ ਬਾਅਦ, ਠੀਕ ਹੈ, ਉਹਨਾਂ ਦੀ ਕਿਸੇ ਨਾਲ ਵੀ ਇੰਟਰੈਕਸ਼ਨ ਨਹੀਂ ਹੁੰਦੀ। ਲੈਸ ਇੰਟਰੈਕਸ਼ਨ ਵਰਡ ਵੀ ਯੂਜ਼ ਕਰ ਸਕਦੇ ਹੋ। ਇੰਟਰੈਕਸ਼ਨ ਦਾ ਮਤਲਬ ਕੀ ਹੁੰਦਾ ਵੀ ਆਪਾਂ ਗੱਲਬਾਤ ਕਰਦੇ ਰਹੀਏ। ਦੈਨ ਜਦੋਂ ਉਹਨਾਂ ਦੀ ਇੰਟਰੈਕਸ਼ਨ ਨਹੀਂ ਹੁੰਦੀ ਕਿਸੇ ਵੀ ਫੈਮਿਲੀ ਮੈਂਬਰ ਦੇ ਨਾਲ, ਲੈਸ ਇੰਟਰੈਕਸ਼ਨ ਬਿਟਵੀਨ, ਮੈਂ ਤੇ ਸ਼ਾਰਟ ਫਾਰਮ ਪਾ ਰਹੀ ਹਾਂ, ਤੁਸੀਂ ਸ਼ਾਰਟ ਫਾਰਮ ਨਹੀਂ ਪਾਉਣੀ, ਠੀਕ ਹੈ। ਕਿਹਨਾਂ ਨਾਲ, ਫੈਮਿਲੀ ਮੈਂਬਰਸ ਦੇ ਵਿੱਚ ਜਦੋਂ, ਠੀਕ ਹੈ, ਫੈਮਿਲੀ ਮੈਂਬਰਸ ਦੇ ਨਾਲ ਫਿਰ ਘੱਟ ਇੰਟਰੈਕਸ਼ਨ ਹੁੰਦੀ ਹੈ, ਦੈਨ ਆਈਸੋਲੇਸ਼ਨ ਹੁੰਦੀ ਹੈ। ਦੈਨ ਉਹਦਾ ਜਿਹੜਾ ਰਿਜ਼ਲਟ ਮਿਲਦਾ ਹੈ ਉਹ ਕੀ ਆ, ਉਹ ਪਰਸਨ ਕੀ ਹੋ ਜਾਂਦਾ, ਬਹੁਤ ਜ਼ਿਆਦਾ ਆਪਾਂ ਕਹਿ ਦਈਏ ਵੀ ਉਹਦੇ ਵਿੱਚ ਗੁੱਸਾ ਪੈਦਾ ਹੁੰਦਾ, ਐਂਗਰ ਪੈਦਾ ਹੁੰਦਾ, ਜਾਂ ਡਿਪਰੈਸਡ ਹੋ ਜਾਂਦਾ। ਸੋ ਉਹਦੇ ਨਾਲ ਵੀ ਕੀ ਹੈ, ਇਹ ਇੱਕ ਨੈਗੇਟਿਵ ਇੰਪੈਕਟ ਪਾ ਰਿਹਾ ਬੱਚਿਆਂ ਦੇ ਉੱਤੇ। ਤੇ ਉਹ ਚ ਐਗਜ਼ਾਮਪਲ ਅਗਰ ਤੁਸੀਂ ਸੈੱਟ ਕਰਨੀ ਨਾ ਕਰ ਸਕਦੇ ਹੋ, ਕਿਉਂਕਿ ਅੱਜ ਕੱਲ ਮੈਮ ਦੇ ਜਿਹੜੇ ਬਿਹੇਵੀਅਰ ਲਿਖ ਸਕਦੇ ਹਾਂ, ਬਿਹੇਵੀਅਰ ਤੇ ਇਫੈਕਟ ਪੈਂਦਾ। ਹਾਂ ਬਿਹੇਵੀਅਰ ਤੇ ਇਫੈਕਟ ਪੈਂਦਾ। ਪਲੱਸ ਨਾ ਜਿਹੜੇ, ਇੱਕ ਮਿੰਟ, ਇੱਕ ਐਗਜ਼ਾਮਪਲ ਸੁਣ ਲਓ, ਜਿਹੜੇ ਨਾ ਅੱਜ ਕੱਲ ਦੇ +2 ਵਾਲੇ ਵੀ ਬੱਚੇ ਆ, ਮੈਂ ਰੀਅਲ ਐਗਜ਼ਾਮਪਲ ਦੇਖੀ ਆ। ਜਿਹੜੇ +2 ਵਾਲੇ ਬੱਚੇ ਨੇ ਨਾ, ਉਹਨਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੀਆਂ, BP ਦੀਆਂ ਮੈਡੀਸਿਨਸ ਲੱਗੀਆਂ ਹੋਈਆਂ ਨੇ। ਕਿਉਂ ਨੇ? ਕਿਉਂਕਿ ਉਹ ਬਹੁਤ ਜ਼ਿਆਦਾ ਲਾਈਕ ਕਿਸੇ ਨਾਲ ਵੀ ਨਹੀਂ ਬੋਲਦੇ, ਸਿਰਫ ਇੰਟਰੋਵਰਟ ਬਣ ਚੁੱਕੇ ਨੇ, ਸਿਰਫ ਇਕੱਲੇ ਸਮਾਂ ਬਤੀਤ ਕਰਦੇ ਨੇ, ਠੀਕ ਹੈ। ਸੋ ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੇ ਨੇ। ਸੋ ਇਹ ਤੁਸੀਂ ਐਗਜ਼ਾਮਪਲ ਵੀ ਸੈੱਟ ਕਰ ਮੈਂ ਸਕਦੇ ਫੋਰ ਹੋ। ਐਗਜ਼ਾਮਪਲ ਚ ਦੇ ਸਕਦੇ ਵੀ ਉਹਨੇ ਸਰਵੇ ਕੰਡਕਟ ਕੀਤਾ ਹੈ ਐਵੇਂ। ਸਰਵੇ ਨਹੀਂ ਲਿਖਣਾ, ਜਸਟ ਐਗਜ਼ਾਮਪਲ ਦੇ ਸਕਦੇ ਓਕੇ ਮੈਮ। ਹੋ। ਰੀਅਲ ਮੈਮ ਐਗਜ਼ਾਮਪਲ ਅੱਜ ਕੱਲ ਦੀ।
ਓਕੇ ਅੱਜ ਮੈਮ ਕੱਲ ਦੇ Sensitivity ਜਿਹੜੇ ਟੀਨੇਜਰਸ ਨੇ ਉਹ ਗੋਲੀਆਂ ਲੈਂਦੇ ਨੇ ਬੀਪੀ ਦੀਆਂ, ਠੀਕ ਹੈ। ਆਪਾਂ 40 ਪਲੱਸ ਤਾਂ ਫੇਰ ਵੀ ਮੰਨੀਏ, ਜਿਹੜੇ +2 ਦੇ ਬੱਚੇ ਨੇ ਇੱਕੋ ਲੱਖ ਤੋਂ ਉਹਨਾਂ ਨੂੰ ਸ਼ਿਵਰਿੰਗ ਹੋਣੀ ਸਟਾਰਟ ਹੋ ਜਾਂਦੀ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਡਿਪਰੈਸਡ ਹੋ ਚੁੱਕੇ ਨੇ। ਡਿਪਰੈਸ਼ਨ ਕਿਉਂ ਹੋ ਰਿਹਾ? ਕਿਉਂਕਿ ਤੁਸੀਂ ਕਿਸੇ ਨਾਲ ਗੱਲਬਾਤ ਨਹੀਂ ਕਰ ਰਹੇ। ਜੇ ਇੰਟਰੈਕਸ਼ਨ ਨਹੀਂ ਕਰੋਗੇ ਦੈਨ ਉਹਦੇ ਨਾਲ ਕੀ ਹੈ, ਸਾਰਾ ਜਿਹੜਾ ਰਿਜ਼ਲਟ ਪੈ ਰਿਹਾ ਉਹ ਇਦਾਂ ਨੈਗੇਟਿਵ ਪੈ ਰਿਹਾ। ਮੈਮ ਜਿੱਥੇ ਤੁਸੀਂ ਇਹ ਕਿਹਾਗਾ ਕਿ ਇੰਟਰੈਕਸ਼ਨ ਤੋਂ ਬਾਅਦ ਫੈਮਿਲੀ ਮੈਂਬਰ ਦੇ ਨਾਲ ਉਹ ਨਹੀਂ ਹੁੰਦੀ, ਇੰਟਰੈਕਸ਼ਨ ਨਹੀਂ ਹੁੰਦੀ, ਉਸ ਤੋਂ ਬਾਅਦ ਕਿਹਾ ਕਿ ਐਂਗਰ ਇਸ਼ੂਜ਼ ਹੁੰਦੇ ਆ ਉਹਨਾਂ ਨੂੰ, ਉਸ ਤੋਂ ਬਾਅਦ ਇਹ ਵੀ ਕਹਿ ਸਕਦੇ ਆ ਉਹਨੂੰ ਨਾਲ ਹੀ ਰਿਲੇਟ ਕਰਕੇ ਕਿ ਉਹਨਾਂ ਦੀ ਜਿਹੜੀ ਬੌਂਡਿੰਗ ਹੁੰਦੀ ਹੈ ਪਹਿਲਾਂ ਫੈਮਿਲੀ ਦੇ ਨਾਲ ਉਦਾਂ ਦੀ ਨਹੀਂ ਰਹਿੰਦੀ ਸੇਮ। ਹਾਂ, ਤੁਸੀਂ ਵਰਡ ਮੈਮ ਲਿਮਿਟ ਵੀ ਦੇਖਣੀ ਹੈ ਨਾਲ ਦੀ ਨਾਲ। ਤੇ ਇਹ ਪੁਆਇੰਟ ਬਸ ਮੇਰੇ ਕਹਿਣ ਦਾ ਮਤਲਬ ਹੈ ਵੀ ਇਹ ਦੂਸਰਾ ਪੁਆਇੰਟ ਤੁਸੀਂ ਸਾਰੇ ਬੱਚਿਆਂ ਨੇ ਆਫਟਰ ਕਲਾਸ ਇਹਨੂੰ ਹੋਮਵਰਕ 'ਚ ਅਟੈਂਪਟ ਕਰਕੇ ਭੇਜਣਾ। ਸਾਰੇ ਸਟੂਡੈਂਟਸ ਨੇ ਆਪਣਾ ਦੂਸਰਾ ਬੀਪੀ ਐਕਸਪਲੇਨ ਕਰਨਾ, ਤੇ ਜਿਹੜਾ ਤੁਹਾਡੇ ਨਾਲ ਨੰਬਰ ਸ਼ੇਅਰ ਹੋਇਆ WhatsApp ਤੇ ਉਸੇ ਨੰਬਰ ਤੇ ਤੁਸੀਂ ਇਹ ਵਾਲਾ ਪੈਰਾਗ੍ਰਾਫ ਸ਼ੇਅਰ ਕਰਨਾ 9815232198 ਆਫਟਰ ਕਲਾਸ ਸ਼ੇਅਰ ਕਰਨਾ, ਹੁਣ ਨਹੀਂ। ਪਹਿਲਾਂ ਪਹਿਲਾਂ ਬੀਪੀ ਕਿ ਸਾਰਾ ਹੀ ਲਿਖੇ। ਇੱਕ ਜਿਹੜਾ ਕੋਈ ਪੈਰਾਗ੍ਰਾਫ ਹੀ ਸਾਰਾ ਕਰਨਾ ਹੈ। ਲਿਖਣਾ, ਜਿਹੜਾ ਕੋਈ ਸਾਰਾ ਲਿਖਣਾ ਚਾਹੁੰਦਾ ਸਾਰਾ ਲਿਖ ਦੋ, ਅਦਰਵਾਈਜ਼ ਮੇਨ ਹੋਮਵਰਕ ਤਾਂ ਸਿਰਫ ਸੈਕੰਡ ਬੀਪੀ ਆ। ਮੈਂ ਜਸਟ ਇਹ ਦੇਖਣਾ ਕਿ ਤੁਹਾਨੂੰ ਲਿੰਕ ਕਰਨਾ ਆਉਂਦਾ ਕਿ ਨਹੀਂ ਆਉਂਦਾ, ਠੀਕ ਹੈ। ਯੈਸ ਮੈਮ ਹੁਣ ਇਸ ਜਿਹੜਾ ਤੋਂ ਆਪਾਂ ਬਾਅਦ ਲਿਖਿਆ ਦੱਸੋ ਲੈਸ ਤੁਸੀਂ। ਇੰਟਰੈਕਸ਼ਨ ਬਿਟਵੀਨ ਫੈਮਿਲੀ ਮੈਂਬਰਸ ਲਿਖਿਆ, ਤੇ ਬਿਟਵੀਨ ਜਾਂ ਅਮੰਗ ਚੋਂ ਦੋਨੋਂ ਲਿਖ ਉੱਥੇ ਸਕਦੇ ਹੋ ਉਹ ਜੀ, ਮੈਨੂੰ ਅਮੰਗ ਵੀ ਆ ਸਕਦਾ ਜੀ। ਓਕੇ ਮੈਂ ਤਾਂ ਜਸਟ ਇੱਕ ਕੀਵਰਡਸ ਦਿੱਤੇ, ਮੈਂ ਕੋਈ ਪੂਰੀਆਂ ਫਾਰਮੇਸ਼ਨ ਨਹੀਂ ਕੀਤੀ ਸੈਂਟੈਂਸ ਦੀ, ਤਾਂ ਕਿ ਤੁਸੀਂ ਹਾਂਜੀ ਖੁਦ ਬਸ ਵੀ ਮੈਂ ਇਹ ਲਿਖੋ। ਪੁੱਛਣਾ ਸੀ ਕਿ ਅਗਰ ਆਪਾਂ ਅਮੰਗ ਲਿਖ ਦਿੰਦੇ ਹਾਂ ਅਮੰਗ ਤਾਂ ਲਿਖ ਵੀ ਸਕਦੇ ਗਲਤ ਹੋ ਨਹੀਂ ਜੀ। ਹੁੰਦਾ, ਤੇ ਬਿਟਵੀਨ ਨਹੀਂ ਲਿਖ ਨਹੀਂ, ਦਿੰਦੇ ਹਾਂ ਤਾਂ ਵੀ ਗਲਤ ਨਹੀਂ ਹੁੰਦਾ। ਅਮੰਗ ਹੀ ਜ਼ਿਆਦਾ ਸੁਟੇਬਲ ਵਰਡ ਆ, ਤੁਸੀਂ ਅਮੰਗ ਹੀ ਯੂਜ਼ ਕਰਿਓ। ਹਾਂਜੀ ਮੈਮ ਮੈਮ, ਕਿਉਂਕਿ ਜਿੱਥੇ ਉਹ ਠੀਕ ਫਾਇਦਾ ਹੈ। ਵੀ ਮਾਈਟ ਹੋ ਨਹੀਂ ਯੂਜ਼ ਜਾਣਾ। ਕਰਿਆ, ਮੈਮ ਮੈਮ ਜਿੱਥੇ ਮਾਈਟ ਯੂਜ਼ ਕੀਤਾ ਹੈ ਉਹਦੀ ਜਗ੍ਹਾ ਤੇ ਕੈਨ ਯੂਜ਼ ਕਰ ਸਕਦੇ ਹਾਂ, ਦੇ ਕੈਨ ਕੈਨ, ਫੇਸ ਹਾਂਜੀ ਪ੍ਰੋਬਲਮ। ਹਾਂਜੀ ਹਾਂਜੀ ਹਾਂਜੀ, ਕਰ ਸਕਦੇ ਨੇ ਓਕੇ ਮੈਮ। ਬਿਲਕੁਲ। ਮੈਮ ਠੀਕ ਜਿਹੜਾ ਹੈ। ਤੁਸੀਂ ਕਿਹਾ ਜੀ ਸੋਸ਼ਲ ਇੰਟਰੈਕਸ਼ਨ ਵਾਲਾ, ਮੈਂ ਮੇਰੇ ਵਿੱਚ ਐਂ ਵੀ ਲਿਖ ਸਕਦੀ ਹਾਂ ਐਵਰੀ ਪੇਰੈਂਟਸ ਆਰ ਵਰਕਿੰਗ ਐਂਡ ਹੈਕਟਿਕ ਸ਼ਡਿਊਲ, ਜਾਂ ਨਹੀਂ? ਹਾਂ, ਸੋ ਉਹਨਾਂ ਕੋਲ ਟਾਈਮ ਨਹੀਂ ਆਪਣੇ ਬੱਚਿਆਂ ਦੇ ਨਾਲ ਸਪੈਂਡ ਕਰਨ ਦਾ। ਸੋ ਬੱਚੇ ਕੀ ਕਰਦੇ ਆ, ਡੋਰ ਨੂੰ ਲੋਕ ਕਰਕੇ ਬਹੁਤ ਟਾਈਮ ਬੈਠੇ ਰਹਿੰਦੇ ਆ ਇਕੱਲੇ ਇੱਕ ਰੂਮ ਮੈਮ ਦੇ ਵਿੱਚ। ਹਾਂ, ਇਹਦੇ ਉਹ ਵਿੱਚ ਤਾਂ ਕਰੋਨਾ ਦੀ ਡਿਪੈਂਡ ਹੈ ਵੀ ਐਗਜ਼ਾਮਪਲ ਵੀ ਤੁਸੀਂ ਦੇ ਸਕਦੇ ਆ ਐਕਸਪਲੇਨ। ਨਾ, COVID-19 ਦੀ ਵੀ ਹਨਾ, ਮੋਸਟ ਆਫ ਟਾਈਮ ਵੀ ਸਪੈਂਡ ਕੀਤਾਗਾ ਬੱਚਿਆਂ ਨੇ। ਬੱਚੇ ਪੁਰਾਣੀ ਐਗਜ਼ਾਮਪਲ ਦੀ ਜਗ੍ਹਾ ਤੇ ਇਹ ਐਗਜ਼ਾਮਪਲ ਜ਼ਿਆਦਾ ਵਧੀਆ, ਜੇ ਤੁਸੀਂ ਡਿਪਰੈਸ਼ਨ ਵਾਲਾ ਹੀ ਦੇਣਾ। ਉਹ ਤਾਂ ਇੱਕ ਸਿਚੁਏਸ਼ਨ ਸੀ ਨਾ ਉਦਾਂ ਦੀ ਵੀ, ਉਹ ਤਾਂ ਆਪਣੇ ਕੋਲ ਕੋਈ ਹੋਰ ਆਪਸ਼ਨ ਹੈ ਹੀ ਨਹੀਂ ਸੀ ਕਰੋਨਾ ਦੇ ਟਾਈਮ ਪੀਰੀਅਡ ਤੇ ਤਾਂ। ਓਕੇ ਮੈਮ। ਠੀਕ ਹੈ। ਸੋ ਹੁਣ ਦੇਖੋ ਜੀ ਨੈਕਸਟ ਪੈਰਾਗ੍ਰਾਫ ਫਿਰ ਤੁਹਾਡਾ ਕਿੱਦਾਂ ਸਟਾਰਟ ਹੋਊਗਾ। ਨੈਕਸਟ ਪੈਰਾਗ੍ਰਾਫ ਤੁਸੀਂ ਸਟਾਰਟ ਕਰੋਗੇ, ਕਹਿੰਦੇ ਡਿਸਪਾਈਟ ਦਾ ਅਫੋਰ ਮੈਂਸ਼ਨਡ ਡੀਮੈਰਿਟਸ। ਇਹਦਾ ਮਤਲਬ ਕੀ ਹੈ? ਡਿਸਪਾਈਟ ਦਾ ਮਤਲਬ ਹੁੰਦਾ ਇਸ ਦੇ ਬਾਵਜੂਦ ਵੀ, ਉੱਪਰ ਜਿਹੜੇ ਅਸੀਂ ਡੀਮੈਰਿਟਸ ਮੈਂਸ਼ਨ ਕੀਤੇ ਨੇ ਇਹ ਤੋਂ ਬਿਨਾ ਕਹਿੰਦੇ ਕੁਝ ਮੈਰਿਟਸ ਵੀ ਨੇ। देयर आर सम ਮੈਰਿਟਸ ਆਫ ਹਾਈ ਟੈਕ ਇਨੋਵੇਸ਼ਨਸ ਫॉर ਚਿਲड्रन। ਕਹਿੰਦੇ ਇਹਦੇ ਕੁਝ ਫਾਇਦੇ ਵੀ ਨੇ ਹਾਈ ਟੈਕ ਇਨੋਵੇਸ਼ਨਸ ਦੇ। ਹੁਣ ਉਹ ਫਾਇਦੇ ਕਿਹੜੇ ਨੇ? ਕਹਿੰਦੇ ਪਹਿਲਾ ਕੀ ਆ, ਦਾ ਪੈਰਾਮਾਊਂਟ 1, ਠੀਕ ਹੈ। ਕਿਉਂਕਿ ਆਪਾਂ 2 ਐਗਜ਼ਾਮਪਲ ਦਿੱਤੇ ਬਟ 2 ਪੁਆਇੰਟ ਦਿੱਤੇ ਨੇ, ਬਟ ਜ਼ਿਆਦਾ ਐਕਸਪਲੇਨ ਨਹੀਂ ਕੀਤੇ ਕਿਉਂਕਿ ਆਪਾਂ 30% ਹੀ ਦੇਣਾ ਸੀ। ਕਹਿੰਦੇ the paramount one is that with the assistance of advancement in various gadgets such as mobile phone, computers and others by internet, scholars, pupils, students ਨੂੰ ਕਹਿ ਸਕਦੇ ਹੋ can study easily in a less time in an easy manner। ਪਹਿਲਾ ਸੁਖਾਲਾ, ਪਹਿਲਾ ਫਾਇਦਾ ਕੀ ਮਿਲਿਆ? ਕਹਿੰਦੇ ਜਿਹੜੇ ਬੱਚੇ ਨੇ ਉਹ ਬਹੁਤ ਈਜ਼ੀ ਵੇ ਨਾਲ ਇਹਨੂੰ ਪੜ੍ਹ ਸਕਦੇ ਨੇ, ਕੰਮ ਕਰ ਸਕਦੇ ਨੇ। ਆਲਸੋ ਦੇ ਕੈਨ ਆਲਸੋ ਡੂ ਡਿਸਟੈਂਸ ਲਰਨਿੰਗ ਬਾਈ ਅਟੈਂਡਿੰਗ ਆਨਲਾਈਨ ਕਲਾਸਿਸ ਫਰੋਮ ਐਨੀ ਪਾਰਟ ਆਫ ਦਾ ਵਰਲਡ। ਹੁਣ ਇੱਥੇ ਜ਼ਰੂਰੀ ਨਹੀਂ ਕਿ ਤੁਸੀਂ ਸਟੱਡੀ ਦੀ ਹੀ ਗੱਲ ਕਰਨੀ ਆ, ਅਗਰ ਤੁਸੀਂ ਇੱਥੇ ਵਰਕ ਦੀ ਗੱਲ ਕਰਨਾ ਚਾਹੁੰਦੇ ਹੋ ਤਾਂ ਵਰਕ ਵਾਲਾ ਪੁਆਇੰਟ ਐਡ ਕਰ ਦਿਓ। ਕਹਿੰਦੇ ਉਹ ਕੀ ਕਰ ਸਕਦੇ ਨੇ? ਕਲਾਸਿਸ ਅਟੈਂਡ ਕਰ ਸਕਦੇ ਨੇ। ਤੁਸੀਂ ਉੱਥੇ ਜਿਨ੍ਹਾਂ ਨੇ ਵਰਕ ਦੀ ਗੱਲ ਕਰਨੀ ਆ ਉਹ ਕੀ ਕਰ ਸਕਦੇ ਨੇ? ਕਾਨਫਰੰਸ ਵਰਡ ਯੂਜ਼ ਕਰ ਸਕਦੇ ਨੇ, ਕੋਈ ਵੀ ਮੀਟਿੰਗ ਬਿਜ਼ਨਸ ਅਟੈਂਡ ਕਰ ਮੀਟਿੰਗਸ ਕਹਿ ਸਕਦੇ ਨੇ, ਸਕਦੇ ਹਾਂ। ਬਿਜ਼ਨਸ ਮੀਟਿੰਗਸ ਕਹਿ ਸਕਦੇ ਹੋ। ਸੋ ਕਹਿੰਦੇ ਉਹਦੇ ਨਾਲ ਕੀ ਹੁੰਦਾ? ਉਹਨਾਂ ਦਾ ਟਾਈਮ ਸੇਵ ਹੁੰਦਾ। ਸੋ ਉਹਨਾਂ ਨੂੰ ਕਿਤੇ ਵੀ ਕਮਿਊਟ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈ। ਐਜੂਕੇਸ਼ਨਲ ਇੰਸਟੀਟਿਊਟ, ਸੋ ਇਹ ਕਹਿੰਦੇ ਕੀ ਆ, ਇੱਕ ਬੈਟਰ ਹੈ, ਉਹ ਲਰਨ ਕਰ ਸਕਦੇ ਨੇ। ਲਰਨਰਸ ਟੂ ਸਟੱਡੀ ਈਜ਼ੀਲੀ ਬਾय ਦਾ ਡੈਂਟ ਆਫ ਨਿਊ ਟੈਕਨੋਲੋਜੀ। ਠੀਕ ਹੈ ਜੀ, ਬਾय ਦਾ ਡੈਂਟ, ਡਿਊ ਟੂ ਦਿਸ, ਜਿਵੇਂ ਆਪਾਂ ਕਹਿੰਦੇ ਹੁੰਦੇ ਆ। ਸੋ ਇਹ ਹੋ ਗਿਆ ਤੁਹਾਡਾ ਤੀਸਰਾ ਪੈਰਾਗ੍ਰਾਫ। ਅੱਜ ਦੀ ਮੈਮ ਇਹਦੇ ਕਲਾਸ ਵਿੱਚ ਦੇ ਵਿੱਚ ਫਿਰ ਰਿਜ਼ਲਟ, ਮੈਮ ਇਹਦੇ ਵਿੱਚ ਫਿਰ ਰਿਜ਼ਲਟ ਇਹ ਵੀ ਆ ਸਕਦਾ ਕਿ ਇਹਦੇ ਬੱਚੇ ਨਾਲ ਟਾਈਮ ਤੇ ਮਨੀ ਵੀ ਸੇਵ ਹੁੰਦੀ ਹੈ। ਲਾਈਕ ਫੋਨ ਤੇ ਆਪਾਂ ਕਲਾਸਿਸ ਲਗਾ ਸਕਦੇ ਹਾਂ, ਫੀਸ ਤੋਂ ਬਚ ਸਕਦੇ, ਤੇ ਟਰੈਵਲਿੰਗ ਵਿੱਚ ਵੀ ਸੇਵ ਹੋ ਹਾਂ, ਸਕਦਾ ਟਾਈਮ।
ਸਿਰਫ ਟਾਈਮ ਕਹਿ ਦੋ ਸੇਵ ਹੁੰਦਾ, ਦੋਨੋਂ ਰਿਜ਼ਲਟ ਦੇਣਾ ਦੋਨੋਂ ਦੇ ਦਿਓ, ਕਿਉਂਕਿ ਆਪਾਂ ਨੇ ਜ਼ਿਆਦਾ ਇਲੈਬੋਰੇਸ਼ਨ ਨਹੀਂ ਨਾ ਕਰਨੀ, ਆਪਾਂ ਸਿਰਫ 30% ਦੇਣਾ, ਹਾਂਜੀ ਠੀਕ ਮੈਮ। ਕਿਉਂਕਿ ਜੇ ਜ਼ਿਆਦਾ ਲਿਖੋਗੇ ਫਿਰ ਆਪਣੇ ਕੋਲ ਇੱਕ ਤਾਂ ਟਾਈਮ ਲਿਮਿਟ ਹੁੰਦੀ ਹੈ, ਦੂਸਰਾ ਆਪਣੇ ਪੁਆਇੰਟਸ ਵੀ ਫਿਰ ਜ਼ਿਆਦਾ, ਵਰਡ ਲੈਂਥ ਵੀ ਜ਼ਿਆਦਾ ਹੋ ਜੂਗੀ। ਤੇ ਹੁਣ ਇਹਦਾ ਕਨਕਲੂਜਨ ਸੋਚੋ ਵੀ ਕਨਕਲੂਜਨ ਆਪਾਂ ਕੀ ਲਿਖ ਸਕਦੇ ਹਾਂ। ਮੈਮ although yet ਲਗਾ ਕੇ, although ਟਾਈਮ ਸੇਵ ਹੁੰਦਾ ਵਾ ਬਟ ਟੈਕਨੋਲੋਜੀ ਜਿਹੜੀ ਆ ਉਹ ਹੈਲਥ ਤੇ ਵੀ ਇਫੈਕਟ ਕਰਦੀ ਆ। ਮੈਮ ਇਹਦੇ ਚ ਆਪਾਂ ਇਹ ਕਹਿ ਸਕਦੇ ਆ ਕਿ ਟੈਕਨੋਲੋਜੀ ਦੇ ਬੈਨੀਫਿਟਸ ਤਾਂ ਹੈਗੇ ਹੀ ਆ, ਬਟ ਇਹ ਹੈ ਕਿ ਡਿਪੈਂਡ ਕਰਦਾ ਵੀ ਉਹਨਾਂ ਨੂੰ ਉਹ ਕਿੱਦਾਂ ਯੂਜ਼ ਕਰਦੇ ਨੇ ਉਹਨੂੰ, ਵੀ ਜਾਂ ਤਾਂ ਜਿਹੜੇ ਪੇਰੈਂਟਸ ਨੇ ਉਹਨਾਂ ਦਾ ਟਾਈਮ ਲਿਮਿਟ ਕਰਨ ਵੀ ਜਿਹੜੀਆਂ ਚੀਜ਼ਾਂ ਯੂਜ਼ ਕਰਦੇ ਨੇ, ਨਾਲ ਉਹਨਾਂ ਨੂੰ ਪਲੇਫੁਲ ਐਕਟੀਵਿਟੀਜ਼ ਜਾਂ ਹੋਰ ਐਕਟੀਵਿਟੀਜ਼ ਉਹ ਵੀ ਪ੍ਰਮੋਟ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਉਹਨਾਂ 'ਚ ਵੀ ਆਪਣਾ ਪਾਰਟਿਸਿਪੇਟ ਕਰਨ। ਬਟ ਮੈਮ ਆਪਾਂ ਇਹ ਲਿਖ ਸਕਦੇ ਹਾਂ ਕਿਉਂਕਿ ਉਹਨਾਂ ਨੇ ਆਪਾਂ ਨੂੰ ਮੈਮ ਸੋਲੂਸ਼ਨ ਸਿੱਧਾ ਹੀ ਨਹੀਂ ਲਿਖ ਪੁੱਛੀ। ਦਾਂਗੇ although there are some merits of technology in the form of ਜਿਹੜਾ ਪੁਆਇੰਟ ਲਿਖਿਆ ਉਹ ਤੇ full stop, ਉਸ ਤੋਂ ਬਾਅਦ however ਫਿਜ਼ੀਕਲੀ ਤੇ the ਮੈਂਟਲੀ advantage in the form ਪ੍ਰੋਬਲਮਸ of this ਆਉਂਦੀਆਂ ਨੇ। outweigh the disadvantage ਕੁਛ ਵੀ। ਹਾਂ ਇਦਾਂ ਵੀ ਲਿਖ ਸਕਦੇ ਹੋ ਤੁਸੀਂ, ਸਿੰਪਲੀ although ਦੇ ਨਾਲ ਇਦਾਂ ਲਿਖ ਸਕਦੇ ਹੋ, although modification of technology assist learners to make their study more useful or more easy, ਠੀਕ ਹੈ। ਸੋ ਇਸ ਤੋਂ ਬਾਅਦ ਆਪਾਂ ਕੌਮਾ ਲਗਾ ਕੇ ਕਹਿ ਦਾਂਗੇ, ਠੀਕ ਹੈ। ਬਟ ਕੀ ਸ਼ੋ ਕਰੂਗਾ ਕੌਮਾ, ਕਹਿੰਦੇ ਬਟ ਇਟਸ ਕੀ ਨੇ ਡੀਮੈਰਿਟਸ, ਕੀ ਕਹਿ ਸਕਦੇ ਹੋ, ਕੈਨੋਟ ਬੀ ਓਵਰਲੁਕਡ, ਪਰ ਜਿਹੜੇ ਇਹਦੇ ਕਹਿੰਦੇ ਡੀਮੈਰਿਟਸ ਨੇ ਉਹਨਾਂ ਨੂੰ ਓਵਰਲੁਕਡ ਜਾਂ ਨਿਗਲੈਕਟਡ ਨਹੀਂ ਕੀਤਾ ਜਾ ਸਕਦਾ, ਭਾਵੇਂ ਕਿ ਕਹਿੰਦੇ ਇਹਦੇ ਕੁਝ ਫਾਇਦੇ ਨੇ, ਕਿਉਂਕਿ ਆਪਾਂ ਕਨਕਲੂਜਨ ਏਦਾਂ ਹੀ ਬਣਾਉਣਾ ਹੁੰਦਾ, ਟੂ ਕਨਕਲੂਡ, ਠੀਕ ਹੈ। although ਜਾਂ even though ਵੀ ਲਗਾ ਸਕਦੇ ਹੋ, although ਦਾ even though same meaning ਆ, although ਕਹਿੰਦੇ modification of technology, ਮੈਮ ਇੱਥੇ ਆਪਾਂ ਇਹ ਕਹਿ ਸਕਦੇ ਹੈਗੇ ਆ ਵੀ ਇਹਦੇ ਮਤਲਬ ਡੀਮੈਰਿਟਸ ਜ਼ਿਆਦਾ ਹੈਗੀਆਂ ਨੇ ਐਜ਼ ਕੰਪੇਅਰ ਟੂ ਮੈਰਿਟਸ। ਹਾਂਜੀ ਕਹਿ ਸਕਦੇ ਹੋ ਜੀ। ਇੱਕ ਮਿੰਟ ਮੈਂ ਬਣਾਉਣੀ ਆ, ਲਰਨਰਸ, ਠੀਕ ਹੈ, ਟੂ ਮੇਕ देयर मैम इसको ਆਪਾਂ ਹਨਾ to ਤੇ study or for work, ਹਨਾ to make their study, ਇੱਕ ਮਿੰਟ ਜੀ, more ਆਪਾਂ ਕਹਿ ਸਕਦੇ ਹਾਂ easy ਕਹਿ ਸਕਦੇ ਹਾਂ ਜਾਂ more useful ਕਹਿ ਸਕਦੇ ਹਾਂ, work ਲਿਖ ਸਕਦੇ ਹੋ, work ਲਿਖਣਾ ਚਾਹੁੰਦੇ ਹੋ, ਠੀਕ ਹੈ। ਇਟ ਆਲਸੋ ਜਿਵੇਂ ਹੁਣ ਆਪਾਂ ਬੌਂਡਿੰਗ ਵਾਲਾ ਪੁਆਇੰਟ ਦਵਾਂਗੇ ਹਨਾ, ਇਹ ਵਰਡ ਯੂਜ਼ ਕਰ ਸਕਦੇ ਹਾਂ, ਇਟ ਆਲਸੋ ਬ੍ਰੇਕ, ਉਹ ਤੁਸੀਂ ਲਿਖਣਾ ਜਿਹੜਾ ਪੁਆਇੰਟ ਲਿਖਣਾ ਚਾਹੁੰਦੇ ਹੋ ਤੁਸੀਂ, ਜਿਹੜਾ ਮੈਂ ਤੁਹਾਨੂੰ ਦਿੱਤਾ, ਬ੍ਰੇਕ ਕੀ ਕਰਨਗੇ, ਜਾਂ ਆਪਾਂ ਕਹਿ ਸਕਦੇ ਹਾਂ ਇਟ ਆਲਸੋ bondings negative impact on health and lack of practical skills, ਠੀਕ ਹੈ। ਇਹ ਵੀ ਆਪਾਂ ਲਿਖ ਸਕਦੇ ਹਾਂ ਇਦਾਂ, ਕਹਿੰਦੇ to conclude although modification of technology assist learners to make their study more useful but it also break bondings, ਠੀਕ ਹੈ, bondings break ਹੋਣਗੀਆਂ ਕਿਉਂਕਿ ਆਪਾਂ ਉੱਪਰੋਂ ਪੁਆਇੰਟ ਦੇ ਦਿੱਤਾ ਹੋਗਾ। ਹੋਰ ਕੀ ਕਰੂਗਾ, negative impact on health and ਹੋਰ ਕੀ ਹੋਊਗਾ, lack of practical skills, ਠੀਕ ਹੈ। ਸੋ practical skills ਦਾ ਵੀ ਕਹਿੰਦੇ lack ਹੋਊਗਾ, ਕਿਹਨਾਂ ਦੇ ਲਈ, learners ਦੇ ਲਈ, ਠੀਕ ਹੈ। ਸੋ ਇਹ ਤੋਂ ਬਾਅਦ ਕੱਲ ਇੱਕ ਮੈਂ ਤੁਹਾਨੂੰ ਕਰਵਾਇਆ ਸੀਗਾ ਕੌਮਾ ਲਾ ਕੇ ਹੀ, ਤੁਸੀਂ ਕੀ ਕਹਿ ਸਕਦੇ ਹੋ, ਕੀਵਰਡ ਯੂਜ਼ ਕੀਤਾ ਸੀ, ਹਾਂਜੀ ਯਾਦ ਹੈ। ਇਸ ਤੋਂ ਬਾਅਦ ਕੌਮੇ ਤੋਂ ਬਾਅਦ ਅਲਟੀਮੇਟਲੀ, ਹਾਂਜੀ ਅਲਟੀਮੇਟਲੀ ਕੀ ਲਿਖਾਂਗੇ, ਇਟਸ ਨੈਗੇਟਿਵਸ ਆਰ ਫਾਰ ਮੋਰ, ਜਾਂ ਇਟਸ ਆਪਾਂ ਸਿੰਪਲੀ ਕਹਿ ਦਾਂਗੇ ਡੀਮੈਰਿਟਸ ਆਰ ਫਾਰ ਮੋਰ ਦੈਨ ਮੈਰਿਟਸ, ਸਿੰਪਲੀ ਕੁਛ ਵੀ ਨਹੀਂ, ਆਪਾਂ ਸਿੰਪਲੀ ਏਦਾਂ ਵੀ ਲਿਖ ਸਕਦੇ ਹਾਂ, ਜਾਂ ਜਿਵੇਂ ਸਿੰਪਲੀ ਇੱਕ ਬੱਚੇ ਨੇ ਦੱਸਿਆ ਸੀ, ਕਹਿੰਦੇ although modification of technology assists learners to make their study more useful, comma but its demerits are far more that cannot be overlooked, ਇਹ ਵੀ ਯੂਜ਼ ਕਰ ਸਕਦੇ ਹੋ। ਜੇ ਤੁਹਾਨੂੰ ਇਹਦੇ ਵਿੱਚ ਕਨਫਿਊਜ਼ਨ ਆ ਤਾਂ ਕੌਮੇ ਤੋਂ ਬਾਅਦ ਜਸਟ ਇਹ ਲਾਈਨ ਕਹਿ ਸਕਦੇ ਹੋ, comma
ਤੁਹਾਡੀ ਹੋਇਆ ਮਰਜ਼ੀ, ਹੁਣ ਤੁਸੀਂ ਕਿਵੇਂ ਲਿਖਣਾ ਚਾਹੁੰਦੇ ਹੋ, ਓਵਰਲੁਕਡ ਜਾਂ ਫਿਰ ਓਵਰਲੁਕਡ ਦੀ ਜਗ੍ਹਾ ਤੇ ਕਹਿ ਸਕਦੇ ਹੋ ਨਿਗਲੈਕਟਡ। ਜਿੰਨਾ ਕਹਿੰਦੇ ਪਰ ਫਿਰ ਵੀ ਇਹਦੇ ਕੀ ਨੇ, ਜਿਹੜੇ ਡੀਮੈਰਿਟਸ ਨੇ ਉਹ ਜ਼ਿਆਦਾ ਨੇ ਜਿਨ੍ਹਾਂ ਨੂੰ ਓਵਰਲੁਕ ਨਹੀਂ ਕੀਤਾ ਜਾ ਸਕਦਾ। ਬਸ ਕਨਫਿਊਜ਼ ਹੋਣ ਦੀ ਜ਼ਰੂਰਤ ਹੀ ਨਹੀਂ ਹੈ। ਮੈਮ ਅਗਰ ਆਪਾਂ ਉੱਪਰ ਜਿੱਦਾਂ 2 BP ਉਹਦੇ ਬਣਾਏ ਆ ਡਿਸਐਡਵਾਂਟੇਜ ਦੇ, ਕਨਕਲੂਜਨ ਜੇ ਆਪਾਂ ਪਹਿਲਾਂ ਮੈਰਿਟਸ ਦਾ ਦੱਸ ਦਈਏ ਉਹਦੇ 'ਚ ਕੋਈ ਪ੍ਰੋਬਲਮ ਥੋੜੀ ਨਾ ਹੈ। ਬੱਚੇ ਆਲਦੋ ਤੋਂ ਬਾਅਦ ਸੈਂਟੈਂਸ ਉਹੀ ਬਣਦਾ ਹਮੇਸ਼ਾ ਜਿਸ ਸਾਈਡ ਆਪਾਂ ਨਹੀਂ ਹੈਗੇ। ਯੈਸ ਮੈਮ। ਠੀਕ ਹੈ, ਆਲਦੋ ਤੋਂ ਬਾਅਦ ਹਮੇਸ਼ਾ ਸੈਂਟੈਂਸ ਉਹੀ ਬਣਾਉਣਾ ਜਿਸ ਸਾਈਡ ਆਪਾਂ ਨਹੀਂ, ਆਪਾਂ ਮੈਰਿਟਸ ਦੀ ਸਾਈਡ ਨਹੀਂ ਹੈਗੇ ਤਾਂ ਆਪਾਂ ਮੈਰਿਟਸ ਦਾ ਪਹਿਲਾ ਸੈਂਟੈਂਸ ਬਣਾਤਾ, ਦੂਸਰੇ 'ਚ ਆਪਾਂ ਕਹਿਤਾ ਵੀ ਇਹਦੇ ਜਿਹੜੇ ਡੀਮੈਰਿਟਸ ਨੇ ਉਹ ਜ਼ਿਆਦਾ ਨੇ ਇਸ ਕਰਕੇ ਉਹਨਾਂ ਨੂੰ ਓਵਰਲੁਕ ਨਹੀਂ ਕੀਤਾ ਜਾ ਸਕਦਾ। ਦੈਟਸ ਇਟ। ਮੈਮ ਮੈਮ ਇੱਕ ਹੋਰ ਓਵਰਲੁਕ ਵਾਲੀ ਲਾਈਨ ਕਨਫਿਊਜ਼ਨ ਸੀ, ਆਪਾਂ ਕੱਲ ਮੈਂ ਅਲਟੀਮੇਟਲੀ ਕਲਾਸ ਨਾਲ ਨਹੀਂ ਹੀ ਨਾ ਐਡ ਜੁਆਇਨ ਕਰ ਕਰ ਸਕਦੇ ਪਾਈ ਹਾਂ। ਸੀ, ਐਕਚੁਅਲੀ ਮੇਰਾ ਐਗਜ਼ਾਮ ਸੀ ਤੇ ਮੈਂ ਰਿਕਾਰਡ ਲੈਕਚਰ ਤੁਹਾਨੂੰ ਕਿਹਾ ਸੀ ਤੁਸੀਂ ਸੈਂਡ ਤਾਂ ਕੀਤਾ ਉਹ WhatsApp ਵਾਲੇ 'ਚ, ਲੇਕਿਨ ਮੈਮ ਉਹ ਵੀਡੀਓ ਚੱਲਣ ਨਹੀਂ ਰਹੀ, ਉੱਤੇ ਲਿਖ ਕੇ ਆ ਰਿਹਾ ਦਿਸ ਵੀਡੀਓ ਇਜ਼ ਪ੍ਰਾਈਵੇਟ। ਮੈਂ ਬਹੁਤ ਟਰਾਈ ਕੀਤਾ ਮੈਮ। ਤੁਸੀਂ ਬੱਚੇ ਇਨਕੁਆਇਰੀ ਨੰਬਰ ਤੇ ਪੁੱਛ ਲਓ ਫਿਰ ਕਾਲ ਕਰਕੇ, ਠੀਕ ਹੈ, ਕਿਉਂਕਿ ਕੱਲ ਇਹੀ। ਹਾਂਜੀ ਬੱਚੇ ਅਲਟੀਮੇਟਲੀ ਦੇ ਨਾਲ ਵੀ ਲਗਾ ਸਕਦੇ ਹੋ, ਜਿਹੜਾ ਦੂਸਰਾ ਬੱਚਾ ਪੁੱਛ ਰਿਹਾ ਅਲਟੀਮੇਟਲੀ ਦੇ ਨਾਲ ਵੀ ਐਡ ਕਰ ਸਕਦੇ ਹੋ। मैम इसको ऊपर करके स्क्रीनशॉट देते हैं। ਹਾਂਜੀ ਹਾਂਜੀ स्क्रीनशॉट आप ले सकते हो। ਮੈਮ ਅਲਟੀਮੇਟਲੀ ਤੋਂ ਬਾਅਦ ਆਪਾਂ ਦੁਬਾਰਾ ਕੋਮਾ ਲਗਾਉਣਾ ਹੈ। ਅਲਟੀਮੇਟਲੀ ਤੋਂ ਬਾਅਦ ਫਿਰ ਤੁਸੀਂ ਨਹੀਂ ਕੋਮਾ ਲਗਾਉਣ ਦੀ ਜ਼ਰੂਰਤ ਨਹੀਂ ਹੈ, ਅਲਟੀਮੇਟਲੀ ਤੋਂ ਪਹਿਲਾਂ ਤੁਸੀਂ ਕੋਮਾ ਲਗਾਓ ਤੇ ਫਿਰ ਅੱਗੇ ਲਿਖ ਦਿਓ, ਠੀਕ ਹੈ, ਵੀ ਜਿਹਨੂੰ ਓਵਰਲੁਕ ਨਹੀਂ ਕੀਤਾ ਜਾ ਸਕਦਾ। ਕੱਲ ਵਾਲੀ ਮੈਂ ਕਲਾਸ ਜਿਹੜੀ ਕਰਵਾਈ ਸੀ ਉਹਦੇ ਵਿੱਚ ਮੈਂ ਉਹੀ ਦੱਸਿਆ ਸੀਗਾ। ਸੋ ਹੁਣ ਤੁਹਾਡਾ ਜਿਹੜਾ ਹੋਮਵਰਕ ਆ, इससे ऊपर करते हैं। ਜਿਹੜਾ ਤੁਹਾਡਾ ਹੋਮਵਰਕ ਆ ਜੀ ਪਹਿਲਾਂ ਉਹ ਸੁਣ ਲਓ। ਸਿਰਫ ਇਹਦਾ ਸੈਕਿੰਡ ਇੱਕ ਪੁਆਇੰਟ ਦਿੱਤਾ ਮੈਂ ਇਲੈਬੋਰੇਟ ਕਰਨ ਦੇ ਲਈ, ਉਹ ਇਲੈਬੋਰੇਟ ਸਭ ਨੇ ਕਰਨਾ, ਚਾਹੇ ਜੇ ਕਿਸੇ ਨੂੰ ਲਿਖਣਾ ਆਉਂਦਾ ਚਾਹੇ ਨਹੀਂ ਲਿਖਣਾ ਆਉਂਦਾ, ਕਿਸੇ ਨੂੰ ਇਲੈਬੋਰੇਸ਼ਨ ਆਉਂਦੀ ਹੈ ਨਹੀਂ ਆਉਂਦੀ। ਸੋ ਸਭ ਨੇ ਇਹ ਪੁਆਇੰਟ ਅਟੈਂਪਟ ਕਰਕੇ ਭੇਜਣਾ ਹੀ ਭੇਜਣਾ, ਆਫਟਰ ਕਲਾਸ ਤੁਸੀਂ ਇਹ ਭੇਜ ਦੇਣਾ ਸਾਰਿਆਂ ਨੇ। ਮੈਮ ਮੈਨੂੰ ਪਹਿਲਾਂ ਪਤਾ ਨਹੀਂ ਸੀ ਲੱਗਿਆ, ਮੈਨੂੰ ਦੱਸ ਦਿਓ ਕਿਹੜਾ ਪੁਆਇੰਟ ਕਰਨਾ। ਇਹ ਵਾਲਾ ਪੁਆਇੰਟ ਜਿਹੜਾ ਬੱਚੇ ਹੈਡਿੰਗ ਲਿਖਿਆ ਹੋਇਆ ਜਸਟ ਆ ਵਾਲਾ ਪੁਆਇੰਟ, ਇਹਨੂੰ ਤੁਸੀਂ ਇਲੈਬੋਰੇਟ ਕਰਨਾ। ਮੈਮ ਅਲਟੀਮੇਟਲੀ ਵਾਲੀ ਲਾਈਨ ਦੱਸਿਓ। ਬੱਚੇ ਅਲਟੀਮੇਟਲੀ ਵਰਡ ਤੋਂ ਬਾਅਦ ਤੁਸੀਂ ਲਗਾ ਦੋਗੇ ਅਲਟੀਮੇਟਲੀ ਇਟਸ ਨੈਗੇਟਿਵਸ ਕੈਨ ਨਾਟ ਬੀ ਓਵਰਲੁਕਡ। ਐਟ ਦਾ ਐਂਡ ਦੇ ਲਈ ਆਪਾਂ ਯੂਜ਼ ਕਰਦੇ ਹਾਂ ਅਲਟੀਮੇਟਲੀ। मैम अल्टीमेटली के बाद कोमा लगाना है या पहले लगाना है? पहले लगाना है जी, पहले। मैम बाद में क्यों नहीं लगाना? बाद में जरूरत ही नहीं है आपको, क्योंकि हम एक रनिंग लाइन में, कल आपने क्लास नहीं ना अटेंड की तो कल यही कुछ डिस्कस किया था अक्सर। हाँ जी मैम। कल सारे टाइप ऑफ ऐसे की हमने थीसिस लाइन की थी, ठीक है। ओके एक मिनट जी, एक मिनट। रीडिंग ਦੇ ਲਈ ਜੀਡੀ ਸਟੂਡੈਂਟਸ ਦੀ ਜੋ ਐਕਸਰਸਾਈਜ਼ ਹੈ ਕੱਲ ਨੂੰ 45 ਟੈਸਟ ਨੰਬਰ ਹੈ, ਐਂਡ ਉਸ ਤੋਂ ਬਾਅਦ ਇੱਕ ਸਟੂਡੈਂਟ ਕਹਿ ਰਹੇ ਸੀ ਕਿ ਮੈਨੂੰ ਵੋਲਿਊਮ ਨਹੀਂ ਆ ਰਿਹਾ। हेलो मैम। ਹਾਂਜੀ ਹਾਂਜੀ ਦੱਸੋ। गुड मॉर्निंग मैम। मैम मैं न्यू स्टूडेंट ऊपर करते हैं मैम, ऊपर करते हैं, पिक्चर लेनी है ऊपर ऊपर मैम। स्टार्ट। ਹਾਂਜੀ ਹਾਂਜੀ ਦੱਸੋ ਦੱਸੋ। हाँ जी मैम, मैम मैं न्यू स्टूडेंट आई ਤਾਂ ਕਰਕੇ ਪੁੱਛਿਆ ਸੀਗਾ मैम। मैम इस ऊपर जो आपने सिनोनिम्स लिखे हैं स्टार्टिंग में, मैंने यही सिनोनिम्स लिखे थे और कोई नहीं लिखे। हाँ जी मैम मैंने सारा दस दो प्रोसीजर किया अपनी ऑनलाइन क्लास ਦਾ। मैं न्यू स्टूडेंट ਹਾਂ ਤਾਂ ਕਰਕੇ ਬੱਚੇ ਆਨਲਾਈਨ ਕਲਾਸ ਦਾ ਪ੍ਰੋਸੀਜਰ ਇਹ ਆ ਕਿ 10 ਵਜੇ ਤੁਹਾਡੀ ਰਾਈਟਿੰਗ ਟਾਸਕ 2 ਸਟਾਰਟ ਹੁੰਦਾ ਹੈ, ਅਪਰੋਕਸੀਮੇਟਲੀ 11 ਜਾਂ 11:15 ਤੱਕ ਇਹਦੀ ਪ੍ਰੋਪਰ ਡਿਸਕਸ਼ਨ ਹੁੰਦੀ ਆ, ਠੀਕ ਹੈ। ਸੋ ਡੇਜ਼ ਡਿਵਾਈਡ ਕੀਤੇ ਹੋਏ ਆ ਕਿ ਇੱਕ ਦਿਨ ਤੁਹਾਨੂੰ ਸੈਂਪਲ ਕਰਵਾਇਆ ਜਾਂਦਾ, ਇੱਕ ਦਿਨ ਤੁਸੀਂ ਖੁਦ ਲਿਖਣਾ ਹੁੰਦਾ, ਮੰਡੇ ਟੂ ਫਰਾਈਡੇ ਚ, ਤੇ ਸੈਟਰਡੇ ਤੁਹਾਡਾ ਟੈਸਟ ਹੁੰਦਾ ਹੈ। 11 ਤੋਂ ਬਾਅਦ ਤੁਹਾਡੀ ਕਲਾਸ ਸਟਾਰਟ ਹੁੰਦੀ ਆ ਲਿਸਨਿੰਗ ਦੀ, ਲਿਸਨਿੰਗ ਤੋਂ ਬਾਅਦ ਤੁਹਾਨੂੰ 10-15 ਮਿੰਟ ਦੀ ਬ੍ਰੇਕ ਹੁੰਦੀ ਆ, ਬ੍ਰੇਕ ਤੋਂ ਬਾਅਦ ਫਿਰ ਟਾਸਕ 1 ਹੁੰਦਾ ਜਾਂ ਫਿਰ ਰੀਡਿੰਗ ਹੁੰਦੀ ਆ। ਓਕੇ ਮੈਮ ਇੱਕ ਏਦਾਂ ਪੁੱਛਣਾ ਸੀਗਾ ਵੀ ਲਿਸਨਿੰਗ ਤੇ ਰੀਡਿੰਗ ਜਿਹੜਾ ਆਪਣਾ ਮਟੀਰੀਅਲ ਹੈ ਵੀ ਉਹਦਾ ਕਿੱਦਾਂ ਹੁੰਦਾ ਹੈ? ਲਿਸਨਿੰਗ ਰੀਡਿੰਗ ਤੁਹਾਨੂੰ ਪੀਡੀਐਫ ਬੱਚੇ ਮੈਂ ਅੱਜ ਹੀ ਸੈਂਡ ਕੀਤਾ ਸੀਗਾ, ਉਹ ਚ ਮੈਂ ਤੁਹਾਨੂੰ ਟੈਸਟ ਨੰਬਰ ਦੱਸਦੇ ਸੀ ਵੀ ਆਹ ਵਾਲੇ ਚੱਲ ਰਹੇ ਨੇ, ਤੇ ਉਹ ਤੁਹਾਨੂੰ ਕਲਾਸ 'ਚ ਏਦਾਂ ਹੀ ਸਕਰੀਨ ਸ਼ੇਅਰ ਕੀਤੀ ਜਾਊਗੀ, ਬਟ ਤੁਸੀਂ ਪੀਡੀਐਫ ਦੇ ਪ੍ਰਿੰਟ ਆਊਟਸ ਕਢਵਾ ਲੈਣੇ ਹੁੰਦੇ ਆ, ਜਿਹੜਾ ਤੁਹਾਨੂੰ ਟੈਸਟ ਦੱਸਿਆ ਵੀ ਆਹ ਵਾਲਾ ਚੱਲ ਰਿਹਾ। ਮੈਮ WhatsApp ਤੇ ਸੈਂਡ ਕਰੂੰਗੀ ਕਿਆ? WhatsApp ਤੇ ਤੁਹਾਡਾ ਨੇਮ ਕੀ ਹੈ, ਤੁਹਾਨੂੰ ਕੀਤਾ ਹੈ ਸ਼ਾਇਦ। ਓਕੇ ਮੈਮ ਜਸਪ੍ਰੀਤ ਕੌਰ। ਜਸਪ੍ਰੀਤ ਫਿਰ ਦੇਖੋ ਇੱਕ ਵਾਰੀ ਤੁਹਾਨੂੰ WhatsApp ਕੀਤਾ ਹੋਇਆ,
ਸੇਮ ਜਿਹੜਾ ਓਕੇ ਮੈਂ ਸਕਰੀਨ ਤੇ ਨੰਬਰ ਸ਼ੇਅਰ ਕੀਤਾ ਉਸੇ ਤੋਂ ਹੀ ਕੀਤਾ ਸ਼ਾਇਦ। ਓਕੇ ਮੈਮ। ਮੈਮ ਅੱਗੇ ਕਰਿਓ, ਸਕਰੀਨਸ਼ਾਟ ਲੈਣਾ ਸੀ। ਕਿਤਾ ਤੁਹਾਡੇ ਸਕਰੀਨਸ਼ਾਟ ਨਹੀਂ ਸੈੱਟ ਆਉਂਦੇ ਹਨਾ, ਕੋਈ ਕਹਿੰਦਾ ਮੈਮ ਅੱਗੇ ਕਰ ਦੋ ਸਕਰੀਨ, ਕੋਈ ਕਹਿੰਦਾ ਪਿੱਛੇ ਕਰ ਦੋ ਹੈ। ਐਂਡ ਮੈਮ ਸਪੀਕਿੰਗ ਦੀ ਕਲਾਸ ਜਿਹੜੀ ਹੈਗੀ ਆ ਆਪਣੀ ਏਦਾਂ ਸਾਰਿਆਂ ਦੀ ਇਕੱਠੀ ਲੱਗਿਆ ਕਰੀ ਕਿ ਇੰਡੀਵਿਜੂਅਲੀ ਸਪੀਕਿੰਗ ਦੀ ਹੋਇਆ ਕਰੇਗੀ? ਬੱਚੇ ਇੰਡੀਵਿਜੂਅਲ ਸਪੀਕਿੰਗ ਹੀ ਹੁੰਦੀ ਆ, ਤੁਹਾਨੂੰ ਟਾਈਮ ਦਿੱਤਾ ਜਾਊਗਾ। ਮੈਂ ਸ਼ਾਇਦ ਤੁਹਾਨੂੰ ਨਹੀਂ ਸੈਂਡ ਕੀਤਾ, ਮੈਂ ਪਰਵਿੰਦਰ ਨੂੰ ਸੈਂਡ ਕੀਤਾ। ਤੁਸੀਂ ਜਸਪ੍ਰੀਤ ਕੌਰ ਮਾਨਸਾ ਤੋਂ? ਯੈਸ ਮੈਮ। ਠੀਕ ਹੈ ਜੀ। ਓਕੇ ਥੈਂਕ ਯੂ ਮੈਮ ਮੈਮ। ਏਦਾਂ ਪੁੱਛਣਾ ਸੀ ਵੀ 2 and 4 ਕਿੱਥੇ ਲੱਗਦਾ? 2 ਬੱਚੇ ਤੁਸੀਂ ਦੇਖੋ, 2 ਤੇ 4 ਦਾ ਕੰਸੈਪਟ ਵੀ ਕਲੀਅਰ ਕਰ ਦਿੰਦੇ ਆ। ਤੁਸੀਂ ਪਹਿਲਾਂ ਤਾਂ ਮੇਰੀ ਇੱਕ ਵਾਰੀ ਵੀਡੀਓ ਦੇਖਿਓ ਜਿਹੜੀਆਂ ਮੈਂ ਹੁਣ ਰੀਸੈਂਟਲੀ ਪਾਈਆਂ ਸੀਗੀਆਂ, ਠੀਕ ਹੈ। ਉਹ ਦੇਖ ਕੇ ਉਹਦੇ 2-3 ਵੀਡੀਓਜ਼ ਪਾਈਆਂ ਨੇ, ਉਹਦੇ ਵਿੱਚ ਮੈਂ ਯੂਜ਼ ਦੱਸਿਆ, ਠੀਕ ਹੈ। ਪਹਿਲਾਂ ਉਹ ਦੇਖਿਓ, ਦੈਨ ਇੱਕ ਦਿਨ ਜਿਸ ਦਿਨ ਆਪਾਂ ਨੇ ਟਾਸਕ ਨਹੀਂ ਕਰਨਾ ਹੋਊਗਾ ਉਸ ਦਿਨ ਤੁਹਾਡੇ ਇਦਾਂ ਦੇ ਫਿਰ ਡਾਊਟਸ ਲੈ ਜਾਣਗੇ, ਠੀਕ ਹੈ। ਓਕੇ ਮੈਮ। ਇਹ ਨੋਟ ਡਾਊਨ ਕਰ ਲਿਆ ਜਾਊਗਾ ਕਿ ਜਿੱਦਣ ਮੰਨ ਲਓ ਤੁਹਾਨੂੰ ਕੋਈ ਟਾਸਕ ਨਹੀਂ ਕਰਾਉਣਾ ਹੋਊਗਾ ਤਾਂ ਉਦਣ ਫਿਰ ਇਸੇ ਤੇ ਚਰਚਾ ਕੀਤੀ ਜਾਊਗੀ। ਜਸਪ੍ਰੀਤ ਜਿਸ ਤੇ ਤੁਸੀਂ ਬੱਚੇ ਮੈਸੇਜ ਕੀਤਾ ਹੈ ਹਾਂਜੀ ਕੌਣ, ਸੋ ਉੱਤੇ ਮਟੀਰੀਅਲ ਸੈਂਡ ਕੀਤਾ ਹੋਇਆ ਤੁਹਾਨੂੰ। ਮੈਮ ਅਸੀਂ ਮੈਸੇਜ ਕੀਤੇ? ਹਾਂਜੀ। ਓਕੇ ਕੋਈ ਗੱਲ ਨਹੀਂ ਮੈਮ, ਮੈਂ ਚੈੱਕ ਕਰੂੰਗੀ। ਹਾਂ ਲਾਸਟ ਵੀਡੀਓ ਰਿਕਾਰਡਿੰਗ ਮੈਮ ਲਾਸਟ ਵੀਕ ਦੀਆਂ ਮਿਲ ਜਾਣਗੀਆਂ? ਉਹਦੇ ਲਈ ਬੱਚੇ ਜਿਹੜੀ ਤੁਸੀਂ ਇਹ ਇਨਕੁਆਇਰੀ ਆ ਤੁਸੀਂ ਇਨਕੁਆਇਰੀ ਨੰਬਰ ਤੇ ਪੁੱਛੋ, ਠੀਕ ਹੈ। ਕਲਾਸ ਦੇ ਵਿੱਚ ਇਹਦੇ ਬਾਰੇ ਮੇਰੇ ਕੋਲ ਕੋਈ ਰਿਕਾਰਡ ਨਹੀਂ ਹੈਗਾ, ਤੁਸੀਂ ਇਹਦੇ ਲਈ ਲਾਈਕ ਇਨਕੁਆਇਰੀ ਨੰਬਰ ਤੇ ਭੇਜੋ ਕਿਉਂਕਿ ਉੱਥੋਂ ਹੀ ਸੈਂਡ ਹੋਣਾ ਹੁੰਦਾ। ਓਕੇ ਸੋ ਹੁਣ ਮੂਵ ਕਰਦੇ ਹਾਂ ਜੀ ਲਿਸਨਿੰਗ ਤੇ। ਕੱਲ 17 ਟੈਸਟ ਹੋ ਗਿਆ ਸੀ ਲਿਸਨਿੰਗ ਦਾ ਆਪਣਾ ਕਲਾਸ ਦੇ ਵਿੱਚ, ਹੁਣ ਨੈਕਸਟ ਸਟਾਰਟ ਕਰਦੇ ਹਾਂ। ਨੰਬਰ ਟੈਸਟ ਤੁਹਾਨੂੰ ਸਕਰੀਨ ਸ਼ੇਅਰ ਕੀਤੀ ਜਾ ਰਹੀ ਹੈ ਸਾਰੇ ਸਟੂਡੈਂਟਸ ਨੂੰ, ਲਿਸਨਿੰਗ ਦਾ ਟੈਸਟ ਨੰਬਰ 18। ਸੋ ਅੱਜ ਮੈਂ ਫਸਟ ਸੈਕਸ਼ਨ ਨੂੰ ਪਲੇ ਕਰ ਰਹੀ ਹਾਂ। ਹਾਂਜੀ ਹਾਂਜੀ ਦੱਸੋ ਮੈਮ। ਮੇਰੀ ਸਪੀਕਿੰਗ ਅਰੇਂਜ ਹੋ ਸਕਦੀ ਹੁਣ? ਸਪੀਕਿੰਗ ਅਰੇਂਜ ਹੋ ਸਕਦੀ ਆ ਹੁਣ। ਨੇਮ ਜੀ ਹਰਪ੍ਰੀਤ? ਹਾਂਜੀ। ਹਰਪ੍ਰੀਤ ਕਿੱਥੋਂ ਵਾਲੇ ਹੋ? ਸੰਗਰੂਰ? ਜਲੰਧਰ? ਜਲੰਧਰ। ਹਾਂਜੀ ਹਰਪ੍ਰੀਤ ਕਰਵਾ ਦਿੰਦੇ ਆ। ਮੈਂ ਉਹ ਦੂਸਰੇ ਟੀਚਰ ਨੂੰ ਬੁਲਾਇਓ। ਹਾਂਜੀ ਬੱਚੇ ਹੁਣ ਦੇਖੋ ਸਪੀਕਿੰਗ ਲਿਸਨਿੰਗ ਦਾ ਜਿਹੜਾ ਆਪਣਾ ਟੈਸਟ ਹੈ, ਟੈਸਟ ਨੰਬਰ 18 ਆ। ਮੈਂ ਜਸਟ ਥੋੜਾ ਜਿਹਾ ਓਵਰਵਿਊ ਦੇ ਦਿੰਦੀ ਆ। ਸੋ ਇਹਦੇ ਵਿੱਚ ਨੋ ਮੋਰ ਦੈਨ 1 ਵਰਡ ਕਿਹਾ ਹੋਇਆ ਇੱਥੇ, 1 ਵਰਡਸ ਗਲਤੀ ਨਾਲ ਇੱਥੇ ਐਸ ਲੱਗੀ ਹੋਈ ਆ, ਮਤਲਬ ਕਿ ਜਿਹੜਾ ਤੁਹਾਡਾ ਆਨਸਰ ਹੈ ਕਹਿੰਦੇ 1 ਵਰਡ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਬਾਕੀ ਮੈਂ ਤੁਹਾਨੂੰ ਇੱਕ ਵਾਰੀ ਚੈੱਕ ਵੀ ਕਰ ਲਾਂ ਕਿ ਇੱਥੇ ਗਲਤੀ ਨਾਲ 1 ਤਾਂ ਨਹੀਂ ਲੱਗਿਆ ਹੋਇਆ। ਟੈਸਟ ਨੰਬਰ 18। ਹਾਂਜੀ ਠੀਕ ਆ, ਇੱਕ ਵਰਡ 'ਚ ਆਨਸਰ ਆਏਗਾ ਟੈਸਟ ਨੰਬਰ 18 ਦਾ, ਠੀਕ ਆ। ਹੁਣ ਜਿਵੇਂ ਬੁਕਿੰਗ ਨੰਬਰ ਆ, ਉਹਨਾਂ ਨੇ ਆਲਰੇਡੀ ਨੰਬਰ ਵੀ ਕਿਹਾ ਤਾਂ ਇੱਥੇ ਤੁਹਾਨੂੰ ਨੰਬਰ 'ਚ ਕੋਈ ਆਨਸਰ ਦਿੱਤਾ ਜਾਊਗਾ। ਲੈਟਰਸ ਵੀ ਹੋ ਸਕਦੇ ਆ, ਨੰਬਰ ਵੀ ਹੋ ਸਕਦੇ ਆ, ਸੋ ਉਹ ਨੰਬਰ 'ਚ ਹੀ ਕਾਊਂਟ ਕੀਤਾ ਜਾਊਗਾ। ਨੈਕਸਟ ਡੇਟ ਆਫ ਅਰਾਈਵਲ। ਅਰਾਈਵਲ ਦਾ ਮਤਲਬ ਪਹੁੰਚਣ ਦਾ ਟਾਈਮ ਕੀ ਆ, ਅਰਾਈਵ ਹੋਣ ਦਾ ਟਾਈਮ। ਲਾਈਕ ਇੱਥੇ ਤੁਹਾਨੂੰ ਇੱਕ ਲਾਈਕ ਡੇਟ ਦੱਸ ਦੇਣਗੇ, ਇੱਕ ਮੰਥ ਦੱਸ ਦੇਣਗੇ। ਸੋ ਡੇਟ ਵੀ ਪਾਉਣੀ ਆ, ਮੰਥ ਵੀ ਪਾਉਣਾ। ਟਾਈਪ ਆਫ ਰੂਮ ਦੱਸਣਾ, ਰੂਮ ਦੀ ਟਾਈਪ ਕਿੱਦਾਂ ਦੀ ਸੀ, ਸਿੰਗਲ ਸੀ, ਡਬਲ ਸੀ, ਜਾਂ ਤੁਹਾਨੂੰ ਕੋਈ ਹੋਰ ਆਪਾਂ ਕਹਿ ਦਈਏ ਕੋਈ ਲਗਜ਼ੂਰੀਅਸ ਫੈਸਿਲਿਟੀ ਵਾਲਾ ਰੂਮ ਸੀਗਾ। ਨੈਕਸਟ 4th ਹੈ ਜੀ ਐਕਸਟਰਾ ਰਿਕੁਆਇਰਮੈਂਟਸ ਕਹਿੰਦੇ ਕੀ ਨੇ। 5th ਲੈਂਥ ਆਫ ਸਟੇ, ਸਟੇ ਕਰਨ ਦਾ ਟਾਈਮ ਕਿੰਨਾ ਹੈ। ਨੈਕਸਟ ਹੈ 6 to 10, ਇੱਕ ਮੈਪ ਹੈ। ਸੋ ਉਹਦੇ ਅਕੋਰਡਿੰਗ ਕਰਨਾ ਇਹ ਕੁਐਸਚਨ। ਸੋ ਤੁਹਾਨੂੰ ਕੀ ਪੁੱਛੇ ਗਏ ਨੇ 6 7 8 9 10 ਲੋਕੇਸ਼ਨਸ ਪੁੱਛੀਆਂ ਗਈਆਂ ਨੇ। ਆ ਕਿਹੜੀ ਲੋਕੇਸ਼ਨ ਹੈ, ਇਹਦੇ ਵਿੱਚੋਂ ਚੂਜ਼ ਕਰਨਾ। ਲਿਸਟ ਆਫ ਪਲੇਸਿਸ ਦਿੱਤੀਆਂ ਹੋਈਆਂ ਨੇ, ਚਾਂਸਲਰੀ ਚੈਂਬਰਸ, ਬੈਂਕ, ਪਾਰਕ, ਕੈਫੇ, ਰੈਬਲ ਹੋਸਟਲ, ਬੁੱਕ ਸ਼ਾਪ, ਚਰਚ, ਰੈਸਟੋਰੈਂਟ। 6th ਇੱਥੇ ਲੋਕੇਸ਼ਨ, ਫਿਰ 7th। ਹਾਂਜੀ ਮੈਮ ਮੈਨੂੰ ਮੈਥ ਨਹੀਂ ਆਉਂਦਾ ਹੈਗਾ ਜੀ ਬਿਲਕੁਲ ਵੀ। ਕੋਈ ਗੱਲ ਨਹੀਂ ਜੀ ਬੱਚੇ, ਨਾਲ ਦੀ ਨਾਲ ਹੋ ਜਾਣਾ, ਡੋਂਟ ਵਰੀ। ਕੁਛ ਵੀ ਨਹੀਂ, ਤੁਹਾਨੂੰ ਇੱਕ ਲੋਕੇਸ਼ਨ ਤੋਂ ਸਟਾਰਟ ਕਰਨਗੇ। ਜਿਵੇਂ ਉਹਨਾਂ ਨੇ ਆ ਸਟਰੀਟ ਨੇਮ ਦਿੱਤੇ ਹੋਇਆ, ਸਟਰੀਟ ਨੇਮ ਤੇ ਜਾਣਗੇ।
then street name ਤੇ ਕਹਿ ਦੇਣਗੇ right ਚਲ ਜਾਓ, down ਚਲ ਜਾਓ, beyond ਚਲੇ ਜਾਓ, far ਚਲੇ ਜਾਓ। ਸੋ ਉਸ ਦੇ ਅਕੋਰਡਿੰਗ ਕੋਈ ਗੱਲ ਨਹੀਂ, ਜੇ ਨਹੀਂ ਆਉਂਦਾ ਮੈਂ ਐਰੋ ਦੇ ਹੈਲਪ ਨਾਲ ਤੁਹਾਡੀ ਹੈਲਪ ਕਰੂੰਗੀ, ਤੁਸੀਂ ਜਸਟ ਸਮਝੋ ਵੀ ਤੁਹਾਨੂੰ ਸਮਝ ਆਈ ਲੋਕੇਟ, ਠੀਕ ਹੈ ਲੋਕੇਸ਼ਨ। ਓਕੇ ਮੈਮ। ਠੀਕ ਹੈ। ਸੋ 6 to 10 ਤੁਸੀਂ ਜਸਟ ਪਲੇਸਿਸ ਇਹਨਾਂ ਦੇ ਵਿੱਚੋਂ ਚੂਜ਼ ਕਰਨੀਆਂ A to H ਦੇ ਵਿੱਚੋਂ, ਠੀਕ ਹੈ। ਸੋ ਕਰਦੇ ਹਾਂ ਜੀ 1 to 10 ਕੁਐਸਚਨ। ਪਹਿਲਾਂ 1 to 5 ਹੀ ਮੈਂ ਪਲੇ ਕਰੂੰਗੀ, no more than one word or a number। ਧਿਆਨ ਨਾਲ ਸੁਣਿਓ, ਫਸਟ 10 ਕੁਐਸਚਨਸ ਨੂੰ ਇਹਨਾਂ ਦੇ ਆਨਸਰਸ ਤੁਸੀਂ ਲਗਾਉਣੇ ਆ। ਐਂਡ ਇੱਕ ਗੱਲ ਹੋਰ ਸੁਣ ਲਓ, ਇਹ ਜਿਹੜਾ O ਹੁੰਦਾ ਨਾ, ਉਹਦੀ ਜਿਹੜੀ ਪ੍ਰੋਨੰਸੀਏਸ਼ਨ, ਜ਼ੀਰੋ ਦੀ ਪ੍ਰੋਨੰਸੀਏਸ਼ਨ ਕਈ ਵਾਰ O ਕਰਦੇ ਆ, ਠੀਕ ਹੈ। ਜ਼ੀਰੋ ਨੂੰ O ਕਹਿੰਦੇ ਆ, ਜ਼ੀਰੋ ਨਹੀਂ ਕਹਿੰਦੇ ਹੈਗੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜ਼ੀਰੋ ਹਨਾ, O ਕਹਿ ਦਿੰਦੇ ਆ ਇਹ। ਤੇ ਉਸ ਗੱਲ ਦਾ ਧਿਆਨ ਰੱਖਿਓ, ਤੁਸੀਂ O ਲਗਾ ਦੇਣਾ, ਕਾਊਂਟ ਤਾਂ ਜ਼ੀਰੋ ਚ ਹੀ ਹੋਊਗਾ ਲਿਖਣ ਵੇਲੇ ਉਹ। ਸੋ ਲਿਸਨਿੰਗ ਨੰਬਰ 18। This is the IELTS listening test. You will hear a number of different recordings and you will have to answer questions on what you hear. There will be time for you to read the instructions and questions, and you will have a chance to check your work. All the recordings will be played once only. The test is in 4 parts. At the end of the test, you will be given 10 minutes to transfer your answers to the answer sheet. Now turn to part 1. Part 1. You will hear a conversation between a guest and the receptionist at a hotel. First, you have some time to look at questions 1 to 5. Now we shall begin. You should answer the questions as you listen, because you will not hear the recording a second time. Listen carefully and answer questions 1 to 5. Good afternoon. My name is Kelvin Jones. I booked by internet yesterday. Good afternoon, Mr. Jones. Welcome to the Armitage Hotel. Can you spell your first name for me, please? Certainly. Kelvin. Thank you. Do you have your booking number? Or perhaps you printed out your confirmation? Yes, of course. I don't have the printout, but I did remember to note down the number. It's 00L2381420. Thanks. 00L2381420. Oh, I see you've stayed with us before. Yes, on several occasions. And do you still have the same vehicle registration number? HQW5919? Well, no. This time I have the company car. And what is the registration number? Oh dear, I can't remember. Hang on a minute. Here it is on the keyring. HUV 3331. Thanks. HUV 3331. Now, today is the 21st of May, and I see you've booked a deluxe room on the 5th floor, room 501. Really? I booked a deluxe room? I usually only ever have a standard double room. It's the off-season, Mr. Jones, and we've upgraded you. How nice. And what does the deluxe room have? Is it as good as a suite? Almost. It has all the usual, plus a spa bath, fully stocked bar fridge, a king-size bed and a balcony. Is there a view from the balcony? Yes. Is that a view of the bay? Yes, and a glimpse of the Blue Lagoon as well. Very nice. I hope it'll be warm enough to sit out there. We can't guarantee the weather, Mr. Jones, although we do try to make your stay as comfortable as possible. Thank you.
Now that you mention comfort, is it possible to have some extra pillows, please? I have a sore shoulder, you see, and I need to prop it up at night, or I don't get any sleep. Well, you'll find pillows on the bed, of course, and we can send up a couple more later. Well, I'd appreciate that. One more thing. You paid by credit card over the internet. Can I see your credit card, please? Oh, of course. And some photo ID? What would you like? Driver's license? Yes, that's fine. You're staying for 5 days, is that right? That was the original plan, yes. But the conference has been cut short by 2 days because the keynote speaker is ill. So I'll be going home on Wednesday. So that's just 3 nights in all. Afraid so. Before you hear the rest of the conversation, you have some time to look at questions 6 to 10. Now listen and answer questions 6 to 10. Is there anything else I can help you with? Actually, there is. The conference is in a building called Chancery Chambers, but I don't have any idea how to get there. Oh, that's the funny-shaped building on the corner of King and Richard Streets. It's quite straightforward, really, and only a few minutes' walk. Look, I'll show you on this map. Good. A map. I like to follow a map if possible. Right, well, step out the front entrance of the hotel and you're on Hobb Street. Head south on Hobb Street towards Gorse Lane and take the second on the left onto Vickers Street West. Go all the way down the hill past the Mexican Cafe on your left, the Rebel Hostel on your right, and the big church on the corner of Allen Street. Oh, I think I know the one. It has a huge steeple. Yes, you're right. ਹਾਂਜੀ ਸਟੂਡੈਂਟਸ ਹੁਣ ਇੱਥੇ ਨਾ 2 ਆਨਸਰ ਹੋਏ ਨੇ ਠੀਕ ਹੈ। ਇੱਕ ਤਾਂ ਉਹਨੇ ਚਰਚ ਦੀ ਗੱਲ ਕੀਤੀ ਹੈ, ਇੱਕ ਉਹਨੇ ਗੱਲ ਕੀਤੀ ਹੈ ਕੈਫੇ ਦੀ। ਤੁਹਾਨੂੰ ਠੀਕ ਹੈ ਸਮਝ ਆਇਆ? ਉਹਨੇ ਕੀ ਕੀਤਾ, ਪਹਿਲਾਂ ਉਹ ਕਹਿੰਦਾ ਹੌਬ ਸਟਰੀਟ ਹੈ, ਫਿਰ ਗੌਰਸ ਲੇਨ ਤੇ ਜਾਣਾ ਹੈ, ਦੈਨ ਫਿਰ ਉਹਨੇ ਕਿਹਾ ਡਾਊਨ ਜਾ ਕੇ ਵਿਕਰਸ ਸਟਰੀਟ ਤੇ ਜਾਣਾ, ਦੈਨ ਫਿਰ ਉਹਨੇ ਪਹਿਲਾ ਆਨਸਰ ਆਪਾਂ ਨੂੰ ਕੀ ਦੱਸਿਆ ਗਿਆ, 6th ਆਨਸਰ ਦੱਸਿਆ ਗਿਆ ਡੀ ਕੈਫੇ, ਦੈਨ ਫਿਰ ਉਸ ਤੋਂ ਅੱਗੇ ਜਿਹੜਾ ਨੈਕਸਟ ਉਹਨੇ ਦੱਸਿਆ ਗੱਲ ਕੀਤੀ ਹੈ ਚਰਚ ਦੀ, ਫਿਰ ਆਪਣਾ 6th ਆਨਸਰ ਕੀ ਆ ਜਾਣਾ ਸੀ ਡੀ ਫॉर ਡਾਕਟਰ, ਐਂਡ 7th ਆਨਸਰ ਕੀ ਆ ਜਾਊਗਾ ਜੀ ਚਰਚ ਜੀ। ਹੁਣ ਅੱਗੇ ਹਾਲੇ ਗੱਲ ਹੋਣੀ ਆ, ਹੁਣ ਇਹਨੂੰ ਅੱਗੇ ਸਮਝਿਓ ਇਸੇ ਤਰ੍ਹਾਂ ਕੰਟੀਨਿਊਸਲੀ। When you get to the bottom of the hill, you'll have to cross over the main street. What's the name of the main street? Mill Street. Mill Street. Ah, yes. There it is. Cross the main street and continue on to Vickers Street East. There's a big bank next to a bookshop on the corner. Go up the hill towards the entrance to the park. I've heard it's very beautiful. Oh, yes. Well worth a look when you've got some free time. Anyway, don't go in the park. Turn left into Kitchen Street. You'll walk past Bowen's Bistro. Actually, probably the best place to get a good lunch at a reasonable price. After Bowen's, take the second left into Baker's Lane. It's a very short street. Then take the first on your left onto King Street, and you should see the Art Deco Chancery Chambers building a bit further along on the corner of Richard Street. Oh, thank you for that. I'm most grateful. ਜੇ ਤੁਸੀਂ ਧਿਆਨ ਨਾਲ ਸਮਝਿਓ ਅੱਗੇ ਕਹਿੰਦਾ ਮਿਲ ਸਟਰੀਟ ਤੇ ਚਲ ਜਾਓ, ਮਿਲ ਸਟਰੀਟ ਤੇ ਕਹਿੰਦੇ ਨੈਕਸਟ ਬੈਂਕ ਤੋਂ, ਬੈਂਕ ਉਹਨੇ ਨੈਕਸਟ ਵਾਲਾ ਕਿਹਾ ਸੀਗਾ ਠੀਕ ਹੈ, ਨੈਕਸਟ ਟੂ ਦਾ ਬੈਂਕ। ਉਹ ਤੋਂ ਪਹਿਲਾਂ ਉਹਨੇ ਇਨਫੋਰਮੇਸ਼ਨ ਕਿਸ ਦੀ ਦੇਤੀ ਸੀਗੀ? ਹਾਂਜੀ 8th ਸ਼ੌਪ ਮੈਮ। ਹਾਂਜੀ ਸੋ ਬੁੱਕ ਸ਼ਾਪ ਦੀ, ਸੋ ਆਪਣਾ ਆਨਸਰ ਕੀ ਆ ਜਾਊਗਾ ਜੀ ਤੁਹਾਡਾ ਬੁੱਕ ਸ਼ਾਪ। ਸੋ ਇਸ ਗੱਲ ਦਾ ਧਿਆਨ ਰੱਖਣਾ। ਹਾਂਜੀ ਨੈਕਸਟ ਫਿਰ
हाँ जी बुक शॉप आ जाएगा आंसर आ जाएगा ਤੁਹਾਡਾ F बैंक क्यों नहीं आया बैंक ਤਾਂ ਉਹਨੇ ਨੈਕਸਟ ਵਾਲਾ ਗਿਆ ਸੀ ਉਸ ਤੋਂ ਪਹਿਲਾਂ ਕੀ ਹੈ ਕਹਿੰਦੇ ਬੁੱਕ ਸ਼ਾਪ ਫਿਰ 9th ਉਹਨੇ ਕਿਹਾ ਸੀ ਪਾਰਕ ਆਣਾ ਸੀ ਪਰ ਕਹਿੰਦੇ ਤੁਸੀਂ ਪਾਰਕ 'ਚ ਨਹੀਂ ਜਾਣਾ ਉਹ ਤੋਂ ਪਹਿਲਾਂ ਹੀ ਤੁਸੀਂ ਇੱਧਰ ਨੂੰ ਚੱਲ ਜਾਣਾ ਕਿੰਗ ਸਟਰੀਟ ਦੈਨ ਲਾਸਟ ਤੇ ਕੀ ਹੈ ਜੀ ਚਾਂਸਲਰੀ ਚੈਂਬਰ ਆਨਸਰ ਕੀ ਆਉਣਾ A 9th ਦਾ C ਹੈ ਜੀ ਪਾਰਕ ਐਂਡ 10th ਦਾ ਆਨਸਰ ਕੀ ਹੈ ਜੀ A ਚਾਂਸਲਰੀ ਚੈਂਬਰ ਹੁਣ ਫਸਟ ਵੀ ਸੁਣੋ ਧਿਆਨ ਨਾਲ ਪਹਿਲਾਂ ਫਸਟ ਆਨਸਰ ਕੀ ਆਉਣਾ ਹੈ ਜੀ ਸੁਣੋ ਧਿਆਨ ਨਾਲ OOL 238 OOL 238 नेक्स्ट है जी 1420 यस मैम नेक्स्ट आंसर चेक करो जी फिर सेकंड आंसर है जी 21 में या 21st में या मई 21 मैम अगर 21 पहला लिखते हैं तो आप TH लाना पैना हाँ जी जे 21 लाने तो ST लगाना पैना TH नहीं लगता 21st हुंदा ST लगना नेक्स्ट इज डीलक्स डीलक्स दे स्पेलिंग DELUXE कल वाले टाइम ते हम DE हाँ जी ਜਦੋਂ 21st ਲਿਖਣਾ ਹੈ ਤਾਂ ਜਿਹੜਾ ਉੱਥੇ ST ਲਿਖਣਾ ਉਹ ਵੱਡੇ ਅੱਖਰਾਂ 'ਚ ਲਿਖਣਾ ਹੋਊਗਾ ਨਾਲ हाँ जी ST ਵੱਡੇ ਅੱਖਰਾਂ 'ਚ ਹੀ ਲਿਖਣਾ ਹੋਊਗਾ ਮੈਮ ਜਿਹੜੀ ਆਪਣੀ ਲਿਸਨਿੰਗ ਹੁੰਦੀ ਹੈ ਉਹਦੇ ਸਾਰੇ ਕੈਪੀਟਲਸ ਮਤਲਬ ਵੱਡਿਆਂ 'ਚ ਲਿਖ ਦਿੰਦੇ ਨੇ ਨਾ ਸਾਰੇ ਅੱਖਰ ਹੀ ਲਿਸਨਿੰਗ ਰੀਡਿੰਗ ਦੇ ਆਨਸਰ ਸਾਰੇ ਹੀ ਵੱਡਿਆਂ 'ਚ ਹੀ ਆਉਣੇ ਆ ਕੈਪੀਟਲ ਲੈਟਰਸ ਮੈਮ 'ਚ ਹੀ ਜਦੋਂ ਆਉਣੇ ਆਪਾਂ ਜਿੱਦਾਂ ਫਰਸਟ ਲਿਖਦੇ ਹੈਗੇ ਆ ਕਈ ਵਾਰੀ ਜਿਵੇਂ ਹੁਣ 21st ਆ 21 ਆਪਾਂ ਮੈਥਮੈਟੀਕਲ ਡਿਜਿਟ ਆ ਗਏ ਤੇ ST ਆਪਾਂ ਉੱਪਰ ਨਹੀਂ ਪਾ ਦਿੰਦੇ ਹੁੰਦੇ ਨਹੀਂ ਸ਼ਾਰਟ ਦੇ ਨਹੀਂ ਵਿੱਚ ਦੇਖੋ ਮੈਂ ਤੁਹਾਨੂੰ ਦੱਸਦੀ ਆ ਠੀਕ ਤੁਹਾਡਾ 21 ਮਈ ਵੀ ਆ 21st ਮਈ ਨੂੰ ਜ਼ਿਆਦਾ ਵਧੀਆ ਆਪਾਂ ਜੇ ਤੁਸੀਂ ਏਦਾਂ 'ਚ ਨਹੀਂ ਫਸਣਾ ਨਾ ਤੁਸੀਂ ਮੰਥ ਅੱਗੇ ਕਰ ਦਿਓ ਮੰਥ ਅੱਗੇ ਕਰ ਦੋ ਮਈ ਪਾ ਕੇ 21 ਪਾ ਦੋ ਫਿਰ ਤੁਹਾਨੂੰ ST RD TH ਕੁਝ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਅੱਛਾ ਇਹ ਮੈਮ ਜਿੱਦਾਂ ਉਹਨਾਂ ਨੇ ਬੋਲਿਆ ਜੇ ਮੰਨ ਕੇ ਚਲੋ ਬੋਲਿਆ 21st ਮਈ ਆ ਤੇ ਆਪਾਂ ਲਿਖ ਨੂੰ ਮਈ 21 ਜੇ ਦਾ ਲਿਖਣਾ ਚਲੋ ਦੋਨੋਂ ਆਨਸਰ ਹੀ ਸਹੀ ਆ ਦੋਨੋਂ ਆਨਸਰ ਸਹੀ ਆ ਜੇ ਤੁਸੀਂ ਇਹਨਾਂ ਨੂੰ 21st ਹੀ ਲਿਖਣਾ ਤਾਂ ਜਿਵੇਂ ਤੁਸੀਂ ਕਹਿੰਦੇ ਨਾ ਮੈਥ ਦੇ ਵਿੱਚ ਮੈਥ ਦਾ ਨਹੀਂ ਇੱਥੇ ਆਪਾਂ ਨੇ ਕਿਉਂਕਿ ਇੱਥੇ ਸਾਰੇ ਕੈਪੀਟਲ ਵਰਡਸ ਹੀ ਕਰਨੇ ਹੁੰਦੇ ਆ ਤਾਂ ਉਹ ਨਾਲ ਹੀ ਚੱਲੇਗਾ ਉਹਦੇ ਨਾਲ ਹੀ ਤੁਸੀਂ ਲਾਈਨ ਦੇ ਨਾਲ ਟੱਚ ਕਰਕੇ ਲਿਖੋਗੇ ਓਕੇ ਠੀਕ ਹੈ ਨੈਕਸਟ ਸੁਣੋ ਜੀ ਆਨਸਰ ਡੀਲਕਸ ਦੇ ਸਪੈਲਿੰਗ DELUXE ਨੈਕਸਟ ਪਿਲੋਜ਼ ਦੇ ਸਪੈਲਿੰਗ PILLOWS ਫਿਫਥ ਆਨਸਰ ਇਜ਼ 3 ਨਾਈਟਸ ਪਹਿਲੇ 5 ਦੱਸੋ ਪਹਿਲਾਂ ਕਿਹਨੂੰ ਨਹੀਂ ਸਮਝ ਆਏ ਸੀਗੇ ਮੈਮ ਇਹਨਾਂ ਨੇ ਤਾਂ ਕਿਹਾ ਸੀ no more than one word ਫਿਰ ਆਪਾਂ ਨੇ ਕੱਲਾ 3 ਨੂੰ ਲਿਖਣਾ ਹੀ ਬੱਚੇ 3 ਵਰਡ ਥੋੜੀ ਨਾ ਕੀ ਕਿਹਾ ਹੋਇਆ ਨੰਬਰ one word ਮੈਮ one word one number 3 ਨੰਬਰ ਦੇ ਵਿੱਚ ਨਾਈਟਸ ਨੂੰ ਵਰਡ ਦੇ ਵਿੱਚ ਆ ਜਾਊਗਾ 3 ਨਾਈਟਸ ਮੈਮ ਬਾਕੀ ਤਾਂ ਸਾਰੇ ਸਹੀ ਨੇ ਮੈਮ ਥਰਡ ਕੁਐਸਚਨ ਚ ਇਹਨਾਂ ਨੇ ਡਬਲ ਨਹੀਂ ਸੀ ਕਿਹਾ ਨਹੀਂ ਜੀ ਉਹ ਸਾਰੀਆਂ ਫੈਸਿਲਿਟੀਆਂ ਦੱਸ ਰਿਹਾ ਸੀ ਸਵੀਟ ਦੀਆਂ ਫਿਰ ਦੂਸਰੀਆਂ ਇਹ ਸਾਰੀਆਂ ਡੀਲਕਸ ਚ ਡਬਲ ਬੈਡਰੂਮ ਮਿਲੂਗਾ ਕਿਸ ਚ ਮਿਲੂਗਾ ਡੀਲਕਸ ਦੇ ਵਿੱਚ ਮਿਲੂਗਾ ਟਾਈਪ ਆਫ ਰੂਮ ਦੇ ਵਿੱਚ ਤੁਹਾਨੂੰ ਡਬਲ ਬੈੱਡ ਮਿਲੇਗਾ ਓਕੇ ਮੈਮ ਠੀਕ ਹੈ ਜੀ ਹੁਣ ਕਰਦੇ ਆਪਾਂ ਸੈਕਿੰਡ ਸੈਕਸ਼ਨ ਪਲੇ ਧਿਆਨ ਨਾਲ ਸੁਣਿਓ ਸੈਕਿੰਡ ਸੈਕਸ਼ਨ ਦੇ ਵਿੱਚ ਪਹਿਲੇ 3 MCQ ਨੇ ਕਹਿੰਦੇ SIS ਇਜ਼ ਕੀ ਹੈ SIS ਫੁੱਲ ਫਾਰਮ ਦੱਸਣੇ ਇੱਕ ਟਾਈਪ ਆਫ ਇੱਕ ਠੀਕ ਹੈ 3 ਆਪਸ਼ਨਸ ਨੇ ਦੇਖਿਓ ਵੀ ਕੀ ਦਿੱਤਾ ਹੋਇਆ ਨੈਕਸਟ ਕਹਿੰਦੇ ਉਹਦੇ ਵਿੱਚ ਫੇਰ ਅਗੇਨ SIS ਦੇ ਵਿੱਚ ਫੀਸ ਦੇ ਵਗੈਰਾ ਕੁਝ ਦਿੱਤੀ ਹੈ ਇਨਫੋਰਮੇਸ਼ਨ ਨੈਕਸਟ ਹੈ ਜੀ ਜਿਹੜੇ ਕਹਿੰਦੇ ਇਹ ਅਕਾਊਂਟਸ ਨੇ ਵਿਦ ਦਾ ਸੇਮ ਕਸਟਮਰ ਨੰਬਰ ਕੀ ਹੁੰਦੇ ਇਨਫੋਰਮੇਸ਼ਨ ਦਿੱਤੀ ਗਈ ਹੈ ਤੁਹਾਨੂੰ ਨੈਕਸਟ 14 to 20 ਤੁਹਾਨੂੰ ਕੀ ਹੈ ਸੇਵਿੰਗ ਆਪਸ਼ਨਸ ਦੀ ਗੱਲ ਕੀਤੀ ਹੋਈ ਆ ਠੀਕ ਹੈ ਸੋ ਇਹਦੇ ਵਿੱਚ ਤੁਸੀਂ ਆਨਸਰਸ ਫਿਲ ਕਰਨੇ ਆ ਅਕਾਊਂਟਸ ਦੇ ਰਿਲੇਟਡ ਲਿਸਨਿੰਗ ਹੈ ਇਹ ਸਾਰੀ ਠੀਕ ਹੈ ਕਹਿੰਦੇ no more than 2 words or a number saving options ਦੱਸਣੀ ਹੈ ਕਿਹੜੀ ਫੀਸ ਹੈ ਠੀਕ ਹੈ
3 ਟਾਇਰ ਕੀ ਹੈ ਜੀ ਇਨਫੋਰਮੇਸ਼ਨ ਦਿੱਤੀ ਹੋਈ। ਇਸੇ ਤਰ੍ਹਾਂ ਜਿਵੇਂ ਇਹ ਇੰਟਰਨੈਟ ਅਕਾਊਂਟ ਹੈ, ਸਟੇਅਰ ਸੇਵਰ ਹੈ, ਇਹ ਕਿਹੜਾ ਅਕਾਊਂਟ ਹੈ। ਫਿਰ ਇਹਦੇ ਵਿੱਚ ਇੰਟਰਸਟ ਇਨਫੋਰਮੇਸ਼ਨ ਕੀ ਹੈ, ਪੇਡ ਔਨ, ਠੀਕ ਹੈ, ਤੁਹਾਨੂੰ ਕਿੱਦਾਂ ਪੇ ਕਰਨਾ ਪਏਗਾ ਉਹ ਇਨਫੋਰਮੇਸ਼ਨ ਦਿੱਤੀ ਜਾਊਗੀ। ਨੈਕਸਟ ਹੈ ਇਨਵੈਸਟਮੈਂਟ ਆਪਸ਼ਨਸ ਦਿੱਤੀਆਂ ਗਈਆਂ ਨੇ, ਸੇਫ ਐਂਡ ਡੈਸ਼, ਲੋ ਰਿਸਕ, ਠੀਕ ਹੈ। ਐਂਡ ਅੱਗੇ 19 ਐਂਡ 20th ਵੀ ਤੁਹਾਨੂੰ ਇਹਦੇ ਵਿੱਚ ਹੀ ਦੇਖਣਾ ਇਨਵੈਸਟਮੈਂਟ ਅਕਾਊਂਟ ਦੇ ਵਿੱਚ। ਐਂਡ 20th ਮਿਨੀਮਮ ਡਿਪੋਜ਼ਿਟ ਹੈ ਉਹ ਦੱਸਣਾ, ਠੀਕ ਹੈ ਜੀ। ਸੋ ਇਹਨੂੰ ਇੱਕ ਵਾਰੀ ਕਰੋ ਅਟੈਂਪਟ। ਆ ਫਿਲਅਪਸ ਥੋੜੀਆਂ ਹਾਰਡ ਨੇ ਅੱਜ ਵਾਲੀਆਂ, ਇਹਨੂੰ ਸਮਝ ਕੇ ਕਰਨਾ ਪਊਗਾ ਧਿਆਨ ਨਾਲ। ਆਹ ਵਾਲੇ ਕੁਐਸਚਨਸ ਨੂੰ ਅਟੈਂਪਟ ਕਰੋ ਪਹਿਲਾਂ 11 to 13। Part 2. You will hear a recorded message by an employee of an investment society giving information about savings and investment options. First, you have some time to look at questions 11 to 13. Listen carefully and answer questions 11 to 13. Welcome to the information line of the State Investment Society. Why would you choose to put your money into an investment society and not a bank? Well, SIS offers everything you'd expect from a bank, but the difference is we're a cooperative. We're 100% owned by our customers, people like you, and that means we always put your best interests first. You won't see our profits going into large foreign-owned finance corporations. No, you'll see them coming back to you and your local community. As a cooperative, we work hard to keep our fees competitive and absolutely minimal. Even better, we can advise you about ways to avoid fees. Here are some suggestions. Firstly, we recommend you carry out as much of your personal banking as possible with us. We won't charge account fees unless your account becomes inactive for some reason. See? No unnecessary fees. Secondly, if you maintain certain minimum account balances, you won't have to pay any transaction charges for transferring money between any accounts that have the same customer number, although there may be some service charges that apply, such as the establishment of automatic payments. So, how can we help you? Before you hear the rest of the talk, you have some time to look at questions 14 to 20. ਮੈਮ ਕਿੰਨੇ ਵਰਡ ਆਈ ਸ਼ੋ ਕਰ ਦਿਓ। Now listen and answer questions 14 to 20. Let's look first at savings options. We can give you 3 options. Our internet account earns you interest from your very first dollar deposited. You don't have to maintain a minimum balance, and you earn a good interest rate from the start. Interest calculated daily and paid into your account monthly. You always have immediate access to your money by using the internet, text or telephone banking. What's more, there are no account or transaction fees. With our Stairs Savers scheme, the more you save, the higher interest you earn. Again, there's no minimum balance, but as your balance grows, you'll earn higher interest rates. There are 3 interest tiers or steps, plus bonus interest. Interest is calculated daily and paid monthly. Now,
What about access to your money? You are free to make as many withdrawals as you like, but if you restrict them to one a month and your balance increases over that month, then you'll earn that bonus interest. With our simple saver scheme, access is available anytime and we don't impose penalties for withdrawals. This scheme has one interest rate, no minimum balance, and interest is calculated daily and paid annually at the end of the financial year, the 30th of June. So, you can see that savings accounts are ideal if you're starting from scratch. Do you know you can open a savings account with as little as $10? They're usually the best choice for short-term financial goals. For the longer term, we recommend some kind of investment account. Let's take a look at our investment options. Starting with the safest, the most secure, low-risk option is a basic term deposit, starting with a minimum deposit of $1,000. Interest is calculated daily, but you can choose whether to have it paid out monthly, quarterly, or at maturity. What we recommend if you really want to see money grow is having interest compounded quarterly. You'll only get access to your funds when your term deposit matures, so be sure to think carefully about the amount of time before you lock it away. It could be anything from 6 months to 5 years. Bonds are generally a longer commitment, but they may bring better rewards in the future. There is a minimum deposit of $5,000 and interest is calculated daily. You may choose to have interest compounded quarterly or paid out quarterly. And, of course, you'll have access to your money when your bond reaches maturity. Looking really long-term, there is our retirement fund, which is, of course, a savings plan for retirement. There is no minimum deposit, but the good news is that you can choose to contribute a certain percentage of your income before tax is paid on it. As for interest, well, you choose a particular type of fund which has a Trust. Hanji, 11 answer is C. 12th answer is B. And 13 answer is A. 14 answer, अगर किसी ने ध्यान नाल सुनिया है तो 14 answer transaction. Spelling is TRANSACTION. Transaction. A clear सीगा bonus. हाँ जी. Transaction ਦੇ spelling ਹੈਗਾ ਜੀ TRANSACTION. ਇਹ ਸੀਗਾ bonus. ਤਿੰਨ ਹੋ ਗਏ ਸਾਰੇ ਤਿੰਨ ਗਾਣੇ ਤਾਂ ਬੰਦਾਂ ਨੇ ਹੱਥਾਂ ਪਏ ਨੇ ਆਪ ਦੱਸ ਮੈਨੂੰ next answer is bonus. Next answer BONUS bonus. Next answer is simple. ਇਹ saving account simple ਸੀ and ਕਦੋਂ pay ਕਰਨਾ date ਦੱਸੀ ਸੀਗੀ ਹਾਂਜੀ 30th ਜੂਨ ਜਾਂ ਜੂਨ 30 ਜਾਂ 30 ਹਾਂਜੀ ਅਗਰ ਤੁਸੀਂ ਨਹੀਂ TH ਵਗੈਰਾ ਕੁਝ ਪਾਉਣਾ ਚਾਹੁੰਦੇ ਤਾਂ ਜੂਨ 30th ਲਿਖ ਸਕਦੇ ਸੀ ਜੂਨ 30 ਪਾ ਕੇ ਪੰਜ ਲੋਕਾਂ ਦਾ ਯਾਦ ਹੋਇਆ ਨੈਕਸਟ ਆਨਸਰ ਚੈੱਕ ਕਰੋ ਜੀ 18 ਆਨਸਰ ਬਹੁਤ ਈਜ਼ੀ ਸੀਗਾ ਸਿਕਿਉਰ 19 ਆਨਸਰ ਬੌਂਡ ਅਗਰ ਤੁਸੀਂ ਧਿਆਨ ਨਾਲ ਸੁਣਿਆ ਤਾਂ ਉਹਨਾਂ ਨੇ ਬੌਂਡ ਦੀ ਗੱਲ ਕੀਤੀ ਸੀ ਬੌਂਡ ਵੀ ਇਹ ਸਾਰੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀ ਬੌਂਡਸ ਆਏਗਾ ਐਸ ਆ ਜਾਏਗਾ ਸਾਰੇ ਹੀ ਬੈਂਕਿੰਗ ਦੇ ਅਕਾਊਂਟ ਰਿਲੇਟਡ ਸੀਗੇ ਜੀ ਜਿਹੜੇ ਵੀ ਆਨਸਰ ਸੀ ਸੋ ਆਨਸਰ ਇਜ਼ ਬੌਂਡਸ ਲੌਂਗਰ ਟਰਮ ਨੈਕਸਟ 20th ਆਨਸਰ ਇਨਕਮ ਇਹ ਵੀ ਕਲੀਅਰਲੀ ਇਦਾਂ ਹੀ ਦਿੱਤਾ ਗਿਆ ਸੀ ਆਨਸਰ ਥੋੜਾ मैम थोड़ा 19 आंसर है जी थोड़ा बॉन्ड्स BONDS बॉन्ड्स 20th आंसर से इनकम कुछ नहीं कंसंट्रेशन करके अगर ਤੁਸੀਂ ਇਹਨੂੰ ਧਿਆਨ ਨਾਲ ਸੁਣਦੇ ਹੋ ਤਾਂ ਤੁਹਾਡੇ ਆਨਸਰਸ ਤੁਹਾਨੂੰ ਬਿਲਕੁਲ ਕਲੀਅਰ ਸੀ ਬਟ ਜੇ नहीं क्या आप से फर्स्ट फ्लोर ऐड करो इसमें नहीं है यही तो कल ड्राइंग आई थी मेरे पास
ठीक है जी, सो क्लियर है ये। ਸੋ ਹੁਣ ਨੈਕਸਟ ਸੈਕਸ਼ਨ ਕਰਦੇ ਹਾਂ, ਥਰਡ ਸੈਕਸ਼ਨ। ਧਿਆਨ ਨਾਲ ਦੇਖੋ, ਉਹਦੇ ਵਿੱਚ ਅਗੇਨ 3 MCQ ਨੇ। ਜੂਲੀਆ ਐਂਡ 2 ਪਰਸਨ ਨੇ ਬੌਬਸ। ਸਾਇੰਸ ਪ੍ਰੋਜੈਕਟ ਡਿਊ ਕਦੋਂ ਹੈ? ਤੁਹਾਨੂੰ 3 ਡੇਟਸ ਦਿੱਤੀਆਂ ਗਈਆਂ ਨੇ। ਨੈਕਸਟ ਹੈ ਆਲ ਦਾ ਮਟੀਰੀਅਲ ਦੇ ਮਸਟ ਯੂਜ਼ ਬੀ। ਕਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ? ਰੀਸਾਈਕਲ ਵਾਲਾ ਕਰ ਰਹੇ ਨੇ, ਠੀਕ ਹੈ, ਜਾਂ ਫਿਰ ਇਨਐਕਸਪੈਂਸਿਵ ਕਰ ਰਹੇ ਨੇ, ਜਾਂ ਅਵੇਲੇਬਲ ਹੈ ਲੈਬ ਦੇ ਵਿੱਚ। ਨੈਕਸਟ ਹੈ ਕਹਿੰਦੇ a Cartesian diver was called a devil by some people। Cartesian diver ਦਾ ਮਤਲਬ ਹੁੰਦਾ ਹੈ ਜੋ ਪਾਣੀ ਦੀ ਗਹਿਰਾਈ ਵਿੱਚ ਜਾਂਦੇ ਨੇ। ਕਹਿੰਦੇ ਕਈ ਲੋਕ ਇਹਨੂੰ ਡੈਵਲ ਹੁੰਦਾ ਹੈ, ਹਾਂਜੀ, ਕਿਸ ਨੂੰ ਕਹਿੰਦੇ? ਸ਼ੈਤਾਨ ਨੂੰ ਕਹਿੰਦੇ ਡੈਵਲ ਕਹਿੰਦੇ ਸੀ। ਕਿਉਂ ਕਹਿੰਦੇ ਸੀ? ਉਹਦੇ 3 ਰੀਜ਼ਨ ਦਿੱਤੇ ਆ, ਇੱਕ ਰੀਜ਼ਨ ਤੁਹਾਡਾ ਆਨਸਰ ਆ ਜਾਏਗਾ। ਨੈਕਸਟ ਕੁਐਸਚਨ ਕੀ ਹੈ? 2 ਆਪਸ਼ਨ ਚੂਜ਼ ਕਰਨੀਆਂ ਨੇ। ਕਹਿੰਦੇ ਜੂਲੀਆ ਐਂਡ ਬੌਬ ਫਾਈਂਡ ਸਮ ਆਫ ਦਾ ਆਈਟਮਸ ਦੇ ਨੀਡ। ਸੋ ਕਿਹੜੀਆਂ ਆਈਟਮਸ ਦੀ ਉਹਨਾਂ ਨੂੰ ਜ਼ਰੂਰਤ ਸੀ ਉਹ ਦੇਖਣਾ ਹੈ। ਨੈਕਸਟ 26 to 30 ਅਸੈਂਬਲੀ ਦੀ ਗੱਲ ਕੀਤੀ ਆ। ਸਟੈਪ 1 ਦੱਸਣਾ ਹੈ, ਦੈਨ ਸਟੈਪ 2 ਦੱਸਣਾ ਹੈ, ਸਟੈਪ 3 ਦੱਸਣਾ ਹੈ, ਸਟੈਪ 4 ਐਂਡ ਸਟੈਪ 5। ਠੀਕ ਹੈ ਜੀ, ਸੋ ਕਰੋ ਜੀ ਇਹਨੂੰ ਸਟਾਰਟ। A different level of return depending on the level of risk. And access? Well, not before you turn 60 years old. As I said, it's a retirement scheme. That is the end of part 2. You now have 30 seconds to check your answers to part 2. Part 3. You will hear 2 students discussing a science project. First, you have some time to look at questions 21 to 25. Listen carefully and answer questions 21 to 25. Hi, Julia. Hi, Bob. Thought about the science project yet? Which one? The presentations are scheduled for next month. The experiments that you and I are working on to demonstrate density, buoyancy and the compression of gases. That'll be complicated. Well, it's not supposed to be. It'll be part of the Making Science Simple series that's being showcased next year, and we have to be ready to demonstrate by the end of next week. Oh, well, simple, you say? Yes, not just the concept, but the materials too. We have to use cheap, readily available common items. Expensive lab equipment is out of the question. I remember something about using recycled or throwaway items if possible. Anything portable that we can bring into the lab. That's right. Well, any ideas for the project? What about the classic Cartesian diver? Is that the same as a Cartesian devil? The invention named after the famous French physicist René Descartes? Yes. A long time ago, superstitious people labelled it that because they couldn't comprehend the scientific principles it demonstrated. They thought it was black magic. How shall we do it? By keeping it as simple, transparent and economical as possible. So, to start with... Open your pencil case and let's have a look. You haven't got any... Any what? Paper clips. Oh, there are lots of them in the bottom of my bag. They slip off my papers and collect in the bottom. Look, here's half a dozen. But they're all big metal ones. I want little ones.
Small, vinyl-covered multicoloured ones. Oh, I've got 1 or 2 of them too. Great, and if we look around, especially on the floor, we're bound to find a few more. See? Here. What else do we need? A small rubber band. Well, I've got one of those in my pocket. No, not that kind. Let's go and ask Tara. Why? Those really small coloured bands for making ponytails are ideal. Hey, Tara? Yes? Have you got any spare rubber bands, like the ones you fasten your hair with? Oh, heaps. A whole packet full. Help yourselves. Terrific. So far it hasn't cost us anything. What now? Let's go and rummage through the recycling bins beside Joe's mini market. What for? We want a 2-litre plastic soft drink bottle with lid. Hey, I draw the line at sorting through other people's rubbish, and we're also not likely to find one with a lid. Well, go into the store and buy 2 litres of soft drink. What flavour? It doesn't matter what kind of drink you get. Just make sure it comes in a clear PET bottle. Where are you going? To the cafeteria behind the resource centre. What for? I'm after some straws. I can get them from the shop when I buy the drink. No, I've seen theirs. They're the waxed paper ones. We need clear plastic, and I know they've got them in the cafeteria. I'll also see if I can get a tall plastic cup from there. Good luck. Meet you back here in 5 minutes. Maybe longer, because I want to go over to my locker and get a wire coat hanger. Before you hear the rest of the conversation, you have some time to look at questions 26 to 30. Now listen and answer questions 26 to 30. Right. Have we got everything now? I think so. I've got extras of most things, so don't worry if this doesn't work first time. OK. Assembly. Step 1. Take a straw and fold it in 2. No, not like that. These plastic ones are quite hard to fold. Try pinching it in the middle. That should make it easier to bend. You may even have to bite it, but not too hard. You want a sharp crease, but you don't want to break it. How's this? Good. Now, second step. Wrap a rubber band several times around the ends to hold them together. Then? Add weight to the diver. So, this straw is the diver? Yes. See how I'm pulling the outside end of a paperclip out a bit? Now, hook the part I bent out into the rubber band that's holding the straw together. No, not that way. It'll fall off. That's right. Turn it over. Now, hook 2 or 3 more paper clips on. It's hard to say how many we'll need. The idea is to get the diver to be almost all the way submerged, but not quite. We can put it in this tall cup of water to test it. What do you think? Too buoyant? Add another paperclip? I think so. OK, on to the next step. Have you got the empty bottle? Not quite. What do you mean? Well, it's not quite empty. Pour some into this cup for later. Good. Now, fill the bottle with water all the way to the top, and we'll gently lower the diver in. Great. Now put the cap back on. And then? The final step is the demonstration of our experiment. You will see that when I squeeze the bottle, the diver sinks, and when I let it go, the diver rises. When you squeeze, the air bubble trapped in the straw compresses and the water rushes in, making it heavier, so it sinks. And the reverse happens when you release the bottle. What's the coat hanger for? Oh, that.
if our experiment didn't work the first time and our divers stayed on the bottom, we'd have had to fish it out with a piece of wire or a hook of some kind. It's best to be prepared. That is the end of part 3. You now have 30 seconds to check your answers to part 3. ਹਾਂਜੀ ਆਨਸਰਸ ਚੈੱਕ ਕਰਦੇ ਹਾਂ ਸੈਕਸ਼ਨ 3 ਦੇ 21 ਆਨਸਰ ਚੈੱਕ ਕਰਦੇ ਹਾਂ ਜੀ ਪਹਿਲਾਂ ਆਨਸਰ ਹੈ ਜੀ ਹਾਂਜੀ ਕੀ ਲਗਾਇਆ ਦਾ ਆਨਸਰ A answer. Answer is A. Next week. 22 answer is B. B for boy. Inexpensive क्योंकि महंगियां नहीं हैगियां. So next 23 answer is B. B for boy. Supernatural powers ने कहंदे ਉਹਦੇ ਕੋਲ ਤਾਂ ਕਰਕੇ ਉਹਨੂੰ ਸੋਚਦੇ ਸੀ ਵੀ ਉਹ ਡੈਵਲ ਆ. Next two options choose ਕਰਨੀਆਂ ਨੇ. Answer is C and E. C and E. Julia locker and Tara's packet on the floor. Next है assembly step 1 ਹਾਂਜੀ straw straw the spelling STRAW 27 paper clips clips the spelling CLIPS 28 rubber band the spelling RUBBER rubber BAND band next 29 caps CAPS 27 ਦਾ ਨਹੀਂ ਸੀਗਾ ਆਨਸਰ ਹਾਂਜੀ ਮੈਮ 28 ਦਾ ਪੇਪਰ ਕਲਿਪ ਸੀਗਾ ਮੈਮ ਹਾਂਜੀ ਕੋਈ ਗੱਲ ਨਹੀਂ ਚੇਂਜ ਹੋ ਗਿਆ ਹੋਣਾ ਇੱਧਰ 28 paper clips 27 rubber band 29 caps and 30th is heavier caps ਆਊਗਾ ਜੀ replace caps fill bottle with water and replace caps हम 30 ਦੱਸਿਓ 30th answer ਹੈ ਜੀ heavier heavier the spelling HEAVIER heavier ਮੈਂ ਜਿਹੜਾ ਇਹ ਸੈਕਸ਼ਨ ਸੀ ਮੈਂ ਧਿਆਨ ਨਾਲ ਨਹੀਂ ਸਮਝ ਆਇਆ ਮੈਮ ਬਾਕੀ ਤਾਂ ਸਹੀ ਹੋ ਗਿਆ ਓਕੇ ਮੈਂ ਪਿੱਛੇ ਡਾਊਟ ਸੀਗਾ ਜਿਹੜਾ 16 ਸੀਗਾ ਉਹ ਚ ਮੈਂ ਸਿੰਪਲ ਸੇਵਰ ਲਿਖਿਆ ਸੀ ਤੁਸੀਂ ਕੱਲਾ ਸਿੰਪਲ ਦੱਸਿਆ ਸੀ ਦੋਨੋਂ ਸਿੰਪਲ ਸੇਵਰ ਆ ਜਾਏਗਾ ਸਿੰਪਲ ਸੇਵਰ ਠੀਕ ਹੈ ਜੀ ਸਿੰਪਲ ਸੇਵਰ ਲਿਖਿਆ ਠੀਕ ਸੀਗਾ ਓਕੇ ਹਾਂਜੀ ਨੈਕਸਟ ਦੇਖਦੇ ਹਾਂ ਹੁਣ ਲਾਸਟ ਸੈਕਸ਼ਨ ਦੇਖੋ ਲਾਸਟ ਸੈਕਸ਼ਨ ਦੇਖਦੇ ਹਾਂ 40th ਕੁਐਸਚਨ 31 to 40 ਸਿਰਫ ਕਹਿੰਦੇ ਵਨ ਵਰਡ ਚ ਹੀ ਕਰਨੇ ਆ ਤੁਸੀਂ ਆਨਸਰ ਸੋ ਇਹਦੇ ਵਿੱਚ ਆਪਾਂ ਦੇਖ ਲਾਂਗੇ ਹੁਣ ਇਨਫੋਰਮੇਸ਼ਨ ਕੀ ਦਿੱਤੀ ਗਈ ਆਪਾਂ ਨੂੰ ਵੋਲਕੈਨਿਕ ਤੋਂ 30 ਤੱਕ ਦੱਸਿਓ ਇੱਕ ਹੋਰ 28 ਆਨਸਰ ਪੇਪਰ ਕਲਿਪਸ ਹੈ ਓਕੇ ਮੈਮ 29 ਕੈਪ 27 ਤੇ ਬੋਲਿਆ ਸੀ ਪੇਪਰ ਕਲਿਪਸ ਬੱਚੇ ਇਹ ਚ ਮੈਨੂੰ ਕਨਫਿਊਜ਼ਨ ਹੈ ਬੱਚੇ ਕਹਿ ਰਹੇ ਉੱਪਰ ਨੀਚੇ ਸੋ ਆਪਾਂ ਇੱਕ ਵਾਰੀ ਇਹਨੂੰ ਆਡੀਓ ਨੂੰ ਪਲੇਬੈਕ ਕਰਕੇ ਸੁਣ ਹੀ ਲੈਣੇ ਆ ਸੋ ਕਨਫਿਊਜ਼ਨ ਦੂਰ ਕਰ ਲੈਣੇ ਆ 26 to 30 ਆਪਾਂ ਦੁਬਾਰਾ ਸੁਣ ਲੈਣੇ ਆ ਸੁਣੋ ਜੀ ਇੱਕ ਵਾਰੀ In the middle. That should make it easier to bend. You may even have to bite it, but not too hard. You want a sharp crease, but you don't want to break it. How's this? Good. Now, second step. Wrap a rubber band several times around the ends to hold them together. Then? Add weight to the diver. So, this straw is the diver? Yes. See how I'm pulling the outside end of a paperclip out a bit? Now, hook the part I bent out into the rubber band that's holding the straw together. No, not that way. It'll fall off. That's right. Turn it over. Now, hook 2 or 3 more paperclips on. It's hard to say how many we'll need. The idea is to get the diver to be almost all the way submerged, but not quite. We can put it in this tall cup of water to test it.
What do you think? Too buoyant? Add another paperclip? I think so. Okay, on to the next step. Have you got the empty bottle? Not quite. What do you mean? Well, it's not quite empty. Pour some into this cup for later. Good. Now, fill the bottle with water all the way to the top and we'll gently lower the diver in. Great. Now put the cap back on. And then? The final step is the demonstration of our experiment. You will see that when I squeeze the bottle, the diver sinks, and when I let it go, the diver rises. When you squeeze, the air bubble trapped in the straw compresses and the water rushes in, making it heavier, so it sinks. And the reverse happens when you release the bottle. ਡਾਊਟ ਕਲੀਅਰ ਹੈ ਜੀ ਹੁਣ ਕਦੋਂ Yes, ਬੋਲਿਆ ma'am. ਗਿਆ ਹੈ? ਮੈਮ ਦੱਸੋ 28 ਦਾ ਪੇਪਰ ਕਲਿੱਪ ਹੀ ਆਏਗਾ ਨਾ? ਹਾਂਜੀ 28 ਦਾ ਹੀ ਆਏਗਾ ਕਿਉਂਕਿ ਉਹਨੇ ਹੁੱਕ ਵਰਡ ਅਟੈਚ ਦੇ ਲਈ ਹੀ ਯੂਜ਼ ਕੀਤਾ ਬੱਚੇ ਓਕੇ ਮੈਮ ਠੀਕ ਹੈ 27 ਦਾ ਰਬੜ ਮੈਨ ਹਾਂਜੀ ਯੂਜ਼ ਕਰ ਸਕਦੇ ਆ ਕਿਵੇਂ ਬਿਕਮਸ ਜਿੱਦਾਂ ਲਾਸਟ ਵਾਲੇ ਤੇ 20 ਵਾਲੇ ਤੇ ਉਹਨੇ ਮੇਕਿੰਗ ਯੂਜ਼ ਕੀਤਾ ਮੇਕਿੰਗ ਨਹੀਂ ਯੂਜ਼ ਹੋ ਸਕਦਾ ਸੀ ਨਹੀਂ ਨਹੀਂ ਵਨ ਵਰਡ ਟੂ ਵਰਡ ਸੀਗੇ ਵਨ ਵਰਡ ਸੀ ਬਟ ਮੇਕਿੰਗ ਹੈਵੀਅਰ ਨਹੀਂ ਆ ਗਿਆ ਮੇਕਿੰਗ ਬਿਕਮ ਮੇਕਿੰਗ ਨਹੀਂ ਨਾ ਲੱਗ ਸਕਦਾ ਬਿਕਮ ਹੋ ਜਾਂ ਸਿਰਫ ਮੇਕਿੰਗ ਹੋਊਗਾ ਯੈਸ ਮੈਮ ਉਹਨੇ ਮਤਲਬ ਸਿਨੋਨੀਅਮ ਯੂਜ਼ ਕੀਤਾ ਉਹਦਾ ਹਾਂ ਬਿਕਮ ਵੀ ਬਣਾਇਆ ਜਾ ਰਿਹਾ ਹੈ ਉਹ ਇੱਧਰ ਬਿਕਮਸ ਲਿਖ ਰਿਹਾ ਹੈ ਸੋ ਆਪਾਂ ਸਿਰਫ ਆਨਸਰ ਤਾਂ ਹੈਵੀਅਰ ਹੀ ਚੂਜ਼ ਕਰਾਂਗੇ ਨਾ ਫਿਰ ਲਾਸਟ ਦੇਖ ਲਓ ਜੀ ਹੁਣ ਇੱਕ ਵੋਲਕੈਨਿਕ ਐਕਟੀਵਿਟੀ ਹੈ ਔਨ ਮਾਊਂਟ ਪਿੰਟਾਬੋ ਕੋਈ ਲਾਈਕ ਪਲੇਸ ਦੱਸੀ ਹੋਈ ਆ ਵੋਲਕੈਨਿਕ ਐਕਟੀਵਿਟੀ ਦੇ ਲਈ ਸੋ ਆਨਸਰ ਵਨ ਵਰਡਸ ਨੇ ਠੀਕ ਨੇ ਕੁਐਸਚਨਸ ਕੀ ਦਿੱਤਾ ਹੋਇਆ ਹੈ 1991 ਤੋਂ ਬਾਅਦ ਪੁੱਛਿਆ ਜਾ ਰਿਹਾ ਹੈ ਕਹਿੰਦੇ ਡੈਸ਼ ਫॉर empty Pintabo's first eruption was formed from about ਇੰਨੇ ਟਾਈਮ ਤੋਂ ਹੈ ਨੈਕਸਟ ਹੈ ਜੀ ਫੋਕਸ ਕਿਸ ਤੇ ਕੀਤੀ ਜਾ ਰਹੀ ਹੈ ਨੈਕਸਟ ਕੀ ਦਿੱਤਾ ਗਿਆ ਹੈ ਵੋਲਕੈਨੋਲੋਜਿਸਟ ਬਿਗੇਨ ਟੂ ਕੰਡਕਟ ਕੀ ਕੰਡਕਟ ਕੀਤਾ ਉਹਨਾਂ ਨੇ ਕੀ ਫੈਲ ਹੋ ਰਿਹਾ ਹੈ ਫੈਲ ਦਾ ਮਤਲਬ ਘਟ ਜਾਣਾ ਕੋਈ ਚੀਜ਼ ਦਾ ਨੈਕਸਟ ਹੈ ਜੀ ਇਰਪਸ਼ਨ ਕਿਹੜੇ ਉਸ ਦੇ ਵਿੱਚ ਹੋਈ ਹੈ 35 ਠੀਕ ਹੈ ਇਰਪਸ਼ਨ ਕੀ ਚੱਲ ਰਹੀ ਹੈ ਜਾਂ ਕੀ ਇਨਫੋਰਮੇਸ਼ਨ ਆ ਨੈਕਸਟ 36 ਕਹਿੰਦੇ eruptions were caused by the ਕਿਸ ਦੇ ਥਰੂ ਕਾਜ਼ ਕੀਤੀਆਂ ਗਈਆਂ eruptions next 37 ਹੈ ਕਹਿੰਦੇ tropical storm was passing by and dash associated with the cinders in the air so ਇਹ ਕੀ ਹੈ ਕਹਿੰਦੇ ਜਿਹੜੇ storms ਨੇ ਇੱਕ ਤਾਂ ਪਾਸ ਹੋ ਰਹੇ ਨੇ and ਹੋਰ ਕੀ ਹੋ ਰਿਹਾ ਹੈ next 38 ਹੈਗਾ ਜੀ ਕਹਿੰਦੇ which fell on the substance ਸੀ ਕੋਈ ਟੈਫਰਾ ਕਹਿੰਦੇ ਉਹ ਫੈਲ ਕਿਸ ਤੇ ਡਿੱਗਿਆ ਆਫ ਹੋਮਸ ਗੱਲ ਘਰਾਂ ਦੀ ਹੋ ਰਹੀ ਹੈ ਬਟ ਘਰਾਂ ਦੇ ਵਿੱਚ ਕਿੱਥੇ ਡਿੱਗਿਆ ਕਹਿੰਦੇ ਔਨ ਕਿਸ ਦੇ ਉੱਪਰ ਨੈਕਸਟ ਹੈ ਜੀ ਕਹਿੰਦੇ ਕੰਬਾਈਨਡ ਵਿਦ ਵਾਟਰ ਐਂਡ ਡੈਸ਼ ਇੱਕ ਤਾਂ ਵਾਟਰ ਹੈ ਹੋਰ ਕੀ ਕੰਬਾਈਨ ਕੀਤਾ ਗਿਆ ਮਿਕਸਚਰ ਕਿਸ ਦਾ ਹੈ ਕੰਬਾਈਨ ਦੀ ਜਗ੍ਹਾ ਮਿਕਸਚਰ ਵੀ ਹੋ ਸਕਦਾ ਹੈ ਲਾਸਟ ਕੁਐਸਚਨ ਹੈ ਕਹਿੰਦੇ ਓਵਰਆਲ ਇਫੈਕਟ ਦੱਸਣੇ ਹੈ ਲੋਅਰਿੰਗ ਆਫ ਗਲੋਬਲ ਡੈਸ਼ ਗਲੋਬਲ ਗਲੋਬਲ ਕੀ ਚੀਜ਼ ਹੈ ਜਿਹੜੀ ਘਟ ਰਹੀ ਆ ਠੀਕ ਹੈ ਓਵਰਆਲ ਇਫੈਕਟ ਦੱਸਿਆ ਜਾ ਰਿਹਾ ਸੋ 31 to 40 ਲਾਸਟ ਸੈਕਸ਼ਨ ਹੈ ਧਿਆਨ ਨਾਲ ਸੁਣਿਓ ਅਗੇਨ ਸਿੰਪਲ ਨੇ ਸਿਰਫ ਵਨ ਵਰਡ ਚ ਆਨਸਰ ਆਏਗਾ If our experiment didn't work the first time and our divers stayed on the bottom, we'd have had to fish it out with a piece of wire. Activity and its effect on the atmosphere. First, you have some time to look at questions 31 to 40. Listen carefully and answer questions 31 to 40. Good morning, everyone. In these environmental science lectures, I guess you're all used to hearing about global warming. Well, I'm here today to talk to you about one particular volcano and its effect of global cooling.
I'll begin by going back a little bit in time. Towards the middle of 1991, the second largest volcanic eruption of the last century occurred in the Philippines, not far from the capital city, Manila, on the island of Luzon. Mount Pinatubo belongs to a chain of volcanoes in the area, and this was by no means its first eruption. There is evidence of eruptions from approximately 500, 3,000 and 5,500 years ago. The events of the 1991 Mount Pinatubo eruption began in July 1990, when a magnitude 7.8 earthquake occurred 100 kilometers northeast of the Pinatubo region. The sleeping giant was reawakened, but few people had any idea of what was in store for them. In mid-March 1991, many earthquakes were experienced around Mount Pinatubo, and this is when volcano scientists, or volcanologists as they are called, started their investigation of the mountain. Before the disaster, thousands of people lived in very close proximity to the mountain, and on April 2nd, small explosions from vents near the crater dusted their villages with ash. This resulted in the order for evacuations of 5,000 people later that month. Earthquakes and explosions continued to harass the residents, and on June 5th, a Level 3 alert was issued for 2 weeks because of the possibility of a major eruption. However, the appearance of a large amount of lava protruding from the mountain on July 7th led to the announcement of a Level 5 alert on June 9th, indicating an eruption in progress. An evacuation area within 20 kilometers of the volcano was established, and this time 25,000 people were evacuated. On the following day, Clark Air Base was evacuated, and the danger radius was extended to 30 kilometers from the volcano, resulting in the total evacuation of 58,000 people. On June 15th, just after midday, the eruption of Mount Pinatubo commenced and lasted 9 hours, causing numerous major earthquakes due to the collapse of the land at the top of the mountain and the creation of a huge caldera. What's a caldera, I hear you say? Well, it's obvious really. With a huge eruption such as this, where enormous amounts of material have exploded into the air, the summit falls into what is now an empty chamber, and thus forms a large crater. As luck would have it, as the eruption was taking place, a tropical storm was passing just to the northeast of Mount Pinatubo, bringing a lot of rainfall to the area. The dust and cinders that had been thrown up into the atmosphere combined with the water vapor from the storm to cause a rainfall of tephra that fell across the whole island of Luzon. Most of the people who perished during the eruption did so because of the weight of the ash collapsing roofs and killing the occupants of the houses. If it hadn't been for that passing storm, the death toll would certainly have been much lower. But that's not all. Besides the ash, Mount Pinatubo expelled between 15 and 30 million tons of sulfur dioxide gas. Can you guess what happened next? Yes, the sulfur dioxide mixed with water and oxygen in the atmosphere to become sulfuric acid, which is a major contributor to ozone reduction. The eruption plume from Mount Pinatubo reached high into the atmosphere, attaining an altitude of 34 kilometers, and the resulting aerosol cloud spread around the Earth in 2 weeks and had covered the planet within a year. During the years 1992 and 1993, the ozone hole situated over Antarctica reached an unprecedented size. The cooling effects of this cloud over the Earth were remarkable. It reduced global temperatures considerably. In the United States, for example, we experienced our 3rd coldest and 3rd wettest summer in 77 years during 1992. That is the end of part 4. You now have 1 minute to check your answers to part 4.
ਹਾਂਜੀ 31 ਤੋਂ ਆਨਸਰਸ ਚੈੱਕ ਕਰਦੇ ਹਾਂ। ਐਵੀਡੈਂਸ एविडेंस आंसर आएगा जी 31 EVIDENCE 32 आंसर इज अर्थक्वेक the spelling EARTHQUAKE 33 answer is investigation INVESTIGATION 34 is ash ash 35 progress 36th answer is collapse the spelling COLLAPSE collapse 37 rainfall the spelling RAINFALL rainfall 38 roof ਕੀ ਹੁੰਦਾ ਛੱਤ ਦੇ ਉੱਤੇ ਕਹਿੰਦੇ ROOFS roofs 39 oxygen OXYGEN 40th answer is temperature the spelling TEMPERATURE ਮੈਮ ਕਾਊਂਟ ਕਰੋ ਜੀ 36 ਆਪਣਾ ਆਪਣਾ ਸਕੋਰ ਮੈਮ 36 ਦੇ ਵਿੱਚ ਕੋਲੈਪਸ B ਆ ਕੀ P ਆ P ਹੈ ਜੀ P ਕੋਲੈਪਸ P ਦੇ ਨਾਲ ਸਕੋਰ ਕਾਊਂਟ ਕਰੋ ਐਂਡ ਚੈਟ ਬਾਕਸ ਦੇ ਵਿੱਚ ਸੈਂਡ ਕਰੋ ਜੀ ਆਪਣਾ ਆਪਣਾ 23 ਨਗਿੰਦਰ ਨਵਦੀਪ 27 26 ਗਗਨਦੀਪ 27 ਸੁਖਪ੍ਰੀਤ ਗੁਰਪਿੰਦਰ 26 ਗੁਰਲੀਨ 30 ਗੁੱਡ 23 ਤੇਜਿੰਦਰ ਹਰਪ੍ਰੀਤ 25 ਸ਼ਿਵਾਨੀ 25 ਜਸਪ੍ਰੀਤ 28 ਜਸਲੀਨ 30 22 ਨੇਮ ਨਹੀਂ ਲਿਖਿਆ ਹੋਇਆ ਕਿਸੇ ਸਟੂਡੈਂਟ ਨੇ ਗੁਰਵਿੰਦਰ 28 ਕੁਲਵਿੰਦਰ 25 ਨੂਰ ਗਿਲ 27 ਦਲਜੋਤ 28 29 ਮਨਦੀਪ ਹਰਪ੍ਰੀਤ 30 ਗੁਰਪ੍ਰੀਤ 27 and next ਸਮਨੀਤ ਦੇ 25 ਰਾਜਵਿੰਦਰ 26 okay 25 26 ਜਾਂ 28 ਸਕੋਰ ਕਾਫੀਆਂ ਦਾ 30 ਵੀ ਆ ਲਵਪ੍ਰੀਤ ਦਾ 30 ਆ ਹਰਿੰਦਰ ਜਿਵੇਂ ਹੋ ਗਏ 22 ਪਵਨ ਅਨਿਲ ਕੁਮਾਰ 30 ਸਰਬਜੀਤ 22 okay ਸੋ ਠੀਕ ਹੈ ਜੀ ਹੁਣ ਜੀਟੀ ਵਾਲੇ ਸਟੂਡੈਂਟਸ ਨੇ ਜੋ ਕਲਾਸ ਲੀਵ ਕਰ ਸਕਦੇ ਨੇ ਉਹਨਾਂ ਦਾ ਜਿਹੜਾ ਹੋਮਵਰਕ ਆ ਉਹ ਉਹਨਾਂ ਨੂੰ ਰੀਡਿੰਗ ਦਾ ਦੱਸ ਦਿੱਤਾ ਗਿਆ ਤੇ ਇੱਕ ਟਾਸਕ 2 ਦਾ ਇੱਕ ਪੈਰਾਗ੍ਰਾਫ ਤੁਸੀਂ ਸੈਂਡ ਕਰਨਾ WhatsApp ਨੰਬਰ ਤੇ ਹੀ ਕਰਨਾ ਜਿਸ ਤੋਂ ਤੁਹਾਨੂੰ ਮਟੀਰੀਅਲ ਸੈਂਡ ਕੀਤਾ ਗਿਆ ਠੀਕ ਹੈ ਜੀ ਸੋ ਜੀਟੀ ਸਟੂਡੈਂਟ ਲੀਵ ਕਰ ਸਕਦੇ ਆ ਤੇ ਬਾਕੀ ਸਟੂਡੈਂਟਸ ਨੂੰ ਵੀ ਹੁਣ 20 ਮਿੰਟਸ ਦੀ ਬ੍ਰੇਕ ਆ ਤੇ ਉਹਨਾਂ ਦੀ ਜਿਹੜੀ ਨੈਕਸਟ ਕਲਾਸ ਆ 12:20 ਤੇ ਸਟਾਰਟ ਹੋਏਗੀ ਮੈਮ ਐਕਸਕਿਊਜ਼ ਮੀ ਹਾਂਜੀ ਹਾਂਜੀ ਮੈਮ ਹਾਂਜੀ ਮੈਂ ਇੱਕ ਫੋਲੋਅਪ ਪੁੱਛਣਾ ਸੀਗਾ ਕੱਲ ਮੈਮ ਨੇ ਮੇਰੇ ਤੋਂ ਇੱਕ ਫੋਲੋਅਪ ਪੁੱਛਿਆ ਸੀ ਮੈਂ ਪੜਿਆ ਵੀ ਸੀਗਾ ਕਿ ਜਿੱਦਾਂ ਐਡਵੈਂਚਰ ਤੇ ਆਇਆ ਸੀ ਕੋਈ ਇਹੋ ਜਿਹਾ ਐਡਵੈਂਚਰ ਦੱਸੋ ਜਿਹਨੂੰ ਤੁਸੀਂ ਟਰਾਈ ਕਰਨਾ ਚਾਹੁੰਦੇ ਮੈਂ ਸਕੂਬਾ ਡਰਾਈਵਿੰਗ ਬੋਲਤਾ ਫਿਰ ਮੈਮ ਨੇ ਮੇਰੇ ਤੋਂ ਪੁੱਛਿਆ ਕਿ ਤੁਸੀਂ ਉਹਦੇ ਬਾਰੇ ਕੁਝ ਇੰਟਰਸਟਿੰਗ ਦੱਸੋ ਮੈਮ ਉਹਦਾ ਮੈਨੂੰ ਸਮਝ ਚ ਨਹੀਂ ਆਇਆ ਮੈਂ ਇੰਟਰਸਟਿੰਗ ਕੀ ਦੱਸਾਂ ਉਹਦਾ ਥੋੜਾ ਐਗਜ਼ਾਮਪਲ ਇੰਟਰਸਟਿੰਗ ਜਿਹੜੀ ਐਕਟੀਵਿਟੀ ਹੁਣ ਤੁਸੀਂ ਕੀਤੀ ਹੋਗੀ ਉਹ ਚ ਇੰਟਰਸਟਿੰਗ ਕੀ ਲੱਗਿਆ ਕਿ ਜਦੋਂ ਮੈਂ ਇਹਨੂੰ ਸਿੱਖ ਰਿਹਾ ਸੀਗਾ ਜਾਂ ਜਦੋਂ ਮੈਂ ਸਕੂਬਾ ਡਾਈਵਿੰਗ ਕੀਤੀ ਹਨਾ ਜਿਹੜੇ ਉਹਦੇ ਅਲੱਗ-ਅਲੱਗ ਜਿਹੜੇ ਵੀ ਮੈਥਡ ਯੂਜ਼ ਕੀਤਾ ਜਾਂਦਾ ਵੀ ਉਹ ਮੇਰੇ ਲਈ ਇੱਕ ਸਰਪ੍ਰਾਈਜ਼ਿੰਗ ਸੀ ਵੀ ਮੈਂ ਇਦਾਂ ਦਾ ਪਹਿਲਾਂ ਜ਼ਿੰਦਗੀ 'ਚ ਕਦੇ ਵੀ ਫੇਸ ਨਹੀਂ ਕੀਤਾ ਵੀ ਕਾਫੀ ਜਿਹੜੀ ਹੁਣ ਐਕਟੀਵਿਟੀ ਦੇ ਬਾਰੇ ਨੌਲੇਜ ਆ ਉਹ ਤਾਂ ਹੀ ਬੋਲ ਸਕਦੇ ਹੋ ਯੈਸ ਹੁਣ ਮੈਮ ਸਰਚ ਕਰੋ ਸਕੂਬਾ ਡਾਈਵਿੰਗ ਸਰਚ ਕਰੋ ਵੀ ਹੁੰਦੀ ਕੀ ਹੈ ਹਨਾ ਗੂਗਲ ਤੇ ਸਰਚ ਕਰੋ ਦੈਨ ਉਹਦਾ ਯੈਸ ਸਾਰਾ ਮੈਮ ਦੇਖੋ ਵੀ ਉਹਦੇ ਵਿੱਚ ਕੀ ਕੀ ਫੈਕਟਰਸ ਹੁੰਦੇ ਆ ਕਿਵੇਂ ਉਹਨੂੰ ਲਾਈਕ ਕਿਵੇਂ ਕੀਤੀ ਜਾ ਸਕਦੀ ਹੈ ਟ੍ਰੇਨਿੰਗ ਕਿਵੇਂ ਕੀਤੀ ਜਾਂਦੀ ਹੈ ਫਿਰ ਉਹ ਚ ਇੱਕ ਫੈਕਟਰ ਫਾਈਂਡ ਆਊਟ ਕਰਕੇ ਉਹਨੂੰ ਬਸ ਆਪਣੇ ਆਨਸਰ ਚ ਬੋਲ ਦੋ ਯੈਸ ਮੈਮ ਹਾਂਜੀ ਮੈਮ ਜਿਵੇਂ ਹੈ ਨਾ ਮਾਨਸਾ ਦੇ ਲਵੇ ਕਿਹੜੀ ਲੋਕੇਸ਼ਨ ਲਵੇ ਪੈਂਦੀ ਹੈ ਪੇਪਰ ਦੇਣ ਲਈ ਮਾਨਸਾ ਦੇ ਨੇੜੇ ਜੀ ਸੰਗਰੂਰ ਹੈ ਬਰਨਾਲਾ ਹੈ ਜਿਹੜੀ ਮਰਜ਼ੀ ਤੁਸੀਂ ਸੰਗਰੂਰ ਦਾ ਰਿਜ਼ਲਟ ਬੈਸਟ ਹੈ ਮੈਮ ਵਧੀਆ ਸੰਗਰੂਰ ਮੈਮ ਸਾਡੇ ਜਮੀ ਲਵੇ ਆ ਬਸ 20 ਕਿਲੋਮੀਟਰ ਹੈ ਜੀ ਸੰਗਰੂਰ ਬਹੁਤ ਵਧੀਆ ਜੀ ਜਿੰਨੇ ਵੀ ਸਾਡੇ ਸਟੂਡੈਂਟ ਮੋਸਟਲੀ ਮਾਨਸਾ ਦੇ ਦਿੰਦੇ ਅਸੀਂ ਸੰਗਰੂਰ ਰეკਮੈਂਡ ਕਰਦੇ ਹਾਂ ਕਿਉਂਕਿ ਉੱਥੇ ਸਪੀਕਿੰਗ ਦਾ ਸਕੋਰ ਕਾਫੀ ਅੱਛਾ ਆਉਂਦਾ ਓਕੇ ਮੈਮ ਬਿਲਕੁਲ ਲਵੇ ਆ ਆਨਲਾਈਨ ਸਾਡੇ ਤੋਂ 20 ਹੁੰਦੀ ਆ ਕਿਲੋਮੀਟਰ ਹਾਂਜੀ ਮੈਮ ਆਨਲਾਈਨ ਆਨਲਾਈਨ ਹੁੰਦੀ ਹੁੰਦੀ ਆ ਹੈ ਸਪੀਕਿੰਗ ਹਾਂਜੀ ਓਕੇ ਠੀਕ ਹੈ ਮੈਮ ਸਟੂਡੈਂਟਸ ਹੁਣ ਬ੍ਰੇਕ ਆ ਜੀ ਤੁਹਾਡੇ ਕੋਲ 20 ਮਿੰਟਸ ਦੀ ਸੋ 12:20 ਤੇ ਆਪਾਂ ਕਲਾਸ ਕੰਟੀਨਿਊ ਕਰਾਂਗੇ ਦੁਬਾਰਾ ਓਕੇ ਮੈਮ
मैम मैम हेलो मैम
हाँ जी देखो स्टूडेंट्स ਹੁਣ ਜਿਹੜੇ ਸਟੂਡੈਂਟ ਖੁਦ ਟਾਸਕ ਅਟੈਂਪਟ ਕਰਨਾ ਚਾਹੁੰਦੇ ਆ ਉਹ ਖੁਦ ਵੀ ਕਰ ਸਕਦੇ ਆ ਤੇ ਜਿਹੜਾ ਇਸ ਟਾਸਕ ਨੂੰ ਸਮਝਣਾ ਚਾਹੁੰਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਮਝੋ ਠੀਕ ਹੈ ਸੋ ਦੇਖੋ ਕੀ ਚਾਰਟ ਦਿੱਤਾ ਹੋਇਆ the charts give information about world forest in 5 different regions ਸੋ ਕੀ ਇਨਫੋਰਮੇਸ਼ਨ ਦਿੱਤੀ ਗਈ ਆ ਤੁਹਾਨੂੰ ਇੱਥੇ ਤੁਹਾਨੂੰ ਦਿੱਤਾ ਗਿਆ ਵਰਲਡ ਫੋਰੈਸਟ ਦੀ ਗੱਲ ਕੀਤੀ ਹੋਈ ਆ ਪੂਰੇ ਵਰਲਡ ਦੇ ਜੰਗਲਾਂ ਦੀ ਗੱਲ ਕੀਤੀ ਹੋਈ ਹੈ ਇਨ ਡਿਫਰੈਂਟ 5 ਰੀਜਨਸ ਦੇ ਵਿੱਚ ਡਿਫਰੈਂਟ 5 ਪਲੇਸਿਸ ਦੇ ਵਿੱਚ ਜਿਵੇਂ ਦਿੱਤੀਆਂ ਹੋਈਆਂ ਸਾਊਥ ਅਮਰੀਕਾ ਅਫਰੀਕਾ ਏਸ਼ੀਆ ਯੂਰਪ ਨਾਰਥ ਇੱਥੇ ਨਾਰਥ ਪਏਗਾ ਨਾਰਥ ਅਮਰੀਕਾ ਠੀਕ ਹੈ ਜੀ ਸੋ ਹੁਣ ਤੁਸੀਂ ਸਭ ਤੋਂ ਪਹਿਲਾ ਸਟੈਪ ਕੀ ਹੁੰਦਾ ਜਦੋਂ ਤੁਹਾਨੂੰ ਟਾਸਕ 1 ਆਉਂਦਾ ਤੁਹਾਡਾ ਸਭ ਤੋਂ ਪਹਿਲਾ ਸਟੈਪ ਇਹ ਹੁੰਦਾ ਕਿ ਅਸੀਂ ਇਹਦੇ ਵਿੱਚ ਮੈਕਸਿਮਮ ਤੇ ਮਿਨੀਮਮ ਦੇਖ ਲਈਏ ਕਿ ਮੈਕਸਿਮਮ ਕੀ ਹੈ ਮਿਨੀਮਮ ਕੀ ਹੈ ਕਿਉਂਕਿ ਇੰਟਰੋਡਕਸ਼ਨ ਤਾਂ ਆਪਾਂ ਨੇ ਫਰੇਜ਼ ਕਰਕੇ ਲਿਖੀ ਦੇਣੀ ਆ ਸੋ ਜੇ ਆਪਾਂ ਹੁਣ ਪਹਿਲਾਂ ਦੇਖੀਏ ਇਹ ਵਾਲੀ ਫਿਗਰ ਦੇ ਵਿੱਚ ਦੇਖੀਏ ਸਭ ਤੋਂ ਜ਼ਿਆਦਾ ਆਪਾਂ ਨੂੰ ਆ ਡਾਟਸ ਲੱਗ ਰਹੀਆਂ ਨੇ 27% ਆ ਹਨਾ ਤੇ ਇਹ ਡਾਟਸ ਆਪਾਂ ਚੈੱਕ ਕਰੀਏ ਤਾਂ ਅਫਰੀਕਾ ਨੇ ਆਹ ਵਾਲੀਆਂ ਡਾਟਸ ਨੇ ਸਾਊਥ ਅਮਰੀਕਾ ਇਹ ਚ ਆਪਾਂ ਕਹਿ ਸਕਦੇ ਹਾਂ ਵੀ ਸਭ ਤੋਂ ਜ਼ਿਆਦਾ ਪਰਸੈਂਟੇਜ ਕਿਸ ਦੀ ਆ ਅਫਰੀਕਾ ਦੇ ਵਿੱਚ ਆ ਹਨਾ ਫੋਰੈਸਟ ਦੀ ਤੇ ਇਹਦੇ ਵਿੱਚ ਹੁਣ ਅਗਰ ਆਪਾਂ ਨੇ ਦੂਸਰੇ ਦੇ ਵਿੱਚ ਘੱਟ ਦੇਖਣਾ ਹੈ ਘੱਟ ਕਿਸ ਦੇ ਵਿੱਚ ਹੈ ਘੱਟ ਵੀ ਸੇਮ ਦੇ ਵਿੱਚ ਹੀ ਆ ਸੋ ਆਪਾਂ ਮੈਕਸਿਮਮ ਤੇ ਮਿਨੀਮਮ ਦੱਸ ਦਾਂਗੇ ਠੀਕ ਆ ਜਾਂ ਫਿਰ ਜੇ ਤੁਸੀਂ ਹੋਰ ਲੋਐਸਟ ਦੱਸਣਾ ਚਾਹੁੰਦੇ ਆ ਬਟ ਲੋਐਸਟ ਇਹੀ ਬਣ ਰਿਹਾ ਫਿਰ ਆਪਣੀ ਲਾਈਨ ਕੀ ਬਣੂਗੀ ਆਪਾਂ ਸਿੰਪਲੀ ਇਹੀ ਕਹਾਂਗੇ ਓਵਰਆਲ ਇਟ ਇਜ਼ ਕਲੀਅਰ that percentage of world forest area was the highest in Africa comma whereas the proportion of timber was least in the same region ਤੇ ਜਿਹੜੀ timber ਦੀ ਕਹਿੰਦੇ proportion ਆ ਉਹ ਕੀ ਆ ਸੇਮ ਹੀ ਲੀਸਟ ਹੈ ਸੇਮ ਰੀਜਨ ਦੇ ਵਿੱਚ ਮਤਲਬ ਕਿ ਅਫਰੀਕਾ ਚ ਹੀ ਵੱਧ ਹੈ ਅਫਰੀਕਾ ਦੇ ਵਿੱਚ ਹੀ ਘੱਟ ਹੈ ਸਭ ਤੋਂ ਜ਼ਿਆਦਾ ਜੇ ਆਪਾਂ ਪਹਿਲਾਂ ਕਹਿੰਦੇ ਗੱਲ ਕਰੀਏ ਜਿਹੜੀ ਪ੍ਰਪੋਰਸ਼ਨ ਹੈ ਠੀਕ ਹੈ ਵਰਲਡ ਫੋਰੈਸਟ ਦੀ 27% ਹੈ ਠੀਕ ਹੈ ਬਟ ਟਿੰਬਰ ਰੀਜਨ ਦੇ ਵਿੱਚ ਇਹ ਆਪਾਂ ਨੂੰ ਅਲੱਗ-ਅਲੱਗ ਰੀਜਨ ਦਾ ਪਰਸੈਂਟੇਜ ਆਫ ਟਿੰਬਰ ਰੀਜਨ ਦਿੱਤਾ ਹੋਇਆ ਇੱਥੇ ਸੋ ਆਪਾਂ ਦੱਸ ਦਾਂਗੇ ਵੇਅਰਐਸ ਪ੍ਰਪੋਰਸ਼ਨ ਆਫ ਟਿੰਬਰ ਠੀਕ ਹੈ ਵਾਸ ਲੀਸਟ ਇਨ ਦ ਸੇਮ ਰੀਜਨ ਤੇ ਟਿੰਬਰ ਦੀ ਇਹਦੀ ਪ੍ਰਪੋਰਸ਼ਨ ਕਹਿੰਦੇ ਕੀ ਹੈ ਬਿਲਕੁਲ ਘੱਟ ਹੈ ਇਸੇ ਸੇਮ ਰੀਜਨ ਦੇ ਵਿੱਚ ਜੇ ਹੁਣ ਆਪਾਂ ਨੇ ਇਹਦੇ ਵਿੱਚ ਅੱਗੇ ਸਟਰਕਚਰਸ ਦੀ ਹਾਂਜੀ मैम इन्होंने एक जगह पे 5 डिफरेंट रीजन लिख दिया एक जगह पे ईच रीजन लिख दिया हालांकि ईच में भी 5 ही रीजन्स हैं ईच में भी 5 रीजन है दूसरे में आपको एक में वर्ल्ड की दी गई है एक में टिम्बर की दी गई है जी हाँ जी एक में पूरे वर्ल्ड एक में पूरे वर्ल्ड की है एक में एक स्पेसिफिक एक रीजन के बारे में टिम्बर के बारे में बता रहा है सारे में टिम्बर का वो दिया गया उन्होंने एक सब्सटेंस लिया उन्होंने टिम्बर इसमें मिक्स है जी सारा ठीक है मैम इसके बाद मेरा यहाँ पे टेक्स्ट पढ़ लीजिएगा मैंने सेंड किया है ठीक है जी सो नेक्स्ट देखिए जी उसके बाद आप इसका ओवरऑल तो देखो ਆਪਾਂ ਕੀ ਬਣਾਵਾਂਗੇ ਇੱਕ ਮੈਕਸਿਮਮ ਇੱਕ ਹਾਂਜੀ ਮੈਮ ਟਿੰਬਰ ਦਾ ਵੁੱਡ ਲਿਖ ਸਕਦੇ ਆ ਵੁੱਡ ਲਿਖ ਸਕਦੇ ਹੋ ਜੀ ਯੈਸ ਮੈਮ ਠੀਕ ਹੈ ਸੋ ਉਸ ਤੋਂ ਬਾਅਦ ਹੁਣ ਆਪਾਂ ਨੇ ਇਹਦੇ ਵਿੱਚ ਪੈਰਾਗ੍ਰਾਫ ਦੇ ਵਿੱਚ ਹੁਣ ਇਹ ਦੇਖਣਾ ਹੁੰਦਾ ਕਿ ਆਪਾਂ ਕਿਹੜੀ ਕੋਈ ਡਬਲ ਤਾਂ ਨਹੀਂ ਹੋ ਰਹੀ ਕੋਈ ਹਾਫ ਤਾਂ ਨਹੀਂ ਹੋ ਰਹੀ ਕੋਈ ਕਿਸੇ ਨੂੰ ਫੋਲੋ ਤਾਂ ਨਹੀਂ ਕਰ ਰਿਹਾ ਜਾਂ ਕੋਈ ਸਿਮਿਲਰ ਪ੍ਰਪੋਰਸ਼ਨ ਤਾਂ ਨਹੀਂ ਦਿੱਤਾ ਹੋਇਆ ਰੇਂਜ ਵਾਲਾ ਤਾਂ ਨਹੀਂ ਆਪਾਂ ਕਿਤੇ ਲਗਾ ਸਕਦੇ ਸੋ ਹੁਣ ਆਪਾਂ ਜੇ ਪਹਿਲਾਂ ਸਭ ਤੋਂ ਦੇਖੀਏ ਤਾਂ ਆਪਾਂ ਇਹ ਕਹਿ ਸਕਦੇ ਆ ਜਿਵੇਂ ਇਹਦੀ ਜਿਹੜੀ ਪ੍ਰਪੋਰਸ਼ਨ ਹੈ ਹਨਾ ਕਹਿੰਦੇ ਅਫਰੀਕਾ ਹੈਡ ਸਿਗਨੀਫੀਕੈਂਟ ਇਹਦੀ 27 ਹੈ ਹਨਾ ਇਹਨੂੰ ਹੀ ਆਪਾਂ ਇੱਕ ਨੂੰ ਖਤਮ ਕਰ ਸਕਦੇ ਹਾਂ ਇੱਕ ਬੀਪੀ ਚ ਇੱਕ ਨੂੰ ਇੱਕ ਚ ਕਰ ਸਕਦੇ ਹਾਂ ਕਿਉਂਕਿ ਇਹ ਕੋਈ ਈਅਰਸ ਨਹੀਂ ਦਿੱਤੇ ਵੀ ਆਪਾਂ ਇਹਦਾ ਕੰਪੈਰੀਜ਼ਨ ਇਹਦੇ ਨਾਲ ਕਰਨਾ ਜਦੋਂ ਆਪਾਂ ਨੂੰ ਈਅਰ ਨਹੀਂ ਦਿੱਤੇ ਆਪਾਂ ਇੱਕ ਦਾ ਹੀ ਇਹਦੇ ਨਾਲ ਦੂਜੇ ਨਾਲ ਕਰ ਸਕਦੇ ਹੁੰਦੇ ਆ ਸੋ 27 ਤੋਂ ਬਾਅਦ 25 ਰੇਸ਼ੋ ਆ ਆਪਾਂ ਇਹ ਕਹਿ ਸਕਦੇ ਵੀ ਅਫਰੀਕਾ ਹੈ ਜਿਹੜਾ ਠੀਕ ਹੈ ਅਫਰੀਕਾ ਨੂੰ ਕੌਣ ਫੋਲੋ ਕਰ ਰਿਹਾ ਨਾਰਥ ਅਮਰੀਕਾ ਕਹਿ ਸਕਦੇ ਹਾਂ ਬਿਲਕੁਲ ਮੈਮ ਆਲਮੋਸਟ ਡਬਲ ਵੀ ਹੋ ਸਕਦਾ ਨਾ 14 ਤੋਂ 28% ਹਾਂ ਇਹ ਵੀ ਕਹਿ ਸਕਦੇ ਆ ਡਬਲ ਜਾਂ ਹਾਫ ਆਲਮੋਸਟ ਡਬਲ ਜਾਂ ਹਾਫ ਵੀ ਕਹਿ ਸਕਦੇ ਆ ਜਾਂ ਜੇ ਆਪਾਂ ਨੇ ਪਹਿਲਾਂ मतलब तो इसके बाद आ रहा है सॉलिड का मतलब हाँ जी इसके बाद जो 27 के बाद जो छोटी रेशो है जी 27 के बाद जो 25 है बल्कि पहले 27 है उसको फॉलो किया गया कौन फॉलो कर रहा है नॉर्थ अमेरिका जो इसके बिल्कुल क्लोज है क्योंकि फॉलो वही करेगा जिसकी रेशो है उसके कम डिफरेंस होगा सो हम ये सेंटेंस फ्रेज कर सकते हैं टू बिगिन विद द फर्स्ट पाई चार्ट अफ्रीका हैड significant world's forest area
which was followed by North America। किन्ना है ਉਹਦੀ percentage ਦੱਸ ਦਾਂਗੇ। ਪਹਿਲਾਂ ਆਪਾਂ ਰੇਸ਼ੋ ਮੈਂਸ਼ਨ ਕਰਨੀ ਹੈ ਤਾਂ ਕਰ ਸਕਦੇ ਹਾਂ, ਬ੍ਰੈਕਟਸ ਵੀ 27 ਹੈ, ਜਿਸ ਨੂੰ ਫੋਲੋਡ ਕੌਣ ਕਰ ਰਿਹਾ ਨਾਰਥ ਅਮਰੀਕਾ, ਉਹਦੀ ਰੇਸ਼ੋ ਕਿੰਨੀ ਹੈ 25%। ਤੁਸੀਂ ਪਹਿਲਾਂ ਸਮਝੋ ਫਿਰ ਤੁਸੀਂ ਲਿਖਿਆ ਹੋਇਆ ਦੇਖੋ, ਤੁਸੀਂ ਖੁਦ ਲਿਖਣਾ ਵੈਸੇ ਤਾਂ ਅੱਜ ਤੁਸੀਂ ਸਿਰਫ ਸਮਝੋ। ਦੈਨ ਅਗਲੇ ਦੇ ਵਿੱਚ ਅਗਰ ਆਪਾਂ ਡਿਫਰੈਂਸ ਆਫ ਵਾਲੀ ਲਗਾਣੀ ਹੋਈਏ, ਡਿਫਰੈਂਸ ਆਫ ਕਿਸ ਚ ਲੱਗਦਾ ਜਿਸ ਚ ਘੱਟ ਰੇਸ਼ੋ ਦਾ ਡਿਫਰੈਂਸ ਹੋਵੇ। ਮੈਮ ਇਹਦੇ ਵਿੱਚ ਇਦਾਂ ਕਹਿ ਸਕਦੇ ਆ ਨਾ ਕਿ ਇਹ ਜਿਹੜਾ ਡਬਲ ਆ ਉਹਦੇ ਤੋਂ ਮਤਲਬ 14% ਏਸ਼ੀਆ ਤੋਂ ਡਬਲ ਆ, ਫਿਰ ਉਹ ਫੋਲੋ ਕਰਦਾ ਪਿਆ ਵਾ। ਹਾਂ ਉਹ ਵੀ ਕਹਿ ਸਕਦੇ ਆ, ਉਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਲਿਖਣਾ ਕਿਵੇਂ ਆ। ਹੁਣ ਜੇ ਮੈਂ ਡਿਫਰੈਂਸ ਆਫ ਲਗਾਉਣੀ ਹੋਵੇ, ਡਿਫਰੈਂਸ ਆਫ ਵਾਲੀ ਮੈਂ 14 ਤੇ 16 ਦਾ ਡਿਫਰੈਂਸ ਵੀ ਲਗਾ ਸਕਦੀ ਹਾਂ ਵੀ ਓਨਲੀ 2% ਡਿਫਰੈਂਸ ਆ। 18 ਤੇ 16 ਵਾਲੇ ਦੀ ਵੀ ਲਗਾ ਸਕਦੀ ਹਾਂ, ਜਾਂ ਮੈਂ 14 ਤੇ 18 ਦਾ ਵੀ ਲਗਾ ਸਕਦੀ ਹਾਂ, ਮੇਰੀ ਮਰਜ਼ੀ ਹੈ। ਮੈਂ ਡਿਫਰੈਂਸ ਆਫ ਵਾਲੀ ਤਿੰਨਾਂ ਚੋਂ ਕਿਸੇ ਚ ਵੀ ਲਗਾ ਸਕਦੇ ਹਾਂ। ਡਿਫਰੈਂਸ ਦਾ ਮਤਲਬ ਹੁੰਦਾ ਉਨਾ ਡਿਫਰੈਂਸ ਆਪਾਂ ਕੱਢ ਕੇ ਦੱਸ ਦਾਂਗੇ। ਜੇ ਆਪਾਂ ਆਹੀ ਦੋਨਾਂ ਦੀ ਲਗਾਉਣੀ ਆ, ਇੱਕ ਹੈਗਾ ਇਹ ਏਸ਼ੀਆ, ਇੱਕ ਹੈਗਾ ਯੂਰਪ, ਹਨਾ। ਜ਼ਰੂਰੀ ਨਹੀਂ ਇਹਨਾਂ ਚ ਹੀ ਲੱਗ ਸਕਦੀ ਹੈ, ਇਸ ਚ ਵੀ ਲੱਗ ਸਕਦੀ ਹੈ, ਇਹਨਾਂ ਦੋਨਾਂ ਚ ਵੀ ਲੱਗ ਸਕਦੀ ਹੈ, ਇਹਨਾਂ ਦੋਨਾਂ ਚ ਵੀ ਲੱਗ ਸਕਦੀ ਹੈ। ਸੋ ਮੈਂ ਡਿਫਰੈਂਸ ਆਫ ਵਾਲੀ ਸਟਰਕਚਰ ਲਗਾਉਣੀ ਹੈ। ਕਹਿੰਦੇ देयर हैड बीन, ਇਹ ਸਟਰਕਚਰ ਇੱਥੋਂ ਹੀ ਸਟਾਰਟ ਹੁੰਦੀ ਹੈ ਹਮੇਸ਼ਾ ਹੀ। देयर हैड बीन ਆ ਡਿਫਰੈਂਸ ਆਫ, ਕਿੰਨਾ ਡਿਫਰੈਂਸ, ਚਾਹੇ ਤਾਂ 2 ਵਾਲਾ ਲਗਾ ਲਵਾਂ ਚਾਹੇ ਮੈਂ 4 ਵਾਲਾ ਲਗਾ ਲਾਂ। ਜੇ ਮੈਂ 4 ਵਾਲਾ ਲਗਾਉਣਾ ਤਾਂ ਮੈਂ ਇਹ ਕਹਿ ਸਕਦੀ ਹਾਂ देयर हैड बीन a difference of 4% between the percentage of, ਕਿੰਨਾ ਦੀ percentage ਆ, between the percentage of world forest area covered by, कौन कौन covered कर रहे ने, एक यूरोप है, एक दूसरा कौन है जी एशिया एंड एशिया। मैम हैज बीन नहीं लगा सकते, प्रेजेंट में नहीं रखते। प्रेजेंट में भी लिख सकते हो, पास्ट में, या तो सारा आपको प्रेजेंट में लिखना पड़ेगा फिर, या फिर सारा पास्ट में, क्योंकि ईयर्स मेंशन नहीं है तो आप सारा या तो प्रेजेंट में लिखो या फिर सारा ही पास्ट में लिखो। हम सारा ही पास्ट में भी लिख सकते हैं अगर ईयर मेंशन ना हो, या फिर प्रेजेंट में। अगर आपको ईयर मेंशन है तो सिर्फ पास्ट में लिखना है, मिक्सचर नहीं करना जी जो थानू ईयर मेंशन ना होवे कि ज्यादा। ਪੁੱਛਣੀ ਸੀ ਮੈਮ ਨਾ ਜਿਵੇਂ ਇਹ ਦੋ ਪਾਈ ਚਾਰਟ ਨੇ ਹਨਾ ਮੈਮ, ਆਪਾਂ ਇਹਨਾਂ ਦੋਨਾਂ ਦਾ ਕੰਪੈਰੀਜ਼ਨ ਕਰ ਸਕਦੇ ਹਾਂ। ਕਰ ਸਕਦੇ ਹਾਂ ਜੀ, ਮੈਂ ਉਹੀ ਗੱਲ ਕਲੀਅਰ ਕੀਤੀ ਹੈ ਬੱਚੇ। ਜੇ ਤਾਂ ਮੈਨੂੰ ਇੱਥੇ ਈਅਰ ਦਿੱਤੇ ਹੁੰਦੇ ਉੱਪਰ ਹਨਾ, ਵੀ ਇੱਕ ਕਹਿ ਦਿੰਦੇ 2000, ਇੱਕ ਕਹਿ ਦਿੰਦੇ 2005, ਫਿਰ ਤਾਂ ਮੇਰੇ ਕੋਲ ਕੋਈ ਆਪਸ਼ਨ ਹੈ ਹੀ ਨਹੀਂ ਸੀ, ਮੈਨੂੰ ਇੱਕ ਨੂੰ ਦੂਜੇ ਨਾਲ ਹੀ ਕੰਪੇਅਰ ਕਰਨਾ ਪੈਣਾ ਸੀ। ਪਰ ਅੱਜ ਮੇਰੇ ਕੋਲ ਕੀ ਹੈ, ਅੱਜ ਮੇਰੇ ਕੋਲ ਕੀ ਦਿੱਤੇ ਹੋਏ ਆ, ਵਰਲਡ ਫੋਰੈਸਟ ਦੀ ਗੱਲ ਕੀਤੀ ਹੈ। ਸੋ ਇੱਕ ਦਿੱਤਾ ਹੋਇਆ ਟਿੰਬਰ ਦਾ, ਸੋ ਮੇਰੀ ਮਰਜ਼ੀ ਹੈ ਚਾਹੇ ਮੈਂ ਇਹਨੂੰ ਇਹਦੇ ਨਾਲ ਕੰਪੇਅਰ ਕਰਦਾ, ਕਿਉਂਕਿ ਉਹ ਅਲੱਗ ਹੋ ਗਿਆ ਨਾ, ਇੱਕ ਤਾਂ ਟਿੰਬਰ ਹੋ ਗਿਆ, ਇੱਕ ਪੂਰੇ ਸੰਸਾਰ ਦੀ ਹੋ ਗਈ, ਫਿਰ ਮੈਂ ਉਹਦੇ ਨਾਲ ਕੰਪੇਅਰ ਨਹੀਂ ਕਰ ਸਕਦੀ। ਸੋ ਮੈਂ ਕੀ ਕਰਿਆ, ਮੈਂ ਇਹਨੂੰ ਆਪਸ ਚ ਕੰਪੇਅਰ ਕਰ ਦਿੱਤਾ, ਇੱਕ ਪਾਈ ਚਾਰਟ ਨੂੰ ਇੱਕ ਚ ਕਰਤਾ, ਜਦੋਂ ਏਦਾਂ ਆ ਜਾਵੇ ਵੀ ਈਅਰ ਨਾ ਦਿੱਤੇ ਹੋਣ ਤੇ ਦੂਸਰੇ ਨੂੰ ਦੂਸਰੇ ਚ ਹੀ ਕੰਪੇਅਰ ਕਰ ਦੂੰਗੀ, ਕਿਉਂਕਿ ਇਹਦੇ ਨਾਲ ਮੈਨੂੰ ਕਨਫਿਊਜ਼ਨ ਘੱਟ ਹੋਊਗੀ। ਜੇ ਮੇਰੇ ਕੋਲ ਈਅਰਸ ਦਿੱਤੇ ਹੁੰਦੇ ਫਿਰ ਤਾਂ ਸਿੰਪਲ ਹੀ ਹੁੰਦਾ, ਫਿਰ ਤਾਂ ਆਪਾਂ ਨੇ ਕਰਨਾ ਹੀ ਦੂਜੇ ਨਾਲ ਕੰਪੇਅਰ ਹੁੰਦਾ। ਓਕੇ ਮੈਮ ਸਮਝ ਗਈ ਮੈਂ। ਠੀਕ ਹੈ ਜੀ, ਸਮਝ ਗਏ। ਸੋ ਹੁਣ ਦੇਖੋ, ਹੁਣ ਮੈਂ 2 ਸੈਂਟੈਂਸ ਦੱਸੇ ਆ ਤੇ ਦੋਨੇ ਮੈਂ ਦੁਬਾਰਾ ਦੱਸ ਰਹੀ ਹਾਂ ਕਿਉਂਕਿ ਇਹ ਤੁਸੀਂ ਖੁਦ ਲਿਖੋਗੇ। ਓਵਰਆਲ ਮੈਂ ਦੱਸਿਆ ਕਿ ਮੈਕਸਿਮਮ ਕਿਸ ਦਾ, ਅਫਰੀਕਾ ਦਾ ਵਰਲਡ ਫੋਰੈਸਟ ਦੇ ਵਿੱਚੋਂ, ਤੇ ਟਿੰਬਰ ਦੇ ਵਿੱਚੋਂ ਕਿਸ ਦਾ ਮਿਨੀਮਮ ਹੈ, ਇਹ ਉਹਦਾ ਹੀ ਹੈ, ਸੇਮ ਅਫਰੀਕਾ ਦਾ ਹੀ ਹੈ। ਹੁਣ ਮੈਂ ਅਗਲਾ ਪਹਿਲਾ ਸੈਂਟੈਂਸ ਤੁਹਾਨੂੰ ਇਹ ਦੱਸਿਆ ਸੀਗਾ ਕਿ ਮੈਂ ਟੂ ਬਿਗਨ ਵਿਦ ਦਾ ਫਰਸਟ ਪਾਈ ਚਾਰਟ, ਇਹ ਕਨੈਕਟਰ ਲਗਾਉਂਗੀ। ਦੈਨ ਮੈਂ ਇਹ ਕਹਿ ਸਕਦੀ ਹਾਂ ਵੀ ਅਫਰੀਕਾ ਦੇ ਕੋਲ ਕੀ ਸੀ, ਸਭ ਤੋਂ ਹਾਈਐਸਟ ਪ੍ਰਪੋਰਸ਼ਨ ਸੀ ਵਰਲਡ ਫੋਰੈਸਟ ਏਰੀਆ ਦੀ। ਦੈਨ ਮੈਂ ਕੀ ਲਗਾਉਂਗੀ, ਅਫਰੀਕਾ ਹੈਡ ਦ ਹਾਈਐਸਟ ਪ੍ਰਪੋਰਸ਼ਨ ਆਫ ਵਰਲਡ ਫੋਰੈਸਟ ਏਰੀਆ। ਕਿਹਨੂੰ ਕੌਣ ਫੋਲੋ ਕਰ ਰਿਹਾ, ਵਿਚ ਵਾਜ਼ ਫੋਲੋਡ ਬਾय, ਕਿਸ ਦੇ ਦੁਆਰਾ ਫੋਲੋਡ ਕੀਤਾ ਗਿਆ, ਨਾਰਥ ਅਮਰੀਕਾ। ਇਹਦੀ ਰੇਸ਼ੋ ਬਿਲਕੁਲ ਕਲੋਜ਼ ਹੈ, ਆਪਾਂ ਉੱਥੇ ਹੀ ਨਾਰਥ ਵਾਲਾ ਲਗਾਉਣਾ। ਪਹਿਲਾਂ ਹਾਈਐਸਟ ਰੇਸ਼ੋ ਦੱਸਣੀ ਹੁੰਦੀ ਹੈ ਫੋਲੋਡ ਬਾय ਵਿੱਚ, ਫਿਰ ਲੀਸਟ ਰੇਸ਼ੋ ਦੱਸਣੀ ਹੁੰਦੀ ਹੈ, ਮਤਲਬ ਕਿ ਘੱਟ ਵਾਲੀ। ਫਿਰ ਮੈਂ ਕਿਹਾ ਮੈਂ 2 ਸੈਂਟੈਂਸ ਬਣਾ ਰਹੀ ਹਾਂ, ਜਾਂ ਤਾਂ ਮੈਂ ਇਹਦੇ ਵਿੱਚ ਬਣਾ ਦੂੰਗੀ ਜੀ ਤੁਹਾਡਾ ਸੈਂਟੈਂਸ, ਜਾਂ ਤਾਂ ਮੈਂ ਕੰਪੈਰੀਜ਼ਨ ਕਰ ਦੂੰਗੀ 16 ਤੇ 18 ਦਾ, ਜਾਂ ਮੈਂ 14 ਤੇ 16 ਦਾ, ਜਾਂ ਮੈਂ 14 ਤੇ 18 ਦਾ। ਉਹ ਚ ਮੈਂ ਇੱਕ ਸਟਰਕਚਰ ਹੋਰ ਲਗਾ ਰਹੀ ਹਾਂ ਡਿਫਰੈਂਸ ਆਫ ਵਾਲੀ। ਮੈਂ ਕੀ ਕਿਹਾ, देयर हैड बीन a difference of 4%, ਕਿਹ ਚ 4% ਹੈ, between the percentage of world's area
covered by Europe and Asia। ਹੁਣ ਇਹ ਮੇਰੀ ਮਰਜ਼ੀ ਸੀ ਮੈਂ ਯੂਰਪ ਤੇ ਏਸ਼ੀਆ ਚ ਲਗਾਵਾਂ ਚਾਹੇ ਮੈਂ ਦੂਜਿਆਂ ਚ ਲਗਾ ਦਾਂ। ਹੁਣ ਮੈਂ 4 ਕਵਰ ਕਰਤੇ, ਇੱਕ 27 ਵਾਲੀ ਰੇਸ਼ੋ ਕਵਰ ਕਰਤੀ, ਇੱਕ 25 ਵਾਲੀ ਕਵਰ ਕਰਤੀ, 18 ਵਾਲੀ ਕਰਤੀ, 14 ਵਾਲੀ, ਰਹਿ ਗਿਆ 16%। ਉਹਨੂੰ ਮੈਂ ਸਿੰਪਲੀ ਲਿਖ ਦੂੰਗੀ। ਕਹਿੰਦੇ in contrast 16% of forest was present in South America। 16% ਕਹਿੰਦੇ ਜਿਹੜਾ present ਸੀਗਾ world forest ਕਿੱਥੇ present ਸੀਗਾ, ਉਹ ਮੈਂ ਸਿੰਪਲੀ ਦੱਸ ਦਿੱਤਾ ਜੀ ਸਾਊਥ ਅਮਰੀਕਾ ਦੇ ਵਿੱਚ। ਸਿੰਪਲ ਇੱਕ ਦੱਸਤਾ। ਹੁਣ ਮੈਂ ਅਗਲੇ ਦੀ ਗੱਲ ਕਰਾਂ, ਹੁਣ ਅਗਲੇ ਦੇ ਵਿੱਚ ਮੈਂ ਕਿਹੜੀ ਸਟਰਕਚਰ ਲਗਾਵਾਂ। ਹੁਣ ਤੁਸੀਂ ਕਹਿੰਦੇ ਸੀ ਡਬਲ ਹਾਫ ਵਾਲੀ ਆਰਾਮ ਨਾਲ ਲੱਗ ਜੂਗੀ ਜੀ ਇਹਦੇ ਵਿੱਚ। ਜੇ ਹੁਣ ਆਪਾਂ ਹਾਂਜੀ ਕੁਆਟਰ ਵਾਲੀ ਵੀ ਲੱਗ ਸਕਦੀ ਹੈ ਨਾ, ਆਲਮੋਸਟ 23 ਹੈ ਤਾਂ 25% ਦੇ ਵਿੱਚ ਹੁੰਦਾ ਜਿਹੜਾ। ਹੁਣ ਦੇਖੋ ਮੈਂ ਇਹਦੇ ਵਿੱਚ ਕਿਵੇਂ ਲਗਾਉਂਗੀ, ਦੇਖੋ ਮੈਂ ਅਗਲੀ ਪਹਿਲਾਂ ਤਾਂ ਕਨੈਕਟਰ ਲਗਾਉਂਗੀ। ਮੂਵਿੰਗ ਟੂਵਰਡਸ ਦਾ ਸੈਕਿੰਡ ਚਾਰਟ, ਸੈਕਿੰਡ ਚਾਰਟ ਤੇ ਕਹਿੰਦੇ ਅਸੀਂ ਮੂਵ ਹੋ ਰਹੇ ਹਾਂ। ਕੀ ਹੈ ਜੀ ਇਨਫੋਰਮੇਸ਼ਨ ਦਿੱਤੀ ਗਈ, ਕਹਿੰਦੇ ਮੋਸਟ ਆਫ ਦਾ ਵਰਲਡਸ ਵੁੱਡ came from North America recorded as 30%। most of the ਜਿਹੜੀ ਵੁੱਡ ਹੈ ਨਾ ਉਹ ਕਿੱਥੋਂ ਆਈ ਹੈ, ਕਹਿੰਦੇ ਕਵਰ ਹੋ ਕੇ, ਉਹ ਆਈ ਹੈ ਜੀ ਸਾਰੀ ਕਵਰ ਹੋ ਕੇ ਨਾਰਥ ਅਮਰੀਕਾ ਤੋਂ, ਜਿਹਨੂੰ ਰਿਕਾਰਡ ਕੀਤਾ ਗਿਆ 30%। ਠੀਕ ਹੈ। ਸਰਪ੍ਰਾਈਜ਼ਿੰਗਲੀ ਹੁਣ ਆਪਾਂ ਟਵਾਈਸ ਵਾਲੀ ਲਗਾਉਣੀ ਹੈ, ਡਬਲ ਵਾਲੀ। ਕਹਿੰਦੇ twice as much proportion of timber was found in Asia, ਕਾਮਾ ਪਾ ਕੇ 18% ਲਿਖ ਦਾਂਗੇ as compared to Africa। ਹਾਂਜੀ ਸੁਣੋ ਦੁਬਾਰਾ, ਪਹਿਲਾਂ ਹਾਂਜੀ ਪਹਿਲਾਂ ਮੈਂ ਕੀ ਕਿਹਾ, ਮੂਵਿੰਗ ਟੂਵਰਡਸ ਸੈਕਿੰਡ ਚਾਰਟ। ਸੈਕਿੰਡ ਚਾਰਟ ਤੇ ਕਹਿੰਦੇ ਜੇ ਆਪਾਂ ਮੂਵ ਹੋਈਏ ਤਾਂ ਮੈਂ ਕੀ ਦਿੱਤੀ ਇਨਫੋਰਮੇਸ਼ਨ, ਮੈਂ ਕਿਹਾ ਕਿ ਜਿਹੜੀ 30% ਰੇਸ਼ੀਓ ਆ ਉਹ ਸਭ ਤੋਂ ਜ਼ਿਆਦਾ ਮੋਸਟ ਆਫ ਦਾ ਵਰਲਡਸ ਵੁੱਡ, ਟਿੰਬਰ ਨੂੰ ਆਪਾਂ ਵੁੱਡ ਕਹਿਤਾ, ਕਹਿੰਦੇ ਵੁੱਡ ਕਿੱਥੋਂ ਆਈ ਹੈ, ਕੇਮ ਫਰਮ ਨਾਰਥ ਅਮਰੀਕਾ recorded as 30%, full stop। ਹੁਣ ਮੈਂ ਕਿਹਾ ਮੈਂ ਡਬਲ ਵਾਲੀ ਲਗਾਉਣੀ ਆ। ਡਬਲ ਕਿਸ ਚ ਲੱਗ ਸਕਦਾ, 9 ਦਾ 18% ਆ, 9 ਵਾਲੀ ਕਿਹੜੀ ਅਫਰੀਕਾ, 18 ਵਾਲੀ ਕਿਹੜੀ ਆ ਏਸ਼ੀਆ। ਹੁਣ ਮੈਂ ਉਹਦੇ ਵਿੱਚ ਇਹ ਕਹਿ ਸਕਦੀ ਆ, ਕਹਿੰਦੇ ਸਰਪ੍ਰਾਈਜ਼ਿੰਗਲੀ twice as much proportion of timber was, twice ਮਤਲਬ ਕਿ ਦੁੱਗਣੀ ਰੇਸ਼ੋ ਫਾਈਂਡ ਕੀਤੀ ਗਈ ਹੈ। twice as much ratio was found in Asia, comma ਏਸ਼ੀਆ ਦੀ ਰੇਸ਼ੋ ਦੱਸ ਦੋ ਕਿੰਨੀ ਹੈ 18%, ਫਿਰ comma as compared to ਅਫਰੀਕਾ, ਅਫਰੀਕਾ ਦਾ ਦੁੱਗਣਾ ਹੈ। ਮੈਮ ਇੱਥੇ ਪਰਸੈਂਟੇਜ ਨੂੰ ਰੇਸ਼ੀਓ ਵੀ ਬੋਲ ਸਕਦੇ ਹਾਂ, ਰੇਸ਼ੋ ਵੀ ਬੋਲ ਸਕਦੇ ਹਾਂ, ਪਰਸੈਂਟੇਜ ਵੀ ਬੋਲ ਸਕਦੇ ਹਾਂ, ਪਰਸੈਂਟਾਈਲ ਵੀ ਬੋਲ ਸਕਦੇ ਹਾਂ, ਪਰਸੈਂਟਮ ਵੀ ਬੋਲ ਸਕਦੇ ਹਾਂ। ਸ਼ੇਅਰ ਮੈਮ, ਸ਼ੇਅਰ ਡਿਪੈਂਡ ਕਰਦਾ ਜੀ, ਜਿੱਥੇ ਯੂਜ਼ ਹੋ ਸਕਦਾ ਉੱਥੇ ਹੀ ਕਰ ਸਕਦੇ ਹੋ। ऑलमोस्ट ट्वाइस लिख सकते हैं 9 और 18 को। मैम 9 और 18 को ਨਹੀਂ ਸਰ ਇਹ ਨਾ ਸਿਸਟਮ ਆਪਣਾ ਚੱਲ ਨਹੀਂ ਰਿਹਾ, ਮੇਰੇ ਤੋਂ ਕਿਤੇ ਵੀ ਉਹ ਨਹੀਂ ਹੋ ਰਿਹਾ ਮੂਵ, ਸ਼ਾਇਦ ਇਹ ਦਿੱਕਤ ਆ ਰਹੀ ਆ। ਹਾਂ ਕਰਿਓ, ਮਾਊਸ ਨੂੰ ਚਾਰਜ ਲਗਾਇਓ। ਸੋ ਦੇਖੋ ਜੀ ਦੁਬਾਰਾ ਸਮਝ ਲਓ, ਟਵਾਈਸ ਐਸ ਮਚ ਵਾਲੀ ਮੈਂ ਕਿੱਦਾਂ ਲਗਾਈ ਹੈ। ਟਵਾਈਸ ਦਾ ਮਤਲਬ ਹੁੰਦਾ ਦੁੱਗਣਾ, ਠੀਕ ਹੈ। ਸੋ ਜੇ ਟਵਾਈਸ ਹੈ ਤਾਂ ਟਵਾਈਸ ਵਾਲੀ ਲਗਾ ਦਿਓ, ਜੇ ਹਾਫ ਹੈ ਤਾਂ ਹਾਫ ਵਾਲੀ ਲਗਾ ਦਿਓ ਸਿੰਪਲੀ। ਹੁਣ ਮੈਂ ਕੀ ਕਹਤਾ, ਟਵਾਈਸ ਐਸ ਮਚ ਕੀ ਫਾਈਂਡ ਕੀਤਾ ਗਿਆ ਹੈ, ਪ੍ਰੋਪੋਰਸ਼ਨ ਆਫ ਟਿੰਬਰ ਵਾਸ ਫਾਊਂਡ ਇਨ ਏਸ਼ੀਆ, ਠੀਕ ਹੈ। ਟਵਾਈਸ ਐਸ ਮਚ ਫਾਊਂਡ ਕੀਤੀ ਗਈ ਹੈ। ਸੋ ਰੇਸ਼ੋ ਸੋ ਕਿੰਨੀ ਹੈ ਐਜ਼ ਕੰਪੇਅਰ ਟੂ ਅਫਰੀਕਾ ਕਹਿ ਦਾਂਗੇ, 18% ਨੂੰ ਕੌਮਾ ਲਗਾ ਦਾਂਗੇ। ਦੈਨ ਕਿਹਦੇ ਨਾਲ ਕੰਪੇਅਰ ਕੀਤੀ ਹੈ, ਅਫਰੀਕਾ ਦੇ ਨਾਲ, ਕਿਉਂਕਿ ਅਫਰੀਕਾ ਦੇ ਵਿੱਚ ਕਿੰਨੀ ਹੈ 18। ऑलमोस्ट ट्वाइस कह सकते हैं एज कंपेयर टू, ऑलमोस्ट ट्वाइस कह सकते हो जी, आप कह सकते हो। नहीं चल रहा, कोई गल नहीं, हुआ है नहीं कोई भी, पता नहीं की हो रहा सिस्टम। चेंज करते हो रहने दो, मैं इदा ही समझा देना, कोई गल नहीं। सो देखो नेक्स्ट, ਹੁਣ ਆਪਾਂ ਕਹਿ ਸਕਦੇ ਹਾਂ ਆਪਣੇ 2 ਕਵਰ ਹੋ ਗਏ, ਅਗੇਨ 2 ਕਿਉਂ 3 ਕਵਰ ਹੋ ਗਏ, ਇੱਕ ਤਾਂ 30% ਰੇਸ਼ੋ ਕਵਰ ਹੋ ਗਈ, ਇੱਕ 9 ਹੋ ਗਈ, ਇੱਕ 18 ਹੋ ਗਈ। ਹੁਣ ਰਹਿ ਗਿਆ ਆਪਣਾ 20 ਤੇ 23 ਦਾ। ਸੋ ਹੁਣ ਆਪਾਂ ਇਹਨੂੰ ਦੇਖਦੇ ਹਾਂ 20 ਐਂਡ 23 ਨੂੰ, ਕੀ ਹੈ ਜੀ, ਕੀ ਕਹਿ ਸਕਦੇ ਹੋ ਤੁਸੀਂ, ਆਪਣਾ ਦਿਮਾਗ ਚਲਾਓ ਸਾਰੇ ਪਹਿਲਾਂ। ਮੈਮ ਰਿਸਪੈਕਟਿਵਲੀ ਵੀ ਹੋ ਸਕਦਾ ਵਾ,
ਜਾਂ ਹਮ ਆਲਮੋਸਟ ਸਿਮਿਲਰ ਕਹਿ ਸਕਦੇ ਆ 20 ਐਂਡ 23। ਕਹਿ ਮੈਮ ਸਕਦੇ ਰੇਂਜਡ ਹੋ ਵਾਲੀ ਲਾ ਸਕਦੇ ਆ। ਹਾਂ ਰੇਂਜ ਵਾਲੀ ਲਗਾ ਸਕਦੇ ਹੋ 20 to 20 ਤੱਕ ਰੇਂਜ ਕਰ ਰਹੇ ਆ ਸਟੂਡੈਂਟ ਵਾਲੀ ਵੀ ਲਗਾ ਸਕਦੇ ਹੋ ਜੀ ਹਾਂਜੀ ਮੈਮ ਠੀਕ ਹੈ ਸੋ ਕੀ ਲਗਾਵਾਂਗੇ ਆਪਾਂ ਜਾਂ ਤਾਂ ਰੇਂਜ ਵਾਲੀ ਲਗਾ ਦਾਂਗੇ ਜਾਂ ਸਟੂਡ ਵਾਲੀ ਜੇ ਆਪਾਂ ਸਟੂਡ ਵਾਲੀ ਲਗਾਣੀ ਹੈ ਤਾਂ ਰੇਸ਼ੋ ਕੀ ਰਹੂਗੀ ਆਪਣੀ ਦਾ 23 ਮੈਮ percentage of wood या timber in South America, comma the percentage of timber या wood in South America stood at किन्ने ते stood कर रहा है 23%। ਮੈਮ ਇਹਨੂੰ ਕੁਆਟਰ ਲਿਖਾਂਗੇ ਆਲਮੋਸਟ ਕੁਆਟਰ ਕਿੱਦਾਂ ਲਿਖਾਂਗੇ ਫਿਰ ਜੇ ਕੁਆਟਰ ਲਿਖ ਲਿਖਣਾ ਸਕਦੇ ਹੋ ਜੀ ਕੁਆਟਰ ਲਿਖ ਸਕਦੇ ਹੋ ਕੁਆਟਰ ਹੀ ਲਿਖੋਗੇ ਜੀ ਸਿੰਪਲੀ ਫਿਰ ਆਲਮੋਸਟ ਕੁਆਟਰ ਕਹਿ ਸਕਦੇ ਹੋ ਆਲਮੋਸਟ ਕੁਆਟਰ ਠੀਕ ਆਫ ਹੈ ਟੋਟਲ ਜਾਂ ਕੱਲਾ ਕੁਆਟਰ ਕਹਿੰਦੇ ਆ ਕੁਆਟਰ ਵੀ ਲਿਖ ਸਕਦੇ ਹਾਂ ਜੀ ਕੁਆਟਰ ਆਫ ਟੋਟਲ ਦੀ ਤਾਂ ਜ਼ਰੂਰਤ ਹੀ ਨਹੀਂ ਆ ਠੀਕ ਹੈ ਮੈਮ ਸੋ ਉਸ ਤੋਂ ਬਾਅਦ ਤੁਸੀਂ ਕਹਿ ਦੋਗੇ stood at 23% as against to Europe that was accounted for 1/5 ਅਗੇਂਸਟ ਕਿੱਦਾਂ ਮੈਮ ਅਗੇਂਸਟ ਕਿਸ ਦੇ ਪ੍ਰਤੀ ਅਗੇਂਸਟ ਕਿਸ ਦੇ ਆ ਯੂਰਪ ਦੇ ਹੀ ਅਗੇਂਸਟ ਹੈ ਨਾ ਆਪਾਂ ਕੀ ਕਿਹਾ ਕਹਿੰਦੇ ਪਤਾ ਨਹੀਂ ਅੱਜ ਕਲਾਸ 1/5 ਕਿਸ ਦਾ ਜੀ ਆਪਾਂ 20 ਹੈ ਜਿਹੜਾ ਉਹ 1/5 ਆ 100 ਦਾ ਪੰਜਵਾਂ ਹਿੱਸਾ ਤੇ 23 ਕੀ ਹੈ ਜੀ ਜਿਹਨੂੰ ਤੁਸੀਂ ਕੁਆਟਰ ਕਹਿ ਰਹੇ ਹੋ 25 ਨੂੰ ਤੁਸੀਂ ਉਹ ਕਰ ਰਹੇ ਹੋ 1/5 20 ਨੂੰ ਕਿਹਾ ਗਿਆ ठीक है मैम रेंज वाली स्ट्रक्चर किਵੇਂ ਲੱਗਦੀ ਆ क्वार्टर वगैरह बता देंगे नहीं समझ आ रहे क्वार्टर 25 को कहते हैं जी 25 को क्वार्टर कहते हैं 4 क्वार्टर होते हैं 100 में ठीक है एंड 1/5 किसको कहते हैं 20 को कहते हैं यस मैम वो तो समझ आ गया मैम रेंज वाली स्ट्रक्चर ਬੱਚੇ 1 ਮਿੰਟ ਰੁਕ ਜਾਓ ਵੀ ਪਤਾ ਕੀ ਹੋ ਰਿਹਾ ਅੱਜ ਨਾ ਜਿੰਨੇ ਤਾਂ ਤੁਸੀਂ ਜੁਆਇਨ ਹੋਗੇ ਬਾਕੀ ਬੱਚੇ ਜੁਆਇਨ ਹੀ ਨਹੀਂ ਹੋ ਪਾ ਰਹੇ ਆਈ ਡੋਨਟ ਨੋ ਕੀ ਹੋ ਗਿਆ ਹੈਲੋ ਹਾਂਜੀ ਗੁੱਡ ਆਫਟਰਨੂਨ ਬੱਚੇ ਪਤਾ ਨਹੀਂ ਕਿਸੇ ਦੀ ਵੀ ਕਨੈਕਟ ਨਹੀਂ ਹੋ ਰਹੀ ਕੁਝ ਕੁ ਬੱਚੇ ਹੀ ਜੁਆਇਨ ਸੀਗੇ ਕਲਾਸ 'ਚ ਸਿਰਫ ਉਹਨਾਂ ਦੀ ਹੀ ਕਲਾਸ ਚੱਲ ਰਹੀ ਹੈ ਕੰਟੀਨਿਊ ਆਈ ਡੋਨਟ ਨੋ ਕੋਈ ਟੈਕਨੀਕਲ ਇਸ਼ੂ ਹੈ ਜਾਂ ਕਿੱਦਾਂ ਮਤਲਬ ਕਿ ਇਧਰੋਂ ਸਕਰੀਨ ਤੇ ਸਿਰਫ ਪਿਕਚਰ ਹੀ ਸ਼ੇਅਰ ਹੋਈ ਆ ਕੋਈ ਗੱਲ ਨਹੀਂ ਟਾਸਕ 1 ਮੈਂ ਕਰਵਾ ਰਹੀ ਹਾਂ ਰੀਡਿੰਗ ਅਸੀਂ ਕੰਟੀਨਿਊ ਨਹੀਂ ਕਰਾਂਗੇ ਸੋ ਰੀਡਿੰਗ ਜਿਹੜਾ ਟਾਸਕ 1 ਕੀਤਾ ਹੈ ਉਹਦਾ ਤੁਹਾਨੂੰ ਆਨਸਰ ਮਿਲ ਜਾਏਗਾ ਠੀਕ ਹੈ ਓਕੇ ਤੁਸੀਂ ਇਨਕੁਆਇਰੀ ਨੰਬਰ ਤੇ 814 ਵਾਲੇ ਤੇ ਕਾਲ ਕਰ ਲਓ ਤੇ ਪੁੱਛ ਲਓ ਜੀ ਠੀਕ ਹੈ ਓਕੇ ਸੋ ਬਹੁਤ ਸਾਰੇ ਸਟੂਡੈਂਟਸ ਦੀ ਕਲਾਸ ਜੁਆਇਨ ਨਹੀਂ ਹੋ ਪਾ ਰਹੀ ਬਹੁਤ ਬੱਚੇ ਮੇਰੇ ਕੋਲ ਵੇਟਿੰਗ 'ਚ ਸ਼ੋ ਹੋ ਰਿਹਾ ਪਤਾ ਨਹੀਂ ਫਸਟ ਟਾਈਮ ਇਦਾਂ ਦਾ ਕੁਝ ਹੋਇਆ 10 ਸਟੂਡੈਂਟ ਵੇਟ 'ਚ ਨੇ ਸੋ ਜਸਟ ਆਪਾਂ ਇਹੀ ਕਵਰ ਅਪ ਕਰਾਂਗੇ ਜਾਂ ਤਾਂ ਪੀਸੀ ਵਗੈਰਾ ਨੂੰ ਰੀਸਟਾਰਟ ਕਰਨਾ ਪੈਣਾ ਜਾਂ ਕੋਈ ਹੋਰ ਇਸ਼ੂ ਹੈ ਸੋ ਮੈਂ ਸਿਰਫ ਇਹੀ ਟਾਸਕ 1 ਕਵਰ ਕਰੂੰਗੀ ਦੈਨ ਉਸ ਤੋਂ ਬਾਅਦ ਨੈਕਸਟ ਕਲਾਸ ਫਿਰ ਕੱਲ ਹੀ ਕੰਟੀਨਿਊ ਹੋਏਗੀ ਸੋ ਲਾਸਟ ਜਿਹੜਾ ਸਮਝ ਨਹੀਂ ਆਇਆ ਉਹਨੂੰ ਸਮਝ ਲਓ ਤੁਸੀਂ ਲਾਸਟ ਮੈਂ ਕੀ ਸਮਝਾਇਆ ਲਾਸਟ ਇਹ ਸਮਝਾਇਆ ਸੀਗਾ ਕਹਿੰਦੇ ਜੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਵੀ ਸਟੂਡ ਐਟ ਵਾਲੀ ਲਗਾ ਸਕਦੇ ਹੋ ਬੱਚੇ ਜੇ ਰੇਂਜ ਵਾਲੀ ਲਗਾਉਣੀ ਹੈ ਤਾਂ ਤੁਸੀਂ ਰੇਂਜ ਕੀ ਕਹੋਗੇ ਰੇਂਜ ਕਿੱਥੋਂ ਕਰ ਰਿਹਾ 20 to 23 ਬਾਕੀ ਸਾਰਾ ਸੈਂਟੈਂਸ ਸੇਮ ਆ ਜਾਊਗਾ ਯੈਸ ਮੈਮ ਠੀਕ ਹੈ ਜੇ ਹੁਣ ਤੁਸੀਂ ਸਟੂਡ ਐਟ ਵਾਲੀ ਲਗਾਣੀ ਹੈ ਤਾਂ ਸਟੂਡ ਐਟ ਵਾਲੀ ਅਗੇਂਸਟ ਕਿਸ ਦੇ ਅਗੇਂਸਟ मैम ਕਿਸ एक मिनट ਕੰਟਰੀ ਦੇ रुकियो ਆ ਤੁਹਾਡੀ आवाज नहीं आ रही बिल्कुल भी मैम रेंज स्मॉल से हायर की तरफ जाना है और स्टूडेंट कहाँ से कब लगाते हैं कब बता दें स्टूडेंट का मतलब तो ये होता है कि जितनी रेशियो स्टूड कर रही है जिस कंट्री में चाहे तो आप पहले अफ्रीका की बता दो चाहे पहले एशिया की बता दो वो आपकी मर्जी है मतलब जितनी जैसे ये 16 है हाँ स्टूड का मतलब स्टैंड से बना है ना ये वर्ड स्टैंड स्टूड ओके मैम ये 1/10 कितने क्वार्टर होता है 1/10 क्वार्टर नहीं होता बच्चे जो 20 इंटू अगर आप 20 इंटू 5 करते हो कितना होता है 100 तो 100 का 1/5 हो जाता है 20 को 1/5 में भी हम काउंट कर लेते हैं मैम कंफ्यूज मत हो
कंफ्यूज ना हो बच्चे, सिंपली ਇਹਨੂੰ ਕਹਿ ਦੋ 20%। नहीं 1/5 कहना, कंफ्यूज क्यों हो रहे हो? stood at 23% as against to Europe that was accounted for कितना है 20%। मैम रेंज्ड वाली स्ट्रक्चर दस्यो। ਹਾਂਜੀ ਹਾਂਜੀ ਬੱਚੇ, ਰੇਂਜ ਵਾਲੀ ਸਟਰਕਚਰ ਤੁਹਾਨੂੰ ਦੱਸਦੇ ਆ ਤੁਸੀਂ ਕਿੱਦਾਂ ਲਗਾ ਸਕਦੇ ਹੋ। ਮੈਮ ਇੱਕ ਜਿਹੜੀ ਇਹਨਾਂ ਚ ਯੂਜ਼ ਕਰਦੇ ਆ ਆਪਾਂ vocab, ਉਹ ਨਹੀਂ ਪਤਾ ਹੈਗੀ ਵੀ ਰੇਂਜ ਆ ਕਿੱਥੇ ਫੋਲੋ ਲੱਗਣਾ ਜਾਂ ਕੁਝ ਵੀ ਆ। ਬੱਚੇ ਉਹ ਤਾਂ ਆਪਾਂ ਨੂੰ ਫਿਗਰ ਦੇਖ ਕੇ ਲਾਉਣੀ ਪੈਣੀ ਆ। ਦੇਖੋ ਫੋਲੋਡ ਬਾਏ ਆਪਾਂ ਕਦੋਂ ਲਗਾਉਣੇ ਆ? ਇੱਕ ਜਿਹੜੀ ਫਿਗਰ ਜ਼ਿਆਦਾ, ਠੀਕ ਹੈ, ਦੋ ਫਿਗਰਸ ਨੇ ਮੇਰੇ ਕੋਲ, ਇੱਕ ਹੈਗੇ ਆ ਫਿਗਰ 100, ਦੂਸਰੇ ਦੀ ਹੈਗੇ ਆ 90, ਇੱਕ ਹੈਗੇ 80, ਇੱਕ 70। ਮੈਂ ਕੀ ਕਹੂੰਗੀ 100 ਨੂੰ ਕੌਣ ਫੋਲੋ ਕਰ ਰਿਹਾ? 90 ਵਾਲਾ, ਜਿਹੜੀ ਕਲੋਜ਼ ਫਿਗਰ ਹੋਊਗੀ ਉਹ ਉਹਨੂੰ ਫੋਲੋ ਕਰੇਗਾ। ਤਜਿੰਦਰ ਸਿੰਘ ਇਹਨੂੰ ਤੁਸੀਂ ਪਾਸਟ ਚ ਵੀ ਲਿਖ ਸਕਦੇ ਹੋ ਕਿਉਂਕਿ ਈਅਰ ਨਹੀਂ ਮੈਂਸ਼ਨ, ਤੇ ਫੁੱਲ ਪ੍ਰੈਜ਼ੈਂਟ ਚ ਵੀ ਲਿਖ ਸਕਦੇ ਹੋ। ਇੱਕੋ ਹੀ ਟੈਂਸ ਯੂਜ਼ ਕਰਨਾ, ਬਟ ਚਾਹੇ ਪੂਰਾ ਪ੍ਰੈਜ਼ੈਂਟ ਦੇ ਵਿੱਚ ਚਾਹੇ ਪਾਸਟ ਚ। ਜਦੋਂ ਆਪਾਂ ਨੂੰ ਈਅਰ ਮੈਂਸ਼ਨ ਨਹੀਂ ਹੁੰਦਾ, ਜਾਂ ਤਾਂ ਪਾਸਟ ਚ ਲਿਖ ਦੋ ਸਾਰਾ ਜਾਂ ਫਿਰ ਪ੍ਰੈਜ਼ੈਂਟ ਚ। ਹੁਣ ਰੇਂਜ ਵਾਲੀ ਸਟਰਕਚਰ ਪੁੱਛ ਰਹੇ ਨੇ ਜੀ। ਰੇਂਜ ਵਾਲੀ, ਰੇਂਜ ਸ਼ੁਰੂ ਹੋਏਗੀ ਲੋਅਰ ਲੈਵਲ ਤੋਂ, ਖਤਮ ਹੋਏਗੀ ਹਾਇਰ ਲੈਵਲ ਤੋਂ। ਜੇ ਮੈਂ ਹੁਣ ਰੇਂਜ ਵਾਲੀ ਸਟਰਕਚਰ ਲਗਾਉਣੀ ਆ ਤਾਂ ਮੈਂ ਕੀ ਕਹੂੰਗੀ? ਦ percentage of timber ranged from, ਠੀਕ ਹੈ, percentage ਕੀ ਹੈ? range from, ਜਾਂ ਆਪਾਂ ਸਿੰਪਲੀ ਸਟਾਰਟ ਕਰ ਦਾਂਗੇ 20% ਕਿਸ ਦੇ ਵਿੱਚ ਹੈ? ਯੂਰਪ ਦੇ ਵਿੱਚ। ਇਨ ਯੂਰਪ percentage of timber ranged from ਕਿੰਨੀ ਹੈ ਜੀ? 20%, ਠੀਕ ਹੈ, 20% ਤੋਂ ਸਟਾਰਟ ਹੋ ਰਹੀ ਹੈ, ਰੇਂਜ ਕਰ ਰਹੀ ਹੈ, ਤੇ ਕਿੱਥੇ ਤੱਕ ਜਾ ਰਹੀ ਹੈ ਰੇਂਜ? from 20%, ਚਾਹੇ ਇਨ ਏਸ਼ੀਆ ਕਹਿ ਦੋ, ਕਿੰਨੀ ਜਾ ਰਹੀ ਹੈ? to 23%। ਕਿਹੜੇ ਉਹਦੇ ਵਿੱਚ ਹੈ? ਇਨ ਪਾ ਕੇ ਉਹ ਕੰਟਰੀ ਮੈਂਸ਼ਨ ਕਰ ਲੈਣੀ। ਅਰੇਂਜਡ ਫਰੋਮ ਦਾ ਮਤਲਬ ਇਹ ਹੁੰਦਾ ਵੀ ਆਪਾਂ ਜਸਟ ਇਦਾਂ ਸਟਾਰਟ ਕਰਤੀ, ਪ੍ਰਪੋਰਸ਼ਨ ਆਫ ਦਿਸ ਰੇਂਜਡ ਫਰੋਮ 20%। ਐਂਡ ਅਗਰ ਈਅਰ ਹੁੰਦਾ ਤਾਂ ਇਨ ਇਨੀਸ਼ੀਅਲ ਈਅਰ। ਇੱਥੇ ਈਅਰ ਦੀ ਇਹ ਕੰਟਰੀ ਹੈ ਤਾਂ ਕੰਟਰੀ ਕਿਹੜੀ ਆ ਜਾਊਗੀ? ਇਨ ਯੂਰਪ to 23%। ਇਨ ਕਿਸ ਦੇ ਵਿੱਚ ਹੈ? ਅਫਰੀਕਾ। ਮੈਮ ਫਰੋਮ ਟੂ ਦੀ ਜਗ੍ਹਾ ਹੀ ਬਿਟਵੀਨ ਐਂਡ ਵੀ ਲਗਾ ਸਕਦੇ ਹਾਂ ਨਾ? ਹਾਂਜੀ ਠੀਕ ਹੈ ਮੈਮ। ਤੁਹਾਨੂੰ ਤਿੰਨ ਸਟਰਕਚਰਸ ਕਲੀਅਰ ਕੀਤੀਆਂ ਨੇ ਮੈਂ। ਜਸਟ ਪਹਿਲਾਂ ਅੱਜ ਇਹਨਾਂ ਤੇ ਫੋਕਸ ਕਰਿਓ। ਇੱਕ ਤਾਂ ਫੋਲੋਡ ਬਾਏ ਵਾਲੀ, ਠੀਕ ਹੈ, ਇੱਕ ਤੁਸੀਂ ਕੀਤੀ ਹੈ ਜੀ ਡਿਫਰੈਂਸ ਆਫ ਵਾਲੀ, ਡਿਫਰੈਂਸ ਕੱਢ ਕੇ ਲਿਖਣਾ ਜਸਟ। ਤੀਜੀ ਆਪਾਂ ਨੇ ਕੀਤੀ ਹੈ ਰੇਂਜ ਵਾਲੀ। ਸੋ ਇਹਨਾਂ ਪਹਿਲਾਂ ਤਿੰਨ ਤੇ ਫੋਲੋ ਕਰੋ। ਇਕੱਠੇ ਕਦੇ ਵੀ ਕੁਝ ਨਹੀਂ ਆਪਾਂ ਸਿੱਖ ਸਕਦੇ ਹੁੰਦੇ। ਇਹਨਾਂ ਤਿੰਨਾਂ ਨੂੰ ਪਹਿਲਾਂ ਲਿਖ ਲਿਖ ਕੇ ਪ੍ਰੈਕਟਿਸ ਕਰਕੇ ਦੇਖਿਓ, ਫਿਰ ਅਗਲੀਆਂ ਤਿੰਨ ਆਪਾਂ ਫੇਰ ਸਿੱਖਾਂਗੇ। ਹਾਂਜੀ ਮੈਮ ਜਿੱਦਾਂ ਕਿ ਤੁਸੀਂ ਟਾਸਕ 2 ਦੇ ਪੈਟਰਨ ਕਰਾਏ ਸੀ, ਉਵੇਂ ਇਹਨਾਂ ਦਾ ਵੀ ਕੋਈ ਪੈਟਰਨ ਆਈ? ਬੱਚੇ ਇਹਨਾਂ ਦਾ ਇਦਾਂ ਕੋਈ ਸਪੈਸੀਫਿਕ ਪੈਟਰਨ ਨਹੀਂ ਹੁੰਦਾ ਵੀ ਲਾਈਕ ਇੰਟਰੋ ਵਗੈਰਾ ਓਵਰਆਲ ਹਰੇਕ ਦੀ ਡਿਫਰੈਂਟ ਹੋਊਗੀ ਜਾਂ ਇੱਕੋ ਜੀ ਸੇਮ ਹੁੰਦੀ ਹੈ ਸਾਰਿਆਂ ਦੀ? ਨਹੀਂ ਬੱਚੇ ਸੇਮ ਹੀ ਹੁੰਦਾ, ਬਸ ਮੈਕਸਿਮਮ ਦੇ ਨਹੀਂ ਮੈਂ ਦੱਸਣਾ। ਇਹ ਚ ਤਾਂ ਹੋਰ ਕੋਈ ਗੱਲ ਹੀ ਨਹੀਂ ਆਉਂਦੀ, ਕਹਾਣੀ ਵਾਲੀ ਵੱਡੀ नहीं है। मैम मेरा टेक्स्ट पार्ट दे, उसका आंसर बता दे। बच्चे जो आपने सेंड की है ना पिक्चर्स, वो कॉम्बिनेशन है। कॉम्बिनेशन हमने अभी स्टार्ट ही नहीं किया। आप कॉम्बिनेशन पे पहले कैसे पहुंच जाओगे? क्लियर तो हमें ये वाला ही नहीं है। कॉम्बिनेशन के अलावा भी है, एक बार का है नेगेटिव वैल्यू में सिंगल वैसा शेप बार बार आपको है। एग्जाम में नहीं आएगा। जो आपने भेजा ना वो नेगेटिव फिगर्स में है, ऐसा कुछ नहीं आएगा एग्जाम। अच्छा मैम, और एक वो है लाइन ग्राफ है, कॉम्बिनेशन जरूर आएगा। कॉम्बिनेशन नेक्स्ट वीक हम स्टार्ट कर देंगे, लेकिन आपको पहले सारी टाइप्स ऐसे क्लियर होनी चाहिए कि कौन सा पाई है बार है। कॉम्बिनेशन आपको जरूर करवा दिया जाएगा, ठीक है? मैम मेजरली लाइन वाला पॉसिबल है मैम? एक लाइन वाला भी है, वो पॉसिबल है? हाँ हाँ लाइन का तो आ सकता है। तो वो भी मैम मैंने सेंड किया, अगर वो पॉसिबल है क्लास में तो कॉम्बिनेशन और लाइन भी करवा दीजिएगा नेक्स्ट वीक में। हाँ नेक्स्ट वीक हम स्टार्ट ही कॉम्बिनेशन करेंगे। जो आपने सेंड किया ना, हमने ऑलरेडी वो टास्क सेम एज इट इज करवाए हुए हैं। मे बी शायद पढ़े भी होंगे, लेकिन वो नेक्स्ट वीक से ही स्टार्ट होएगा कॉम्बिनेशन। ओके मैम, ठीक है, करवा देंगे। मेक श्योर है कॉम्बिनेशन ही होगा, ठीक है? थैंक यू ਮੈਮ ਡਿਫਰੈਂਸ ਵਾਲਾ ਜਿਹੜਾ ਸਟਰਕਚਰ ਹੈ ਉਹਦੇ ਵਿੱਚ ਅਸੀਂ ਇਹ ਵੀ ਦੱਸ ਸਕਦੇ ਹਾਂ ਕਿ ਮੈਕਸਿਮਮ ਇਹਦਾ ਵਾ ਇਹਦੇ ਕੰਪੇਅਰ, ਤੇ ਉਸ ਤੋਂ ਬਾਅਦ ਦੱਸਦਾ ਕਿ ਇੰਨੇ ਕੁ ਡਿਫਰੈਂਸ ਦੇ ਨਾਲ।
ਦੱਸ ਸਕਦੇ ਹੋ ਜੀ, ਜਾਂ ਸਿੰਪਲੀ ਦੱਸ ਸਕਦੇ ਹੋ ਵੀ देयर हैड बीन अ डिफरेंस ऑफ दिस, ਠੀਕ ਹੈ, ਇਹ ਚੋਂ ਇੰਨੇ ਦਾ ਇੰਨਾ ਡਿਫਰੈਂਸ ਆ ਦੋ ਕੰਟਰੀਜ਼ ਦੇ ਵਿੱਚ। ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਲਿਖਣਾ। ਠੀਕ ਹੈ, ਓਕੇ ਮੈਮ। ਮੈਮ ਟਾਸਕ 2 ਦੇ ਵਿੱਚ ਬਾਈ ਡਿੰਟ ਆਫ ਦਾ ਮੇਨ ਕੀ ਹੁੰਦਾ ਜੀ? ਬਾਈ ਡਿੰਟ ਆਫ ਤੁਸੀਂ ਯੂਜ਼ ਕਰ ਲੈਂਦੇ ਹੋ ਜੀ, ਜਿਵੇਂ ਆਪਾਂ ਕਿਸੇ ਦਾ ਕੋਈ ਕਾਰਨ ਦੱਸਣਾ ਹੋਵੇ ਉਦੋਂ ਯੂਜ਼ ਕਰ ਲੈਂਦੇ ਹੁੰਨੇ ਆ। ਐਜ਼ ਦੀ ਜਗ੍ਹਾ ਤੇ ਤੁਸੀਂ ਯੂਜ਼ ਕਰ ਲੈਂਦੇ ਹੋ ਜੀ, ਬਿਕੋਜ਼ ਦੀ ਜਗ੍ਹਾ ਤੇ ਵੀ ਤੁਸੀਂ ਯੂਜ਼ ਕਰ ਲੈਂਦੇ ਹੋ, ड्यू टू दिस की बाय जगह पे कॉज, use होती है हाँ मैम। जी, ड्यू टू दिस, बाय द कॉज ऑफ दिस, सो सभी की जगह के हम यूज कर लेते हैं। ਮੈਮ ਮਤਲਬ ਵੀ ਕਿਉਂਕਿ ਦੀ ਥਾਂ ਤੇ ਵੀ ਕਰ ਸਕਦੇ ਆ ਨਾ, ਕਿਉਂਕਿ। हाँ जी, हाँ जी। ਮੈਮ ਮੇਰਾ ਉਹਦੇ ਵਿੱਚ ਟਾਸਕ ਚ ਮੌਕ ਟੈਸਟ ਦੇ ਵਿੱਚ ਗਲਤ ਕੀਤਾ ਹੋਇਆ ਸੀਗਾ। ਤੁਸੀਂ ਕੁਝ ਗਲਤ ਸੈਂਟੈਂਸ ਬਣਾਇਆ ਹੋਣਾ ਜੀ। ਮੈਂ ਲਿਖਿਆ ਸੀਗਾ ਵੀ ਨਾਊਡੇ ਪੇਰੈਂਟਸ ਹੈਵ ਬਿਜ਼ੀ ਸ਼ਡਿਊਲ ਇਨ ਆਰਡਰ ਟੂ ਫੁਲਫਿਲ देयर ਪਰਸਨਲ ਨੀਡ ਬਾਈ ਡਿੰਟ ਆਫ, ਵੀ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਬੱਚਿਆਂ ਨਾਲ ਸਪੈਂਡ ਕਰਨ ਲਈ। ਮੈਂ ਐਵੇਂ ਲਿਖਿਆ ਕੋਈ ਸੀਗਾ। ਸੈਂਟੈਂਸ ਵਗੈरह ਕੁਝ ਗਲਤ ਹੋਊਗੀ, ਅਦਰਵਾਈਜ਼ ਤਾਂ ਨਹੀਂ ਹੋ ਸਕਦਾ। ਓਕੇ ਮੈਮ ਮੈਮ। ਡਿਸਕਸ਼ਨ ਮੈਮ ਹੋ ਇਹਦੇ ਗਈ ਤੋਂ ਪਹਿਲਾਂ ਟਾਸਕ ਲਾਈਨ ਗ੍ਰਾਫ ਕੀਤਾ ਸੀ। ਹਾਂਜੀ ਬੱਚੇ, ਡਿਸਕਸ਼ਨ ਹੋ ਗਈ ਆ, ਕਿਉਂਕਿ ਨਾ ਕੋਈ ਟੈਕਨੀਕਲ ਇਸ਼ੂ ਸੀਗਾ, ਬੱਚੇ ਜੁਆਇਨ ਨਹੀਂ ਸੀ ਹੋ ਪਾ ਰਹੇ। ਸੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਨਸਰ ਸ਼ੇਅਰ ਕਰ ਦੂੰਗੀ ਇਸ ਟਾਸਕ ਦਾ, ਠੀਕ ਹੈ। ਸੋ ਕੁਝ ਇਸ਼ੂ ਹੈ, ਕੋਈ ਆਪਾਂ ਕਹਿ ਦਈਏ ਕੋਈ ਨੈਟਵਰਕ ਜਾਂ ਕੋਈ ਪ੍ਰੋਬਲਮ ਆ ਰਹੀ ਆ, ਸੋ ਤਾਂ ਕਰਕੇ ਮੈਮ ਜਿੰਨੇ ਬੱਚੇ ਕਲਾਸ 'ਚ ਸੀਗੇ ਉਸ ਤੋਂ ਬਿਨਾ ਕੋਈ ਹੋਰ ਐਂਟਰ ਨਹੀਂ ਸੀ ਹੋ ਪਾ ਰਿਹਾ। ਸੋ ਹੁਣ ਬੱਚੇ ਜਿੰਨੇ ਕੁਝ ਕੁ ਜੁਆਇਨ ਹੋ ਗਿਆ, ਕੁਝ ਕੁ ਫਿਰ ਵੀ ਨਹੀਂ ਹੋ ਪਾ ਰਹੇ, ਸੋ ਉਹਨਾਂ ਨੂੰ ਆ ਟਾਸਕ ਕਰਵਾਇਆ ਅੱਜ ਮੈਂ, ਬਾਕੀ ਸਟੂਡੈਂਟਸ ਨੂੰ ਵੀ। ਤੇ ਤੁਸੀਂ ਇੱਕ ਵਾਰੀ ਇਹਦਾ ਸਟਰਕਚਰ ਦਾ ਲਾਈਕ ਜਿਹੜਾ ਇਹ ਟਾਸਕ ਹੈ ਇਹਦਾ ਸਕਰੀਨਸ਼ਾਟ ਲੈ ਲਓ, ਤੇ ਇਹਦੇ ਵਿੱਚ ਆਪਾਂ ਜਿਹੜੀਆਂ ਜਿਹੜੀਆਂ ਸਟਰਕਚਰ ਯੂਜ਼ ਕੀਤੀਆਂ ਨੇ ਉਹ ਤੁਸੀਂ ਇੱਕ ਵਾਰੀ ਰੀਡ ਕਰ ਲਿਓ। ਸੇਮ ਉਹੀ ਸਟਰਕਚਰ ਯੂਜ਼ ਕੀਤੀਆਂ ਜਿਹੜੀਆਂ ਤੁਹਾਨੂੰ ਡੇਲੀ ਕਰਵਾਈਆਂ ਜਾਂਦੀਆਂ। ਇੱਕ 'ਚ ਫੋਲੋਡ ਬਾਏ ਵਾਲੀ ਕੀਤੀ ਹੈ, ਇੱਕ 'ਚ ਡਿਫਰੈਂਸ ਆਫ ਵਾਲੀ ਕੀਤੀ ਹੈ, ਨੈਕਸਟ ਵਾਲੇ ਦੇ ਵਿੱਚ ਆਪਾਂ ਨੇ ਲਾਈਕ ਉਹਦੇ ਵਿੱਚ ਦੱਸਿਆ ਹੋਇਆ ਤੁਹਾਨੂੰ ਸਟੂਡ ਐਟ ਵਾਲੀ ਦੱਸੀ ਹੈ, ਠੀਕ ਹੈ ਜੀ। ਐਂਡ ਇੱਕ ਤੁਹਾਨੂੰ ਸਟਰਕਚਰ ਯੂਜ਼ ਕੀਤੀ ਗਈ ਹੈ ਜੀ ਇਹਦੇ ਵਿੱਚ ਟਵਾਈਸ ਐਸ ਮਚ ਵਾਲੀ। ਮੈਮ ਸ਼ੋ ਕਰਿਓ, ਸਕਰੀਨ ਸਕਰੋਲ ਕਰਿਓ। ਲਓ ਜੀ। ਮੈਮ ਇਹ ਤੋਂ ਨਾ ਪਹਿਲਾਂ 2 ਦਿਨ ਕਲਾਸ ਸੀ 17 ਐਂਡ 18 ਨੂੰ, ਹਾਂਜੀ। ਉਸ ਦਿਨ ਨਾ ਲਾਈਨ ਗ੍ਰਾਫ ਕੀਤਾ ਸੀ, ਤੇ ਜਿੱਦਾਂ ਹੁਣ ਤੁਸੀਂ ਸਟਰਕਚਰਸ ਕਰਵਾਈਆਂ ਨੇ ਹਨਾ, ਤੇ ਉਹ ਜੋ ਸਟਰਕਚਰਸ ਮੇਰੇ ਲਈ ਨਿਊ ਸੀ ਤੇ ਮੈਨੂੰ ਉਹ ਸਮਝ ਨਹੀਂ ਆਇਆ ਮੈਮ। ਕੋਈ ਜਿੱਦਾਂ ਗੱਲ ਅੱਜ ਨਹੀਂ ਜੀ, ਤੁਸੀਂ ਦੇਖੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਵੀ ਜਦੋਂ ਆਪਾਂ ਹੁਣ ਕਰਾਂਗੇ। ਹੁਣ ਅੱਗੇ ਜਿਹੜੇ ਆਉਣੇ ਆ ਉਹ ਕੰਬੀਨੇਸ਼ਨ ਆਉਣੇ ਆ ਨੈਕਸਟ ਵੀਕ, ਉਹ 'ਚ ਲਾਈਨ ਵੀ ਆਊਗਾ, ਟੇਬਲ ਵੀ ਆਊਗਾ, ਪਾਈ ਵੀ ਆਊਗਾ, ਬਾਰ ਵੀ ਆਊਗਾ। ਕੰਬੀਨੇਸ਼ਨ 'ਚ ਸਾਰਾ ਕੁਝ ਨਵਦੀਪ ਮਿਕਸ ਅਪ ਹੋਊਗਾ, ਸੋ ਡੋਂਟ ਵਰੀ, ਸਾਰੀਆਂ ਸਟਰਕਚਰਸ ਤੁਹਾਨੂੰ ਕਲੀਅਰ ਕਰਵਾਈਆਂ ਜਾਣਗੀਆਂ। ਓਕੇ ਮੈਮ, ਓਕੇ ਮੈਮ। ਠੀਕ ਹੈ ਵੀ ਏਦਾਂ ਨਹੀਂ ਹੈਗਾ। ਦੇਖੋ ਆਇਲਸ ਦਾ ਮਟੀਰੀਅਲ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈਗਾ, ਵੀ ਆਪਾਂ ਕਹੀਏ ਵੀ ਅੱਜ ਜਿਹੜੀ ਕੱਲ ਦੀ ਕਲਾਸ 'ਚ ਜਿਹੜੀ ਚੀਜ਼ ਲੰਘ ਗਈ ਸ਼ਾਇਦ ਅੱਗੇ ਹੋਣ ਉਹ ਆਉਣੀ ਨਹੀਂ, ਉਹ ਆ ਜਾਣੀ ਆ ਦੂਜੇ ਦਿਨ ਵੀ ਉਹੀ ਕੁਛ ਆਉਣਾ। ਹੁਣ ਤੁਸੀਂ ਕੱਲ ਨੂੰ ਟਾਸਕ ਦੇਖਿਓ, ਟਾਸਕ 2 ਜੋ ਮੈਂ ਅੱਜ ਕਰਵਾਇਆ, ਕੁਛ ਨਾ ਕੁਛ ਰਿਲੇਟ ਕਰਦੇ, ਜਾਂ ਤਾਂ ਕੋਈ ਵਰਡਸ ਯੂਜ਼ ਹੋ ਜਾਣਗੇ ਜਾਂ ਕੋਈ ਨਾ ਕੋਈ ਪੁਆਇੰਟ ਯੂਜ਼ ਹੋ ਜਾਊਗਾ, ਠੀਕ ਹੈ। ਸੋ ਇੰਨੀ ਟੈਨਸ਼ਨ ਨਾ ਲਿਆ ਕਰੋ, ਕਰਵਾਇਆ ਜਾਊਗਾ ਸਾਰਾ ਕੁਝ। ਹੁਣ ਜਦੋਂ ਕੰਬੀਨੇਸ਼ਨ ਸਟਾਰਟ ਹੋਣਗੇ ਉਹਦੇ ਵਿੱਚ ਸਾਰਾ ਮਿਕਸਚਰ ਹੀ ਹੋਊਗਾ, ਠੀਕ ਹੈ। ਓਕੇ ਮੈਮ। ਠੀਕ ਹੈ ਜੀ, ਸੋ ਇਹ ਵਾਲਾ ਟਾਸਕ ਆ ਗਿਆ ਤੁਹਾਨੂੰ ਸਮਝ? यस मैम। ਯੈਸ ਮੈਮ। ਠੀਕ ਹੈ। ਸੋ ਰੀਡਿੰਗ ਫਿਰ ਆਪਾਂ ਕੰਟੀਨਿਊ ਨਹੀਂ ਕਰਾਂਗੇ, ਕਿਉਂਕਿ ਬਹੁਤ ਸਾਰੇ ਹਲੇ ਵੀ ਕਲਾਸ 'ਚ ਬੱਚਿਆਂ ਦੀ ਲਾਈਕ ਐਂਟਰੀ ਨਹੀਂ ਹੋ ਰਹੀ। ਤਾਂ ਰੀਡਿੰਗ ਜਿਹੜੀ ਨਿਊ ਸਟੂਡੈਂਟ ਨੇ ਜਾਂ ਜਿਨ੍ਹਾਂ ਨੇ ਅਟੈਂਪਟ ਨਹੀਂ ਕੀਤੀ ਸੀ ਮੌਕ ਟੈਸਟ ਵਾਲੀ, ਤੁਹਾਨੂੰ 11th ਟੈਸਟ ਦਿੱਤਾ ਹੋਇਆ, ਠੀਕ ਆ। ਸੋ 11 ਟੈਸਟ ਨੂੰ ਆਪਣੇ ਨੂੰ ਅਟੈਂਪਟ ਕਰ ਲਓ। ਕੱਲ ਨੂੰ 11th ਟੈਸਟ ਦੀ ਹੀ ਤੁਹਾਨੂੰ ਡਿਸਕਸ਼ਨ ਦਿੱਤੀ ਜਾਊਗੀ। ਸੋ ਹੁਣ ਆਪਾਂ ਕਲਾਸ ਇੱਥੇ ਹੀ ਓਵਰ ਕਰਦੇ ਹਾਂ, ਦੈਨ ਤੁਸੀਂ ਕਲਾਸ ਲੀਵ ਕਰ ਸਕਦੇ ਹੋ। ਰੀਡਿੰਗ ਦੀ क्वेश्चन पूछना ਡਿਸਕਸ਼ਨ, है ਹਾਂਜੀ ਦੱਸੋ ਜੀ। ਮੈਮ। ਜਿੱਦਾਂ ਮੈਂ ਨਾ 16 ਦਸੰਬਰ ਵਾਲਾ ਐਗਜ਼ਾਮ ਸੋਚਦੀ ਸੀ ਫਿਲ ਕਰਨ ਨੂੰ, ਲੇਕਿਨ ਮੈਨੂੰ ਥੋੜੀ ਰੀਡਿੰਗ 'ਚ ਹੀ ਪ੍ਰੋਬਲਮ ਨੇ। ਬਾਕੀ ਮੇਰਾ ਓਵਰਆਲ ਅੱਛਾ ਹੈ, ਉਹ 'ਚ ਮੌਕ 'ਚ ਵੀ ਅੱਛੇ ਮਾਰਕਸ ਨੇ ਮੈਮ, ਬਸ ਰੀਡਿੰਗ 'ਚ ਥੋੜੀ ਕਨਫਿਊਜ਼ਨ ਹੈ। ਮੈਮ ਤੁਸੀਂ ਕਹਿ ਰਹੇ ਸੀ ਕਿ ਜਨਵਰੀ ਤੋਂ ਕੁਝ ਚੇਂਜਸ ਹੋਣ ਵਾਲੇ ਨੇ, ਤੁਸੀਂ ਮੈਨੂੰ ਦੱਸ ਦਿਓ ਕਿ ਕਿਹੜਾ ਸਹੀ ਰਹੂ, ਨਹੀਂ ਜਨਵਰੀ 'ਚ ਫਿਲ ਜੀ, ਕਰਾਂ? ਜਨਵਰੀ 'ਚ ਉਹ ਤਾਂ ਪੀਟੀ ਦੀ ਗੱਲ ਹੋ ਰਹੀ ਸੀਗੀ ਜੀ, ਉਹ ਤਾਂ ਪੀਟੀ ਦਾ ਐਗਜ਼ਾਮ ਦੀ ਗੱਲ ਹੋ ਰਹੀ ਸੀ, ਹੋਰ ਕੁਝ ਵੀ ਨਹੀਂ। ਓਕੇ।
ਮੈਂ ਫਿਰ ਦਸੰਬਰ ਚ ਮੈਮ ਜਿੱਦਾਂ ਮੇਰੇ ਰਾਈਟਿੰਗ ਚ 6 ਆਏ ਨੇ ਐਤਕੀ ਓਵਰਆਲ। ਟਾਸਕ 2 ਤਾਂ ਸਹੀ ਸੀ, ਟਾਸਕ 1 ਤੇ ਥੋੜੀ ਕਨਫਿਊਜ਼ਨ ਹੋ ਜਾਂਦੀ ਹੈ ਮੈਮ। 6 ਉਹਦੇ ਚ ਨੇ, ਬਸ ਮੈਮ ਰੀਡਿੰਗ ਚ ਥੋੜੀ ਕਨਫਿਊਜ਼ਨ ਰਹਿੰਦੀ ਹੈ। ਬਸ ਵਿੱਚ ਰੀਡਿੰਗ ਫਿਰ ਹੋਰ ਪ੍ਰੈਕਟਿਸ ਕਰਿਆ ਕਰੋ, ਜਿਵੇਂ ਹੁਣ ਤੁਸੀਂ ਟੈਸਟ 11 ਕਰ ਲਿਆ ਹਨਾ, ਦੁਬਾਰਾ ਦੇਖੋ ਕਿ ਤੁਹਾਡੇ ਉਹਨੂੰ ਦੁਬਾਰਾ ਉਹਨਾਂ ਕੁਐਸਚਨਸ ਨੂੰ ਦੇਖੋ। ਰੀਡਿੰਗ ਮੋਡਿਊਲ ਹੀ ਏਦਾਂ ਹੁੰਦਾ ਕਿ ਉਹ ਤੋਂ ਆਪਾਂ ਬੋਰ ਛੇਤੀ ਹੋ ਜਾਂਦੇ ਆ, ਬਸ ਹੋਰ ਕੁਝ ਵੀ ਨਹੀਂ ਆ। ਠੀਕ ਹੈ ਜੀ, ਸੋ ਹੁਣ ਇੱਕ ਵਾਰੀ ਮੈਂ ਸਟੂਡੈਂਟਸ ਨੂੰ ਅਗੇਨ ਦੱਸਦਾ ਕਿ ਟੈਸਟ ਨੰਬਰ 11 ਤੁਸੀਂ ਰੀਡਿੰਗ ਦਾ ਅਟੈਂਪਟ ਕਰ ਲਿਓ। ਕੱਲ ਨੂੰ ਤੁਹਾਨੂੰ ਮੌਕ ਟੈਸਟ ਦੀ ਲਾਈਕ ਉਹ ਮਿਲੇਗੀ ਡਿਸਕਸ਼ਨ ਕਲਾਸ ਦੇ ਵਿੱਚ। ਐਂਡ ਅੱਜ ਰੀਡਿੰਗ ਕੰਟੀਨਿਊ ਇਸ ਲਈ ਨਹੀਂ ਕਰ ਰਹੇ, ਮੇਬੀ ਕੋਈ ਉਹ ਹੈ ਟੈਕਨੀਕਲ ਐਰਰ ਆ ਰਿਹਾ ਵੀ ਕੁਝ ਬੱਚੇ ਜੁਆਇਨ ਨਹੀਂ ਹੋ ਪਾ ਰਹੇ, ਫਿਰ ਉਹਨਾਂ ਦੀ ਡਿਸਕਸ਼ਨ ਰਹਿ ਜੂਗੀ, ਦੈਨ ਅਗੇਨ ਡਿਸਕਸ਼ਨ ਹੋਏਗੀ। ਫਿਰ ਇਹਦੇ ਨਾਲੋਂ ਵਧੀਆ ਕਿ ਤੁਸੀਂ ਹੁਣ ਆਪਣਾ ਰਾਈਟਿੰਗ ਦਾ ਹੋਮਵਰਕ ਕਰ ਲਓ ਜਿਹੜਾ ਅੱਜ ਤੁਹਾਨੂੰ ਮਾਰਨਿੰਗ ਚ ਮਿਲਿਆ, ਠੀਕ ਹੈ, ਟਾਸਕ 2 ਦਾ। ਐਂਡ ਟਾਸਕ 1 ਜਿਹੜੇ ਸਟੂਡੈਂਟ ਲਿਖ ਕੇ ਭੇਜਣਾ ਚਾਹੁੰਦੇ ਆ ਉਹ ਵੀ ਲਿਖ ਕੇ ਭੇਜ ਸਕਦੇ ਆ। ਸੋ ਮੈਂ ਇਹਨੂੰ ਡਿਟੇਲ ਚ ਸਮਝਾਤਾ, ਐਂਡ ਜਿਨ੍ਹਾਂ ਨੇ ਸਕਰੀਨਸ਼ਾਟ ਨਹੀਂ ਲਿਆ ਆਨਸਰ ਦਾ ਉਹ ਸਕਰੀਨਸ਼ਾਟ ਲੈ ਸਕਦੇ ਆ। ਮੈਮ ਇੱਕ ਗੱਲ ਹੋਰ ਕਲੀਅਰ ਕਰਨੀ ਸੀ ਕਿ ਲਾਈਕ ਜਦੋਂ ਦੱਸੋ। ਸਪੀਕਿੰਗ ਹੁੰਦੀ ਆ, ਸਪੀਕਿੰਗ ਦੀ ਟਾਈਮਿੰਗ ਦੇ ਵਿੱਚ ਅਸੀਂ ਆਪਣਾ ਜੋ ਵੀ ਕੁਐਸਚਨ ਹੁੰਦਾ ਉਹ ਵੀ ਪੁੱਟ ਕਰ ਸਕਦੇ ਆ, ਜਾਂ ਪੁੱਟ ਇਕੱਲਾ ਇਹ ਆ ਕਰ ਵੀ ਸਕਦੇ ਸਪੀਕਿੰਗ? ਹੋ, ਨਹੀਂ ਪੁੱਛ ਲਿਆ ਕਰੋ ਜੀ। ਓਕੇ ਮੈਮ, ਓਕੇ ਮੈਮ। ਠੀਕ ਹੈ ਜੀ। ਮੈਮ ਮੈਂ ਉੱਤਰ ਪ੍ਰਦੇਸ਼ ਤੋਂ ਹਾਂ ਤੇ ਮੇਰਾ ਐਗਜ਼ਾਮ ਹੈ ਤਾਂ ਫਿਲ ਹੋ ਜਾਊਗਾ ਅਗਰ ਮੈਂ ਤੁਹਾਡੇ ਤੋਂ ਫਿਲ ਕਰਵਾਵਾਂ? ਹਾਂਜੀ ਕਿਤੋਂ ਮਰਜ਼ੀ, ਠੀਕ ਹੈ, ਤੁਸੀਂ ਕਿਤੋਂ ਮਰਜ਼ੀ ਫਿਲ ਕਰਵਾ ਸਕਦੇ ਹੋ। ਜਸਟ ਤੁਸੀਂ ਆਪਣੇ ਪਾਸਪੋਰਟ ਦੀ ਫਰੰਟ ਬੈਕ ਆਪਣੀ ਈਮੇਲ ਆਈਡੀ ਭੇਜਣੀ ਹੁੰਦੀ ਹੈ, ਠੀਕ ਹੈ, ਡੇਟ ਲੋਕੇਸ਼ਨ ਲਿਖ ਕੇ ਭੇਜਣੀ ਹੁੰਦੀ ਹੈ, ਆਪਣਾ ਮੋਬਾਈਲ ਨੰਬਰ ਜੋ ਤੁਸੀਂ ਦੇਣਾ ਹੁੰਦਾ ਉਹ ਦੇਣਾ, ਉਹ ਭੇਜ ਕੇ ਤੁਸੀਂ ਦੱਸ ਦੇਣਾ ਹੁੰਦਾ ਕਿ ਮੇਰਾ ਆਹ ਵਾਲੀ ਡੇਟ ਦਾ ਪੇਪਰ ਬੁੱਕ ਕਰ ਦਿਓ। ਫਿਰ ਤੁਹਾਡੀ ਇੱਕ ਵਾਰੀ ਪ੍ਰੀ ਬੁਕਿੰਗ ਕਰ ਦਿੱਤੀ ਜਾਂਦੀ ਹੈ, ਫਿਰ ਤੁਸੀਂ 2-3 ਦਿਨ ਚ ਪੇਮੈਂਟ ਕਰ ਸਕਦੇ ਹੁੰਦੇ ਹੋ, ਦੈਨ ਆਪਣੀ ਪੇਮੈਂਟ ਕਰਕੇ ਆਪਣੀ ਸੀਟ ਰਿਜ਼ਰਵ ਕਰਾ ਸਕਦੇ ਹੋ। ਯੈਸ ਮੈਮ ਮੈਂ ਐਗਜ਼ਾਮ ਫਿਲ ਕਰਨਾ ਹੈ, ਮੇਰੀ 2 ਵਾਰੀ ਸਪੀਕਿੰਗ ਹੋ ਸਕਦੀ ਹੈ, ਇੱਕ ਵਾਰ ਤਾਂ ਮੇਰੀ 4 ਵਜੇ ਹੁੰਦੀ ਹੈ, ਇੱਕ ਵਾਰ ਹੋਰ ਹੋ ਸਕਦੀ ਹੈ? ਵਿੱਚ ਦੇਖਣਾ ਪਊਗਾ ਟਾਈਮ। ਇੱਕ ਹੋਰ ਦੱਸੋ ਜੀ, ਜਿਹੜੇ ਸਟੂਡੈਂਟ ਨੇ ਕਿਹਾ ਸੀ ਵੀ ਮੇਰਾ ਟਾਈਮ ਚੇਂਜ ਕਰ ਦਿਓ, ਜਿਹੜੇ ਕਹਿੰਦੇ ਸੀ ਵੀ ਮੈਨੂੰ ਕਾਲ ਨਹੀਂ ਆਈ ਉਸ ਤੋਂ ਬਾਅਦ? ਮੈਮ ਮੈਨੂੰ ਨਹੀਂ ਆਈ ਕਾਲ ਕੱਲ। ਗੁਰਲੀਨ ਤੁਹਾਨੂੰ ਤਾਂ ਦਿੱਤਾ ਹੋਇਆ ਨਾ ਟਾਈਮ, ਕਿੰਨੇ ਵਜੇ ਦਾ ਟਾਈਮ ਦਿੱਤਾ ਹੋਇਆ ਗੁਰਲੀਨ? 3 ਵਜੇ ਦਾ ਟਾਈਮ ਹੈ ਮੈਮ, ਬਟ ਕੱਲ ਕਾਲ ਨਹੀਂ ਆਈ। 3 ਵਜੇ ਦਾ ਟਾਈਮ ਆ ਬਟ ਕੱਲ ਕਾਲ ਨਹੀਂ ਆਈ ਨਾ। ਚੇਂਜ ਤਾਂ ਨਹੀਂ ਕਰਵਾਇਆ ਤੁਸੀਂ ਟਾਈਮ? ਨਹੀਂ ਮੈਮ ਉਹੀ ਸੀ ਮੇਰਾ ਤੇ। ਚਲੋ ਕੋਈ ਗੱਲ ਨਹੀਂ, ਅੱਜ ਥੋੜੀ ਸਪੀਕਿੰਗ ਗੁਰਲੀਨ ਹੋ ਜਾਏਗੀ, ਮੈਂ ਚੈੱਕ ਕਰ ਲੈਂਦੀ ਹਾਂ ਬਿਕੋਜ਼ ਟੀਚਰ ਸਪੀਕਿੰਗ ਲੈ ਰਹੇ ਨੇ ਹਲੇ, ਹੁਣ ਮੇਰੇ ਕੋਲ ਨੋਟਬੁੱਕਸ ਤਾਂ ਹੈ ਨਹੀਂ ਇੱਥੇ। मैम रूट मुझे सेंड कर देंगे, मैंने प्रिंट निकलवानी है। ਨਹੀਂ ਬੱਚੇ ਤੁਹਾਡੀ ਇੱਥੇ ਸਪੀਕਿੰਗ ਡਨ ਲਿਖੀ ਪਈ ਆ, ਏਦਾਂ ਕਿਵੇਂ ਹੋ ਸਕਦਾ ਤੁਸੀਂ ਸਪੀਕਿੰਗ ਦਿੱਤੀ ਨਹੀਂ ਤੇ ਸਪੀਕਿੰਗ ਡਨ ਕਿਵੇਂ ਲਿਖ ਦਿੱਤੀ ਕਿਸੇ ਨੇ? ਮੈਮ ਕੱਲ ਮੈਨੂੰ ਕਾਲ ਹੀ ਨਹੀਂ ਆਇਆ। ਚਲੋ ਮੈਂ ਕਰਦੀ ਆ, ਚੈੱਕ ਕਰਵਾਉਣੀ ਆ। ਓਕੇ ਠੀਕ ਹੈ, ਮੌਕ ਟੈਸਟ ਚ ਉਦੋਂ ਤੁਹਾਡਾ 6+ ਸਕੋਰ ਸੀਗਾ। ਹਾਂਜੀ ਉਹ ਤੇ ਮੈਮ ਨੇ ਦੱਸਤਾ ਸੀ। ਚਲੋ ਕੋਈ ਗੱਲ ਨਹੀਂ, ਓਕੇ Okay. ਮੈਂ ਕੁਐਸਚਨ ਮਾਰਕ ਪਾ ਲਿਆ, ਸੋ ਮੈਂ ਕਨਫਰਮ ਕਰੂੰਗੀ ਕਿ ਤੁਹਾਨੂੰ ਕਾਲ ਕਿਉਂ ਨਹੀਂ ਕੀਤੀ ਗਈ ਕੱਲ, ਠੀਕ ਹੈ? ਓਕੇ ਮੈਮ। ਮੈਮ ਹਾਂਜੀ ਟਾਈਮ ਦਾ ਹਾਂਜੀ ਹੋ ਸਕੇ ਤਾਂ ਮੈਨੂੰ ਦੱਸ ਦਿਓ ਮੈਸੇਜ ਤੇ। ਗਗਨਦੀਪ ਤੁਹਾਨੂੰ ਕੱਲ 4:35 ਤੇ ਕਿਹਾ ਸੀ, ਉਹੀ ਸਟੂਡੈਂਟ ਹੋ ਤੁਸੀਂ? ਨੋ ਮੈਮ ਮੇਰੀ 4 ਵਜੇ ਅੱਛਾ ਡੇਲੀ ਅੱਛਾ, ਹੁੰਦੀ ਹੈ ਡੇਲੀ ਹੁੰਦੀ ਹੈ, ਕੋਈ ਗੱਲ ਨਹੀਂ ਜੀ ਹਾਂਜੀ ਬੱਚੇ, ਜੇ ਮੈਮ ਕੋਈ ਮੈਂ ਸਲੋਟ ਫ੍ਰੀ ਹੋਇਆ ਤਾਂ ਜ਼ਰੂਰ ਤੁਹਾਨੂੰ ਟਾਈਮ ਦਿੱਤਾ ਜਾਊ। ਐਂਡ ਇੱਕ ਹੋਰ ਸਟੂਡੈਂਟ ਕੱਲ ਕਹਿੰਦੇ ਸੀਗੇ ਕਿ ਮੇਰੀ ਸਪੀਕਿੰਗ ਚੇਂਜ ਕਰਨ ਨੂੰ ਕਿਹਾ ਸੀ ਬਟ ਉਸ ਤੋਂ ਬਾਅਦ ਉਹਨਾਂ ਨੂੰ ਕਾਲ ਨਹੀਂ ਆਈ, ਬਟ ਹੁਣ ਉਹ ਸ਼ਾਇਦ ਕਲਾਸ 'ਚ ਹੈ ਨਹੀਂ। ਕਿਹੜੇ ਸਟੂਡੈਂਟ ਸੀਗੇ? ਹਰਨੂਰ ਆਈ ਥਿੰਕ ਸੋ। ਚਲੋ ਦੇਖਦੇ ਹਾਂ। ਠੀਕ ਹੈ ਜੀ, ਹੁਣ ਤੁਸੀਂ ਕਲਾਸ ਲੀਵ ਕਰ ਸਕਦੇ ਹੋ ਤੇ ਟੈਸਟ ਨੰਬਰ 11 ਨੂੰ ਅਟੈਂਪਟ ਕਰ ਲਿਓ। ਹਾਂਜੀ ਅਕਸਾ ਬਤਾਓ। मैम कीज चाहिए थी मुझे, लिसनिंग रीडिंग की। कीज बच्चे आपको लिसनिंग की तो मे बी शायद पॉसिबल है, लेकिन रीडिंग की नहीं पॉसिबल, क्योंकि रीडिंग के आंसर्स ऐसे कोई हमारे पास उसमें नहीं होते ना पूरे फॉर्मेट में।
मैम अलग गूगल अलग से मैम होते कह हैं, रही थी। जैसे गूगल से नहीं, हमारे पास तो मास्टर कीज होते हैं। जैसे रीडिंग आपको दी जाती है तो हमारे पास ना एक एक प्रिंट आउट होता है, उसके ऊपर लोकेशंस लगाए जाते हैं, उसके ऊपर ही आंसर लिखा जाता है। तो ये पॉसिबल नहीं है कि इतनी सारी पिक्चर्स क्लिक की जाए फिर आपको सेंड किया जाए ना। हाँ जी मैम, मैं इसलिए कह रही थी कि गूगल पे मैम कह रही थी कि आंसर जो है ना इसके रॉन्ग होते हैं ज्यादातर। कई बार रॉन्ग होते हैं, हर एक बार ही रॉन्ग नहीं होते। जिसमें आपको डाउट लगे वो आप कंफर्म कर सकते हो, अदरवाइज सारे रॉन्ग नहीं होते, हमेशा रॉन्ग नहीं होते। ठीक है, मैम फिर जस्ट लिस्टिंग की शेयर करते हैं। हाँ लिसनिंग की हो जाएंगे आपके साथ। ठीक है, थैंक यू मैम। ओके जी। मैम क्लास लीव कर सकते? हाँ जी, क्लास ਲੀਵ ਕਰ ਸਕਦੇ ਹੋ ਗੁਰਲੀਨ। ਐਂਡ ਜਿਹੜਾ ਕੋਈ ਕਲਾਸ ਦੇ ਵਿੱਚ ਅੱਜ 2 ਨਿਊ ਸਟੂਡੈਂਟ ਨੇ ਉਹਨਾਂ ਨੂੰ ਸਪੀਕਿੰਗ ਦਾ ਟਾਈਮ ਕੱਲ ਤੱਕ ਮਿਲ ਜਾਏਗਾ। ਐਂਡ ਤੁਸੀਂ ਆਪਣਾ ਕੋਈ ਡਾਊਟ ਪੁੱਛਣਾ ਚਾਹੁੰਦੇ ਹੋ ਜੀ, ਤੁਸੀਂ ਪੁੱਛ ਸਕਦੇ ਹੋ।